चल चल पे भाई जी सारे सत श्रीकाल। अज पहुंचे हैं भाई बलजिंदर सिंह जिंदू को लुधियाने। थोनों पता है पिछले दिनों तो जो रौला पै रहा है यह मैडिकल माफिया जोड़ा हावी हो गया पंजाब से, थोड़ा सारे पता इन्होंने बहुत भैड़ी लुट कसुट मचाई हुई है। जे बई ना बोलता इन्हें अं कम चली जाना सी, पर हुण सारे पंजाब नूं अपील ये करदे आ कि बई नाल कल्ला कल्ला जिहड़ा फेंस मंदा बई नाल उह वी खड़ो ते पंजाब वी सारा खड़े। जे कहो ना बई कल्ला बई जिंदू थोनू सारा कुछ ऐ परोस के दे दू रोटी, ये गल नहीं चलनी। जे बई ते कोई आफत आउंदी आ जिवें बई कहिंदा हुण मैडिक मोदीखाना बंद करन नूं फिरदे आ जां परचा पाउण नूं फिरदे आ ते उदू बई ने फिर कुछ नहीं कर सकदा। सारा पंजाब बई दे नाल खड़ो ते ये थोनू बेनतियां करदा वी तां मैं पहुंचा बई दी सपोर्ट करन दिलों पहुंचागा। भरावो अजकल लोगों का सिस्टम यह होया पिया जिवें हुण मैं कह दिया बई जिहड़ा मोदीखाना बंद करूगा मैं तां दबड़ी खाना दिखा दूं, जिहड़ा जिंदू बई नूं हत्थ लाऊ मैं तां ऐ कर दूं जा कर दूं, पर मौके ते ऐ नहीं पता मैं भी भाजा। ठीक है अजकल लोगों दी मानसिकता बई जे हुण बई ने यह काम करता। हुण विच मैं थोनू एक होर गल दस दांगा, ये लोग ना शुरू तो बंदे दीआं लत्तां खिचदा, ज्यादातर फेसबुक के विद्वान इन्ने उठ खड़े उन्होंने बहुत ज़्यादा गंद पा रहा बई दीआं फोटोआं वायरल करी जांदे आ भी लीडर दीआं फोटोआं यार खिचाई जाणदे कि ना मर्जी फोटोआं हुण पहलां दीआं फोटोआं, पर अज देखो बई की कर रहा है फोटोआं पिछे चली जांदे आ। ओ भरावो किसे नूं तां काम चंगा कर लैण दे, पहलां तुसीं अगले दा नैगेटिव पॉइंट फड़ लैंदे हो मैं आ जे मैं चंगा काम करदा पहलां मेरा घर ला पिछला समान वह कढणगे, आ ही नहीं देखदे बंदा अज की कर रहा। पहलां ठीक आ जो कुछ बई दीआं फोटोआं यार वह गल्लां नूं तुसीं छड्डो, अज बई की कर रहा है बई दी अज की सोच आ। जे बई अज मैडिकल माफिया नूं ना हथ पाउंदा ना थोनू पता ही सी वी थोड़ी सारी उम्र ही लुट हो हुई जानी सी। वह जिवें उह राजे वाली कहानी सुणाउंदे हुंदे आ वी आपां नूं तां इन्हां ने गधे बना लिया, लीडरां ने बहुत ज़्यादा धक्का कर रहे अपने नाल, एक तो एजुकेशन लुट एक मैडिकल लुट, इन्होंने तो जमी मारते। अज आ कोर्ट का फैसला आ गया कहिंदे वी लॉकडाउन च स्कूल बंद सी फुल फीसां दिओ, क्यों यार कमाल आ जे हुण मैं साल्ट 200 दी लऊंगा तो फिर ही 200 दऊंगा सोनू यार बंद पए स्कूलों तो असीं फीसां दे दईए इन्ना यार धक्का। फिर कहिंदा यार मुंडे कनेडा अमरीका इंग्लैंड भजदे आ। आ मैं लीडरां नूं सवाल करना चाहुंदा वी भरावो जे तुसीं अई लुट मार आए धक्का करिए कोई प्रशासन ना दी चीज़ ना रही लोग इत्थों भज रहे तुसीं लैक्चर कीते दोगे नशे ना मुंडे मार रहे आ, तुसीं फिर तो जाके ऐ करो वी बोर्डां थले खड़ के उत्थे कंधां नाल लैक्चर दईओ, पिंडां च तां कोई मुंडा रहिणी नहीं इन्नी बुरी हालत करती। बाकी बई जिंदू दी मैं पूरी दिलों सपोर्ट करदा, बई दे नाल खड़ा अद्धी रात फोन मारे आऊँगा ते बई दा मोदीखाना आपां बंद नहीं होण देणा। ते इक कुछ गल्लां बई होर कहना गा अजकल ना हुण अज मैं देखा फेसबुक ते हरेक ही लिखिया बई मैं भी मोदीखाना ना रखता मैं भी रखता, वह गल ना हो मेरे वर्गा मेडिकल से नशा बेची ना उत्ते मोदीखाना लिख दे। ये बई नूं मैं कहना चाहुंदा वी बई इंटरव्यू चाहता दस भी तुसीं किहड़े हिसाब नाल पंजाब च मोदीखाना खलाओगे किवें तुहाडा सिस्टम चलू वो बई सारियां इतों बाद गल्लां बातां करो। जगदीप रंधावा भाई ये मेरा वीर जगदीप रंधावा, जदों कदे घरे बैठ के इहनूं सुणदे हुंदे सी मैं भी बहुत सुणिया ते मेरे मन च आउंदा हुंदा सी यार कल्ला ही लग्गिया होया, सच्ची गल करदा है बिल्कुल क्लीयर करदा है। सो अज मन नूं खुशी है वी जदों एक लहर गुरु रामदास पातशाह ने बनाई है उहदे विच जगदीप रंधावे वर्गे प्रभजोत ज्योति वर्गे वीर नाल खड़े है ते सिख वैलफेयर कौंसल दी ओह टीम जिहदे बल बूते ते अज ये दिन देखण नूं मिले आ। सारी टीम भावें गुरिंदरजीत प्रिंस आ भावें तरनजोत है होर भी वीर जिन्हां दे मैं नाम नहीं लैंदा सारिआं दे बल बूते ते अज ये दिन आया। मैं एक गल कहिंदा गुरु नानक मोदी खाना ये सवाल दुकान दा नहीं, इत्थे मसला सोच दा है, सोच गुरु नानक साहब दी है 13-13 तोलण दी, सोच जुलम ते झूठ ना लड़न दी है। असी चाहुंदे की आ साडी मंग की है वी जिहड़ा हुण ये दवाइया की गल चली है वी दवाइया च लुट खसुट है यार बंद कर दिओ, हुण जदों असी तीन जां चार चीज़ां उदाहरण के तौर पर वीडियो च दिखाइया तुसी सारिआं उहनूं प्यार कीता धन्नवाद है सारिआं दा, हुण उह चीज़ां प्रोडक्ट ते मेरे कोल 640 ने, हुण ये चाहुंदे आ वी सारे प्रोडक्ट दिखाउंदा मैं सारी विखा दिंदा चिंता ना करन, सारे प्रोडक्ट कल्ला कल्ला सोशल मीडिया ते उहदा प्रिंट रेट उहदा परचेज रेट वायरल करांगा ते तुहानूं बेनती है तुसीं भी वायरल करिया जी, इन्हां दे मन दे चाह ये भी पूरे कर देंगे। दूसरी गल ये वे भी बार बार कहते हैं
ਵੀ ਅਸੀਂ ਇਹ ਕੰਮ ਕਰਨ ਨਹੀਂ ਦੇਣਾ। ਸੋ ਉਹਨਾਂ ਨੇ ਅੱਜ ਇੱਕ ਚਾਲ ਚੱਲੀ ਹੈ ਵੀ ਸਾਡੀ ਦਵਾਈ ਜਿਹੜੀ ਕਿ ਲੁਧਿਆਣਾ ਹੋਲਸੇਲ ਮਾਰਕੀਟ ਤੋਂ ਆਉਂਦੀ ਸੀ ਟੋਟਲੀ ਬੰਦ ਕਰਤੀ ਹੈ। ਸਾਡਾ ਨੌਜਵਾਨ ਦਵਾਈ ਲੈਣ ਗਿਆ ਗੁਰਸਿੱਖ ਬੰਦਾ ਉਹਦੇ ਨਾਲ ਧੱਕਾ ਕਰਕੇ ਉਹਨਾਂ ਨੇ ਉੱਥੋਂ ਮੋੜਤਾ ਹੈ। ਅਤੇ ਜਿਹੜਾ ਉਹਨੂੰ ਮੈਂ ਪੁੱਛਿਆ ਵੀ ਤੇਰੇ ਨਾਲ ਹਾਥਾਪਾਈ ਤਾਂ ਨਹੀਂ ਕੀਤੀ, ਉਹ ਕਹਿੰਦਾ ਨਹੀਂ ਪਰ ਮੈਨੂੰ ਅਬਿਊਜ਼ ਕੀਤਾ ਹੈ। ਅਤੇ ਉਹ ਕਹਿੰਦਾ ਵੀ ਤੁਹਾਨੂੰ ਦੁਕਾਨ ਜਿਹੜੀ ਚੱਲ ਰਹੀ ਹੈ ਇਹ ਵੀ ਬੰਦ ਕਰਾਉਣੀ। ਸੋ ਚਲੋ ਇਹ ਚੀਜ਼ਾਂ ਸਾਡੇ ਨਾਲ ਹੋਣੀਆਂ ਸੀ। ਗੱਲ ਇਹ ਵੀ ਜਦੋਂ ਬੰਦਾ ਸੱਚ ਦੀ ਗੱਲ ਕਰੇਗਾ ਨਾ ਤਾਂ ਉਹਦੇ ਨਾਲ ਇਹ ਮੁਸ਼ਕਲਾਂ ਆਉਣੀਆਂ ਹੀ ਹੁੰਦੀਆਂ ਨੇ। ਹੁਣ ਇੱਥੇ ਗੱਲ ਪਤਾ ਕੀ ਹੈ, ਲਹਿਰ ਬਣ ਗਈ, ਲੜਾਈ ਸ਼ੁਰੂ ਹੋ ਗਈ, ਪਰ ਸਵਾਲ ਇੱਥੇ ਨਵਾਂ ਇਹ ਆ ਗਿਆ ਵੀ ਕਿੰਨਾ ਚਿਰ। ਹਾਂ ਬਾਈ, ਇਹ ਤਾਂ ਨਾ ਪਹਿਲੀ ਗੱਲ ਇਹੀ ਮੈਂ ਦੁਬਾਰੇ ਫਿਰ ਬੋਲਣਾ ਚਾਹੁੰਦਾ ਬਾਈ, ਲੱਖਾ ਸਲਾਣਾ ਸਾਡੇ ਨਾਲ, ਅਸੀਂ ਉੱਧਰ ਜਾ ਕੇ ਨਾ ਜਿੰਦਾ ਲਾਤਾ ਸਾਹਨੇ ਵਾਲੇ ਸਕੂਲ 'ਚ, ਉੱਥੇ ਮੈਡਮ ਧੱਕਾ ਕਰ ਰਹੀ ਸੀ ਜਵਾਕਾਂ ਨਾਲ। ਉੱਥੇ ਜਦੋਂ ਅਸੀਂ ਜਾ ਕੇ ਜਿੰਦਾ ਲਾਤਾ ਸਾਡੇ ਨਾਲ 5-7 ਦਿਨ ਲੋਕ ਤਾਂ ਪੂਰੇ ਚੱਲੇ ਨਾਲ ਵੀ ਸਾਡੇ ਬੱਚਿਆਂ ਦਾ ਭਵਿੱਖ ਆਏ ਆ, ਜਾ ਮੈਡਮ ਨੂੰ ਆਪਾਂ ਇੱਥੇ ਡੱਕਰਨਾ, ਇਹ ਤਾਂ ਭ੍ਰਿਸ਼ਟ ਆ। ਇਦੋਂ ਬਾਅਦ 20-25 ਦਿਨਾਂ ਬਾਅਦ ਸਾਡੇ 'ਤੇ ਕਰਤਾ ਪਰਚਾ, ਆਪ ਉਹ ਲੋਕ ਉੱਡ ਗਏ। ਅਸੀਂ ਹਜੇ ਵੀ ਸਰਦੂਲਗੜ੍ਹ ਤਰੀਕਾਂ ਭੁਗਤੀ ਜਾਂਦੇ, 1.5 ਸਾਲ ਹੋ ਗਏ, ਲੋਕ ਘਰੇ ਆਪਦੇ ਭੱਜ ਕੇ ਕਹਿੰਦੇ ਸਾਡੇ ਤਾਂ ਬੱਚਿਆਂ ਦਾ ਤਾਂ ਲੱਖੇ ਵਰਗੇ ਸਾਲ ਖਰਾਬ ਕਰਨ ਆਏ ਸੀ, ਐਵੇਂ ਆ ਕੇ 100 ਕਿਲੋਮੀਟਰ ਵੱਧ ਚੱਲ ਕੇ ਅੱਜ ਫਿਰ ਉਹਨਾਂ ਦੇ ਬੱਚੇ ਉੱਥੇ ਪੜ੍ਹੀ ਜਾਂਦੇ ਆ। ਇਹੀ ਗੱਲ ਬਾਈ ਤੁਹਾਨੂੰ ਕਹਿਣਾ ਵੀ ਇਹ ਲੋਕ ਇਹੋ ਜਿਹੇ ਆ ਵੀ ਪਹਿਲੀ ਗੱਲ ਤਾਂ ਇਹਨਾਂ ਨੂੰ ਪਰਮਾਤਮਾ ਇਹਨਾਂ ਦੀ ਮੱਤ ਸਹੀ ਰੱਖੇ, ਵੀ ਇਹਨਾਂ ਦਾ ਇਹ ਨਹੀਂ ਪਤਾ ਵੀ ਬਾਈ ਇਕੱਲਾ ਜਿੰਦੂ ਰਹਿ ਜੇ ਬਾਕੀ ਸਾਰੇ ਭੱਜ ਜਾਣ, ਇਕੱਲੀਆਂ ਬਸ ਹੁਣੀ ਚੀਕਾਂ ਵਾਲੇ ਹੋਣ। ਮੈਂ ਤਾਂ ਇਹ ਲੋਕਾਂ ਨੂੰ ਕਹਿਣਾ ਵੀ ਜੇ ਹੁਣ ਬਾਈ ਨੇ ਐਡੀ ਲਹਿਰ ਚਲਾਈ ਤਾਂ ਬਾਈ ਦੇ ਨਾਲ ਖੜੋ ਯਾਰ। ਇਹ ਜੇ ਲਹਿਰ ਹੁਣ ਬੰਦ ਹੋ ਗਈ ਤੋਂ ਬਾਅਦ ਮੈਡੀਕਲ ਦੇ ਵਿਰੁੱਧ ਕੋਈ ਨਹੀਂ ਬੋਲਣ ਵਾਲਾ ਰਹਿਣਾ, ਕਿਉਂਕਿ ਲੋਕ ਹੰਭ ਜਾਂਦੇ ਯਾਰ। ਅਗਲਾ ਕਹਿੰਦਾ ਜਦੋਂ ਉਦੋਂ ਨਹੀਂ ਕੁਛ ਬਣਿਆ ਹੁਣ ਕੀ ਬਣਨਾ, ਫਿਰ ਲੋਕ ਹੰਭ ਕੇ ਬਹਿ ਜਾਂਦੇ ਘਰੇ। ਇੱਕ ਨਾ ਹਰ ਚੀਜ਼ ਦੇ ਵਿੱਚੋਂ ਜਦੋਂ ਇੱਕ ਪੋਜ਼ਿਟਿਵਿਟੀ ਨਿਕਲਦੀ ਆ ਨਾਲ ਨੈਗੇਟਿਵਿਟੀ ਨਿਕਲਦੀ ਆ। ਹੁਣ ਅੱਜ ਮੀਡੀਆ ਆਪਣੀ ਗੱਲ ਨੂੰ, ਮੈਂ ਨਹੀਂ ਕਹਿੰਦਾ ਮੇਰੀ ਗੱਲ ਨੂੰ, ਸਾਡੇ ਸਾਰਿਆਂ ਦਾ ਸਾਂਝਾ ਮੁੱਦਾ ਹੈ। ਹੁਣ ਇਹ ਵੀਰ ਅਕਾਲੀ ਦਲ ਤੋਂ ਹੈ, ਹੁਣ ਕਈ ਕਹਿਣਗੇ ਯਾਰ ਇਹ ਅਕਾਲੀ ਦਲ ਦੀ ਪ੍ਰਮੋਸ਼ਨ ਹੈ। ਮੈਂ ਨਹੀਂ ਪੁੱਛਦਾ ਤੁਸੀਂ ਇੱਥੇ ਅਕਾਲੀ ਦਲ ਕਰਕੇ ਆਏ ਜੇ ਵੀਰ। ਦੇਖੋ ਜੀ, ਮੈਂ ਤਾਂ ਤੁਹਾਡੇ ਕੰਮ ਕਰਕੇ ਆਇਆ, ਲੋਕਾਂ ਦੀ ਭਲਾਈ ਹੋ ਰਹੀ ਉਹਦੇ ਕਰਕੇ ਆਇਆ। ਸੋ ਮੈਂ ਇੱਥੇ ਗੱਲ ਕਿਹੜੀ ਕਹਿਣੀ ਚਾਹੁੰਦਾ ਵੀ ਇਹ ਸਾਡਾ ਯਾਰ ਭਾਈਚਾਰਾ, ਕੋਈ ਕਿਸੇ ਪਾਰਟੀ ਨਾਲ ਜੁੜਿਆ, ਪਰ ਇਹ ਤਾਂ ਨੇ ਵੀ ਅਸੀਂ ਪੋਲੀਟੀਕਲ ਬੰਦਾ ਸੋਸ਼ਲ ਕੰਮ ਕਰ ਨਹੀਂ ਸਕਦਾ, ਪਹਿਲਾਂ ਤਾਂ ਇਹੀ ਸਵਾਲ ਪੁੱਛਿਆ। ਪੋਲੀਟੀਕਲ ਬੰਦਾ ਸਕਦਾ, ਸੋਸ਼ਲ ਕੰਮ ਨਹੀਂ ਕਰ ਸਕਦਾ। ਹੁਣ ਜੇ ਅਸੀਂ ਪੋਲੀਟੀਕਲ ਮੰਨ ਲਓ ਵੀਰ, ਸਾਡਾ ਇੱਕ ਅਹੁਦੇਦਾਰ ਆ, ਸਾਨੂੰ ਖੁਸ਼ੀ ਆ ਯਾਰ ਸਾਡਾ ਭਰਾ ਚੰਗੇ ਅਹੁਦੇ ਤੇ ਰਹਿ ਕੇ ਲੋਕਾਂ ਦੀ ਸੇਵਾ ਕਰ ਰਿਹਾ। ਸੋ ਨੈਗੇਟਿਵਿਟੀ ਤੇ ਪੋਜ਼ਿਟਿਵਿਟੀ ਦੀ ਗੱਲ ਮੈਂ ਕਰਦਾ। ਹੁਣ ਗੱਲ ਕੀ ਹੈ ਵੀ ਜਦੋਂ ਇੱਕ ਪੋਜ਼ਿਟਿਵਿਟੀ ਨਿਕਲੀ ਲੋਕਾਂ 'ਚ, ਅਵੇਅਰਨੈਸ ਆ ਗਈ, ਜਦੋਂ ਦਵਾਈਆਂ ਲੈਣ ਜਾਓ ਬਿੱਲ ਮੰਗੋ, ਅਗਲੇ ਨੂੰ ਕੋਈ ਕੱਚੀ ਪਰਚੀ ਦੇ ਦੇ ਜੇ ਪੱਕੀ ਨਹੀਂ ਦੇਣੀ, ਲਿਖ ਕੇ ਦੇ ਕਿਹੜੀ ਜੈਨਰਿਕ ਹੈ, ਕਿਹੜੀ ਐਥੀਕਲ ਹੈ, ਕਿਹਦੇ 'ਤੇ ਕਿੰਨੀ ਕਿੰਨੀ ਲੈਸ ਦੇ ਰਹੇ ਹੈ, ਫਿਰ ਉਹਨੂੰ ਘਰ ਆ ਕੇ ਅਸੀਂ ਉਹ ਵਾਇਰਲ ਕਰਾਂਗੇ, ਜੈਨਰਿਕ ਪ੍ਰੋਡਕਟ ਦੀ ਲਿਸਟ ਉਹਨੂੰ ਵਾਇਰਲ ਕਰੋ ਤਾਂ ਕਿ ਲੋਕਾਂ 'ਚ ਅਵੇਅਰਨੈਸ ਆਵੇ। ਫਿਰ ਸਰਕਾਰ ਤੋਂ ਮੰਗ ਕਰਾਂਗੇ ਵੀ ਜਿਹੜਾ ਇਹ DPC ਹੈ, ਡਰੱਗ ਪ੍ਰਾਈਸ ਕੰਟਰੋਲ ਐਕਟ ਹੈ, ਇਹਨੂੰ ਚੇਂਜ ਕਰੋ। ਇਹਦੇ ਵਿੱਚ ਜਿਹੜੇ BJP ਵਾਲੇ ਲੀਡਰ ਨੇ, ਹੁਣ ਸਰਕਾਰ ਤਾਂ ਹੈਗੀ BJP ਦੀ, ਅਤੇ ਪੰਜਾਬ ਦੇ ਵਿੱਚ BJP ਸੁਪਨਾ ਵੇਖਦੀ ਹੈ ਮੈਂ CM ਬਣਾਉਣਾ ਆਪਣਾ, ਉਹਨੂੰ ਇੱਕ ਗੱਲ ਪੁੱਛੇ ਵੀ ਪਹਿਲਾਂ ਐਂ ਕਰ ਤੁਸੀਂ ਆਪਣੀ ਸਰਕਾਰ ਤੋਂ ਆਹੀ ਕੰਮ ਕਰਾ ਕੇ ਦਿਖਾ ਦਿਓ। BJP ਵਾਲੇ ਲੀਡਰਾਂ ਨੂੰ ਇਹ ਕਹੋ ਵੀ ਤੁਹਾਡਾ ਹੈਗਾ ਪ੍ਰਧਾਨ ਮੰਤਰੀ, ਤੁਹਾਡਾ ਹੈਗਾ ਸਿਹਤ ਮੰਤਰੀ, ਤੁਹਾਨੂੰ ਕਿਸੇ ਦੀ ਲੋੜ ਤੇ ਨਹੀਂ, ਜਾਓ। ਇਹ ਮੁੱਦਾ ਕਿਹੜਾ ਪੰਜਾਬ ਦਾ ਹੈ, ਇਹ ਮੁੱਦਾ ਪੂਰੇ ਦੇਸ਼ ਦਾ, ਪੂਰੇ ਹਿੰਦੁਸਤਾਨ ਦਾ ਮੁੱਦਾ ਹੈ, ਭਾਰਤ ਦਾ ਮੁੱਦਾ ਹੈ। ਇਹਨੂੰ ਚੱਕ ਕੇ ਲਿਜਾਓ ਪ੍ਰਧਾਨ ਮੰਤਰੀ ਕੋਲੇ, ਉਹਨੂੰ ਜਾ ਕੇ ਕਹੋ ਵੀ ਭਾਈ ਤੂੰ ਤੇ ਇੱਕ ਆਰਡਰ ਹੀ ਜਾਰੀ ਕਰਨੇ ਨੇ, ਪ੍ਰਧਾਨ ਮੰਤਰੀ ਨੇ ਸਿਰਫ ਇੱਕ ਸਿਗਨੇਚਰ ਕਰਨੇ ਨੇ, ਅੱਜ ਤੋਂ ਬਾਅਦ ਜਿਹੜੀ ਦਵਾਈ ਹੈ ਉਹਦੇ ਤੇ 10% ਮੁਨਾਫੇ ਤੋਂ ਵੱਧ ਰੇਟ ਨਹੀਂ ਲੱਗ ਸਕਦਾ। ਜਦੋਂ ਨੋਟਬੰਦੀ 1 ਮਿੰਟ 'ਚ ਕਰਤੀ, ਸਾਰੇ ਚੱਕੇ ਜਾਮ ਕਰਾਤੇ, ਤਾਂ ਬਹੁਤ ਛੋਟਾ ਹੈ ਕੰਮ। ਬਾਈ 70 ਸਾਲ ਹੋ ਗਏ ਆਪਣੇ ਦੇਸ਼ ਦੀਆਂ ਸਰਕਾਰਾਂ ਤੋਂ, ਆਪਾਂ ਨੂੰ ਐਜੂਕੇਸ਼ਨ ਤੇ ਮੈਡੀਕਲ ਹੀ ਨਹੀਂ ਫ੍ਰੀ ਕੀਤਾ ਗਿਆ, ਹੋਰ ਕੀ ਕਰਨਗੇ? ਬਸ ਇਕੱਲੇ ਆਪਾਂ ਤਾਂ ਦੂਜੇ ਤੀਜੇ ਦਿਨ ਥਾਈ ਦੀਆਂ ਜੱਟਾਂ ਲਾਉਣ ਦੇ ਚਾਰ ਆ ਜਾਂ ਨਾਲੀਆਂ ਦੀ, ਉਹ ਸਾਡਾ ਮੁੱਦਾ ਹੈਗਾ? ਸਾਡਾ ਤਾਂ ਮੁੱਦਾ ਪੜ੍ਹਨਾ ਅੱਜ ਮੈਡੀਕਲ ਉੱਧਰ ਤਾਂ। ਹਾਂ ਇੱਕ ਬਾਈ ਸਾਨੂੰ ਹੋਰ ਬੇਨਤੀ ਆ, ਗੱਲਾਂ ਚੱਲਦੀਆਂ ਰਹਿਣਗੀਆਂ, ਇੱਕ ਬੇਨਤੀ ਕਰਦਾ ਬਾਈ ਤੁਹਾਡਾ ਆਪਦਾ ਪੇਜ ਬਾਰੇ ਸਾਰਾ ਦੱਸ ਦਿਓ। ਇੱਕ ਨਾ ਜੀ ਮੇਰੇ ਇੱਕ ਮੇਰੀ ਬੇਨਤੀ ਆ ਸਾਰਿਆਂ ਨੂੰ ਵੀ ਗੁਰੂ ਨਾਨਕ ਮੋਦੀ ਖਾਨੇ ਦੇ ਨਾਮ ਉੱਤੇ ਕਈ ਵੀਰ ਡਰੱਗ ਸਟੋਰ ਖੋਲ੍ਹਣਾ ਚਾਹੁੰਦੇ। ਸੋ ਪਹਿਲੀ ਗੱਲ ਇਹ ਵੀ ਅੱਜ ਜੇ ਸਾਡੀ ਕੋਈ ਪਹਿਚਾਣ ਹੈ ਤਾਂ ਉਹ ਗੁਰੂ ਨਾਨਕ ਮੋਦੀ ਖਾਨੇ ਕਰਕੇ ਹੈ, ਮੇਰੇ ਨਾਮ ਕਰਕੇ ਜਾਂ ਕਿਸੇ ਹੋਰ ਕੰਮ ਕਰਕੇ ਨਹੀਂ। ਅੱਜ ਜੇ ਜੋਤੀ ਵੀਰ ਰੰਧਾਵਾ ਵੀਰ ਮੇਰੇ ਕੋਲ ਖੜ੍ਹੇ ਹੈ, ਇਹ ਗੁਰੂ ਨਾਨਕ ਦੇ ਆਸ਼ਕ ਹੈ, ਮੇਰਾ ਭਾਈਚਾਰਾ ਹੋਊਗਾ, ਪਰ ਇਹ ਆਸ਼ਕ ਗੁਰੂ ਨਾਨਕ ਦੇ ਆ ਤਾਂ ਇੱਥੇ ਪਹੁੰਚੇ ਆ। ਸੋ ਇੱਕ ਤਾਂ ਮੈਂ ਤੁਹਾਨੂੰ ਬੇਨਤੀ ਕਰਾਂ, ਤੁਸੀਂ ਸਾਨੂੰ ਮੋਰਲ ਸਪੋਰਟ ਕਰ ਦਿਓ ਫੇਸਬੁੱਕ ਰਾਹੀਂ, ਅੱਜ ਮੈਨੂੰ ਲੋੜ ਹੈ ਤੁਹਾਡੀ ਫਿਜ਼ੀਕਲ ਸਪੋਰਟ ਦੀ। ਮੋਰਲ ਸਪੋਰਟ ਕਰ ਦਿਓ ਨਾ, ਤੁਹਾਡੀ ਫਿਜ਼ੀਕਲ ਸਪੋਰਟ ਦੀ ਲੋੜ ਆ ਯਾਰ, ਇੱਥੇ ਆਓ, ਆਣ ਕੇ ਸੇਵਾ ਕਰੋ। ਹੁਣ ਤਾਂ ਇਹਨਾਂ ਸੇਵਾ ਬੰਦ ਕਰਾਤੀ, ਕੋਈ ਪਤਾ ਨਹੀਂ ਇਦੋਂ ਬਾਅਦ ਗਾਂਹ ਮੈਂ ਐਕਸ਼ਨ ਕਰਾਂਗੇ, ਵਿਚਾਰ ਅਸੀਂ ਕੀ ਲੈਣਾ, ਕਿਹੜੇ ਤਰੀਕੇ ਨਾਲ ਦਵਾਈ ਕਢਾਉਣੀ ਹੈ ਇਹਨਾਂ ਤੋਂ।
ਤੇ ਲੋਕ ਕੀ ਕਰ ਰਹੇ ਆ ਗੁਰੂ ਨਾਨਕ ਮੋਦੀ ਖਾਨੇ ਦੇ ਨਾਂ ਤੇ ਪੇਜ ਬਣਾ ਰਹੇ ਆ ਆਈਡੀਆਂ ਬਣਾ ਰਹੇ ਆ ਯਾਰ ਬਣਾਓ ਪਰ ਨੈਗੇਟਿਵ ਕੰਮ ਨਾ ਹੋਵੇ ਕਿਉਂਕਿ ਹੁਣ ਸੋਸ਼ਲ ਮੀਡੀਆ ਤੇ ਬਣੀ ਲਹਿਰ ਨੂੰ ਖਤਮ ਕਰਨ ਲਈ ਨਕਲੀ ਤੇ ਫੇਕ ਆਈਡੀਆਂ ਬਣ ਰਹੀਆਂ ਬਈ ਜਿਹੜਾ ਮੇਰੀ ਗੱਲਾਂ ਤੇ ਵੀ ਮੋਦੀ ਖਾਨਾ ਉਹ ਵੀ ਲਿਖ ਰਿਹਾ ਵੀ ਉਹ ਵੀ ਕਹਦੇ ਵੀ ਉਹ ਵੀ ਨਾ ਪੋਸਟਰ ਪਾਈ ਜਾਓ ਕੋਈ ਸੁਨਾਤ ਦੇ ਨਾਲ ਚੱਲਣਾ ਜਿਹੜੇ ਗੁਰੂ ਨਾਨਕ ਮੋਦੀ ਖਾਨੇ ਦੇ ਥੱਲੇ ਸਿੱਖ ਵੈਲਫੇਅਰ ਕਾਉਂਸਲ ਲਿਖਿਆ ਉਹਦੀ ਜ਼ਿੰਮੇਵਾਰੀ ਹੈਗੀ ਸਾਡੀ ਤੇ ਜੇ ਕੋਈ ਆਪਣੇ ਆਪ ਲਿਖੂਗਾ ਤੇ ਉਹਦੀਆਂ 10 ਜਮਾਤਾਂ ਕਰਾਵਾਂਗੇ ਪੂਰੀਆਂ ਠੀਕ ਹੈ ਜੀ ਸਿੱਖ ਵੈਲਫੇਅਰ ਕਾਉਂਸਲ ਦੀ ਜ਼ਿੰਮੇਵਾਰੀ ਸਾਡੀ ਸਾਰਿਆਂ ਦੀ ਹੈ ਕੋਈ ਆਪਣਾ ਨਾਮ ਰੱਖ ਕੇ ਗੁਰੂ ਨਾਨਕ ਮੋਦੀ ਖਾਨਾ ਚਲਾਵੇ ਤੇ ਉਹਦਾ ਸਟਿੰਗ ਕਰਨ ਦੀ ਜ਼ਿੰਮੇਵਾਰੀ ਸੰਗਤ ਦੀ ਹੈ ਤੁਸੀਂ ਸਟਿੰਗ ਕਰਨਾ ਵੀ ਉਹ ਕਰ ਕੀ ਰਿਹਾ ਤੇ ਜਿਹੜੇ ਵੀਰ ਸਾਡੇ ਨਾਮ ਤੇ ਮੰਨ ਲਓ ਮੇਰੇ ਨਾਮ ਤੇ ਜਾਂ ਗੁਰੂ ਨਾਨਕ ਮੋਦੀ ਖਾਨੇ ਦੇ ਨਾਮ ਤੇ ਬਲਜਿੰਦਰ ਸਿੰਘ ਜਿੰਦੂ ਦੇ ਨਾਂ ਤੇ ਪਰਸੋਂ ਇੱਕ ਪੇਜ ਬਣਿਆ ਹਜੇ ਤੱਕ ਤੇ ਉਹ ਸਿਰਫ ਇਹ ਹੈ ਕਿ ਮੇਰੀਆਂ ਲਾਸਟ ਵੀਡੀਓਜ਼ ਸ਼ੇਅਰ ਕਰ ਰਿਹਾ ਉਹਨੇ ਇੱਕ ਪੇਜ ਦੇ ਉੱਤੇ 20,000 ਲਾਈਕ ਵੀ ਕਰ ਲਿਆ ਮੈਨੂੰ ਪਤਾ ਨਹੀਂ ਉਹ ਕੌਣ ਹੈ ਤੇ ਜੇ ਉਹ ਬੰਦਾ ਸੱਚਾ ਹੁੰਦਾ ਤੇ ਪਹਿਲਾਂ ਸਾਡੇ ਨਾਲ ਕੰਟੈਕਟ ਕਰਦਾ ਸਾਨੂੰ ਦੱਸਦਾ ਸਾਡੀ ਟੀਮ ਦਾ ਮੈਂਬਰ ਬਣਦਾ ਚਲਾਉਂਦਾ ਪਰ ਜੇ ਬੰਦਾ ਕਵੇ ਵੀ ਮੈਨੂੰ ਤੇ ਅੱਜ ਕਿਸੇ ਪੱਤਰਕਾਰ ਨੇ ਦੱਸਿਆ ਪੇਜ ਬਣਾ ਕੇ ਲਾਈਕ ਲੈ ਕੇ ਤੇ ਯਾਰ ਪੈਸੇ ਕਮਾਏ ਜਾਂਦੇ ਨੇ ਸਾਡਾ ਇਹ ਮਿਸ਼ਨ ਨਹੀਂ ਭਾਉ ਭਾਈ ਤੁਸੀਂ ਪੇਜ ਬਣਾ ਲੈਣਾ ਬਲਜਿੰਦਰ ਸਿੰਘ ਬਣਾ ਲੈ ਚੱਲਦਾ ਲਾਈਕ ਚੱਲਦਾ ਆ ਭਾਈ ਪੇਜ ਬਣਾ ਲੈ ਲਿੰਕ ਵੀ ਬਾਈ ਦਾ ਸ਼ੇਅਰ ਕਰ ਦਾਂਗੇ ਹੁਣ ਤੁਸੀਂ ਜਿਹੜੀਆਂ ਬਾਈ ਦੀ 5000 ਲਿਮਟ ਆਈਡੀ ਦੀ ਪੂਰੀ ਹੋ ਗਈ ਬਾਈ ਦਾ ਜਿਹੜਾ ਰੇਨ ਨਾਲ ਪੇਜ ਆ ਮੈਂ ਵੀ ਸ਼ੇਅਰ ਕਰ ਦੂੰ ਬਾਈ ਬਣੇ ਇਹਨੂੰ ਲਾਈਕ ਕਰੋ ਫੇਕ ਤੋਂ ਬਚੋ ਤੇ ਇੱਕ ਗੱਲ ਭਾਈ ਤੁਹਾਨੂੰ ਹੋਰ ਕਹਿਣਾਗਾ ਮੇਰੇ ਵਰਗੇ ਦਾ ਜਿਹੜਾ ਮੈਡੀਕਲ ਹੁੰਦਾ ਉਹ ਫੇਲ ਹੋਇਆ ਹੁੰਦਾ ਅਗਲਾ ਕਹਿੰਦਾ ਮੋਦੀ ਖਾਨੀ ਲਿਖ ਲਈਏ ਐ ਨਹੀਂ ਪਤਾ ਉਹ ਚਿੱਟੀ ਦੀਆਂ ਗੋਲੀਆਂ ਵੇਚੀ ਜਾਂਦਾ ਹੋਵੇ ਇਸ ਲਈ ਬਈ ਬਚ ਕੇ ਬਾਈ ਨਾਲ ਗੱਲ ਕਰੋ ਫੇਰ ਮੋਦੀ ਖਾਨਾ ਖੋਲੋ ਬਾਕੀ ਬਾਈ ਥੋੜੇ ਦਿਨਾਂ 'ਚ ਜਾਂ ਅੱਜ ਸਵੇਰ 'ਚ ਇੰਟਰਵਿਊ ਕਰਕੇ ਦੱਸੂਗਾ ਵੀ ਸਾਡੇ ਕੀ ਸੁਝਾਅ ਆ ਕਿਵੇਂ ਇਹ ਖੋਲਿਆ ਜਾਊਗਾ ਤੇ ਬਾਕੀ ਬਾਈ ਜਦੋਂ ਹੁਣ ਬਾਈ 'ਤੇ ਆਫਤ ਆਊਗੀ ਕੋਈ ਉਦੋਂ ਪੰਜਾਬ ਸਾਰਾ ਬਾਈ ਦੇ ਨਾਲ ਖੜੋ ਕੱਲੀਆਂ ਹੁਣ ਥੱਲੇ ਕਮੈਂਟਾਂ 'ਚ ਨਾ ਲਿਖਿਓ ਗੁੱਡ ਬਾਈ ਚੱਕ ਦੇ ਤੇਰੇ ਨਾਲ ਆ ਪਰਚਾ ਹੋਏ ਤੋਂ ਭੱਜ ਨਾ ਜਾਇਓ ਖੜਨਾ ਆਊਗਾ ਨਾ ਇੱਥੇ ਮਸਲਾ ਪਰਚੇ ਦਾ ਵੀ ਨਹੀਂ ਇੱਥੇ ਮੈਨੂੰ ਪ੍ਰਸ਼ਾਸਨ ਦਾ ਇੱਕ ਅਫਸਰ ਫੋਨ ਕਰਕੇ ਪਤਾ ਕੀ ਕਹਿੰਦਾ ਆਂਦਾ ਯਾਰ ਆਪਣਾ ਧਿਆਨ ਰੱਖੀ ਹੁਣ ਇਹਦਾ ਕੀ ਮਤਲਬ ਸਮਝੀ ਇਹਦਾ ਕੀ ਮਤਲਬ ਸਮਝੀ ਉਹ ਹਾਲਾਂਕਿ ਮੇਰਾ ਮਿੱਤਰ ਹੈ ਉਹ ਮੈਨੂੰ ਫੋਨ ਕਰਕੇ ਇਹ ਗੱਲ ਕਹਿੰਦਾ ਆਂਦਾ ਯਾਰ ਆਪਣਾ ਧਿਆਨ ਰੱਖੀ ਅਸਲ ਦੇ ਵਿੱਚ ਇਹ ਕਹਾਂ ਕਿ ਪੁਲਿਸ ਪ੍ਰਸ਼ਾਸਨ ਮਾਫੀਏ ਤੋਂ ਡਰਦਾ ਹੈ ਇਹ ਸੱਚ ਹੈ ਸੱਚ ਹੈ ਕਿ ਝੂਠ ਹੈ ਪੁਲਿਸ ਪ੍ਰਸ਼ਾਸਨ ਮਾਫੀਏ ਦਾ ਭਾਈਵਾਲ ਵੀ ਹੈ ਤੇ ਉਹਨਾਂ ਤੋਂ ਡਰਦਾ ਵੀ ਹੈ ਤੇ ਸਾਨੂੰ ਇਹ ਕਹਿੰਦਾ ਆਪਣਾ ਧਿਆਨ ਰੱਖੀ ਸੋ ਮੈਂ ਇਹ ਕਹਿੰਦਾ ਵੀ ਇਹ ਬੰਦੇ ਕਿਸੇ ਵੀ ਹੱਦ ਤੱਕ ਗਿਰ ਸਕਦੇ ਆ ਇਹ ਆਪਣਾ ਮਾਫੀਆ ਰਾਜ ਚਲਾਉਣ ਲਈ ਇਹ ਦੂਸ਼ਣਬਾਜ਼ੀ ਕਰਨਗੇ ਬਲੇਮ ਲਾਉਣਗੇ ਸਾਜ਼ਿਸ਼ਾਂ ਰਚਣਗੇ ਹਮਲੇ ਕਰਾਉਣਗੇ ਜਿਹੜੇ ਕਹਿੰਦੇ ਵੀ ਸੰਘੀ ਨੱਪਣੀਆਂ ਇਹ ਸੰਘੀ ਵੀ ਨੱਪ ਸਕਦੇ ਆ ਪਰ ਬਾਈ ਇਸ ਲਹਿਰ ਨੂੰ ਆਪਾਂ ਚਲਾਉਣਾ ਹੈ ਸਹਿਜ ਦੇ ਨਾਲ ਔਰ ਬੜੀ ਸਹਿਨਸ਼ੀਲਤਾ ਔਰ ਬੜੇ ਸਹਿਜ ਨਾਲ ਚਲਾਉਣਾ ਕਿਉਂਕਿ ਹਰ ਬੰਦਾ ਜਿਹੜਾ ਨਾ ਕਈ ਵਾਰ ਗੱਲ ਕਰਕੇ ਨਾ ਐਡੀ ਐਨਰਜੀ ਭਰਦਾ ਹੈ ਵੀ ਚੱਕ ਦੇ ਕੰਮ ਨੂੰ ਕਈ ਵਾਰ ਸਾਡੇ ਵਰਗਾ ਵੀ ਗੁੱਸੇ 'ਚ ਆ ਕੇ ਗੱਲ ਕਰਦਾ ਤੇ ਮੈਂ ਨਾਲ ਦੇ ਨੂੰ ਕਹਿੰਦਾ ਹੁੰਦਾ ਜਦੋਂ ਮੈਂ ਗੁੱਸਾ ਕਰਾਂ ਮੇਰੀ ਬਾਹ ਫੜ ਲਿਆ ਕਰ ਕਈ ਵਾਰ ਜੋਸ਼ ਨਾਲ ਠੰਡੇ ਸਮਾਨ ਚੱਲੂਏ ਕੰਮ ਵੀ ਇਹ ਦੇਖੋ ਆਪਣੇ ਤੇ ਨਾ ਬੜੇ ਦੋਸ਼ ਲੱਗਦੇ ਆ ਵੀ ਜਿਹੜੇ ਪੰਜਾਬ ਇੱਕ ਗੱਲ ਹੋਰ ਹੈ ਪੰਜਾਬੀ ਉਹ ਵਧਾਈ ਦੇ ਪਾਤਰ ਹੋ ਜਦੋਂ ਕਿਤੇ ਕ੍ਰਾਂਤੀ ਆਈ ਆ ਸ਼ੁਰੂਆਤ ਪੰਜਾਬੀਆਂ ਨੇ ਕੀਤੀ ਆ ਇਹ ਤੁਹਾਡੇ ਸਿਰ ਸਿਹਰਾ ਬੰਨਿਆ ਜਾਣਾ ਹੈ ਪੰਜਾਬ ਦੀ ਨੌਜਵਾਨੀ ਨੂੰ ਮੈਂ ਬੇਨਤੀ ਕਰਦਾ ਤੁਹਾਡੇ ਸਿਰ ਸਿਹਰਾ ਬੰਨਿਆ ਜਾਣਾ ਤੁਸੀਂ ਮਾਣ ਨਾਲ ਕਹੋਗੇ ਬਾਬੇ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਲਾਂਗਾ ਇਹ ਸਿਹਰਾ ਬਣਾਉਣਾ ਆਪਣੇ ਸਿਰ ਪਰ ਉਹਦੇ ਲਈ ਬੜੇ ਦਿਮਾਗ ਨਾਲ ਸਹਿਜ ਨਾਲ ਇਮਾਨਦਾਰੀ ਨਾਲ ਕੰਮ ਕਰਨਾ ਪੈਣਾ ਸੋ ਇੱਕ ਮੇਰੀ ਬੇਨਤੀ ਸੀ ਪੇਜ ਅੱਜ ਮੇਰਾ ਲਾਈਵ ਚੱਲ ਰਿਹਾ ਤੇ ਉਹ ਪੇਜ ਨੂੰ ਤੁਸੀਂ ਲਾਈਕ ਕਰੋ ਤਾਂ ਕਿ ਕੱਲ੍ਹ ਨੂੰ ਮੰਨ ਲਓ ਮੀਡੀਆ ਜਿਹੜਾ ਨਾ ਹੈ ਸਾਡੇ ਭਰਾ ਨੇ ਪਰ ਉਹਨਾਂ ਦੀ ਮਜਬੂਰੀ ਹੈ ਉਹ ਇੱਕ ਚੀਜ਼ ਨੂੰ ਉਦੋਂ ਤੱਕ ਕਵਰ ਕਰਦਾ ਹੈ ਜਦੋਂ ਤੱਕ ਦੂਜੀ ਚੀਜ਼ ਨਹੀਂ ਆ ਜਾਂਦੀ ਜਦੋਂ ਕੋਈ ਨਵੀਂ ਖਬਰ ਆ ਜਾਂਦੀ ਨਾ ਪੁਰਾਣੀ ਖਬਰ ਧੁੰਦਲੀ ਹੋ ਜਾਂਦੀ ਹੈ ਸੋ ਆਪਾਂ ਇਹਨੂੰ ਲੰਬੀ ਲੜਾਈ ਬਣਾ ਕੇ ਜਾਣਾ ਹੈ ਹਰ ਮੀਡੀਆ ਦੇ ਵਿੱਚ ਗੱਲ ਕਰਨੀ ਹੈ ਹਰ ਜਗ੍ਹਾ ਗੱਲ ਨੂੰ ਫੇਸ ਕਰਨਾ ਸਹਿਜ ਦੇ ਨਾਲ ਜਿਹੜੇ ਵੀਰ ਦਵਾਈਆਂ ਦਾ ਕੰਮ ਕਰਦੇ ਆ ਉਹਨਾਂ ਤੋਂ ਹੀ ਮੇਰਾ ਇੱਕ ਸੁਨੇਹਾ ਹੈ ਤੁਹਾਡੀ ਨੌਲੇਜ ਮੇਰੇ ਤੋਂ ਜ਼ਿਆਦਾ ਹੈ ਤੁਹਾਨੂੰ ਇੱਕ ਬੇਨਤੀ ਕਰਾਂ ਮੇਰਾ ਸਾਥ ਦਿਓ ਯਾਰ ਆਪਣੇ ਪੰਜਾਬ ਲਈ ਆਪਣੀ ਨੌਜਵਾਨੀ ਲਈ ਖੜੋ ਹੁਣ ਕਈ ਜਗ੍ਹਾ ਤੇ ਮੇਰੇ ਕੋਲੋਂ ਸਾਲਟ ਪੁੱਛਿਆ ਜਾਂਦਾ ਮੈਂ ਤੇ ਆਪ ਕਹਿੰਦਾ ਮੈਂ ਇਸ ਪ੍ਰੋਫੈਸ਼ਨ 'ਚੋਂ ਨਹੀਂ ਤੇ ਯਾਰ ਜੇ ਮੈਨੂੰ ਸਾਲਟ ਨਹੀਂ ਪਤਾ ਜਦੋਂ ਕੋਈ ਮੇਰਾ ਭਰਾ ਆ ਕੇ ਪੰਜਾਬ ਦਾ ਨਾਲ ਬੈਠੇਗਾ ਨਾ ਉਹ ਮਾਰ ਕੇ ਪੱਟਾਂ ਤੇ ਥਾਪੀ ਕਹੇ ਵੀ ਆ ਜਾ ਮੈਂ ਸਾਲਟ ਦੱਸਦਾ ਤੇ ਦੂਜੇ ਬੰਦੇ ਦੀਆਂ ਲੱਤਾਂ ਥੱਲੋਂ ਜ਼ਮੀਨ ਨਿਕਲ ਬਾਈ ਇਹੀ ਤਾਂ ਵੀਡੀਓ ਵਿਰੋਧ 'ਚ ਪੈ ਰਹੀਆਂ ਵੀ ਬਾਈ ਨੂੰ ਕੀ ਨੌਲੇਜ ਆ ਚਲੋ ਸਾਨੂੰ ਨਹੀਂ ਨੌਲੇਜ ਆ ਪਰ ਜਿਹੜੀ 200 ਦੀ ਚੀਜ਼ 2500 ਦੀ ਵਿਕੀ ਜਾਂਦੇ ਉਹ ਤਾਂ ਨੌਲੇਜ ਆ ਯਾਰ ਉੱਥੇ ਤਾਂ ਨਹੀਂ ਅਸੀਂ ਇੰਨੇ ਹੈਗੇ ਹਿੰਦੁਸਤਾਨ ਦੇ ਵਿੱਚ
ਕੋਈ ਵੀ ਬੰਦਾ ਹੁਣ ਜੇ ਦਵਾਈ ਲੈਣ ਜਾਊਗਾ ਉਹ ਪੁੱਛੂਗਾ ਵੀ ਜੈਨਰਿਕ ਕੀ ਹੈ ਕਿਸੇ ਨੂੰ ਪਤਾ ਨਹੀਂ ਸੀ ਇਸ ਗੱਲ ਦਾ ਇਹ ਅੱਜ ਪਤਾ ਲੱਗ ਗਈ ਦੂਜੀ ਗੱਲ ਕੋਈ ਵੀ ਕੰਮ ਕਰਦੇ ਆ ਪੰਜੇ ਉਂਗਲੀਆਂ ਇੱਕੋ ਬਰਾਬਰ ਨਹੀਂ ਹੁੰਦੀਆਂ ਚੰਗੇ ਮੈਡੀਕਲ ਸਟੋਰ ਵਾਲੇ ਵੀ ਆ ਮਾੜੇ ਵੀ ਆ ਜਿਹੜੇ ਚੰਗੇ ਆ ਜਿਨ੍ਹਾਂ ਨੇ ਥੋੜ੍ਹੀ ਦਵਾਈਆਂ ਦੁਕਾਨ ਦਵਾਈਆਂ ਦਾ ਪੈਕੇਜ ਬੰਦ ਕੀਤਾ ਉਹਨਾਂ 'ਚ ਕੁਛ ਚੰਗੇ ਵੀ ਹੋਣੇ ਉਹਨਾਂ ਨੂੰ ਸਾਡੇ ਵੱਲੋਂ ਅਪੀਲ ਆ ਜੀ ਸਾਡੇ ਭਰਾਵਾਂ ਵੱਲੋਂ ਪੰਜਾਬੀਆਂ ਵੱਲੋਂ ਅਪੀਲ ਆ ਜਿਹੜਿਆਂ ਨੂੰ ਪਤਾ ਵੀ ਦਰਦ ਕੀ ਆ ਲੋਕਾਂ ਦਾ ਉਹ ਬਾਈ ਦਾ ਸਾਥ ਦੇਣ ਅਤੇ ਇਹਨਾਂ ਨੂੰ ਦਵਾਈ ਅਵੇਲੇਬਲ ਕਰਾਉਣ ਜੇ ਕੋਈ ਗੱਲਬਾਤ ਇਹਨਾਂ ਦੀ ਤੁਹਾਨੂੰ ਮਾੜੀ ਲੱਗੀ ਆ ਵੀ ਇਹਨਾਂ ਨੇ ਸਾਰਿਆਂ ਨੂੰ ਕਹਿਤਾ ਉਹਨਾਂ ਦੀਆਂ ਚੈਨਲਾਂ 'ਤੇ ਵੀ ਬੈਠ ਕੇ ਕਹਿ ਚੁੱਕੇ ਆ ਵੀ ਜੇ ਕਿਸੇ ਦਿਲ ਨੂੰ ਕੋਈ ਦੁੱਖ ਲੱਗਿਆ ਤਾਂ ਮੈਂ ਮਾਫੀ ਮੰਗਦਾ ਪਰ ਲੋਕ ਨਾ ਔਖੇ ਹੋਣ ਜਿਹੜੇ ਲੋਕ ਇੱਥੇ 250-250 ਕਿਲੋਮੀਟਰ 'ਤੇ ਆ ਕੇ ਦਵਾਈਆਂ ਲੈਣ ਵਾਸਤੇ ਲੈਣ 'ਚ ਖੜੇ ਆ ਜਿਹੜੇ ਚੰਗੇ ਬੰਦੇ ਮੈਡੀਕਲ ਸਟੋਰ ਲਾਈਨ ਵਾਲੇ ਆ ਉਹਨਾਂ ਨੂੰ ਬੇਨਤੀ ਕਰਦੇ ਅਸੀਂ ਬਹੁਤ ਚੰਗੇ ਆ ਕਰੋਨਾ 'ਚ ਕਈਆਂ ਨੇ ਚੰਗੀ ਸੇਵਾ ਕੀਤੀ ਆ ਉਹਨਾਂ ਨੂੰ ਬੇਨਤੀ ਹੈ ਵੀ ਆ ਕੇ ਗੁਰੂ ਨਾਨਕ ਮੋਦੀ ਖਾਨਿਆਂ ਸਾਥ ਦੇਣ ਜਿੰਦੂ ਵੀਰ ਦਾ ਸਾਥ ਦੇਣ ਤਾਂ ਕਿ ਜਿਹੜੇ ਲੋਕ ਇੱਥੇ ਆ ਰਹੇ ਆ ਉਹ ਕਿਤੇ ਖਾਲੀ ਹੱਥ ਨਾ ਮੁੜਨ ਜੋ ਬਾਬੇ ਨਾਨਕ ਦਰ ਤੇ ਆਉਂਦਾ ਕਦੇ ਖਾਲੀ ਜਾਂਦਾ ਨਹੀਂਗਾ ਅਤੇ ਇਸ ਕਰਕੇ ਤੁਹਾਡੇ ਸਹਿਯੋਗ ਦੀ ਲੋੜ ਆ ਸਾਰਿਆਂ ਦੇ ਸਹਿਯੋਗ ਦੀ ਲੋੜ ਆ ਇੱਕ ਮੁਹਿੰਮ ਨੂੰ ਲੰਬੀ ਚੱਲਣਾ ਜਦੋਂ ਕਿਤੇ ਬਾਈ ਵੱਲੋਂ ਕੋਈ ਕਾਲ ਆਵੇ ਕੋਈ ਗੱਲਬਾਤ ਆਵੇ ਮੈਂ ਅੱਜ ਆਇਆ ਐਜ਼ ਏ ਦੋਸਤ ਆ ਪਰ ਅਕਾਲੀ ਦਲ ਵੱਲੋਂ ਵੀ ਸਾਰੇ ਲੀਡਰਾਂ ਨੇ ਵੀ ਆ ਕੇ ਇਹਨਾਂ ਨੂੰ ਕਿਹਾ ਕਿਤੇ ਇਹਨਾਂ ਨੂੰ ਲੋੜ ਆ ਅਸੀਂ ਇਹਨਾਂ ਵਾਸਤੇ 24 ਘੰਟੇ ਹਾਜ਼ਰ ਹਾਂ ਜੋ ਸੇਵਾ ਇਹ ਲਾਉਣਗੇ ਕਿਤੇ ਉਹ ਲੱਗੂਗਾ ਜਿਹਨਾਂ ਦੇ ਕੋਈ ਪਰਚੇ ਦੀ ਗੱਲ ਹੁੰਦੀ ਹੈ ਕੁਛ ਵੀ ਆਉਂਦੀ ਕੋਈ ਸੰਘਰਸ਼ ਵਿਢਣਾ ਪਊਗਾ ਸਾਰੇ ਚੀਜ਼ਾਂ ਤੋਂ ਉੱਪਰ ਉੱਠ ਕੇ ਅਸੀਂ ਇਹਨਾਂ ਨਾਲ ਖੜੇ ਹਾਂ ਹਾਂ ਬਈ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਵੀ ਬਾਈ ਦੇ ਅਸੀਂ ਨਾਲ ਖੜੇ ਹਾਂ ਅਤੇ ਅਸੀਂ ਯਾਰ ਧੱਕਾ ਨਹੀਂ ਜਰਾਂਗੇ ਅੱਜ ਮਸਾਂ ਸਾਡੇ 'ਚ ਜਾਗਰੂਕਤਾ ਆਈ ਆ ਲੋਕ ਨਾ ਟੁੱਟ ਜਾਣ ਬਾਕੀ ਬਾਈ ਤੁਸੀਂ ਆਪਣੀਆਂ ਗੱਲਾਂ ਬਾਤਾਂ ਹੁਣ ਜਿਹੜੀਆਂ ਕਰਨੀਆਂ ਕਰ ਸੋ ਮੈਂ ਇਹ ਕਹਿੰਦਾ ਵੀ ਨੈਗੇਟਿਵਿਟੀ ਤੋਂ ਬਚਿਆ ਜੀ ਜਿਹੜੇ ਬੰਦੇ ਸੋਸ਼ਲ ਮੀਡੀਆ 'ਤੇ ਝੂਠ ਬੋਲਦੇ ਆ ਡੱਟ ਕੇ ਵਿਰੋਧ ਕਰੋ ਉਹਨਾਂ ਦਾ ਜਿਹੜਾ ਬੰਦਾ ਕੋਈ ਗੁਰੂ ਨਾਨਕ ਮੋਦੀ ਖਾਨੇ ਦੇ ਬਾਰੇ ਗਲਤ ਬੋਲਦਾ ਤੁਸੀਂ ਛਾਤੀ ਠੋਕ ਕੇ ਕਹੋ ਵੀ ਇਮਾਨਦਾਰੀ ਅਸੀਂ ਇਸ ਗੱਲ ਦੀ ਗਵਾਹੀ ਭਰ ਦਿਆਂ ਵੀ ਉੱਥੇ ਇਮਾਨਦਾਰੀ ਹੈ ਇੱਥੇ ਜਿਹੜੇ ਭਾਅ ਦਵਾਈ ਆਉਂਦੀ ਆ ਉਸੇ ਭਾਅ ਦਿੱਤੀ ਜਾਂਦੀ ਹੈ ਜੇ ਫ੍ਰੀ ਆਉਂਦੀ ਹੈ ਤਾਂ ਫ੍ਰੀ ਦਿੱਤੀ ਜਾਂਦੀ ਹੈ ਫਿਰ ਵੀ ਜੇ ਕੋਈ ਮੈਂ ਤਾਂ ਆਪਣੇ ਮੁੰਡਿਆਂ ਨੂੰ ਆਪ ਕਹਿੰਦਾ ਹੁੰਦਾ ਜਿੰਨੇ ਇੱਥੇ ਇੰਪਲਾਈ ਆ ਜਿੰਨੇ ਟੀਮ ਮੈਂਬਰ ਆ ਵੀ ਤਕੜੇ ਰਿਹਾ ਜੇ ਤੁਹਾਡਾ ਸਟਿੰਗ ਕਿਸੇ ਦਿਨ ਮੈਂ ਕਰਨਾ ਇਹ ਗੱਲ ਠੋਕ ਕੇ ਕਹਿੰਦਾ ਅੱਜ ਵੀ ਕਹਿੰਦਾ ਆਪਣੇ ਸਟਾਫ ਨੂੰ ਵੀ ਟੀਮ ਵਾਲਿਆਂ ਨੂੰ ਵੀ ਜਿੱਦਣ ਡੋਲ ਗਏ ਉੱਧਰ ਮੇਰੇ ਕੋਲੋਂ ਮਾਫੀ ਦਾ ਕੋਈ ਰਾਹ ਨਹੀਂ ਇਹ ਗੁਰੂ ਨਾਨਕ ਦਾ ਦਾਰਾ ਇੱਥੇ 13-13 ਤੋਲਣਾ 13.25 ਦੇ ਪੌਣੇ 13 ਨਹੀਂ ਹੋਣਾ ਜਿੱਦਣ ਮੈਂ ਡੋਲ ਗਿਆ ਚੌਂਕ 'ਚ ਖਿਲਾਰ ਕੇ ਮੇਰੇ ਜੁੱਤੀਆਂ ਮਾਰਿਆ ਜੇ ਮੈਂ ਇਹ ਵੀ ਕਹਿੰਦਾ ਹੁੰਦਾ ਸੋ ਮੈਂ ਵਾਰ ਵਾਰ ਕਹਿੰਦਾ ਜਿਹੜਾ ਕੋਈ ਸੋਸ਼ਲ ਮੀਡੀਆ 'ਤੇ ਗੁਰੂ ਨਾਨਕ ਮੋਦੀ ਖਾਨੇ ਬਾਰੇ ਬੋਲੇ ਉਹਦਾ ਡੱਟ ਕੇ ਵਿਰੋਧ ਕਰੋ ਧੋ ਕੇ ਜਵਾਬ ਦਿਓ ਅਤੇ ਜਿਹੜੇ ਫੇਕ ਆਈਡੀਆਂ ਵਾਲੇ ਆ ਉਹਨਾਂ ਨੂੰ ਸਵਾਲ ਕਰਿਆ ਕਰੋ ਵੀ ਤੂੰ ਕਿਹੜੇ ਹੱਕ ਨਾਲ ਆਈਡੀ ਬਣਾਈ ਅਤੇ ਇਸ ਗੱਲ ਲਈ ਲਾਮਬੰਦ ਰਿਹਾ ਜੇ ਆਪਾਂ ਇਹ ਲੜਾਈ ਨੂੰ ਬਹੁਤ ਤਰੀਕੇ ਨਾਲ ਅੱਗੇ ਤੱਕ ਲੈ ਕੇ ਜਾਣਾ ਸਾਡੀ ਲੜਾਈ ਕਿਸੇ ਵਿਸ਼ੇਸ਼ ਵਿਅਕਤੀ ਨਾਲ ਨਹੀਂ ਸਾਡੀ ਲੜਾਈ ਕਿਸੇ ਡਰੱਗ ਕੈਮਿਸਟ ਵਾਲਿਆਂ ਨਾਲ ਨਹੀਂ ਉਹਨਾਂ ਨਾਲ ਹੈ ਜਿਹੜੇ ਕਰਪਸ਼ਨ ਕਰਦੇ ਆ ਜਿਹੜੀ ਕਰਪਸ਼ਨ ਹੋ ਰਹੀ ਹੈ ਜਿਹੜੇ ਲੋਕ ਕਰਾ ਰਹੇ ਆ ਇਹ ਤਿੰਨ ਗੱਲਾਂ ਨੇ ਕਰਪਸ਼ਨ ਕਰਾਉਣ ਵਾਲੇ ਕਰਪਸ਼ਨ ਕਰਨ ਵਾਲੇ ਅਤੇ ਕਰਪਸ਼ਨ ਹੋ ਰਹੀ ਇਹ ਕਰਪਸ਼ਨ ਰੋਕਣੀ ਚਾਹੁੰਦੇ ਹਾਂ ਅਸੀਂ ਕਿਸੇ ਬੰਦੇ ਦੇ ਖਿਲਾਫ਼ ਨਹੀਂ ਮੈਨੂੰ ਇੱਕ ਕਹਿੰਦੇ ਡਰੱਗ ਸਟੋਰ ਵਾਲੇ ਵੀ ਅਸੀਂ ਤਾਂ ਕਰਦੇ ਨਹੀਂ ਤੂੰ ਸਾਡੇ ਲਈ ਮਾੜਾ ਬੋਲਿਆ ਮੈਂ ਕਿਹਾ ਮੈਂ ਮਾਫ਼ੀ ਮੰਗ ਲੈਂਦਾ ਤੁਹਾਡੇ ਕੋਲੋਂ ਕਹਿੰਦੇ ਸਾਡਾ ਕੰਮ ਸਫ਼ਰ ਕਰਦਾ ਮੈਂ ਕਿਹਾ ਤੂੰ ਇਉਂ ਕਰ ਤੂੰ ਕੜ ਚੜ ਮੰਦਰ ਅਤੇ ਚੜ ਗੁਰਦੁਆਰੇ ਕਹਿ ਦੇ ਕਿ ਜਿਵੇਂ ਦੁਕਾਨ 'ਤੇ ਲਿਖ ਕੇ ਲਾਇਆ ਕਿ ਮੈਂ ਅੱਜ ਤੋਂ ਬਾਅਦ ਨਸ਼ਾ ਨਹੀਂ ਵੇਚਾਂਗਾ ਤੂੰ ਇੰਨੀ ਗੱਲ ਹੀ ਲਿਖ ਕੇ ਲਾ ਦੇ ਵੀ ਮੈਂ ਜੈਨਰਿਕ ਜੈਨਰਿਕ ਦੇ ਭਾਅ ਵੇਚਾਂਗਾ ਐਥੀਕਲ ਐਥੀਕਲ ਦੇ ਭਾਅ ਵੇਚਾਂਗਾ ਮੈਂ ਦੁਕਾਨਦਾਰੀ ਕਰਾਂਗਾ 10% ਮੁਨਾਫਾ ਲਵਾਂਗਾ 10% ਮੈਂ ਚੋਰ ਬਜ਼ਾਰੀ ਨਹੀਂ ਕਰਾਂਗਾ ਅਸੀਂ ਤੇਰੀ ਦੁਕਾਨ ਦੀ ਪ੍ਰਮੋਸ਼ਨ ਕਰਾਂਗੇ ਤੇਰੀ ਦੁਕਾਨ 'ਤੇ ਗਾਹਕ ਇੱਥੋਂ ਸੰਗਤ ਨੂੰ ਗੱਡੀ 'ਚ ਬਹਾ ਕੇ ਤੇਰੀ ਦੁਕਾਨ 'ਤੇ ਛੱਡ ਕੇ ਆਵਾਂਗੇ ਵੀ ਇਸ ਡਰੱਗ ਸਟੋਰ ਤੋਂ ਦਵਾਈ ਲਓ ਸਾਡੀ ਲੜਾਈ ਕਿਸੇ ਵਿਅਕਤੀ ਨਾਲ ਨਹੀਂ ਸਾਡੀ ਲੜਾਈ ਤੇ ਕਰਪਸ਼ਨ ਨਾਲ ਹੈ ਜਿਹੜੀ ਠੱਗੀ ਇੰਨੇ ਸਾਲਾਂ ਤੋਂ ਚੱਲਦੀ ਆ ਰਹੀ ਹੈ ਵੀ 10 ਰੁਪਏ ਵਾਲੀ ਚੀਜ਼ ਯਾਰ 140 ਹਨੇਰ ਕਰਦੀ ਯਾਰ ਤੇ ਗਰੀਬ ਆਦਮੀ ਮੈਨੂੰ ਦੱਸੋ ਤੁਹਾਨੂੰ ਜੈਨਰਿਕ ਤੇ ਐਥੀਕਲ ਦਾ ਕਦੋਂ ਪਤਾ ਲੱਗਾ ਮੈਨੂੰ ਪਤਾ ਹੀ ਨਹੀਂ ਸੀਗਾ ਜਿਹੜਾ 250 ਦਿਹਾੜੀ ਲੈਂਦਾਗਾ ਉਹ ਕਿੱਥੋਂ ਲੈ ਲੂ ਇੰਨੀ ਮਹਿੰਗੀ ਨਹੀਂ ਤੁਸੀਂ ਦੱਸੋ ਅੱਜ ਤੱਕ ਆਪਾਂ ਕਿੰਨੇ ਬੰਦੇ ਦੁਕਾਨਾਂ ਤੇ ਗਏ ਦਵਾਈ ਲੈਣ ਕਦੇ ਕਿਸੇ ਨੇ ਪੁੱਛਿਆ ਆਪਾਂ ਨੂੰ ਛੱਡੋ ਵੀ ਮੈਡੀਕਲ ਸਟੋਰ ਨੇ ਕਿਸੇ ਪੁੱਛਿਆ ਵੀ ਜੈਨਰਿਕ ਚਾਹੀਦੀ ਐਥੀਕਲ ਚਾਹੀਦੀ ਤਾਂ ਗੱਲ ਬਣਾ ਲਈ ਉਹਨਾਂ ਨੇ ਤੁਸੀਂ ਕਦੇ ਦਵਾਈ ਲੈਣ ਗਏ ਹੋਵੋ 140 ਵਾਲੀ ਚੀਜ਼ ਤੁਹਾਨੂੰ ਕਿਸੇ ਨੇ 40 'ਚ ਦਿੱਤੀ ਕਦੇ ਤੁਸੀਂ ਦੇਖੀ ਇੰਨੀ ਉਮਰ ਹੋ ਗਈ ਤੁਹਾਨੂੰ ਕਦੇ ਕਿਸੇ ਨੇ ਰਾਤ ਮੈਂ ਆਪਣੇ ਬ੍ਰਦਰ ਨਾਲ ਬੈਠਾ ਸੀ ਹੁਣ ਮੇਰੇ ਵੀ ਘਰੋਂ ਆਉਂਦੇ ਉਹਨੇ ਛੱਡ ਯਾਰ ਕਾਹਦੇ ਵਾਸਤੇ ਆਪਾਂ ਸੇਵਾ ਕਰਨੀ ਹੈ ਤੂੰ ਮਾਫ਼ੀ ਮੰਗ ਕੇ ਨਾ ਮੇਰੇ ਘਰ ਦੇ ਆਉਂਦੇ ਮੈਂ ਲਾਈਵ 'ਤੇ ਦੱਸਣ ਡਿਆ ਕਹਿੰਦੇ ਯਾਰ ਆਪਾਂ ਸੇਵਾ ਕਰਨੀ ਆਪਾਂ ਕਿਸੇ ਤੋਂ ਕੀ ਲੈਣਾ ਤੂੰ ਛੱਡ ਜਾਣਾ ਮੈਂ ਕਿਹਾ ਮੈਨੂੰ ਇੱਕ ਗੱਲ ਦੱਸੋ ਮੈਂ ਕਿਹਾ ਤੁਹਾਡੀਆਂ ਉਮਰਾਂ ਮੇਰੇ ਤੋਂ ਜ਼ਿਆਦਾ ਨੇ ਮੈਂ ਘਰਦਿਆਂ ਨੂੰ ਗਾ ਮੈਂ ਕਿਹਾ ਜਿੰਨੀ ਮੇਰਾ ਦਵਾਈ ਲੈਣ ਗਏ ਜੇ 140 ਵਾਲੀ ਚੀਜ਼ ਕਹਿੰਦੇ 40 'ਚ ਖਰੀਦੀ ਕਹਿੰਦੇ ਚੋਰ ਨੇ ਮੈਨੂੰ ਕਹਿ ਦੇ ਅਤੇ ਮੈਂ ਕਿਹਾ ਮੈਨੂੰ ਘਰੋਂ ਕੱਢੇ ਜੇ ਮਤਲਬ ਜਿਹੜਾ ਬੰਦਾ ਸੱਚਾ ਹੈ ਉਹਦੇ 'ਤੇ ਅਸੀਂ ਪੈਰ ਫੜਨ ਨੂੰ ਤਿਆਰ ਹਾਂ ਮੈਂ ਲਾਈਵ 'ਤੇ ਪੈਰ ਫੜਾ ਲਓ ਯਾਰ ਮਾਫੀਆ ਮੰਗ ਲੈਣ ਯਾਰ ਜਿਹੜੇ ਗਲਤ ਨੇ ਤੁਸੀਂ ਕਦੇ ਉਹਨਾਂ ਨੂੰ ਗਲਤ ਕਿਹਾ ਯਾਰ ਜੇ ਮੈਂ ਕਹਿਤਾ ਤਾਂ ਮੇਰੇ 'ਤੇ ਪਰਚੇ ਕਰਾਉਂਦੇ ਨੇ ਯਾਰ ਸੋ ਇਹ ਗੱਲ ਹੈ ਵੀ ਆਪਾਂ ਇਸ ਲੜਾਈ ਨੂੰ ਇਸ ਅੰਜਾਮ ਤੱਕ ਲੈ ਕੇ ਜਾਣਾ ਇਹ ਨਾ ਹੋਵੇ
ਵੀ ਕੋਈ ਮੂਵਮੈਂਟ ਉੱਠਦੀ ਹੈ ਚਾਰ ਦਿਨ ਲਾਲਾ ਕਰਾਉਂਦੀ ਹੈ ਤੇ ਖਤਮ ਹੁਣ ਇਹਨਾਂ ਨੇ ਬਲੇਮ ਪਤਾ ਕੀ ਲਾਉਂਦੇ ਆ ਇਹ ਪੋਲੀਟੀਸ਼ੀਅਨ ਹੈ ਇਹ ਪੈਸੇ ਇਕੱਠੇ ਕਰਦਾ ਇਹਨੂੰ ਮੈਡੀਸਨ ਦਾ ਪਤਾ ਕੋਈ ਨਹੀਂ ਇਹ ਝੂਠ ਇਹਨਾਂ ਨੂੰ ਕਹਿ ਸਾਰੀਆਂ ਗੱਲਾਂ ਮੰਨ ਲਈਆਂ ਤੁਸੀਂ ਦੱਸੋ ਅੱਜ ਤੱਕ ਇਸ ਮੁੱਦੇ ਲਈ ਕੀ ਕੀਤਾ ਤੁਹਾਡੇ ਵੱਲੋਂ ਕਿਹੜੇ ਐਫਰਟ ਕਿਹੜੀ ਅਵੇਅਰਨੈਸ ਡਰਾਈਵ ਚਲਾਈ ਅੱਜ ਦੀ ਡੇਟ 'ਚ ਵੀਰ ਜੀ ਇਹ ਗੁਰੂ ਨਾਨਕ ਮੋਦੀ ਖਾਨਾ ਲੁਧਿਆਣੇ ਵਾਲਾ ਬੰਦ ਕਰਾ ਲੈਣ ਮੈਨੂੰ ਜੇਲ੍ਹ 'ਚ ਭੇਜ ਦੇਣ ਮੈਂ ਕਹਿੰਦਾ ਹਵਾਲਾਤ ਖੋਲ੍ਹਾਂ ਮੈਂ ਹੁਣੇ ਆਇਆ ਇਹਦੂ ਬਾਅਦ ਕੀ ਕਹਿ ਦਿਆਂ ਲੁਧਿਆਣਾ ਪੁਲਿਸ ਕਮਿਸ਼ਨਰ ਨੂੰ ਹੱਥ ਜੋੜ ਕੇ ਬੇਨਤੀ ਹੈ ਦੱਸੋ ਕਿਹੜੇ ਥਾਣੇ ਦਾ ਹਵਾਲਾਤ ਖੋਲ੍ਹੋ ਮੈਂ ਆਵਾਂ ਵੀ ਮੈਂ ਅੱਗੇ ਯਾਰ ਆਪਣੇ ਆਪ ਨੂੰ ਹਵਾਲਾਤ 'ਚ ਬੰਦ ਕਰਦਾ ਪਰ ਅੱਜ ਪੰਜਾਬ ਦੇ ਬੱਚੇ ਬੱਚੇ ਦੇ ਦਿਲ 'ਚ ਗੁਰੂ ਨਾਨਕ ਮੋਦੀ ਖਾਨਾ ਖੁੱਲ੍ਹ ਗਿਆ ਗੁਰੂ ਨਾਨਕ ਦਾ ਕਨਸੈਪਟ ਚੱਲ ਗਿਆ ਅੱਜ ਬੱਚਾ ਬੱਚਾ ਦੁਕਾਨ ਤੇ ਜਾ ਕੇ ਗੱਲ ਕਰੇਗਾ ਓਏ ਮੈਨੂੰ ਦੂਜੀ ਦਵਾਈ ਦੇ ਜਿਹੜੀ ਸਸਤੀ ਆ ਉਹਨੂੰ ਕੀ ਪਤਾ ਜਾਂਦੇ ਜਿਹੜਾ ਉਹ ਆਂਦਾ ਮਹਿੰਗੀ ਨਹੀਂ ਲੈਣੀ ਸਸਤੀ ਦੇ ਸਾਡੇ ਪਿੰਡਾਂ ਵਾਲੇ ਲੋਕ ਜਿਹੜੇ ਇੰਨੀ ਭਾਵਨਾ ਸੇਵਾ ਵਾਲੇ ਉਹਨਾਂ ਵਿਚਾਰਿਆਂ ਨੂੰ ਕੀ ਪਤਾ ਯਾਰ ਜਿਹੜੇ ਖੇਤਰ ਸਾਰੀ ਦਿਹਾੜੀ ਤਪਦੇ ਨੇ ਜਿਹੜੇ ਖੇਤਾਂ 'ਚ ਫਸਲਾਂ ਦੇ ਕੀ ਹਾਲ ਨੇ ਕਿੰਨੇ ਸਰਕਾਰੀ ਰੇਟ ਟੁੱਟ ਰਿਹਾ ਹੈਗਾ ਬੁਰੀ ਹਾਲਤ ਹੋ ਰਹੀ ਹੈ ਮੀਟਰ ਲਾ ਰਿਹਾ ਮੋਟਰਾਂ ਦੇ ਜਦੋਂ ਹੁਣ ਮੰਡੀ ਪ੍ਰਾਈਵੇਟ ਹੋ ਗਈ ਮੇਰੀ ਕਣਕਾਂ 'ਚ 1600 ਨੂੰ ਵਿਕਦੀ ਆ ਇਸ ਤੋਂ ਬਾਅਦ ਆਇਆ ਕਰੂ ਪ੍ਰਾਈਵੇਟ ਬਿਮਾਰੀ ਇਹਦਾ ਕਾਲਾ ਦੇਣਾ ਜੀ ਮੈਂ 200 ਨੂੰ ਲਊਗਾ ਸਾਰੇ ਪਾਸੇ ਹੀ ਮਾਰੇ ਗਏ ਆਪਾਂ ਜੇ ਸਾਡੇ ਪਾਸੇ ਸਹੀ ਨਹੀਂ ਜੇ ਸਾਡੀ ਕਿਸਾਨੀ ਸੌਖੀ ਹੁੰਦੀ ਤੇ ਕੋਈ ਆਤਮਦਾਹ ਕਰਦਾ ਉਹ ਤੇ ਆਤਮਦਾਹ ਕਰਦੇ ਕੋਈ ਯਾਰ ਤੁਸੀਂ ਲੁੱਟਦੇ ਜੇ ਪਿੰਡਾਂ ਵਾਲਿਆਂ ਨੂੰ ਕੀ ਪਤਾ ਜਾਂਦੇ ਕੀ ਹੈ ਤੇ ਐਥੀਕਲ ਕੀ ਹੈ 1800 ਵਾਲੀ ਮੱਕੀ 600 ਰੁਪਏ ਨੂੰ ਲਈ ਜਾਂਦੇ ਨੇ ਐਮਐਸਪੀ ਉਹਦੀ ਦੇਖ ਲਓ 1850 ਰੁਪਇਆ ਤੇ ਪਰ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣਾ ਚਾਹੁੰਦਾ ਵੀ ਲੋਕ ਸਾਰੇ ਲਿਖੀ ਜਾਂਦੇ ਵੀ ਸਾਡੇ ਨਾਲ ਐ ਹੋ ਰਿਹਾ ਤਾਂ ਕਹਿ ਰਹੇ ਵੋਟਾਂ ਵੇਲੇ ਕੀ ਕਰਦੇ ਉਦੋਂ ਕਿੱਧਰ ਪਾ ਜਾਂਦੇ ਵੋਟ ਨਹੀਂ ਤੂੰ ਸਮਝੋ ਬਾਹਰ ਆ ਗੱਲ ਹੁਣ ਇਹ ਲਹਿਰ ਚੱਲ ਗਈ ਨਾ ਹਾਂ ਆ ਮੇਰਾ ਵੀਰ ਅਕਾਲੀ ਦਲ ਤੋਂ ਖੜਾ ਮੈਂ ਇਹਨੂੰ ਪ੍ਰਭਜੋਤ ਸਿੰਘ ਦੇ ਨਾਮ ਤੋਂ ਜਾਣਦਾ ਅਕਾਲੀ ਦਲ ਤੋਂ ਨਹੀਂ ਜਾਣਦਾ ਇਹ ਭਰਾ ਇਹਨੂੰ ਮੈਂ ਰੰਧਾਵੇ ਕਰਕੇ ਜਾਣਦਾ ਹੁਣ ਮੈਂ ਇੱਕ ਗੱਲ ਦੱਸਾਂ ਅਸੀਂ ਸਾਰੇ ਪੰਜਾਬ ਦੇ ਪੁੱਤ ਆ ਸਾਡੇ ਲਈ ਪੰਜਾਬ ਪ੍ਰਾਇਓਰਿਟੀ ਆ ਪੋਲੀਟੀਕਲ ਪਾਰਟੀ ਨਹੀਂ ਹੈਗੀ ਅਸੀਂ ਇੱਕ ਗੱਲ ਕਹਿੰਦੇ ਹਾਂ ਅਸੀਂ ਕੰਮ ਕਰਨਾ ਇਸ ਲਹਿਰ ਨੂੰ 1.5 ਸਾਲ ਤੱਕ ਚਲਾਓ ਕੁਛ ਨਾ ਕਰੋ ਠੰਡੇ ਠੰਡੇ ਮਗਣ ਦਿਓ ਇਸ ਚੀਜ਼ ਨੂੰ 1.5 ਸਾਲ ਤੱਕ ਮਗਾਓ ਆਪੇ ਪੰਜਾਬ ਦੇ ਲੋਕ ਜਾਗਣਗੇ ਆਪੇ ਪੰਜਾਬ ਦੇ ਲੋਕ ਆਪਣਾ ਭਵਿੱਖ ਤੈਅ ਅਸੀਂ ਨਹੀਂ ਕਹਿਣਾ ਵੀ ਇਹਨੂੰ ਵੋਟ ਪਾਓ ਤੇ ਇਹਨੂੰ ਨਾ ਪਾਓ ਕਿਉਂਕਿ ਸਾਡਾ ਕੋਈ ਮੁੱਦਾ ਨਹੀਂ ਵੋਟ ਵਾਲਾ ਪਰ ਇਸ ਚੀਜ਼ ਨੂੰ ਮਗਦੇ ਰੱਖੋ ਬਈ ਸੋਸ਼ਲ ਮੀਡੀਆ ਤੇ ਲਹਿਰ ਚੱਲਦੀ ਹੈ ਪਿੱਛੇ ਜੇ ਬਾਈ ਮਿੰਟੂ ਗੁਰਸਰਵੀ ਵਰਗਿਆਂ ਨੇ ਚਲਾਈ ਸੀ ਲਹਿਰ ਉਹ ਜਿਹੜਾ ਕਾਲਾ ਹਫਤਾ ਮਨਾਇਆ ਸੀ ਉਹ ਕਿੰਨਾ ਚੱਲੀ ਹਫਤੇ ਹੀ ਚੱਲੀ ਇਹ ਲੋਕ ਭੱਜ ਜਾਂਦੇ ਬਹਿ ਕੇ ਹਟ ਜਾਂਦੇ ਖੜਦੇ ਨਹੀਂ ਜੇ ਖੜੇ ਰਹਿਣ ਜਿਵੇਂ ਉਹ ਕਹਿੰਦੇ ਹੁੰਦੇ ਵੀ ਕੋਲਿਆਂ ਦੀ ਧੂਈ ਮਗੀ ਜਾਵੇ ਆਖਰ ਨੂੰ ਤਾਂ ਅੱਗ ਬਣੂਗੀ ਖੜਦੇ ਨਹੀਂ ਆ ਹੁਣ ਤੁਸੀਂ ਦੇਖੋ ਅੱਛਾ ਮੰਨ ਲਓ ਤੁਹਾਡੀ ਲਹਿਰ ਚੱਲੀ ਜਾਂਦੀ ਹੈ ਜੇ ਮੰਨ ਲਓ ਹੋਰ ਕੋਈ ਮੁੱਦਾ ਆ ਗਿਆ ਫਿਰ ਉੱਧਰ ਨੂੰ ਭੱਜ ਜਾਣਗੇ ਇਹਨੂੰ ਸੱਟ ਜਾਣਗੇ ਐਂ ਗੱਲ ਤੇ ਇਸੇ ਕਰਕੇ ਯਾਰ ਸ਼ਾਰਟ ਮੈਂ ਕਹਿੰਦਾ ਨਾ ਵੀ ਬਹੁਤ ਸ਼ਾਰਟ ਟਾਈਮ ਦੇ ਲਈ ਤੁਸੀਂ ਆਪਣੀ ਯਾਦਾਂ ਰੱਖ ਦਿਓ ਇੱਦਾਂ ਨਹੀਂ ਯਾਰ ਇਹਨੂੰ ਯਾਦਦਾਸ਼ਤ ਨੂੰ ਤਕੜਿਆ ਕਰੋ ਕੋਈ ਵੀ ਸੰਘਰਸ਼ ਹੈ ਨਾ ਥੋੜ੍ਹੇ ਚਿਰ ਦਾ ਨਹੀਂ ਹੁੰਦਾ ਦੂਜੀ ਗੱਲ ਇਹ ਮੈਨੂੰ ਵੀ ਪਤਾ ਕੁਛ ਪਾਉਣ ਦੇ ਲਈ ਕੁਛ ਗਵਾਉਣਾ ਵੀ ਪੈਂਦਾ ਜੇ ਕੁਛ ਪਾਉਣਾ ਚਾਹੁੰਦੇ ਤਾਂ ਕੁਛ ਗਵਾਉਣਾ ਪੈਣਾ ਅਤੇ ਆਪਾਂ ਤਾਂ ਪਹਿਲਾਂ ਹੀ ਤਿਆਰ ਆ ਵੀ ਹਵਾ ਲਾ ਖੋਲ੍ਹੋ ਯਾਰ ਜਿਹੜੀ ਖੋਲ੍ਹਣੀ ਜੇ ਅੱਜ ਹੀ ਜਾ ਕੇ ਬੰਦ ਹੁੰਦੇ ਆ ਕੱਲ੍ਹ ਕਿਹਦੇ ਵੇਖਿਆ ਪਰ ਘੱਟੋ ਘੱਟ ਜੇ ਮੈਨੂੰ ਹਵਾ ਲਾਤ ਬੰਦ ਕਰਕੇ ਤੁਸੀਂ ਜੈਨਰਿਕ ਦਵਾਈ ਜੈਨਰਿਕ ਭਾਅ ਤੇ ਵੇਚਣ ਲਈ ਤਿਆਰ ਹੋ ਮੈਂ ਜੇਲ੍ਹ ਕੱਟਣ ਲਈ ਤਿਆਰ ਹਾਂ ਕਿਉਂ ਜੀ ਹਾਂ ਬਈ ਸਵਾਲ ਕੋਈ ਬਹੁਤ ਵਧੀਆ ਹੈ ਨਾ ਬਹੁਤ ਵਧੀਆ ਬਹੁਤ ਵਧੀਆ ਗੱਲ ਹੈ ਸਵਾਲ ਪਾ ਦਿਓ ਅਸੀਂ ਜੇਲ੍ਹ ਕੱਟ ਲੈਂਦੇ ਆ ਯਾਰ ਸਾਹਿਬ ਦੇਖ ਲਓ ਬਾਈ ਦੀ ਸੋਚ ਦੇਖ ਲਓ ਬਾਈ ਕਹਿੰਦਾ ਮੈਨੂੰ ਜੇਲ੍ਹ ਭੇਜੋ ਪੰਜਾਬ ਦੇ ਲੋਕ ਸੌਖੇ ਕਰ ਦਿਓ ਅੱਜ ਬਾਈ ਪੰਜਾਬ ਲਈ ਖੜਾ ਕਰ ਜਾ ਆਪਾਂ ਨੂੰ ਵੀ ਬਾਈ ਦੇ ਨਾਲ ਖੜਨਾ ਚਾਹੀਦਾ ਠੀਕ ਹੈ ਜੀ ਤਾਂ ਕਰਨੀ ਗੱਲਬਾਤ ਸਰ ਅਸੀਂ ਇੱਕ ਸੈਕਿੰਡ ਕਰਨੀ ਗੱਲਬਾਤ ਸੋ ਮੈਂ ਧੰਨਵਾਦ ਕਰਦਾ ਜੀ ਪੇਜ ਦੀ ਆਈਡੀ ਜਿਹੜੀ ਆ ਉਹ ਕੀ ਆ ਦੱਸ ਦੇ ਇਹ ਬਲਜਿੰਦਰ ਸਿੰਘ ਜਿੰਦੂ ਦਾ ਜਿਹੜਾ ਰੀਅਲ ਪੇਜ ਬਣ ਚੁੱਕਾ ਤੁਸੀਂ ਦੱਸ ਦਿਓ ਵੀ ਇਹਦੇ ਕਿਹੜੀ ਲਾਈਏ ਪ੍ਰੋਫਾਈਲ ਪ੍ਰੋਫਾਈਲ ਫੋਟੋ ਤੁਹਾਡੀ ਜਿਹੜੀ ਆ ਸਕਿਨ ਪੱਗ ਵਾਲੀ ਜਿਹੜੀ ਤੁਹਾਡੀ ਆਈਡੀ ਤੇ ਲੱਗੀ ਹੋਈ ਆ ਸੇਮ ਉਹੀ ਜਿਹੜੀ ਆ ਪੇਜ ਤੇ ਇਹਦੀ ਕੋਈ ਆਈਡੈਂਟੀਫਿਕੇਸ਼ਨ ਵੱਖਰੀ ਨਹੀਂ ਕਰ ਸਕਦਾ ਇਹਦੀ ਤੁਸੀਂ ਫੇਸਬੁੱਕ ਤੋਂ ਅਸੀਂ ਆਈਡੈਂਟੀਟੀ ਕਿੰਨੇ ਲਾਇਆ ਬਈ ਹੁਣ ਪੇਜ ਨੂੰ ਬਲੂ ਟਿਕ ਹਜੇ ਤਾਂ ਕੱਲ ਰਾਤ ਬਲਜਿੰਦਰ ਸਿੰਘ ਜਿੰਦੂ ਦਾ ਜਿਹੜੀ ਆਈਡੀ ਆ ਨਾ ਉਹ ਤੋਂ ਆਪਾਂ ਸ਼ੇਅਰ ਕਰ ਦਿੰਦੇ ਆ ਪੇਜ ਬਿਲਕੁਲ ਬਿਲਕੁਲ ਬਲਜਿੰਦਰ ਸਿੰਘ ਜਿੰਦੂ ਜੀ ਦੀ ਆਈਡੀ ਤੋਂ ਬਲਜਿੰਦਰ ਸਿੰਘ ਜਿੰਦੂ ਪੇਜ ਸ਼ੇਅਰ ਕਰ ਦਿੰਦੇ ਆ ਕਿ ਇਹ ਸਾਡਾ ਅਫੀਸ਼ੀਅਲ ਪੇਜ ਹੈ ਤੇ ਫੇਸਬੁੱਕ ਨਾਲ ਗੱਲ ਕਰਕੇ ਅਸੀਂ ਬਾਈ ਜੀ ਦੀ ਆਈਡੈਂਟੀ ਦੇ ਕੇ ਬਲੂ ਟਿਕ ਜਲਦੀ ਹੀ ਪੇਜ ਦੇ ਉੱਤੇ ਲਗਵਾ ਲਾਂਗੇ ਜਿਹਦੇ ਤੇ ਬਲੂ ਟਿਕ ਆ ਜਾਊਗਾ ਉਹ ਰੀਅਲ ਪੇਜ ਆ ਬਾਕੀ ਕੋਈ ਬਣਾਈ ਜਾਵੇ ਫੇਕ ਸਾਨੂੰ ਸਾਡੀ ਕੋਈ ਗਰੰਟੀ ਨਹੀਂ ਉਹਦੇ ਤੇ ਨਹੀਂ ਮੈਂ ਨਾ ਜਿਹੜੇ ਵੀਰ ਅੱਜ ਪ੍ਰਚਾਰ ਕਰ ਰਹੇ ਆ ਮੈਂ ਫਿਰ ਕਹਿੰਦਾ ਮੇਰਾ ਕਿਸੇ ਨਾਲ ਕੋਈ ਲਾਜਦਾਰ ਨਹੀਂ ਪਰ ਵੀਰ ਇਹ ਨਾ ਹੋਵੇ ਕਿ ਤੁਸੀਂ ਨਾ ਵਰਤ ਕੇ ਗਲਤ ਕੰਮ ਕਰੋ ਯਾਰ ਦੇਖੋ ਸਾਨੂੰ ਛੱਡੋ ਸਾਨੂੰ ਕੋਈ ਮਾੜਾ ਕਹਿ ਦੇ ਮੈਨੂੰ ਲੱਖ ਕਹਿੰਦੇ ਪਰਵਾਹ ਨਹੀਂ ਯਾਰ ਜੇ ਲਹਿਰ ਮਰ ਗਈ ਨਾ ਪੰਜਾਬ ਫਿਰ ਮਰ ਜੂਗੀ ਯਾਰ ਇੱਕ ਸਾਡੀਆਂ ਪੋਸਟਾਂ ਪਾਉਣਾ ਨਾ ਸਾਰੇ ਜਣੇ ਆਪ ਪੋਸਟ ਪਾਓ ਇੱਕ ਮੁਹਿੰਮ ਚਲਾਈਏ ਆਪਾਂ ਪੂਰੇ ਪੰਜਾਬ ਦੇ ਵਿੱਚ ਅੱਜ ਅੱਜ ਦੀ ਇੱਕ ਪੋਸਟ ਵੀਰ ਜੀ ਅਸੀਂ ਨਵਾਂ ਸ਼ਹਿਰ ਤੋਂ ਆਏ ਤੁਹਾਨੂੰ ਸਪੈਸ਼ਲ ਮਿਲਣ ਜੀ ਇਸੇ ਕੰਮ ਨੂੰ ਆਏ ਜੀ ਤੇ ਇੱਕ ਬਾਈ ਜੀ ਹੋਰ ਬੇਨਤੀ ਆ ਵੀ ਉਹੀ ਨਾ ਹੁਣ ਕਹੀਓ ਵੀ ਬਾਈ ਦੀਆਂ ਉਹਦੇ ਨਾਲ ਫੋਟੋਆਂ ਉਹ ਪਾਰਟੀ ਨਾਲ ਇਹ ਕੰਮ ਛੱਡ ਦਿਓ ਜੇ ਕੋਈ ਚੰਗਾ ਕੰਮ ਕਰਦਾ ਉਹਦੇ ਨਾਲ ਖੜ ਜਾਇਆ ਕਰੋ ਐਵੇਂ ਲੱਤਾਂ ਨਾਲ ਖਿੱਚੀ ਜਾਇਆ ਕਰੋ ਇਹਦਾ ਜਵਾਬ ਨਾ ਇਹਦਾ ਜਵਾਬ
बहुत वधिया जवाब दिता। उन्हें सवाल किया जी यदि सुखबीर सिंह बादल ना फोटो है, कहना फिर क्यों है सुखबीर सिंह बादल ना फोटो है, कोई डाकू मंगल सिंह ही आ यार पंजाब का उप मुख्यमंत्री है साडा फर्ज बनता ਅਸੀਂ ਉਹ ਮੁੱਦਾ ਚੱਕਣਾ ਕਿਉਂਕਿ ਜਨੈਰਿਕ ਤੇ ਐਥੀਕਲ ਪਹਿਲੀ ਗੱਲ ਕੋਈ ਮੁੱਦਾ ਨਹੀਂ ਹੈ ਜੀ। ਜਿਹੜੀ ਐਥੀਕਲ ਦਵਾਈ ਹੁੰਦੀ ਹੈ ਜਿਵੇਂ 10 ਸਾਲ ਬਾਅਦ ਉੱਥੇ ਆ ਜਾਂਦੀ ਹੈ, ਮੈਂ ਲੁਧਿਆਣਾ ਪੋਸਟ ਮੇਰਾ ਚੈਨਲ ਹੈਗਾ ਭਾਜੀ, ਤੇ ਉਹ ਗੱਲਾਂ ਮੈਂ ਕਰਾਂਗਾ ਤੁਹਾਨੂੰ ਸਵਾਲ ਪੁੱਛ ਕੇ, ਇਹ ਦੁਨੀਆ ਦੇ ਸਾਰਾ ਕੁਝ ਕਲੀਅਰ ਹੋ ਜਾਏਗਾ। ਮੈਂ ਤੁਹਾਡਾ 10 ਮਿੰਟ ਦਾ ਸੋ ਮੈਂ ਧੰਨਵਾਦੀ ਹਾਂ ਵੀਰ ਰੰਧਾਵੇ ਦਾ, ਵੀਰ ਸਾਹਿਬ ਨੂੰ ਧਾਲੀਵਾਲ ਦਾ ਧੰਨਵਾਦ ਜੀ, ਮੇਰਾ ਨਹੀਂ ਹੋਣਾ। ਮੈਂ ਮੈਂ ਸ਼ੁਕਰ ਮਨਾਉਣਾ ਗੁਰੂ ਰਾਮਦਾਸ ਪਾਤਸ਼ਾਹ ਦਾ ਜੀ ਨੇ ਇਹ ਦਿਨ ਦਿਖਾਇਆ ਕਿ ਅਸੀਂ ਸਾਰੇ ਭਰਾ ਇਕੱਠੇ ਆ, ਤਕੜੇ ਹੋ ਜਾਓ ਪੰਜਾਬੀਓ, ਗੁਰੂ ਰਾਮਦਾਸ ਕਿਰਪਾ ਕਰੇ ਇਸ ਲੜਾਈ ਨੂੰ ਅੰਜਾਮ ਤੱਕ ਲੈ ਕੇ ਪਹੁੰਚਾਂਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚੱਲ ਚੱਲ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਪਹੁੰਚੇ ਹਾਂ ਬਾਈ ਬਲਜਿੰਦਰ ਸਿੰਘ ਜਿੰਦੂ ਕੋਲੇ ਲੁਧਿਆਣੇ, ਅਤੇ ਤੁਹਾਨੂੰ ਪਤਾ ਆ ਪਿਛਲੇ ਦਿਨਾਂ ਤੋਂ ਜਿਹੜਾ ਰੌਲਾ ਪੈ ਰਿਹਾ ਹੈਗਾ, ਇਹ ਮੈਡੀਕਲ ਮਾਫੀਆ ਜਿਹੜਾ ਹਾਵੀ ਹੋ ਗਿਆ ਪੰਜਾਬ 'ਤੇ, ਤੁਹਾਨੂੰ ਸਾਰਿਆਂ ਨੂੰ ਪਤਾ ਇਹਨਾਂ ਨੇ ਬਹੁਤ ਭੈੜੀ ਲੁੱਟ ਕਸੁੱਟ ਮਚਾਈ ਵੀ ਹੈ। ਜੇ ਬਾਈ ਨਾ ਬੋਲਦਾ ਇਹਨੇ ਐਂ ਕੰਮ ਚੱਲੀ ਜਾਣਾ ਸੀ, ਪਰ ਹੁਣ ਸਾਰੇ ਪੰਜਾਬ ਨੂੰ ਅਪੀਲ ਇਹ ਕਰਦੇ ਹਾਂ ਕਿ ਬਾਈ ਨਾਲ ਇਕੱਲਾ ਇਕੱਲਾ ਜਿਹੜਾ ਫੇਮਸ ਬੰਦਾ ਬਾਈ ਨਾਲ ਉਹ ਵੀ ਖੜੋ, ਅਤੇ ਪੰਜਾਬ ਵੀ ਸਾਰਾ ਖੜੇ। ਜੇ ਕਹੋ ਨਾ ਬਾਈ ਇਕੱਲਾ ਬਾਈ ਜਿੰਦੂ ਹੀ ਤੁਹਾਨੂੰ ਸਾਰਾ ਕੁਛ ਐਂ ਪਰੋਸ ਕੇ ਦੇ ਦੂ ਰੋਟੀ, ਇਹ ਗੱਲ ਨਹੀਂ ਚੱਲਣੀ। ਜੇ ਬਾਈ 'ਤੇ ਕੋਈ ਆਫਤ ਆਉਂਦੀ ਹੈ, ਜਿਵੇਂ ਬਾਈ ਕਹਿੰਦਾ ਹੁਣ ਮੋਦੀਖਾਨਾ ਬੰਦ ਕਰਨ ਨੂੰ ਫਿਰਦੇ ਆ ਜਾਂ ਪਰਚਾ ਪਾਉਣ ਨੂੰ ਫਿਰਦੇ ਆ, ਅਤੇ ਉਦੋਂ ਬਾਈ ਨੇ ਫਿਰ ਕੁਛ ਨਹੀਂ ਕਰ ਸਕਦਾ, ਸਾਰਾ ਪੰਜਾਬ ਬਾਈ ਦੇ ਨਾਲ ਖੜੋ। ਅਤੇ ਇਹ ਤੁਹਾਨੂੰ ਬੇਨਤੀਆਂ ਕਰਦਾ ਵੀ ਤਾਂ ਮੈਂ ਪਹੁੰਚਿਆ, ਬਾਈ ਦੀ ਸਪੋਰਟ ਕਰਨ ਦਿਲੋਂ ਪਹੁੰਚਾਂਗਾ। ਭਰਾਵੋ ਅੱਜ ਕੱਲ੍ਹ ਲੋਕਾਂ ਦਾ ਸਿਸਟਮ ਇਹ ਹੋਇਆ ਪਿਆ, ਜਿਵੇਂ ਹੁਣ ਮੈਂ ਕਹਿ ਦਿਆਂ ਬਈ ਜਿਹੜਾ ਮੋਦੀਖਾਨਾ ਬੰਦ ਕਰੂਗਾ ਮੈਂ ਤਾਂ ਦਬੜੀ ਖਾਨਾ ਦਿਖਾਉਂਦਾ, ਜਿਹੜਾ ਜਿੰਦੂ ਬਾਈ ਨੂੰ ਹੱਥ ਲਾਊ ਮੈਂ ਤਾਂ ਐਂ ਕਰ ਦੂੰ ਜਾ ਕਰ ਦੂੰ, ਪਰ ਮੌਕੇ 'ਤੇ ਨਹੀਂ ਪਤਾ ਮੈਂ ਵੀ ਭੱਜਾਂ। ਠੀਕ ਹੈ, ਅੱਜ ਕੱਲ੍ਹ ਲੋਕਾਂ ਦੀਆਂ ਮਾਨਕ ਸਦਾ ਬਾਈ, ਜੇ ਹੁਣ ਬਾਈ ਨੇ ਇਹ ਕੰਮ ਕਰਤਾ, ਹੁਣ ਵਿੱਚ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਾਂਗਾ, ਇਹ ਲੋਕ ਨਾ ਸ਼ੁਰੂ ਤੋਂ ਬੰਦੇ ਦੀਆਂ ਲੱਤਾਂ ਖਿੱਚਦੇ, ਜ਼ਿਆਦਾਤਰ ਫੇਸਬੁੱਕ ਦੇ ਵਿਦਵਾਨ ਇੰਨੇ ਉੱਠ ਖੜੇ, ਉਹਨਾਂ ਨੇ ਬਹੁਤ ਜ਼ਿਆਦਾ ਗੰਦ ਪਾ ਰਿਹਾ। ਬਾਈ ਦੀਆਂ ਫੋਟੋਆਂ ਵਾਇਰਲ ਕਰੀ ਜਾਂਦੇ ਆ ਵੀ ਲੀਡਰਾਂ ਨਾਲ ਫੋਟੋਆਂ, ਯਾਰ ਖਿਚਾਈ ਜਾਣਦੇ ਕਿਹਦੇ ਨਾਲ ਮਰਜ਼ੀ ਫੋਟੋ ਆਉਣ, ਪਹਿਲਾਂ ਦੀਆਂ ਫੋਟੋਆਂ, ਪਰ ਅੱਜ ਦੇਖੋ ਬਾਈ ਕੀ ਕਰ ਰਿਹਾ ਹੈਗਾ, ਫੋਟੋਆਂ ਵਿੱਚ ਹੀ ਚੱਲੀ ਜਾਂਦੇ ਆ। ਉਹ ਭਰਾਵੋ ਕਿਸੇ ਨੂੰ ਤਾਂ ਕੰਮ ਚੰਗਾ ਕਰ ਲੈਣ ਦੇ, ਪਹਿਲਾਂ ਤੁਸੀਂ ਅਗਲੇ ਦਾ ਨੈਗੇਟਿਵ ਪੁਆਇੰਟ ਫੜ ਲੈਂਦੇ ਹੋ, ਮੈਂ ਆ ਜੇ ਮੈਂ ਚੰਗਾ ਕੰਮ ਕਰਦਾ, ਪਹਿਲਾਂ ਮੇਰਾ ਘਰ ਲਾ ਪਿਛਲਾ ਸਮਾਨ ਉਹ ਕੱਢਣਗੇ, ਐਂ ਨਹੀਂ ਦੇਖਦੇ ਬੰਦਾ ਅੱਜ ਕੀ ਕਰ ਰਿਹਾ। ਪਹਿਲਾਂ ਠੀਕ ਆ ਜੋ ਕੁਛ ਬਾਈ ਦੀਆਂ ਫੋਟੋਆਂ ਯਾਰ, ਉਹ ਗੱਲਾਂ ਨੂੰ ਤੁਸੀਂ ਛੱਡੋ, ਅੱਜ ਬਾਈ ਕੀ ਕਰ ਰਿਹਾ ਹੈਗਾ, ਬਾਈ ਦੀ ਅੱਜ ਕੀ ਸੋਚ ਆ। ਜੇ ਬਾਈ ਅੱਜ ਮੈਡੀਕਲ ਮਾਫੀਆ ਨੂੰ ਨਾ ਹੱਥ ਪਾਉਂਦਾ ਨਾ, ਤੁਹਾਨੂੰ ਪਤਾ ਸੀ ਵੀ ਤੁਹਾਡੀ ਸਾਰੀ ਉਮਰ ਐਂ ਲੁੱਟ ਹੋਈ ਜਾਣੀ ਸੀਗੀ। ਉਹ ਜਿਵੇਂ ਉਹ ਰਾਜੇ ਵਾਲੀ ਕਹਾਣੀ ਸੁਣਾਉਂਦੇ ਹੁੰਦੇ ਆ ਵੀ ਆਪਾਂ ਨੂੰ ਤਾਂ ਇਹਨਾਂ ਨੇ ਗਧੇ ਬਣਾ ਲਿਆ, ਲੀਡਰਾਂ ਨੇ ਬਹੁਤ ਜ਼ਿਆਦਾ ਧੱਕਾ ਕਰ ਰਿਹਾ ਆਪਣੇ ਨਾਲ, ਇੱਕ ਤਾਂ ਐਜੂਕੇਸ਼ਨ ਲੁੱਟ, ਇੱਕ ਮੈਡੀਕਲ ਲੁੱਟ, ਇਹਨਾਂ ਨੇ ਤਾਂ ਜਮੀ ਮਾਰਤੇ। ਅੱਜ ਆ ਕੋਰਟ ਦਾ ਫੈਸਲਾ ਆ ਗਿਆ, ਕਹਿੰਦੇ ਵੀ ਲੋਕਡਾਊਨ 'ਚ ਸਕੂਲ ਬੰਦ ਸੀ, ਫੁੱਲ ਫੀਸਾਂ ਦਿਓ। ਕਿਉਂ ਯਾਰ ਕਮਾਲ ਆ, ਜੇ ਹੁਣ ਮੈਂ ਸ਼ਰਟ 200 ਦੀ ਲਊਂਗਾ ਤਾਂ ਫੇਰ ਹੀ 200 ਦੇਊਂਗਾ, ਤੁਹਾਨੂੰ ਯਾਰ ਬੰਦ ਪਏ ਸਕੂਲਾਂ ਤੋਂ ਅਸੀਂ ਫੀਸਾਂ ਦੇ ਦਈਏ, ਇੰਨਾ ਯਾਰ ਧੱਕਾ। ਫਿਰ ਕਹਿੰਦੇ ਯਾਰ ਮੁੰਡੇ ਕੈਨੇਡਾ ਅਮਰੀਕਾ ਇੰਗਲੈਂਡ ਭੱਜਦੇ ਆ। ਆ ਮੈਂ ਲੀਡਰਾਂ ਨੂੰ ਸਵਾਲ ਕਰਨਾ ਚਾਹੁੰਦਾ ਵੀ ਭਰਾਵੋ ਜੇ ਤੁਸੀਂ ਐਂ ਲੁੱਟ ਮਾਰ ਐਂ ਧੱਕਾ ਕਰੀਏ, ਕੋਈ ਪ੍ਰਸ਼ਾਸਨ ਨਾਂ ਦੀ ਚੀਜ਼ ਨਾ ਰਹੀ, ਲੋਕ ਇੱਥੋਂ ਭੱਜ ਰਹੇ, ਤੁਸੀਂ ਲੈਕਚਰ ਕਿਤੇ ਦਿਓਗੇ, ਨਸ਼ੇ ਨਾਲ ਮੁੰਡੇ ਮਾਰ ਰਹੇ ਆ, ਤੁਸੀਂ ਫਿਰ ਤਾਂ ਜਾ ਕੇ ਐਂ ਕਰੋ ਵੀ ਬੋੜਾਂ ਥੱਲੇ ਖੜ ਕੇ ਉੱਥੇ ਕੰਧਾਂ ਨਾਲ ਲੈਕਚਰ ਦੇ ਜਾਓ, ਪਿੰਡਾਂ 'ਚ ਤਾਂ ਕੋਈ ਮੁੰਡਾ ਰਹਿਣੀ ਨਹੀਂ, ਇੰਨੀ ਬੁਰੀ ਹਾਲਤ ਕਰਤੀ। ਬਾਕੀ ਬਾਈ ਜਿੰਦੂ ਦੀ ਮੈਂ ਪੂਰੀ ਦਿਲੋਂ ਸਪੋਰਟ ਕਰਦਾ, ਬਾਈ ਦੇ ਨਾਲ ਖੜਾ, ਅੱਧੀ ਰਾਤ ਫੋਨ ਮਾਰੇ ਆਊਂਗਾ, ਅਤੇ ਬਾਈ ਦਾ ਮੋਦੀਖਾਨਾ ਆਪਾਂ ਬੰਦ ਨਹੀਂ ਹੋਣ ਦੇਣਾ। ਅਤੇ ਇੱਕ ਕੁਛ ਗੱਲਾਂ ਬਾਈ ਹੋਰ ਕਹਿਣਾ ਹੈਗਾ, ਅੱਜ ਕੱਲ੍ਹ ਨਾ ਹੁਣ ਅੱਜ ਮੈਂ ਦੇਖਿਆ ਫੇਸਬੁੱਕ 'ਤੇ ਹਰੇਕ ਹੀ ਲਿਖਿਆ ਜਾਂਦਾ ਬਾਈ ਮੈਂ ਵੀ ਮੋਦੀਖਾਨਾ ਨਾਂ ਰੱਖਤਾ, ਮੈਂ ਵੀ ਰੱਖਤਾ। ਉਹ ਗੱਲ ਨਾ ਹੋਵੇ ਵੀ ਮੇਰੇ ਵਰਗਾ ਮੈਡੀਕਲ 'ਤੇ ਨਸ਼ਾ ਵੇਚੀ ਨਾ, ਉੱਤੇ ਮੋਦੀਖਾਨਾ ਲਿਖ ਦੇ। ਇਹ ਬਾਈ ਨੂੰ ਮੈਂ ਕਹਿਣਾ ਚਾਹੁੰਦਾ ਵੀ ਬਾਈ ਇੰਟਰਵਿਊ 'ਚ ਆਦਾ ਦੱਸ ਵੀ ਤੁਸੀਂ ਕਿਹੜੇ ਹਿਸਾਬ ਨਾਲ ਪੰਜਾਬ 'ਚ ਮੋਦੀਖਾਨਾ ਖਿਲਾਓਗੇ, ਕਿਵੇਂ ਤੁਹਾਡਾ ਸਿਸਟਮ ਚੱਲੂ। ਉਹ ਬਾਈ ਸਾਰੀਆਂ ਇਦੋਂ ਬਾਅਦ ਗੱਲਾਂ ਬਾਤਾਂ ਕਰੋ। ਧੰਨਵਾਦ ਕਰਦਾ ਜੀ ਮੈਂ ਜਗਦੀਪ ਰੰਧਾਵਾ ਬਾਈ, ਇਹ ਮੇਰਾ ਵੀਰ ਜਗਦੀਪ ਰੰਧਾਵਾ। ਜਦੋਂ ਕਦੇ ਘਰ ਬੈਠ ਕੇ ਇਹਨੂੰ ਸੁਣਦੇ ਹੁੰਦੇ ਸੀ, ਮੈਂ ਵੀ ਬਹੁਤ ਸੁਣਿਆ, ਅਤੇ ਮੇਰੇ ਮਨ 'ਚ ਆਉਂਦਾ ਹੁੰਦਾ ਸੀ ਯਾਰ ਇਕੱਲਾ ਹੀ ਲੱਗਿਆ ਹੋਇਆ, ਸੱਚੀ ਗੱਲ ਕਰਦਾ ਹੈ, ਬਿਲਕੁਲ ਕਲੀਅਰ ਕਰਦਾ ਹੈ। ਸੋ ਅੱਜ ਮਨ ਨੂੰ ਖੁਸ਼ੀ ਹੈ ਵੀ ਜਦੋਂ ਇੱਕ ਲਹਿਰ ਗੁਰੂ ਰਾਮਦਾਸ ਪਾਤਸ਼ਾਹ ਨੇ ਬਣਾਈ ਹੈ, ਉਹਦੇ ਵਿੱਚ ਜਗਦੀਪ ਰੰਧਾਵੇ ਵਰਗੇ, ਪ੍ਰਭਜੋਤ ਜੋਤੀ ਵਰਗੇ ਵੀਰ ਨਾਲ ਖੜ੍ਹੇ ਹੈ, ਅਤੇ ਸਿੱਖ ਵੈਲਫੇਅਰ ਕੌਂਸਲ ਦੀ ਉਹ ਟੀਮ ਜਿਹਦੇ ਬਲ ਬੂਤੇ 'ਤੇ ਅੱਜ ਇਹ ਦਿਨ ਦੇਖਣ ਨੂੰ ਮਿਲਿਆ। ਸਾਰੀ ਟੀਮ ਭਾਵੇਂ ਗੁਰਿੰਦਰਜੀਤ ਪ੍ਰਿੰਸ ਆ, ਭਾਵੇਂ ਤਰਨਜੋਤ ਹੈ, ਹੋਰ ਵੀ ਵੀਰ ਜਿਨ੍ਹਾਂ ਦੇ ਮੈਂ ਨਾਂ ਨਹੀਂ ਲੈਂਦਾ,
ਸਾਰਿਆਂ ਦੇ ਬਲਬੂਤੇ ਦੇ ਅੱਜ ਦਿਨ ਆਇਆ। ਮੈਂ ਇੱਕ ਗੱਲ ਕਹਿਣਾ, ਗੁਰੂ ਨਾਨਕ ਮੋਦੀ ਖਾਨਾ ਇਹ ਸਵਾਲ ਦੁਕਾਨ ਦਾ ਨਹੀਂ, ਇੱਥੇ ਮਸਲਾ ਸੋਚ ਦਾ ਹੈ। ਸੋਚ ਗੁਰੂ ਨਾਨਕ ਸਾਹਿਬ ਦੀ ਹੈ 13-13 ਤੋਲਣ ਦੀ, ਸੋਚ ਜ਼ੁਲਮ ਅਤੇ ਝੂਠ ਨਾਲ ਲੜਨ ਦੀ ਹੈ। ਅਸੀਂ ਚਾਹੁੰਦੇ ਕੀ ਹਾਂ, ਸਾਡੀ ਮੰਗ ਕੀ ਹੈ ਵੀ ਜਿਹੜਾ ਹੁਣ ਇਹ ਦਵਾਈਆਂ ਦੀ ਗੱਲ ਚੱਲੀ ਹੈ ਵੀ ਦਵਾਈਆਂ 'ਚ ਲੁੱਟ ਖਸੁੱਟ ਹੈ ਯਾਰ, ਇਹ ਬੰਦ ਕਰ ਦਿਓ। ਹੁਣ ਜਦੋਂ ਅਸੀਂ 3 ਜਾਂ 4 ਚੀਜ਼ਾਂ ਉਦਾਹਰਣ ਦੇ ਤੌਰ 'ਤੇ ਵੀਡੀਓ 'ਚ ਦਿਖਾਈਆਂ, ਤੁਸੀਂ ਸਾਰਿਆਂ ਉਹਨੂੰ ਪਿਆਰ ਕੀਤਾ, ਧੰਨਵਾਦ ਹੈ ਸਾਰਿਆਂ ਦਾ। ਹੁਣ ਉਹ ਚੀਜ਼ਾਂ ਪ੍ਰੋਡਕਟ ਤਾਂ ਮੇਰੇ ਕੋਲ 640 ਨੇ, ਹੁਣ ਇਹ ਚਾਹੁੰਦੇ ਆ ਵੀ ਸਾਰੇ ਪ੍ਰੋਡਕਟ ਦਿਖਾਉਂਦਾ, ਮੈਂ ਸਾਰੇ ਵਿਖਾ ਦਿੰਦਾ, ਚਿੰਤਾ ਨਾ ਕਰਨ। ਸਾਰੇ ਪ੍ਰੋਡਕਟ ਇਕੱਲਾ ਇਕੱਲਾ ਸੋਸ਼ਲ ਮੀਡੀਏ 'ਤੇ ਉਹਦਾ ਪ੍ਰਿੰਟ ਰੇਟ, ਉਹਦਾ ਪਰਚੇਜ ਰੇਟ ਵਾਇਰਲ ਕਰਾਂਗਾ, ਅਤੇ ਤੁਹਾਨੂੰ ਬੇਨਤੀ ਹੈ ਤੁਸੀਂ ਵੀ ਵਾਇਰਲ ਕਰਿਆ ਜੀ, ਇਹਨਾਂ ਦੇ ਮਨ ਦੇ ਚਾਅ ਇਹ ਵੀ ਪੂਰੇ ਕਰ ਦਿਆਂਗੇ। ਦੂਸਰੀ ਗੱਲ ਇਹ ਵੇ ਵੀ ਵਾਰ ਵਾਰ ਕਹਿੰਦੇ ਆ ਵੀ ਅਸੀਂ ਇਹ ਕੰਮ ਕਰਨ ਨਹੀਂ ਦੇਣਾ। ਸੋ ਉਹਨਾਂ ਨੇ ਅੱਜ ਇੱਕ ਚਾਲ ਚੱਲੀ ਹੈ ਵੀ ਸਾਡੀ ਦਵਾਈ ਜਿਹੜੀ ਕਿ ਲੁਧਿਆਣਾ ਹੋਲਸੇਲ ਮਾਰਕੀਟ ਤੋਂ ਆਉਂਦੀ ਸੀ, ਟੋਟਲੀ ਬੰਦ ਕਰ ਦਿੱਤੀ। ਸਾਡਾ ਨੌਜਵਾਨ ਦਵਾਈ ਲੈਣ ਗਿਆ, ਗੁਰਸਿੱਖ ਬੰਦਾ ਉਹਦੇ ਨਾਲ ਧੱਕਾ ਕਰਕੇ ਉਹਨਾਂ ਨੇ ਉੱਥੋਂ ਮੋੜਤਾ ਹੈ। ਅਤੇ ਜਿਹੜਾ ਉਹਨੂੰ ਮੈਂ ਪੁੱਛਿਆ ਵੀ ਤੇਰੇ ਨਾਲ ਹਾਥਾਪਾਈ ਤਾਂ ਨਹੀਂ ਕੀਤੀ, ਉਹ ਕਹਿੰਦਾ ਨਹੀਂ ਪਰ ਮੈਨੂੰ ਅਬਿਊਜ਼ ਕੀਤਾ ਹੈ, ਅਤੇ ਉਹ ਕਹਿੰਦਾ ਵੀ ਤੁਹਾਨੂੰ ਦੁਕਾਨ ਜਿਹੜੀ ਚੱਲ ਰਹੀ ਹੈ ਇਹ ਵੀ ਬੰਦ ਕਰਾਉਣੀ। ਸੋ ਚਲੋ ਇਹ ਚੀਜ਼ਾਂ ਸਾਡੇ ਨਾਲ ਹੋਣੀਆਂ ਸੀ। ਗੱਲ ਇਹ ਵੀ ਜਦੋਂ ਬੰਦਾ ਸੱਚ ਦੀ ਗੱਲ ਕਰੇਗਾ ਨਾ, ਤਾਂ ਉਹਦੇ ਨਾਲ ਇਹ ਮੁਸ਼ਕਲਾਂ ਆਉਣੀਆਂ ਹੀ ਹੁੰਦੀਆਂ ਨੇ। ਹੁਣ ਇੱਥੇ ਗੱਲ ਪਤਾ ਕੀ ਹੈ, ਲਹਿਰ ਬਣ ਗਈ, ਲੜਾਈ ਸ਼ੁਰੂ ਹੋ ਗਈ, ਪਰ ਸਵਾਲ ਇੱਥੇ ਨਵਾਂ ਇਹ ਆ ਗਿਆ ਵੀ ਕਿੰਨਾ ਚਿਰ। ਹਾਂ ਬਾਈ, ਇਹ ਤਾਂ ਨਾ ਪਹਿਲੀ ਗੱਲ ਇਹੀ ਮੈਂ ਦੁਬਾਰੇ ਫਿਰ ਬੋਲਣਾ ਚਾਹੁੰਦਾ ਬਾਈ, ਲੱਖਾ ਸਿਧਾਣਾ ਸਾਡੇ ਨਾਲ, ਅਸੀਂ ਉੱਧਰ ਜਾ ਕੇ ਨਾ ਜਿੰਦਾ ਲਾਤਾ ਸਾਹਨੇ ਵਾਲੇ ਸਕੂਲ 'ਚ, ਉੱਥੇ ਮੈਡਮ ਧੱਕਾ ਕਰ ਰਹੀ ਸੀ ਜਵਾਕਾਂ ਨਾਲ, ਉੱਥੇ ਜਦੋਂ ਅਸੀਂ ਜਾ ਕੇ ਜਿੰਦਾ ਲਾਤਾ, ਸਾਡੇ ਨਾਲ 5-7 ਦਿਨ ਲੋਕ ਦਾ ਪੂਰੇ ਚੱਲੇ ਨਾਲ ਵੀ ਸਾਡੇ ਬੱਚਿਆਂ ਦਾ ਭਵਿੱਖ ਆਏ ਆ, ਜਾ ਮੈਡਮ ਨੂੰ ਆਪਾਂ ਇੱਥੇ ਡੱਕਰਨਾ, ਇਹ ਤਾਂ ਭ੍ਰਿਸ਼ਟ ਆ। ਇਦੋਂ ਬਾਅਦ 20-25 ਦਿਨਾਂ ਬਾਅਦ ਸਾਡੇ 'ਤੇ ਕਰਤਾ ਪਰਚਾ, ਆਪ ਉਹ ਲੋਕ ਉੱਡ ਗਏ। ਅਸੀਂ ਹਜੇ ਵੀ ਸਰਦੂਲਗੜ੍ਹ ਤਰੀਕਾਂ ਭੁਗਤੀ ਜਾਂਦੇ, 1.5 ਸਾਲ ਹੋ ਗਏ, ਲੋਕ ਘਰੇ ਆਪਦੇ ਭੱਜ ਕੇ ਕਹਿੰਦੇ ਸਾਡੇ ਤਾਂ ਬੱਚਿਆਂ ਦਾ ਤਾਂ ਲੱਖੇ ਵਰਗੇ ਸਾਲ ਖਰਾਬ ਕਰਨ ਆਏ ਸੀ, ਐਵੇਂ ਆ ਕੇ 100 ਕਿਲੋਮੀਟਰ ਵੱਧ ਚੱਲ ਕੇ ਅੱਜ ਫਿਰ ਉਹਨਾਂ ਦੇ ਬੱਚੇ ਉੱਥੇ ਪੜ੍ਹੀ ਜਾਂਦੇ ਆ। ਇਹੀ ਗੱਲ ਬਈ ਤੁਹਾਨੂੰ ਕਹਿਣਾ ਵੀ ਇਹ ਲੋਕ ਇਹੋ ਜਿਹੇ ਆ ਵੀ ਪਹਿਲੀ ਗੱਲ ਤਾਂ ਇਹਨਾਂ ਨੂੰ ਪਰਮਾਤਮਾ ਇਹਨਾਂ ਦੀ ਮੱਤ ਸਹੀ ਰੱਖੇ, ਵੀ ਇਹਨਾਂ ਦਾ ਇਹ ਨਹੀਂ ਪਤਾ ਵੀ ਬਾਈ ਇਕੱਲਾ ਜਿੰਦੂ ਰਹਿ ਜੇ ਬਾਕੀ ਸਾਰੇ ਭੱਜਣ, ਇਕੱਲੀਆਂ ਬਸ ਹੁਣੀ ਚੀਕਾਂ ਵਾਲੇ ਹੋਣ। ਮੈਂ ਤਾਂ ਇਹ ਲੋਕਾਂ ਨੂੰ ਕਹਿਣਾ ਵੀ ਜੇ ਹੁਣ ਬਾਈ ਨੇ ਐਡੀ ਲਹਿਰ ਚਲਾਈ ਤਾਂ ਬਾਈ ਦੇ ਨਾਲ ਖੜੋ ਯਾਰ, ਇਹ ਜੇ ਲਹਿਰ ਹੁਣ ਬੰਦ ਹੋ ਗਈ ਤੋਂ ਬਾਅਦ ਮੈਡੀਕਲ ਦੇ ਵਿਰੁੱਧ ਕੋਈ ਨਹੀਂ ਬੋਲਣ ਵਾਲਾ ਰਹਿਣਾ, ਕਿਉਂਕਿ ਲੋਕ ਹੰਭ ਜਾਂਦੇ ਯਾਰ, ਅਗਲਾ ਕਹਿੰਦਾ ਜਦੋਂ ਉਦੋਂ ਨਹੀਂ ਕੁਛ ਬਣਿਆ ਹੁਣ ਕੀ ਬਣਨਾ, ਫਿਰ ਲੋਕ ਹੰਭ ਕੇ ਬਹਿ ਜਾਂਦੇ ਘਰੇ। ਇੱਕ ਨਾ ਹਰ ਚੀਜ਼ ਦੇ ਵਿੱਚੋਂ ਜਦੋਂ ਇੱਕ ਪੋਜ਼ਿਟਿਵਿਟੀ ਨਿਕਲਦੀ ਆ ਨਾਲ ਨੈਗੇਟਿਵਿਟੀ ਨਿਕਲਦੀ ਆ। ਹੁਣ ਅੱਜ ਮੀਡੀਆ ਆਪਣੀ ਗੱਲ ਨੂੰ, ਮੈਂ ਨਹੀਂ ਕਹਿੰਦਾ ਮੇਰੀ ਗੱਲ ਨੂੰ, ਸਾਡੇ ਸਾਰਿਆਂ ਦਾ ਸਾਂਝਾ ਮੁੱਦਾ ਹੈ। ਹੁਣ ਇਹ ਵੀਰ ਅਕਾਲੀ ਦਲ ਤੋਂ ਹੈ, ਹੁਣ ਕਈ ਕਹਿਣਗੇ ਯਾਰ ਇਹ ਅਕਾਲੀ ਦਲ ਦੀ ਪ੍ਰਮੋਸ਼ਨ ਹੈ, ਮੈਂ ਇਹ ਨਹੀਂ ਪੁੱਛਦਾ ਤੁਸੀਂ ਇੱਥੇ ਅਕਾਲੀ ਦਲ ਕਰਕੇ ਆਏ ਜੇ ਵੀਰ। ਦੇਖੋ ਜੀ, ਮੈਂ ਤਾਂ ਤੁਹਾਡੇ ਕੰਮ ਕਰਕੇ ਆਇਆ, ਲੋਕਾਂ ਦੀ ਭਲਾਈ ਹੋ ਰਹੀ ਉਹਦੇ ਕਰਕੇ ਆਇਆ। ਸੋ ਮੈਂ ਇੱਥੇ ਗੱਲ ਕਿਹੜੀ ਕਹਿਣੀ ਚਾਹੁੰਦਾ ਵੀ ਇਹ ਸਾਡਾ ਯਾਰ ਭਾਈਚਾਰਾ, ਕੋਈ ਕਿਸੇ ਪਾਰਟੀ ਨਾਲ ਜੁੜਿਆ, ਪਰ ਇਹ ਤਾਂ ਨਹੀਂ ਵੀ ਅਸੀਂ ਪੋਲੀਟੀਕਲ ਬੰਦਾ ਸੋਸ਼ਲ ਕੰਮ ਕਰ ਨਹੀਂ ਸਕਦਾ, ਪਹਿਲਾਂ ਤਾਂ ਇਹੀ ਸਵਾਲ ਪੁੱਛਿਆ, ਪੋਲੀਟੀਕਲ ਕਰ ਸਕਦਾ ਸੋਸ਼ਲ ਕੰਮ ਨਹੀਂ ਕਰ ਸਕਦਾ ਜੀ। ਹੁਣ ਜੇ ਅਸੀਂ ਪੋਲੀਟੀਕਲ ਮੰਨ ਲਓ ਵੀਰ, ਸਾਡਾ ਇੱਕ ਅਹੁਦੇਦਾਰ ਆ, ਸਾਨੂੰ ਖੁਸ਼ੀ ਆ ਯਾਰ ਸਾਡਾ ਭਰਾ ਚੰਗੇ ਅਹੁਦੇ 'ਤੇ ਰਹਿ ਕੇ ਲੋਕਾਂ ਦੀ ਸੇਵਾ ਕਰ ਰਿਹਾ। ਸੋ ਨੈਗੇਟਿਵਿਟੀ ਅਤੇ ਪੋਜ਼ਿਟਿਵਿਟੀ ਦੀ ਗੱਲ ਮੈਂ ਕਰਦਾ। ਹੁਣ ਗੱਲ ਕੀ ਹੈ ਵੀ ਜਦੋਂ ਇੱਕ ਪੋਜ਼ਿਟਿਵਿਟੀ ਨਿਕਲੀ ਲੋਕਾਂ 'ਚ, ਅਵੇਅਰਨੈਸ ਆ ਗਈ, ਜਦੋਂ ਦਵਾਈਆਂ ਲੈਣ ਜਾਓ ਬਿੱਲ ਮੰਗੋ, ਅਗਲੇ ਨੂੰ ਕੋਈ ਕੱਚੀ ਪਰਚੀ ਦੇ ਦੇ ਜੇ ਪੱਕੀ ਨਹੀਂ ਦੇਣੀ, ਲਿਖ ਕੇ ਦੇ ਕਿਹੜੀ ਜੈਨਰਿਕ ਹੈ, ਕਿਹੜੀ ਐਥੀਕਲ ਹੈ, ਕਿਹਦੇ 'ਤੇ ਕਿੰਨੀ ਕਿੰਨੀ ਲੈਸ ਦੇ ਰਹੇ ਹੈ, ਫਿਰ ਉਹਨੂੰ ਘਰ ਆ ਕੇ ਅਸੀਂ ਉਹ ਵਾਇਰਲ ਕਰਾਂਗੇ, ਜੈਨਰਿਕ ਪ੍ਰੋਡਕਟ ਦੀ ਲਿਸਟ ਉਹਨੂੰ ਵਾਇਰਲ ਕਰੋ ਤਾਂ ਕਿ ਲੋਕਾਂ 'ਚ ਅਵੇਅਰਨੈਸ ਆਵੇ। ਫਿਰ ਸਰਕਾਰ ਤੋਂ ਮੰਗ ਕਰਾਂਗੇ ਵੀ ਜਿਹੜਾ ਇਹ DPC ਹੈ, ਡਰੱਗ ਪ੍ਰਾਈਸ ਕੰਟਰੋਲ ਐਕਟ ਹੈ, ਇਹਨੂੰ ਚੇਂਜ ਕਰੋ। ਇਹਦੇ ਵਿੱਚ ਜਿਹੜੇ BJP ਵਾਲੇ ਲੀਡਰ ਨੇ, ਹੁਣ ਸਰਕਾਰ ਤਾਂ ਹੈਗੀ BJP ਦੀ, ਅਤੇ ਪੰਜਾਬ ਦੇ ਵਿੱਚ BJP ਸੁਪਨਾ ਵੇਖਦੀ ਹੈ ਮੈਂ CM ਬਣਾਉਣਾ ਆਪਣਾ, ਉਹਨੂੰ ਇੱਕ ਗੱਲ ਪੁੱਛੇ ਵੀ ਪਹਿਲਾਂ ਐਂ ਕਰ ਤੁਸੀਂ ਆਪਣੀ ਸਰਕਾਰ ਤੋਂ ਆਹੀ ਕੰਮ ਕਰਾ ਕੇ ਦਿਖਾ ਦਿਓ। BJP ਵਾਲੇ ਲੀਡਰਾਂ ਨੂੰ ਇਹ ਕਹੋ ਵੀ ਤੁਹਾਡਾ ਹੈਗਾ ਪ੍ਰਧਾਨ ਮੰਤਰੀ, ਤੁਹਾਡਾ ਹੈਗਾ ਸਿਹਤ ਮੰਤਰੀ, ਤੁਹਾਨੂੰ ਕਿਸੇ ਦੀ ਲੋੜ ਤੇ ਨਹੀਂ, ਜਾਓ। ਇਹ ਮੁੱਦਾ ਕਿਹੜਾ ਪੰਜਾਬ ਦਾ ਹੈ, ਇਹ ਮੁੱਦਾ ਪੂਰੇ ਦੇਸ਼ ਦਾ, ਭਾਰਤ ਦਾ, ਪੂਰੇ ਹਿੰਦੁਸਤਾਨ ਦਾ ਮੁੱਦਾ ਹੈ, ਭਾਰਤ ਦਾ ਮੁੱਦਾ ਹੈ। ਇਹਨੂੰ ਚੱਕ ਕੇ ਲਿਜਾਓ ਪ੍ਰਧਾਨ ਮੰਤਰੀ ਕੋਲੇ, ਉਹਨੂੰ ਜਾ ਕੇ ਕਹੋ ਵੀ ਭਾਈ ਤੂੰ ਤੇ ਇੱਕ ਆਰਡਰ ਹੀ ਜਾਰੀ ਕਰਨੇ ਨੇ, ਪ੍ਰਧਾਨ ਮੰਤਰੀ ਨੇ ਸਿਰਫ ਇੱਕ ਸਿਗਨੇਚਰ ਕਰਨੇ ਨੇ, ਅੱਜ ਤੋਂ ਬਾਅਦ ਜਿਹੜੀ ਦਵਾਈ ਹੈ ਉਹਦੇ 'ਤੇ 10% ਮੁਨਾਫੇ ਤੋਂ ਵੱਧ ਰੇਟ ਨਹੀਂ ਲੱਗ ਸਕਦਾ। ਜਦੋਂ ਨੋਟਬੰਦੀ 1 ਮਿੰਟ 'ਚ ਕਰਤੀ,
ਸਾਰੇ ਚੱਕੇ ਜਾਮ ਕਰਾਤੇ ਤਾਂ ਬਹੁਤ ਛੋਟਾ ਕੰਮ ਬਾਈ 70 ਸਾਲ ਹੋ ਗਏ ਆਪਣੇ ਦੇਸ਼ ਦੀਆਂ ਸਰਕਾਰਾਂ ਤੋਂ ਆਪਾਂ ਨੂੰ ਐਜੂਕੇਸ਼ਨ ਤੇ ਮੈਡੀਕਲ ਹੀ ਨਹੀਂ ਫ੍ਰੀ ਕੀਤਾ ਗਿਆ ਹੋਰ ਕੀ ਕਰਨਗੇ ਬਸ ਕੱਲੇ ਆਪਾਂ ਤਾਂ ਦੂਜੇ ਤੀਜੇ ਦਿਨ ਥਾਈ ਦਿਆਂ ਜੱਟਾਂ ਲਾਉਣ ਦੇ ਚਾਰ ਆ ਜਾਂ ਨਾਲੀਆਂ ਨਹੀਂ ਉਹ ਸਾਡਾ ਮੁੱਦਾ ਹੈਗਾ ਸਾਡਾ ਤਾਂ ਮੁੱਦਾ ਪੜ੍ਹਨਾ ਅੱਜ ਮੈਡੀਕਲ ਉੱਧਰ ਤਾਂ ਹਾਂ ਇੱਕ ਬਾਈ ਸਾਨੂੰ ਹੋਰ ਬੇਨਤੀ ਆ ਗੱਲਾਂ ਚੱਲਦੀਆਂ ਰਹਿਣਗੀਆਂ ਇੱਕ ਬੇਨਤੀ ਕਰਦਾ ਬਾਈ ਤੁਹਾਡਾ ਆਪਦਾ ਪੇਜ ਬਾਰੇ ਸਾਰਾ ਦੱਸ ਦਿਓ ਇੱਕ ਬਾਜੀ ਮੇਰੇ ਇੱਕ ਮੇਰੀ ਬੇਨਤੀ ਆ ਸਾਰਿਆਂ ਨੂੰ ਵੀ ਗੁਰੂ ਨਾਨਕ ਮੋਦੀ ਖਾਨੇ ਦੇ ਨਾਮ ਉੱਤੇ ਕਈ ਵੀਰ ਡਰੱਗ ਸਟੋਰ ਖੋਲ੍ਹਣਾ ਚਾਹੁੰਦੇ ਸੋ ਪਹਿਲੀ ਗੱਲ ਇਹ ਵੀ ਅੱਜ ਜੇ ਸਾਡੀ ਕੋਈ ਪਹਿਚਾਣ ਹੈ ਤਾਂ ਉਹ ਗੁਰੂ ਨਾਨਕ ਮੋਦੀ ਖਾਨੇ ਕਰਕੇ ਹੈ ਮੇਰੇ ਨਾਮ ਕਰਕੇ ਜਾਂ ਕਿਸੇ ਹੋਰ ਕੰਮ ਕਰਕੇ ਨਹੀਂ ਅੱਜ ਜੇ ਜੋਤੀ ਵੀਰ ਰੰਧਾਵਾ ਵੀਰ ਮੇਰੇ ਕੋਲ ਖੜ੍ਹੇ ਹੈ ਇਹ ਗੁਰੂ ਨਾਨਕ ਦੇ ਆਸ਼ਕ ਹੈ ਮੇਰਾ ਭਾਈਚਾਰਾ ਹੋਊਗਾ ਪਰ ਇਹ ਆਸ਼ਕ ਗੁਰੂ ਨਾਨਕ ਦੇ ਆ ਤਾਂ ਇੱਥੇ ਪਹੁੰਚੇ ਆ ਸੋ ਇੱਕ ਤਾਂ ਮੈਂ ਤੁਹਾਨੂੰ ਬੇਨਤੀ ਕਰਾਂ ਤੁਸੀਂ ਸਾਨੂੰ ਮੋਰਲ ਸਪੋਰਟ ਕਰ ਦਿਓ ਫੇਸਬੁੱਕ ਰਾਹੀਂ ਅੱਜ ਮੈਨੂੰ ਲੋੜ ਹੈ ਤੁਹਾਡੀ ਫਿਜ਼ੀਕਲ ਸਪੋਰਟ ਮੋਰਲ ਸਪੋਰਟ ਕਰ ਦਿਓ ਨਾ ਤੁਹਾਡੀ ਫਿਜ਼ੀਕਲ ਸਪੋਰਟ ਦੀ ਲੋੜ ਆ ਯਾਰ ਇੱਥੇ ਆਓ ਆਣ ਕੇ ਸੇਵਾ ਕਰੋ ਹੁਣ ਤਾਂ ਇਹਨਾਂ ਸੇਵਾ ਬੰਦ ਕਰਾਤੀ ਕੋਈ ਪਤਾ ਨਹੀਂ ਇਦੋਂ ਬਾਅਦ ਗਾਂਹ ਮੈਂ ਐਕਸ਼ਨ ਕਰਾਂਗੇ ਵਿਚਾਰ ਅਸੀਂ ਕੀ ਲੈਣਾ ਕਿਹੜੇ ਤਰੀਕੇ ਨਾਲ ਦਵਾਈ ਕਢਾਉਣੀ ਆ ਇਹਨਾਂ ਤੋਂ ਅਤੇ ਲੋਕ ਕੀ ਕਰ ਰਹੇ ਆ ਗੁਰੂ ਨਾਨਕ ਮੋਦੀ ਖਾਨੇ ਦੇ ਨਾਂ 'ਤੇ ਪੇਜ ਬਣਾ ਰਹੇ ਆ ਆਈਡੀਆਂ ਬਣਾ ਰਹੇ ਆ ਯਾਰ ਬਣਾਓ ਪਰ ਨੈਗੇਟਿਵ ਕੰਮ ਨਾ ਹੋਵੇ ਕਿਉਂਕਿ ਹੁਣ ਸੋਸ਼ਲ ਮੀਡੀਆ 'ਤੇ ਬਣੀ ਲਹਿਰ ਨੂੰ ਖਤਮ ਕਰਨ ਲਈ ਨਕਲੀ ਅਤੇ ਫੇਕ ਆਈਡੀਆਂ ਬਣਦੀਆਂ ਜਿਹੜੇ ਗੁਰੂ ਨਾਨਕ ਮੋਦੀ ਖਾਨੇ ਦੇ ਥੱਲੇ ਸਿੱਖ ਵੈਲਫੇਅਰ ਕੌਂਸਲ ਲਿਖਿਆ ਉਹਦੀ ਜ਼ਿੰਮੇਵਾਰੀ ਹੈਗੀ ਸਾਡੀ ਤੇ ਜੇ ਕੋਈ ਆਪਣੇ ਆਪ ਲਿਖੂਗਾ ਤੇ ਉਹਦੀਆਂ 10 ਜਮਾਤਾਂ ਕਰਾਵਾਂਗੇ ਪੂਰੀਆਂ ਠੀਕ ਹੈ ਜੀ ਸਿੱਖ ਵੈਲਫੇਅਰ ਕੌਂਸਲ ਦੀ ਜ਼ਿੰਮੇਵਾਰੀ ਸਾਡੀ ਸਾਰਿਆਂ ਦੀ ਹੈ ਕੋਈ ਆਪਣਾ ਨਾਮ ਰੱਖ ਕੇ ਗੁਰੂ ਨਾਨਕ ਮੋਦੀ ਖਾਨਾ ਚਲਾਵੇ ਤੇ ਉਹਦਾ ਸਟਿੰਗ ਕਰਨ ਦੀ ਜ਼ਿੰਮੇਵਾਰੀ ਸੰਗਤ ਦੀ ਹੈ ਤੁਸੀਂ ਸਟਿੰਗ ਕਰਨਾ ਵੀ ਉਹ ਕਰ ਕੀ ਰਿਹਾ ਤੇ ਜਿਹੜੇ ਵੀਰ ਸਾਡੇ ਨਾਮ ਤੇ ਮੰਨ ਲਓ ਮੇਰੇ ਨਾਮ ਤੇ ਜਾਂ ਗੁਰੂ ਨਾਨਕ ਮੋਦੀ ਖਾਨੇ ਦੇ ਨਾਮ ਤੇ ਬਲਜਿੰਦਰ ਸਿੰਘ ਜਿੰਦੂ ਦੇ ਨਾਂ ਤੇ ਪਰਸੋਂ ਇੱਕ ਪੇਜ ਬਣਿਆ ਹਜੇ ਤੱਕ ਤੇ ਉਹ ਸਿਰਫ ਇਹ ਹੈ ਕਿ ਮੇਰੀਆਂ ਲਾਸਟ ਵੀਡੀਓਜ਼ ਸ਼ੇਅਰ ਕਰ ਰਿਹਾ ਉਹਨੇ ਇੱਕ ਪੇਜ ਦੇ ਉੱਤੇ 20,000 ਲਾਈਕ ਵੀ ਕਰ ਲਿਆ ਮੈਨੂੰ ਪਤਾ ਨਹੀਂ ਉਹ ਕੌਣ ਹੈ ਤੇ ਜੇ ਉਹ ਬੰਦਾ ਸੱਚਾ ਹੁੰਦਾ ਤੇ ਪਹਿਲਾਂ ਸਾਡੇ ਨਾਲ ਕੰਟੈਕਟ ਕਰਦਾ ਸਾਨੂੰ ਦੱਸਦਾ ਸਾਡੀ ਟੀਮ ਦਾ ਮੈਂਬਰ ਬਣਦਾ ਚਲਾਉਂਦਾ ਪਰ ਜੇ ਬੰਦਾ ਕਵੇ ਵੀ ਮੈਨੂੰ ਤੇ ਅੱਜ ਕਿਸੇ ਪੱਤਰਕਾਰ ਨੇ ਦੱਸਿਆ ਪੇਜ ਬਣਾ ਕੇ ਲਾਈਕ ਲੈ ਕੇ ਤੇ ਯਾਰ ਪੈਸੇ ਕਮਾਏ ਜਾਂਦੇ ਨੇ ਸਾਡਾ ਇਹ ਮਿਸ਼ਨ ਨਹੀਂ ਭਾਊ ਬਾਈ ਤੁਸੀਂ ਪੇਜ ਬਣਾ ਲੈਣਾ ਬਲਜਿੰਦਰ ਸਿੰਘ ਆ ਬਾਈ ਪੇਜ ਬਣਾ ਲੈ ਲਿੰਕ ਵੀ ਬਾਈ ਦਾ ਸ਼ੇਅਰ ਕਰ ਦਾਂਗੇ ਹੁਣ ਤੁਸੀਂ ਜਿਹੜੀਆਂ ਬਾਈ ਦੀ 5,000 ਲਿਮਿਟ ਆਈਡੀ ਦੀ ਪੂਰੀ ਹੋ ਗਈ ਬਾਈ ਦਾ ਜਿਹੜਾ ਰੇਨ ਨਾਲ ਪੇਜ ਆ ਮੈਂ ਵੀ ਸ਼ੇਅਰ ਕਰ ਦੂੰ ਬਾਈ ਬਣੇ ਇਹਨੂੰ ਲਾਈਕ ਕਰੋ ਫੇਕ ਤੋਂ ਬਚੋ ਤੇ ਇੱਕ ਗੱਲ ਬਾਈ ਤੁਹਾਨੂੰ ਹੋਰ ਕਹਿਣਾਗਾ ਮੇਰੇ ਵਰਗੇ ਦਾ ਜਿਹੜਾ ਮੈਡੀਕਲ ਹੁੰਦਾ ਉਹ ਫੇਲ ਹੋਇਆ ਹੁੰਦਾ ਅਗਲਾ ਕਹਿੰਦਾ ਮੋਦੀ ਖਾਨੇ ਹੀ ਲਿਖ ਲਈਏ ਐਂ ਨਹੀਂ ਪਤਾ ਉਹ ਚਿੱਟੀ ਦੀਆਂ ਗੋਲੀਆਂ ਵੇਚੀ ਜਾਂਦਾ ਹੋਵੇ ਇਸ ਲਈ ਬਾਈ ਬਚ ਕੇ ਬਾਈ ਨਾਲ ਗੱਲ ਕਰੋ ਫਿਰ ਮੋਦੀ ਖਾਨਾ ਖੋਲੋ ਬਾਕੀ ਬਾਈ ਥੋੜ੍ਹੇ ਦਿਨਾਂ 'ਚ ਜਾਂ ਅੱਜ ਸਵੇਰ 'ਚ ਇੰਟਰਵਿਊ ਕਰਕੇ ਦੱਸੂਗਾ ਵੀ ਸਾਡੇ ਕੀ ਸੁਧਾਰ ਆ ਕਿਵੇਂ ਖੋਲ੍ਹਿਆ ਜਾਊਗਾ ਅਤੇ ਬਾਕੀ ਬਾਈ ਜਦੋਂ ਹੁਣ ਬਾਈ 'ਤੇ ਆਫਤ ਆਊਗੀ ਕੋਈ ਉਦੋਂ ਪੰਜਾਬ ਸਾਰਾ ਬਾਈ ਦੇ ਨਾਲ ਖੜੋ ਇਕੱਲੀਆਂ ਹੁਣ ਥੱਲੇ ਕਮੈਂਟਾਂ 'ਚ ਨਾ ਲਿਖਿਓ ਗੁੱਡ ਬਾਈ ਚੱਕਦੇ ਤੇਰੇ ਨਾਲ ਆ ਪਰਚਾ ਹੋਏ ਤੋਂ ਭੱਜ ਨਾ ਜਾਇਓ ਖੜਨਾ ਹੋਊਗਾ ਨਾ ਇੱਥੇ ਮਸਲਾ ਪਰਚੇ ਦਾ ਵੀ ਨਹੀਂ ਇੱਥੇ ਮੈਨੂੰ ਪ੍ਰਸ਼ਾਸਨ ਦਾ ਇੱਕ ਅਫਸਰ ਫੋਨ ਕਰਕੇ ਪਤਾ ਕੀ ਕਹਿੰਦਾ ਹੈ ਆਂਦਾ ਯਾਰ ਆਪਣਾ ਧਿਆਨ ਰੱਖੀ ਹੁਣ ਇਹਦਾ ਕੀ ਮਤਲਬ ਸਮਝੀ ਇਹਦਾ ਕੀ ਮਤਲਬ ਸਮਝੀ ਉਹ ਹਾਲਾਂਕਿ ਮੇਰਾ ਮਿੱਤਰ ਹੈ ਉਹ ਮੈਨੂੰ ਫੋਨ ਕਰਕੇ ਇਹ ਗੱਲ ਕਹਿੰਦਾ ਆਂਦਾ ਯਾਰ ਆਪਣਾ ਧਿਆਨ ਰੱਖੀ ਅਸਲ ਦੇ ਵਿੱਚ ਇਹ ਕਹਾਂ ਤੇ ਪੁਲਿਸ ਪ੍ਰਸ਼ਾਸਨ ਮਾਫੀਏ ਤੋਂ ਡਰਦਾ ਹੈ ਇਹ ਸੱਚ ਹੈ ਸੱਚ ਹੈ ਕਿ ਝੂਠੇ ਪੁਲਿਸ ਪ੍ਰਸ਼ਾਸਨ ਮਾਫੀਏ ਦਾ ਭਾਈਵਾਲ ਵੀ ਹੈ ਅਤੇ ਉਹਨਾਂ ਤੋਂ ਡਰਦਾ ਵੀ ਹੈ ਅਤੇ ਸਾਨੂੰ ਇਹ ਕਹਿੰਦਾ ਆਪਣਾ ਧਿਆਨ ਰੱਖੀ ਸੋ ਮੈਂ ਇਹ ਕਹਿੰਦਾ ਵੀ ਇਹ ਬੰਦੇ ਕਿਸੇ ਵੀ ਹੱਦ ਤੱਕ ਗਿਰ ਸਕਦੇ ਆ ਇਹ ਆਪਣਾ ਮਾਫੀਆ ਰਾਜ ਚਲਾਉਣ ਲਈ ਇਹ ਦੂਸ਼ਣਬਾਜ਼ੀ ਕਰਨਗੇ ਬਲੇਮ ਲਾਉਣਗੇ ਸਾਜ਼ਿਸ਼ਾਂ ਰਚਣਗੇ ਹਮਲੇ ਕਰਾਉਣਗੇ ਜਿਹੜੇ ਕਹਿੰਦੇ ਵੀ ਸੰਘੀ ਨੱਪਣੀਆਂ ਇਹ ਸੰਘੀ ਵੀ ਨੱਪ ਸਕਦੇ ਆ ਪਰ ਬਾਈ ਇਸ ਲਹਿਰ ਨੂੰ ਆਪਾਂ ਚਲਾਉਣਾ ਸਹਿਜ ਦੇ ਨਾਲ ਔਰ ਬੜੀ ਸਹਿਣਸ਼ੀਲਤਾ ਔਰ ਬੜੇ ਸਹਿਜ ਨਾਲ ਚਲਾਉਣਾ ਕਿਉਂਕਿ ਹਰ ਬੰਦਾ ਜਿਹੜਾ ਨਾ ਕਈ ਵਾਰ ਗੱਲ ਕਰਕੇ ਨਾ ਐਡੀ ਐਨਰਜੀ ਭਰਦਾ ਹੈ ਵੀ ਚੱਕ ਦੇ ਕੰਮ ਨੂੰ ਕਈ ਵਾਰ ਸਾਡੇ ਵਰਗਾ ਵੀ ਗੁੱਸੇ 'ਚ ਆ ਕੇ ਗੱਲ ਕਰਦਾ ਤੇ ਮੈਂ ਨਾਲ ਦੇ ਨੂੰ ਕਹਿੰਦਾ ਹੁੰਦਾ ਜਦੋਂ ਮੈਂ ਗੁੱਸਾ ਕਰਾਂ ਮੇਰੀ ਬਾਹ ਫੜ ਲਿਆ ਕਰ ਕਈ ਵਾਰ ਜੋਸ਼ ਵੀ ਇਹ ਦੇਖੋ ਆਪਣੇ 'ਤੇ ਨਾ ਬੜੇ ਦੋਸ਼ ਲੱਗਦੇ ਆ ਵੀ ਜਿਹੜੇ ਪੰਜਾਬ ਇੱਕ ਗੱਲ ਹੋਰ ਹੈ ਪੰਜਾਬੀ ਉਹ ਵਧਾਈ ਦੇ ਪਾਤਰ ਹੋ ਜਦੋਂ ਕਦੇ ਕ੍ਰਾਂਤੀ ਆਈ ਆ ਸ਼ੁਰੂਆਤ ਪੰਜਾਬੀਆਂ ਨੇ ਇਹ ਤੁਹਾਡੇ ਸਿਰ ਸਿਹਰਾ ਬੰਨਿਆ ਜਾਣਾ ਹੈ ਪੰਜਾਬ ਦੀ ਨੌਜਵਾਨੀ ਨੂੰ ਮੈਂ ਬੇਨਤੀ ਕਰਦਾ ਤੁਹਾਡੇ ਸਿਰ ਸਿਹਰਾ ਬੰਨਿਆ ਜਾਣਾ ਤੁਸੀਂ ਮਾਣ ਨਾਲ ਕਹੋਗੇ ਬਾਬੇ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਲਾਂਗਾ ਇਹ ਸਿਹਰਾ ਬਣਾਉਣਾ ਆਪਣੇ ਸਿਰ ਪਰ ਉਹਦੇ ਲਈ ਬੜੇ ਦਿਮਾਗ ਨਾਲ ਸਹਿਜ ਨਾਲ ਇਮਾਨਦਾਰੀ ਨਾਲ ਕੰਮ ਕਰਨਾ ਪੈਣਾ ਸੋ ਇੱਕ ਮੇਰੀ ਬੇਨਤੀ ਸੀ ਪੇਜ ਅੱਜ ਮੇਰਾ ਲਾਈਵ ਚੱਲ ਰਿਹਾ
तो वह पेज नी लाइक करो ता कि कल मान लो मीडिया जोड़ा ना है साढ़े भरा ने पर उन्हों की मजबूरी है वो एक चीज़ न उदों तक कवर करता है जदों तक दूजी चीज़ नहीं आ जाती जो कोई नवी खबर आ जाती ना पुरानी खबर धुंधली हो जाती है सो आप इनू लंबी लड़ाई बना के जाना है हर मीडिया के गल करनी है हर जगह गलू फेस करना सहज के नाल जेडे वीर दवाइया का काम करते हैं उन्होंने मेरा एक स्नेहा है तुहाड़ी नॉलेज मेरे तो ज़्यादा है तुहानू एक बेनती करा मेरा साथ दिओ यार अपने पंजाब लई अपनी नौजवानी लई खड़ो हुण कई जगह ते मेरे कोलों साल्ट पुछिया जांदा मैं ते आप कहना मैं इस प्रोफेशन चों नहीं ते यार जे मैनू साल्ट नहीं पता जदों कोई मेरा भरा आके पंजाब दा नाल बैठेगा ना वह मार के पट्टा दे थापी कहे भी आ जा मैं साल्ट दसदा ते दूजे बंदे दीआं लत्तां थल्लों जमीन निकल भाई इही ते वीडियो ब्रो च पै रही भी बाई नूं की नॉलेज आ चलो सानूं नहीं नॉलेज आ पर जिहड़ी 200 दी चीज़ 2500 दी विकी जांदी उहदा नॉलेज आ यार उत्थे दा नहीं असीं इन्ने हैगे हिंदुस्तान कोई भी बंदा हुण जे दवाई लैण जाऊगा ओह पुछूगा भी जेनरिक की है किसी नूं पता नहीं सी इस गल दा इह अज पता लग गई दूजी गल कोई भी काम करदे आ पंजे उंगले इक बराबर नहीं हुंदी आ चंगे मेडिकल स्टोर वाले भी माड़े भी आ जिहड़े चंगे आ जिन्हां ने थोड़ी दवाइयां दुकान दवाइयां दा पैकेज बंद कीता उहनां दे कुछ चंगे भी होणे उहनां नूं साडे वल्लों अपील आ जी साडे भरावां वल्लों पंजाबियां वल्लों अपील आ जिहड़ियां नूं पता भी दर्द की आ लोकां दा ओह बाई दा साथ देण ते इहनां नूं दवाई अवेलेबल कराउण जे कोई गलबात इहनां दी तुहानूं माड़ी लगी आ भी इन्होंने सारे कहता उन्होंने चैनलों से भी बैठ के कह चुके हैं भी जे किसी दिल में कोई दुख लग्या तो मैं माफ़ी मांगता पर लोग ना औखे हो जो लोग इतने 250-250 किलोमीटर तक आके दवाइया लैन वास्ते लैन च खड़े आ जे चंगे बंदे मेडिकल स्टोर लाइन वाले आ उन्होंने बेनती करते हैं बहुत चंगे आ करोना कई ने चंकी सेवा की आ उन्होंने बेनती है भी आके गुरु नानक मोदी खाने का साथ देन जिंदू वीर का साथ देन कि जोड़े लोग इतने आ रहे कि खाली हाथ ना मुड़न जो बाबे नानक दर से आता कहीं खाली जाता नहीं गा तो इस करके थोड़े सहयोग की लड़ा सारे सहयोग की लड़ा एक मुहिम लंबी चलना जो कि बाई वालों कोई कॉल आए कोई गलबात आए मैं अज आया एज ए दोस्त हाँ पर अकाली दल वालों भी सारे लीडर ने भी आके इन्हों कि इन्हों असी इन वास्ते 24 घंटे हाजिर हाँ जो सेवाएं लाने कितने लगेगा जिन्हें कोई परचे की गल होंगी कुछ भी आँगी कोई संघर्ष बढ़ना पेगा सारे चीज़ों के उपर उठ के असं इन्हें खड़े हाँ हाँ भाई यही गल कहना चाहते हैं भी बाई के असी खड़े हाँ तो असी यार धक्का नहीं जरांगे अज मसा साढ़े च जागरूकता आई है लोग ना टुट जाए बाकी बई तुम आदि गलों बात हम जो कर सो मैं ये कहना भी नैगेटिविटी तो बचे जी जिहड़े बंदे सोशल मीडिया से झूठ बोलते डट के विरोध करो उन्हों का जिहड़ा बंदा कोई गुरु नानक मोदी खाने के बारे गलत बोलता है तुसी छाती ठोक के कहो भी इमानदारी असी इस गल की गवाही भर जाए उत्थे इमानदारी है इत्थे जिहड़े भा दवाई आउंदी आ उसे भा दित्ती जांदी है जे फ्री आउंदी आ ते फ्री दित्ती जांदी है फिर भी जे कोई मैं ते अपने मुंडिया नूं आप कहिंदा हुंदा जिन्हें इतने इंपलाई आ जिन्हें टीम मैंबर आ भी तगड़े रहा जे तुहाडा स्टिंग किसे दिन मैं करना ये गल ठोक के कहना अज भी कहना अपने स्टाफ नूं भी टीम वालियां नूं भी जिद्दण डोल गए उधर मेरे कोलों माफ़ी का कोई राह नहीं ये गुरु नानक दा दारा इत्थे 13-13 तोरना 13.25 दे पौने 13 नहीं होना जिद्दण मैं डोल गया चौंक च खिलार के मेरे जुत्तियां मारा जे मैं ये भी कहना हूँ सो मैं बार बार कहना जेड़ा कोई सोशल मीडिया ते गुरु नानक मोदी खाने बारे बोले उहदा डट के विरोध करो धो के जवाब दिओ ते जेड़े फेक आइडिया वाले आ उन्हां नूं सवाल करिया करो भी तू किहड़े हक नाल आईडी बनाई ते इस गल लई लामबंद रहा जे आपां इह लड़ाई नूं बहुत तरीके नाल अगे तक लैके जाणा है साडी लड़ाई किसे विशेष व्यक्ति नाल नहीं साडी लड़ाई किसे ड्रग कैमिस्ट वालियां नाल नहीं उहनां नाल है जेड़े करप्शन करदे आ जिहड़ी करप्शन हो रही है जिहड़े लोग करा रहे आ इह तिन गल्लां ने करप्शन कराउण वाले करप्शन करन वाले ते करप्शन हो रही इह करप्शन रोकणी चाहुंदे आ असीं किसे बंदे दे खिलाफ नहीं मैनूं इक कहिंदे ड्रग स्टोर वाले भी असीं ते करदे नहीं तू साडे लई माड़ा बोलिया मैं कहा मैं माफ़ी मंग लैंदा तुहाडे कोलों कहिंदा साडा काम सफर करदा मैं कहा तू इउं कर तू कड़ चढ़ मंदिर ते चढ़ गुरुद्वारे कह दे कि जिवें दुकान ते लिख के लाया कि मैं अज तों बाद नशा नहीं वेचांगा तू इन्नी गल ही लिख के ला दे भी मैं जैनरिक जैनरिक दे भाव वेचांगा एथिकल एथिकल दे भाव वेचांगा मैं दुकानदारी करांगा 10% मुनाफा लवांगा 10% मैं चोर बाजारी नहीं करांगा असीं तेरी दुकान की प्रमोशन करांगे तेरी दुकान ते गाहक इत्थों संगत नूं गड्डी च बहा के तेरी दुकान ते छड्ड के आवांगे भी इस ड्रग स्टोर तो दवाई लो साडी लड़ाई किसी व्यक्ति नाल नहीं साडी लड़ाई ते करप्शन नाल है जिहड़ी ठगी इन्ने सालां तों चलदी आ रही है भी 10 रुपए वाली चीज़ यार 140 हनेर करदी यार
ਤੇ ਗਰੀਬ ਆਦਮੀ ਮੈਨੂੰ ਦੱਸੋ ਤੁਹਾਨੂੰ ਜਨਰਿਕ ਤੇ ਐਥੀਕਲ ਦਾ ਕਦੋਂ ਪਤਾ ਸੀ ਜੀ ਮੈਨੂੰ ਪਤਾ ਨਹੀਂ ਸੀਗਾ ਪੌਣੇ ਜਿਹੜਾ 250 ਦਿਹਾੜੀ ਲੈਂਦਾਗਾ ਉਹ ਕਿੱਥੋਂ ਲੈ ਲੂ ਇੰਨੀ ਮਹਿੰਗੀ ਨਹੀਂ ਤੁਸੀਂ ਦੱਸੋ ਅੱਜ ਤੱਕ ਆਪਾਂ ਕਿੰਨੇ ਬੰਦੇ ਦੁਕਾਨਾਂ ਤੇ ਗਏ ਦਵਾਈ ਲੈਣ ਕਦੇ ਕਿਸੇ ਨੇ ਪੁੱਛਿਆ ਆਪਾਂ ਨੂੰ ਛੱਡੋ ਵੀ ਮੈਡੀਕਲ ਸਟੋਰ ਵਾਲੇ ਕਿਸੇ ਪੁੱਛਿਆ ਵੀ ਜਨਰਿਕ ਚਾਹੀਦੀ ਐਥੀਕਲ ਚਾਹੀਦੀ ਇਹ ਤਾਂ ਗੱਲ ਬਣਾ ਲਈ ਹੋਣੀ ਇਹਨਾਂ ਨੇ ਤੁਸੀਂ ਕਦੇ ਦਵਾਈ ਲੈਣ ਗਏ ਹੋਵੋ 140 ਵਾਲੀ ਚੀਜ਼ ਤੁਹਾਨੂੰ ਕਿਸੇ ਨੇ 40 ਚ ਦਿੱਤੀ ਕਦੇ ਤੁਸੀਂ ਦੇਖੀ ਇੰਨੀ ਉਮਰ ਹੋ ਗਈ ਤੁਹਾਨੂੰ ਕਦੇ ਕਿਸੇ ਨੇ ਰਾਤ ਮੈਂ ਆਪਣੇ ਬ੍ਰਦਰ ਨਾਲ ਬੈਠਾ ਸੀ ਹੁਣ ਮੇਰੇ ਵੀ ਘਰੋਂ ਆਉਂਦੇ ਉਹਨੇ ਛੱਡ ਯਾਰ ਕਾਹਦੇ ਵਾਸਤੇ ਆਪਾਂ ਸੇਵਾ ਕਰਨੀ ਹੈ ਤੂੰ ਮਾਫੀ ਮੰਗ ਕੇ ਨਾ ਮੇਰੇ ਘਰ ਦੇ ਆਉਂਦੇ ਮੈਂ ਲਾਈਵ ਤੇ ਦੱਸਣ ਡਿਆ ਕਹਿੰਦੇ ਯਾਰ ਆਪਾਂ ਸੇਵਾ ਕਰਨੀ ਆਪਾਂ ਕਿਸੇ ਤੋਂ ਕੀ ਲੈਣਾ ਤੂੰ ਛੱਡ ਕੇ ਮੈਂ ਕਿਹਾ ਮੈਨੂੰ ਇੱਕ ਗੱਲ ਦੱਸੋ ਮੈਂ ਕਿਹਾ ਤੁਹਾਡੀ ਉਮਰਾਂ ਮੇਰੇ ਤੋਂ ਜ਼ਿਆਦਾ ਨੇ ਮੈਂ ਘਰਦਿਆਂ ਨੂੰ ਗਾ ਮੈਂ ਕਿਹਾ ਜਿੰਨੀ ਮੇਰਾ ਦਵਾਈ ਲੈਣ ਗਏ ਜੇ 140 ਵਾਲੀ ਚੀਜ਼ ਤੇ 40 'ਚ ਖਰੀਦੀ ਕਹਿੰਦੇ ਚੋਰ ਨੇ ਮੈਨੂੰ ਕਹਿ ਦੇ ਤੇ ਮੈਂ ਕਿਹਾ ਮੈਨੂੰ ਕਿਉਂ ਰੋਕਣ ਦੇ ਜੇ ਮਤਲਬ ਜਿਹੜਾ ਬੰਦਾ ਸੱਚਾ ਹੈ ਉਹਦੇ ਤੇ ਅਸੀਂ ਪੈਰ ਫੜਨ ਨੂੰ ਤਿਆਰ ਹਾਂ ਮੈਂ ਲਾਈਵ ਦੇ ਪੈਰ ਫੜਾ ਲਓ ਯਾਰ ਮਾਫੀਆ ਮੰਗ ਲੈਣ ਯਾਰ ਜਿਹੜੇ ਗਲਤ ਨੇ ਤੁਸੀਂ ਕਦੇ ਉਹਨਾਂ ਨੂੰ ਗਲਤ ਕਿਹਾ ਯਾਰ ਜੇ ਮੈਂ ਕਹਿਤਾ ਤੇ ਮੇਰੇ ਤੇ ਪਰਚੇ ਕਰਾਉਂਦੇ ਨੇ ਯਾਰ ਸੋ ਇਹ ਗੱਲ ਹੈ ਵੀ ਆਪਾਂ ਇਸ ਲੜਾਈ ਨੂੰ ਇਸ ਅੰਜਾਮ ਤੱਕ ਲੈ ਕੇ ਜਾਣਾ ਇਹ ਨਾ ਹੋਵੇ ਵੀ ਕੋਈ ਮੂਵਮੈਂਟ ਉੱਠਦੀ ਹੈ ਚਾਰ ਦਿਨ ਲਾਲਾ ਲਾਲਾ ਕਰਾਉਂਦੀ ਹੈ ਤੇ ਖਤਮ ਹੁਣ ਇਹਨਾਂ ਨੇ ਬਲੇਮ ਪਤਾ ਕੀ ਲਾਉਂਦੇ ਆ ਇਹ ਪੋਲੀਟੀਸ਼ੀਅਨ ਹੈ ਇਹ ਪੈਸੇ ਇਕੱਠੇ ਕਰਦਾ ਇਹਨੂੰ ਮੈਡੀਸਨ ਦਾ ਪਤਾ ਕੋਈ ਨਹੀਂ ਇਹ ਝੂਠ ਇਹਨਾਂ ਨੂੰ ਕਹਿ ਸਾਰੀਆਂ ਗੱਲਾਂ ਮੰਨ ਲਈਆਂ ਤੁਸੀਂ ਦੱਸੋ ਅੱਜ ਤੱਕ ਇਸ ਮੁੱਦੇ ਲਈ ਕੀ ਕੀਤਾ ਤੁਹਾਡੇ ਵੱਲੋਂ ਕਿਹੜੇ ਐਫਰਟ ਕਿਹੜੀ ਅਵੇਅਰਨੈਸ ਡਰਾਈਵ ਚਲਾਈ ਅੱਜ ਦੀ ਡੇਟ 'ਚ ਵੀਰ ਜੀ ਇਹ ਗੁਰੂ ਨਾਨਕ ਮੋਦੀ ਖਾਨਾ ਲੁਧਿਆਣੇ ਵਾਲਾ ਬੰਦ ਕਰਾ ਲੈਣ ਮੈਨੂੰ ਜੇਲ੍ਹ 'ਚ ਭੇਜ ਦੇਣ ਮੈਂ ਕਹਿੰਦਾ ਹਵਾਲਾਤ ਖੋਲ੍ਹਾਂ ਮੈਂ ਹੁਣੇ ਆਇਆ ਇਦੋਂ ਬਾਅਦ ਕੀ ਕਹਿ ਦਿਆਂ ਲੁਧਿਆਣਾ ਪੁਲਿਸ ਕਮਿਸ਼ਨਰ ਨੂੰ ਹੱਥ ਜੋੜ ਕੇ ਬੇਨਤੀ ਹੈ ਦੱਸੋ ਕਿਹੜੇ ਥਾਣੇ ਦਾ ਹਵਾਲਾਤ ਖੋਲ੍ਹੋ ਮੈਂ ਆਵਾਂ ਵੀ ਮੈਂ ਅੱਗੇ ਯਾਰ ਆਪਣੇ ਆਪ ਨੂੰ ਹਵਾਲਾਤ 'ਚ ਬੰਦ ਕਰਦਾ ਪਰ ਅੱਜ ਪੰਜਾਬ ਦੇ ਬੱਚੇ ਬੱਚੇ ਦੇ ਦਿਲ 'ਚ ਗੁਰੂ ਨਾਨਕ ਮੋਦੀ ਖਾਨਾ ਖੁੱਲ੍ਹ ਗਿਆ ਗੁਰੂ ਨਾਨਕ ਦਾ ਕਨਸੈਪਟ ਚੱਲ ਗਿਆ ਅੱਜ ਬੱਚਾ ਬੱਚਾ ਦੁਕਾਨ ਤੇ ਜਾ ਕੇ ਗੱਲ ਕਰੇਗਾ ਓਏ ਮੈਨੂੰ ਦੂਜੀ ਦਵਾਈ ਦੇ ਜਿਹੜੀ ਸਸਤੀ ਆਉਂਦੀ ਗੱਲ ਸਹੀ ਆ ਹਾਂ ਉਹਨੂੰ ਕੀ ਪਤਾ ਜਲਦੀ ਜਿਹੜਾ ਉਹ ਆਂਦਾ ਮਹਿੰਗੀ ਨਹੀਂ ਲੈਣੀ ਸਸਤੀ ਦੇ ਸਾਡੇ ਪਿੰਡਾਂ ਵਾਲੇ ਲੋਕ ਜਿਹੜੇ ਇੰਨੀ ਭਾਵਨਾ ਸੇਵਾ ਵਾਲੇ ਉਹਨਾਂ ਵਿਚਾਰਿਆਂ ਨੂੰ ਕੀ ਪਤਾ ਯਾਰ ਜਿਹੜੇ ਖੇਤਰ ਸਾਰੀ ਦਿਹਾੜੀ ਤਪਦੇ ਨੇ ਜਿਹੜੇ ਖੇਤਾਂ 'ਚ ਫਸਲਾਂ ਦੇ ਕੀ ਹਾਲ ਨੇ ਕਿੰਨੇ ਸਰਕਾਰੀ ਰੇਟ ਟੁੱਟ ਰਿਹਾ ਹੈਗਾ ਬੁਰੀ ਹਾਲਤ ਹੋ ਰਹੀ ਹੈ ਮੀਟਰ ਲਾ ਰਹੇ ਮੋਟਰਾਂ ਤੇ ਜਦੋਂ ਹੁਣ ਮੰਡੀ ਪ੍ਰਾਈਵੇਟ ਹੋ ਗਈ ਮੇਰੀ ਕਣਕਾਂ 'ਚ 1600 ਨੂੰ ਵਿਕਦੀ ਆ ਇਹ ਤੋਂ ਬਾਅਦ ਆਇਆ ਕਰੂ ਪ੍ਰਾਈਵੇਟ ਬਿਮਾਰੀ ਇਹਦਾ ਕਾਲਾ ਦਾਣਾ ਜੀ ਮੈਂ ਤਾਂ 200 ਨੂੰ ਲਊਗਾ ਸਾਰੇ ਪਾਸੇ ਹੀ ਮਾਰੇ ਗਏ ਆਪਾਂ ਜੇ ਸਾਡੇ ਜੇ ਸਾਡੀ ਕਿਸਾਨੀ ਸੌਖੀ ਹੁੰਦੀ ਤੇ ਕੋਈ ਆਤਮਦਾਹ ਕਰਦਾ ਉਹ ਤੇ ਆਤਮਦਾਹ ਕਰਦੇ ਕੋਈ ਤੁਸੀਂ ਲੁੱਟਦੇ ਜੇ ਪਿੰਡਾਂ ਵਾਲਿਆਂ ਨੂੰ ਕੀ ਪਤਾ ਜਨਰਿਕ ਕੀ ਹੈ ਤੇ ਐਥੀਕਲ ਕੀ ਹੈ 1800 ਵਾਲੀ ਮੱਕੀ 600 ਰੁਪਏ ਨੂੰ ਲਈ ਜਾਂਦੇ ਨੇ MSP ਉਹਦੀ ਦੇਖ ਲਓ 1850 ਰੁਪਈਆ ਤੇ ਪਰ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣਾ ਚਾਹੁੰਦਾ ਵੀ ਲੋਕ ਸਾਰੇ ਲਿਖੀ ਜਾਂਦੇ ਵੀ ਸਾਡੇ ਨਾਲ ਆਏ ਹੋ ਰਿਹਾ ਤਾਂ ਕਹਿੰਦੇ ਵੋਟਾਂ ਵੇਲੇ ਕੀ ਕਰਦੇ ਉਦੋਂ ਕਿੱਧਰ ਪਾ ਜਾਂਦੇ ਵੋਟ ਨਹੀਂ ਤੂੰ ਸਮਝੋ ਬਾਹਰ ਆ ਗੱਲ ਹੁਣ ਇਹ ਲਹਿਰ ਚੱਲ ਗਈ ਨਾ ਹਾਂ ਆ ਮੇਰਾ ਵੀਰ ਅਕਾਲੀ ਦਲ ਤੋਂ ਖੜਾ ਮੈਂ ਇਹਨੂੰ ਪ੍ਰਭਜੋਤ ਸਿੰਘ ਦੇ ਨਾਮ ਤੋਂ ਜਾਣਦਾ ਅਕਾਲੀ ਦਲ ਤੋਂ ਨਹੀਂ ਜਾਣਦਾ ਇਹ ਭਰਾ ਇਹਨੂੰ ਮੈਂ ਰੰਧਾਵੇ ਕਰਕੇ ਜਾਣਦਾ ਹੁਣ ਮੈਂ ਇੱਕ ਗੱਲ ਦੱਸਾਂ ਅਸੀਂ ਸਾਰੇ ਪੰਜਾਬ ਦੇ ਪੁੱਤ ਆ ਸਾਡੇ ਲਈ ਪੰਜਾਬ ਪ੍ਰਾਇਓਰਿਟੀ ਆ ਪੋਲੀਟੀਕਲ ਪਾਰਟੀ ਨਹੀਂ ਹੈਗੀ ਅਸੀਂ ਇੱਕ ਗੱਲ ਕਹਿੰਦੇ ਹਾਂ ਅਸੀਂ ਕੰਮ ਕਰਨਾ ਇਸ ਲਹਿਰ ਨੂੰ 1.5 ਸਾਲ ਤੱਕ ਚਲਾਓ ਕੁਛ ਨਾ ਕਰੋ ਠੰਡੇ ਠੰਡੇ ਮਗਣ ਦਿਓ ਇਸ ਚੀਜ਼ ਨੂੰ 1.5 ਸਾਲ ਤੱਕ ਮਗਾਓ ਆਪੇ ਪੰਜਾਬ ਦੇ ਲੋਕ ਜਾਗਣਗੇ ਆਪੇ ਪੰਜਾਬ ਦੇ ਲੋਕ ਆਪਣਾ ਭਵਿੱਖ ਤੈਅ ਅਸੀਂ ਨਹੀਂ ਕਹਿਣਾ ਵੀ ਇਹਨੂੰ ਵੋਟ ਪਾਓ ਤੇ ਇਹਨੂੰ ਨਾ ਪਾਓ ਕਿਉਂਕਿ ਸਾਡਾ ਕੋਈ ਮੁੱਦਾ ਨਹੀਂ ਵੋਟ ਵਾਲਾ ਪਰ ਇਸ ਚੀਜ਼ ਨੂੰ ਮਗਦੇ ਰੱਖੋ ਭਾਈ ਸੋਸ਼ਲ ਮੀਡੀਆ 'ਤੇ ਲਹਿਰ ਚੱਲਦੀ ਹੈ ਪਿੱਛੇ ਜੇ ਬਾਈ ਮਿੰਟੂ ਗੁਰਸਰਵੀ ਵਰਗਿਆਂ ਨੇ ਚਲਾਈ ਸੀ ਲਹਿਰ ਉਹ ਕਿਹੜਾ ਕਾਲਾ ਹਫ਼ਤਾ ਬਣਾਇਆ ਸੀ ਉਹ ਕਿੰਨਾ ਚਿਰ ਚੱਲੀ ਹਫ਼ਤੇ ਹੀ ਚੱਲੀ ਇਹ ਲੋਕ ਭੱਜ ਜਾਂਦੇ ਬੈਕ ਹਟ ਜਾਂਦੇ ਖੜਦੇ ਨਹੀਂ ਹੈ ਜੇ ਖੜੇ ਰਹਿਣ ਜਿਵੇਂ ਉਹ ਕਹਿੰਦੇ ਹੁੰਦੇ ਵੀ ਕੋਲਿਆਂ ਦੀ ਧੂਈ ਮਗੀ ਜਾਵੇ ਆਖਰ ਨੂੰ ਤਾਂ ਅੱਗ ਬਣੂਗੀ ਖੜਦੇ ਨਹੀਂ ਆ ਹੁਣ ਤੁਸੀਂ ਦੇਖੋ ਅੱਛਾ ਮੰਨ ਲਓ ਤੁਹਾਡੀ ਲਹਿਰ ਚੱਲੀ ਜਾਂਦੀ ਹੈ ਜੇ ਮੰਨ ਲਓ ਹੋਰ ਕੋਈ ਮੁੱਦਾ ਆ ਗਿਆ ਫਿਰ ਉੱਧਰ ਨੂੰ ਭੱਜ ਜਾਣਗੇ ਇਹਨੂੰ ਸੱਟ ਜਾਣਗੇ ਐਂ ਕਰ ਤੇ ਇਸੇ ਕਰਕੇ ਯਾਰ ਸ਼ਾਰਟ ਮੈਂ ਕਹਿੰਦਾ ਨਾ ਵੀ ਬਹੁਤ ਸ਼ਾਰਟ ਟਾਈਮ ਦੇ ਲਈ ਤੁਸੀਂ ਆਪਣੀ ਯਾਦਾਂ ਰੱਖ ਦਿਓ ਇੱਦਾਂ ਨਹੀਂ ਯਾਰ ਇਹਨੂੰ ਯਾਦਦਾਸ਼ਤ ਨੂੰ ਤਕੜਿਆ ਕਰੋ ਕੋਈ ਵੀ ਸੰਘਰਸ਼ ਹੈ ਨਾ ਥੋੜ੍ਹੇ ਚਿਰ ਦਾ ਨਹੀਂ ਹੁੰਦਾ ਦੂਜੀ ਗੱਲ ਇਹ ਮੈਨੂੰ ਵੀ ਪਤਾ ਕੁਛ ਪਾਉਣ ਦੇ ਲਈ ਕੁਛ ਗਵਾਉਣਾ ਵੀ ਪੈਂਦਾ ਜੇ ਕੁਛ ਪਾਉਣਾ ਚਾਹੁੰਦੇ ਤਾਂ ਕੁਛ ਗਵਾਉਣਾ ਪੈਣਾ ਤਾਂ ਆਪਾਂ ਤਾਂ ਪਹਿਲਾਂ ਹੀ ਤਿਆਰ ਆ ਵੀ ਹਵਾਲਾਤ ਖੋਲ੍ਹੋ ਯਾਰ ਜਿਹੜੀ ਖੋਲ੍ਹਣੀ ਜੇ ਅੱਜ ਹੀ ਜਾ ਕੇ ਬੰਦ ਹੁੰਦੇ ਆ ਕੱਲ੍ਹ ਕਿਹਦੇ ਵੇਖਿਆ ਪਰ ਘੱਟੋ ਘੱਟ ਜੇ ਮੈਨੂੰ ਹਵਾਲਾਤ ਬੰਦ ਕਰਕੇ ਤੁਸੀਂ ਜਨਰਿਕ ਦਵਾਈ ਜਨਰਿਕ ਭਾਅ ਦੇ ਵੇਚਣ ਲਈ ਤਿਆਰ ਹੋ ਮੈਂ ਜੇਲ੍ਹ ਕੱਟਣ ਲਈ ਤਿਆਰ ਹਾਂ ਕਿਉਂ ਜੀ ਹਾਂ ਬਈ ਸਵਾਗਤ ਹੋ ਜੀ ਬਹੁਤ ਵਧੀਆ ਬਹੁਤ ਵਧੀਆ ਬਹੁਤ ਵਧੀਆ ਗੱਲ ਹੈ ਸਵਾਗਤ ਹੋ ਜੀ ਅਸੀਂ ਜੇਲ੍ਹ ਕੱਟ ਲੈਂਦੇ ਆ ਯਾਰ ਦੇਖ ਲਓ ਬਾਈ ਦੀ ਸੋਚ ਦੇਖ ਲਓ ਬਾਈ ਕਹਿੰਦਾ ਮੈਨੂੰ ਜੇਲ੍ਹ ਭੇਜੋ ਪੰਜਾਬ ਦੇ ਲੋਕ ਸੌਖੇ ਕਰ ਦਿਓ ਅੱਜ ਬਾਈ ਪੰਜਾਬ ਲਈ ਖੜਾ ਕਰ ਜਾ ਆਪਾਂ ਨੂੰ ਵੀ ਬਾਈ ਦੇ ਨਾਲ ਖੜਨਾ ਚਾਹੀਦਾ ਠੀਕ ਹੈ ਜੀ ਤਾਂ ਕਰਨੀ ਹੀ ਗੱਲਬਾਤ ਸਰ ਅਸੀਂ ਇੱਕ ਸੈਕਿੰਡ ਇੱਕ ਸੈਕਿੰਡ ਕਰਨੀ ਹੀ ਗੱਲਬਾਤ ਸੋ ਮੈਂ ਧੰਨਵਾਦ ਕਰਦਾ ਜੀ ਪੇਜ ਦੀ ਆਈਡੀ ਜਿਹੜੀ ਆ ਉਹ ਕੀ ਆ ਦੱਸ ਦੇ ਇਹ ਬਲਜਿੰਦਰ ਸਿੰਘ ਜਿੰਦੂ ਦਾ ਜਿਹੜਾ ਰੀਅਲ ਪੇਜ ਬਣ ਚੁੱਕਾ ਤੁਸੀਂ ਦੱਸ ਦਿਓ ਵੀ ਇਹਦੇ ਕਿਹੜੀ ਲਾਈ ਆ ਪ੍ਰੋਫਾਈਲ
ਪ੍ਰੋਫਾਈਲ ਫੋਟੋ ਤੁਹਾਡੀ ਜਿਹੜੀ ਆ ਸਕਿਨ ਪੱਗ ਵਾਲੀ ਜਿਹੜੀ ਤੁਹਾਡੀ ਆਈਡੀ ਤੇ ਲੱਗੀ ਹੋਈ ਆ ਸੇਮ ਉਹੀ ਜਿਹੜੀ ਆ ਪੇਜ ਤੇ ਇਹਦੀ ਕੋਈ ਆਈਡੈਂਟੀਫਿਕੇਸ਼ਨ ਵੱਖਰੀ ਨਹੀਂ ਕਰ ਸਕਦੇ ਇਹਦੀ ਤੁਸੀਂ ਫੇਸਬੁੱਕ ਤੋਂ ਅਸੀਂ ਆਈਡੈਂਟੀਟੀ ਕਿੰਨੇ ਲਾਇਆ ਬਈ ਹੁਣ ਪੇਜ ਨੂੰ ਬਲੂ ਟਿਕ ਹਜੇ ਤਾਂ ਕੱਲ ਰਾਤ ਬਲਜਿੰਦਰ ਸਿੰਘ ਜਿੰਦੂ ਦਾ ਜਿਹੜੀ ਆਈਡੀ ਆ ਨਾ ਉਹ ਤੋਂ ਆਪਾਂ ਸ਼ੇਅਰ ਕਰ ਦਿੰਦੇ ਆ ਪੇਜ ਬਿਲਕੁਲ ਬਿਲਕੁਲ ਉਹਦਾ ਤੋਂ ਸਾਰੇ ਬਲਜਿੰਦਰ ਸਿੰਘ ਜਿੰਦੂ ਜੀ ਦੀ ਆਈਡੀ ਤੋਂ ਬਲਜਿੰਦਰ ਸਿੰਘ ਜਿੰਦੂ ਪੇਜ ਸ਼ੇਅਰ ਕਰ ਦਿੰਦੇ ਆ ਕਿ ਇਹ ਸਾਡਾ ਅਫੀਸ਼ੀਅਲ ਪੇਜ ਹੈ ਤੇ ਫੇਸਬੁੱਕ ਨਾਲ ਗੱਲ ਕਰਕੇ ਅਸੀਂ ਬਾਈ ਜੀ ਦੀ ਆਈਡੈਂਟੀਟੀ ਦੇ ਕੇ ਬਲੂ ਟਿਕ ਜਲਦੀ ਹੀ ਪੇਜ ਦੇ ਉੱਤੇ ਲਗਵਾ ਲਾਂਗੇ ਜਿਹਦੇ ਤੇ ਬਲੂ ਟਿਕ ਆ ਜਾਊਗਾ ਉਹ ਰੀਅਲ ਪੇਜ ਆ ਬਾਕੀ ਕੋਈ ਬਣਾਈ ਜਾਵੇ ਫੇਕ ਸਾਨੂੰ ਸਾਡੀ ਕੋਈ ਗਰੰਟੀ ਨਹੀਂ ਉਹਦੇ ਤੇ ਨਹੀਂ ਮੈਂ ਨਾ ਜਿਹੜੇ ਵੀਰ ਅੱਜ ਪ੍ਰਚਾਰ ਕਰ ਰਹੇ ਆ ਮੈਂ ਫਿਰ ਕਹਿੰਦਾ ਮੇਰਾ ਕਿਸੇ ਨਾਲ ਕੋਈ ਲਾਗਦਾਰ ਨਹੀਂ ਪਰ ਵੀਰ ਇਹ ਨਾ ਹੋਵੇ ਕਿ ਤੁਸੀਂ ਨਾ ਵਰਤ ਕੇ ਗਲਤ ਕੰਮ ਕਰੋ ਯਾਰ ਦੇਖੋ ਸਾਨੂੰ ਛੱਡੋ ਸਾਨੂੰ ਕੋਈ ਮਾੜਾ ਕਹਿ ਦੇ ਮੈਨੂੰ ਲੱਖ ਕਹਿੰਦੇ ਪਰਵਾਹ ਨਹੀਂ ਯਾਰ ਜੇ ਲਹਿਰ ਮਰ ਗਈ ਨਾ ਪੰਜਾਬ ਫਿਰ ਮਰ ਜੂਗੀ ਇੱਕ ਸਾਡੀਆਂ ਪੋਸਟਾਂ ਪਾਉਣਾ ਨਾ ਸਾਰੇ ਜਣੇ ਆਪ ਪੋਸਟ ਪਾਓ ਇੱਕ ਮੁਹਿੰਮ ਚਲਾਈ ਹੈ ਆਪਾਂ ਪੂਰੇ ਪੰਜਾਬ ਦੇ ਵਿੱਚ ਅੱਜ ਦੀ ਇੱਕ ਪੋਸਟ ਵੀਰ ਜੀ ਅਸੀਂ ਨਵਾਂ ਸ਼ਹਿਰ ਤੋਂ ਆਏ ਤੁਹਾਨੂੰ ਸਪੈਸ਼ਲ ਮਿਲਣ ਜੀ ਇਸੇ ਕੰਮ ਨੂੰ ਆਏ ਜੀ ਤੇ ਇੱਕ ਬਾਈ ਜੀ ਹੋਰ ਬੇਨਤੀ ਆ ਵੀ ਉਹੀ ਨਾ ਹੁਣ ਕਹੀ ਜਾਓ ਵੀ ਬਾਈ ਦੀਆਂ ਉਹਦੇ ਨਾਲ ਫੁੱਟ ਮਾ ਉਹ ਪਾਰਟੀ ਨਾਲ ਇਹ ਕੰਮ ਛੱਡ ਦਿਓ ਜੇ ਕੋਈ ਚੰਗਾ ਕੰਮ ਕਰਦਾ ਉਹਦੇ ਨਾਲ ਖੜ ਜਾ ਕਰੋ ਐਵੇਂ ਹੀ ਲੱਤਾਂ ਨਾਲ ਖਿੱਚੀ ਜਾਇਆ ਕਰੋ ਇਹਦਾ ਜਵਾਬ ਨਾ ਇਹਦਾ ਜਵਾਬ ਬਹੁਤ ਵਧੀਆ ਮੰਨੇ ਵੀਰ ਨੇ ਨਾ ਬਹੁਤ ਵਧੀਆ ਜਵਾਬ ਦਿੱਤਾ ਉਹਨੂੰ ਸਵਾਲ ਕੀਤਾ ਜੀ ਇਹਦੀ ਸੁਖਬੀਰ ਸਿੰਘ ਬਾਦਲ ਨਾਲ ਫੋਟੋ ਕਹਿੰਦਾ ਫਿਰ ਕੀ ਹੋਗਾ ਸੁਖਬੀਰ ਸਿੰਘ ਬਾਦਲ ਨਾਲ ਫੋਟੋ ਕੋਈ ਡਾਕੂ ਮੰਗਲ ਸਿੰਘ ਹੀ ਆ ਯਾਰ ਪੰਜਾਬ ਦਾ ਉਪ ਮੁੱਖ ਮੰਤਰੀ ਸਾਡਾ ਫਰਜ਼ ਬਣਦਾ ਵੀ ਤਾਂ ਦੋਨਾਂ ਨੂੰ ਜੇ ਸਾਨੂੰ ਇੱਕ ਮਿੰਟ ਤੁਹਾਨੂੰ ਐਥਨਿਕ ਤੇ ਜਿਹੜਾ ਉਲਝਾਇਆ ਜਾ ਰਿਹਾ ਨਾ ਅਸੀਂ ਉਹ ਮੁੱਦਾ ਚੱਕਣਾ ਕਿਉਂਕਿ ਜਨੈਰਿਕ ਤੇ ਐਥੀਕਲ ਪਹਿਲੀ ਗੱਲ ਕੋਈ ਮੁੱਦਾ ਨਹੀਂ ਹੈ ਜੀ ਜਿਹੜੀ ਐਥੀਕਲ ਦਵਾਈ ਹੁੰਦੀ ਹੈ ਜਿਵੇਂ 10 ਸਾਲ ਬਾਅਦ ਉੱਥੇ ਆ ਜਾਂਦੀ ਹੈ ਮੈਂ ਲੁਧਿਆਣਾ ਪੋਸਟ ਮੇਰਾ ਚੈਨਲ ਹੈਗਾ ਭਾਜੀ ਤੇ ਉਹ ਗੱਲਾਂ ਮੈਂ ਕਰਾਂਗਾ ਤੁਹਾਡੇ ਨੂੰ ਸਵਾਲ ਪੁੱਛ ਕੇ ਹੀ ਦੁਨੀਆ ਦੇ ਸਾਰਾ ਕੁਝ ਕਲੀਅਰ ਹੋ ਜਾਏਗਾ ਮੈਂ ਤੁਹਾਡਾ 10 ਮਿੰਟ ਦਾ ਸੋ ਮੈਂ ਧੰਨਵਾਦੀ ਆ ਵੀਰ ਰੰਧਾਵੇ ਦਾ ਵੀਰ ਸਾਹਿਬ ਨੂੰ ਧਾਲੀਵਾਲ ਦਾ ਧੰਨਵਾਦ ਆ ਜੀ ਮੇਰਾ ਨਹੀਂ ਔਰ ਮੈਂ ਸ਼ੁਕਰ ਮਨਾਉਣਾ ਗੁਰੂ ਰਾਮਦਾਸ ਪਾਤਸ਼ਾਹ ਦਾ ਜੀ ਨੇ ਇਹ ਦਿਨ ਦਿਖਾਇਆ ਕਿ ਅਸੀਂ ਸਾਰੇ ਭਰਾ ਇਕੱਠੇ ਆ ਤਕੜੇ ਹੋ ਜਾਓ ਪੰਜਾਬੀਓ ਗੁਰੂ ਰਾਮਦਾਸ ਕਿਰਪਾ ਕਰੇ ਇਸ ਲੜਾਈ ਨੂੰ ਅੰਜਾਮ ਤੱਕ ਲੈ ਕੇ ਪਹੁੰਚਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਮੇਰੇ ਰੱਬ ਤੇ ਲੈ ਲੈ ਦੱਸ ਇਹ ਲਾਈਵ ਕਰ ਦੋ ਸਾਰਾ ਕੋ ਵੀਰ ਆਪੇ ਬੋਲ ਦੂਗਾ ਬੋਲਣਾ ਹੀ ਬੋਲ ਦੇਖ ਮੈਂ ਇਹੀ ਪੇਜ ਆ ਜਿਹੜਾ ਅੱਜ ਲਾਈਵ ਹੋ ਰਿਹਾ ਕਿਸੇ ਦਾ ਇਹ ਰੂ ਸਹੀ ਆ ਕਰ ਦਿਓ ਸਾਰੇ ਸਟਾਰਟ ਕਰ ਦਿਓ ਇੱਧਰ ਰੱਖਣਾ ਮੈਂ ਕਹਿੰਦਾ ਸਿੱਧਾ ਜਾ ਮੇਰਾ ਆਪ ਨਹੀਂ ਸਰ ਨਹੀਂ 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 ਰਹਿ ਬਾਜੀ ਚੱਲ ਚੱਲ ਪਿਆ ਬਾਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਅੱਜ ਪਹੁੰਚੇ ਆ ਬਾਈ ਬਲਜਿੰਦਰ ਸਿੰਘ ਜਿੰਦੂ ਕੋਲੇ ਲੁਧਿਆਣੇ ਤੇ ਤੁਹਾਨੂੰ ਪਤਾ ਹੀ ਆ ਪਿਛਲੇ ਦਿਨਾਂ ਤੋਂ ਜਿਹੜਾ ਰੌਲਾ ਪੈ ਰਿਹਾ ਹੈਗਾ ਇਹ ਮੈਡੀਕਲ ਮਾਫੀਆ ਜਿਹੜਾ ਹਾਵੀ ਹੋ ਗਿਆ ਪੰਜਾਬ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਇਹਨਾਂ ਨੇ ਬਹੁਤ ਭੈੜੀ ਲੁੱਟ ਕਸੁੱਟ ਮਚਾਈ ਵੀ ਆ ਜੇ ਬਾਈ ਨਾ ਬੋਲਦਾ ਇਹਨੇ ਐਂ ਕੰਮ ਚੱਲੀ ਜਾਣਾ ਸੀ ਪਰ ਹੁਣ ਸਾਰੇ ਪੰਜਾਬ ਨੂੰ ਅਪੀਲ ਇਹ ਕਰਦੇ ਹਾਂ ਕਿ ਬਾਈ ਨਾਲ ਇਕੱਲਾ ਇਕੱਲਾ ਜਿਹੜਾ ਫੇਮਸ ਬੰਦਾ ਬਾਈ ਨਾਲ ਉਹ ਵੀ ਖੜੋ ਤੇ ਪੰਜਾਬ ਵੀ ਸਾਰਾ ਖੜੇ ਜੇ ਕਹੋ ਨਾ ਬਾਈ ਇਕੱਲਾ ਬਾਈ ਜਿੰਦੂ ਹੀ ਤੁਹਾਨੂੰ ਸਾਰਾ ਕੁਛ ਐਂ ਪਰੋਸ ਕੇ ਦੇ ਦੂ ਰੋਟੀ ਇਹ ਗੱਲ ਨਹੀਂ ਚੱਲਣੀ ਜੇ ਬਾਈ ਤੇ ਕੋਈ ਆਫਤ ਆਉਂਦੀ ਆ ਜਿਵੇਂ ਬਾਈ ਕਹਿੰਦਾ ਹੁਣ ਮੋਦੀਖਾਨਾ ਬੰਦ ਕਰਨ ਨੂੰ ਫਿਰਦੇ ਆ ਜਾਂ ਪਰਚਾ ਪਾਉਣ ਨੂੰ ਫਿਰਦੇ ਆ ਤੇ ਉਦੋਂ ਬਾਈ ਨੇ ਫਿਰ ਕੁਛ ਨਹੀਂ ਕਰ ਸਕਦਾ ਸਾਰਾ ਪੰਜਾਬ ਬਾਈ ਦੇ ਨਾਲ ਖੜੋ ਤੇ ਇਹ ਤੁਹਾਨੂੰ ਬੇਨਤੀਆਂ ਕਰਦਾ ਵੀ ਤਾਂ ਮੈਂ ਪਹੁੰਚਿਆ ਬਾਈ ਦੀ ਸਪੋਰਟ ਕਰਨ ਦਿਲੋਂ ਪਹੁੰਚਾਂਗਾ ਭਰਾਵੋ ਅੱਜ ਕੱਲ੍ਹ ਲੋਕਾਂ ਦਾ ਸਿਸਟਮ ਇਹ ਹੋਇਆ ਪਿਆ ਜਿਵੇਂ ਹੁਣ ਮੈਂ ਕਹਿ ਦਿਆਂ ਬਈ ਜਿਹੜਾ ਮੋਦੀਖਾਨਾ ਬੰਦ ਕਰੂਗਾ ਮੈਂ ਤਾਂ ਦਬੜੀ ਖਾਨਾ ਦਿਖਾਉਂ ਜਿਹੜਾ ਜਿੰਦੂ ਬਾਈ ਨੂੰ ਹੱਥ ਲਾਊ ਮੈਂ ਤਾਂ ਐਂ ਕਰ ਦੂੰ ਜਾ ਕਰ ਦੂੰ ਪਰ ਮੌਕੇ ਤੇ ਐਂ ਨਹੀਂ ਪਤਾ ਮੈਂ ਵੀ ਭਾਜਾ ਠੀਕ ਹੈ ਅੱਜ ਕੱਲ੍ਹ ਲੋਕਾਂ ਦੀਆਂ ਮਾਨਕ ਸਦਾ ਬਾਈ ਜੇ ਹੁਣ ਬਾਈ ਨੇ ਇਹ ਕੰਮ ਕਰਤਾ ਹੁਣ ਵਿੱਚ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਾਂਗਾ ਇਹ ਲੋਕ ਨਾ ਸ਼ੁਰੂ ਤੋਂ ਬੰਦੇ ਦੀਆਂ ਲੱਤਾਂ ਖਿੱਚਦੇ ਜ਼ਿਆਦਾਤਰ ਫੇਸਬੁੱਕ ਦੇ ਵਿਦਵਾਨ ਇੰਨੇ ਉੱਠ ਖੜੇ ਉਹਨਾਂ ਨੇ ਬਹੁਤ ਜ਼ਿਆਦਾ ਗੰਦ ਪਾ ਰਿਹਾ ਬਾਈ ਦੀਆਂ ਫੋਟੋਆਂ ਵਾਇਰਲ ਕਰੀ ਜਾਂਦੇ ਆ ਵੀ ਲੀਡਰਾਂ ਦਾ ਫੋਟੋਆਂ ਯਾਰ ਖਿਚਾਈ ਜਾਣਦੇ ਕਿਹਦੇ ਨਾਲ ਮਰਜ਼ੀ ਫੋਟੋਆਂ ਹੁਣ ਪਹਿਲਾਂ ਦੀਆਂ ਫੋਟੋਆਂ ਪਰ ਅੱਜ ਦੇਖੋ ਬਾਈ ਕੀ ਕਰ ਰਿਹਾ ਹੈਗਾ ਫੋਟੋਆਂ ਵਿੱਚ ਹੀ ਚੱਲੀ ਜਾਂਦੇ ਆ ਉਹ ਭਰਾਵੋ ਕਿਸੇ ਨੂੰ ਤਾਂ ਕੰਮ ਚੰਗਾ ਕਰ ਲੈਣ ਦੇ ਪਹਿਲਾਂ ਤੁਸੀਂ ਅਗਲੇ ਦਾ ਨੈਗੇਟਿਵ ਪੁਆਇੰਟ ਫੜ ਲੈਂਦੇ ਹੋ ਮੈਂ ਆ ਜੇ ਮੈਂ ਚੰਗਾ ਕੰਮ ਕਰਦਾ ਪਹਿਲਾਂ ਮੇਰਾ ਘਰ ਲਾ ਪਿਛਲਾ ਸਮਾਨ ਉਹ ਕੱਢਣਗੇ ਐਂ ਨਹੀਂ ਦੇਖਦੇ ਬੰਦਾ ਅੱਜ ਕੀ ਕਰ ਰਿਹਾ ਪਹਿਲਾਂ ਠੀਕ ਆ ਜੋ ਕੁਛ ਬਾਈ ਦੀਆਂ ਫੋਟੋਆਂ ਯਾਰ ਉਹ ਗੱਲਾਂ ਨੂੰ ਤੁਸੀਂ ਛੱਡੋ ਅੱਜ ਬਾਈ ਕੀ ਕਰ ਰਿਹਾ ਹੈਗਾ ਬਾਈ ਦੀ ਅੱਜ ਕੀ ਸੋਚ ਆ ਜੇ ਬਾਈ ਅੱਜ ਮੈਡੀਕਲ ਮਾਫੀਆ ਨੂੰ ਨਾ ਹੱਥ ਪਾਉਂਦਾ ਨਾ ਤੁਹਾਨੂੰ ਪਤਾ ਸੀ ਵੀ ਤੁਹਾਡੀ ਸਾਰੀ ਉਮਰ ਐਂ ਲੁੱਟ ਹੋਈ ਜਾਣੀ ਸੀਗੀ ਉਹ ਜਿਵੇਂ ਉਹ ਰਾਜੇ ਵਾਲੀ ਕਹਾਣੀ ਸੁਣਾਉਂਦੇ ਹੁੰਦੇ ਆ ਵੀ ਆਪਾਂ ਨੂੰ ਤਾਂ ਇਹਨਾਂ ਨੇ ਗਧੇ ਬਣਾ ਲਿਆ ਲੀਡਰਾਂ ਨੇ ਬਹੁਤ ਜ਼ਿਆਦਾ ਧੱਕਾ ਕਰ ਰਿਹਾ ਆਪਣੇ ਨਾਲ ਇੱਕ ਤਾਂ ਐਜੂਕੇਸ਼ਨ ਲੁੱਟ ਇੱਕ ਮੈਡੀਕਲ ਲੁੱਟ ਇਹਨਾਂ ਨੇ ਤਾਂ ਜਮੀ ਮਾਰਤੇ ਅੱਜ ਆ ਕੋਰਟ ਦਾ ਫੈਸਲਾ ਆ ਗਿਆ ਕਹਿੰਦੇ ਵੀ ਲੋਕਡਾਊਨ 'ਚ ਸਕੂਲ ਬੰਦ ਸੀ ਫੁੱਲ ਫੀਸਾਂ ਦਿਓ ਕਿਉਂ ਯਾਰ ਕਮਾਲ ਆ ਜੇ ਹੁਣ ਮੈਂ ਸਾਲਟ 200 ਦੀ ਲਊਂਗਾ ਤਾਂ ਫੇਰ ਹੀ 200 ਦੇਊਂਗਾ ਤੁਹਾਨੂੰ ਯਾਰ ਬੰਦ ਪਏ ਸਕੂਲਾਂ ਤੋਂ ਅਸੀਂ ਫੀਸਾਂ ਦੇ ਦਈਏ ਇੰਨਾ ਯਾਰ ਧੱਕਾ
फिर कहते यार मुंडे कनेडा अमरीका इंग्लैंड भजदे आ। मैं लीडर सवाल करना चाहना भी भरावो जे तुसी आई लुट मार आए धक्का करिए कोई प्रशासन ना दी चीज ना रही लोग इतों भज रहे तुसी लैक्चर कीते दोगे नशे ना मुंडे मार रहे आ। तुसी फिर तो जाके ऐ करो भी बोर्डां थले खड़ के उत्थे कंधां नाल लैक्चर दियो पिंडां दा कोई मुंडा रहणी नहीं इन्नी बुरी हालत करती। बाकी भाई जिंदू दी मैं पूरी दिलों सपोर्ट करदा बाई दे नाल खड़ा अद्धी रात फोन मारे आऊँगा तो बाई दा मोदी खाना आपां बंद नहीं होण देना। तो एक कुछ गल्लां भाई होर कहना गा अजकल ना हूँ अज मैं देखा फेसबुक तो हरेक ही लिखी जाता भाई मैं भी मोदी खाना ना रखता मैं भी रखता वो गल ना हो भी मेरे वर्ग मेडिकल से नशा बेची ना उत्ते मोदी खाना लिख दे। ये बाई नूं मैं कहना चाहना भी बाई इंटरव्यू चाहता दस भी तुसी केड़े हिसाब नाल पंजाब च मोदी खाना खिलाओगे किवें थोड़ा सिस्टम चलू बाई सारियां इस बाद गल्लां बातें करो। ਧੰਨਵਾਦ ਕਰਦਾ ਜੀ ਮੈਂ ਜਿਹਨੇ ਬਿਲਕੁਲ ਗੱਲ ਨਾਮ ਪੂਰਾ ਕੀਤਾ ਜਗਦੀਪ ਰੰਧਾਵਾ ਜੀ ਇਹ ਮੇਰਾ ਵੀਰ ਜਗਦੀਪ ਰੰਧਾਵਾ ਜਦੋਂ ਕਦੇ ਘਰੇ ਬੈਠ ਕੇ ਇਹਨੂੰ ਸੁਣਦੇ ਹੁੰਦੇ ਸੀ ਮੈਂ ਵੀ ਬਹੁਤ ਸੁਣਿਆ ਅਤੇ ਮੇਰੇ ਮਨ 'ਚ ਆਉਂਦਾ ਹੁੰਦਾ ਸੀ ਯਾਰ ਇਕੱਲਾ ਹੀ ਲੱਗਿਆ ਹੋਇਆ ਸੱਚੀ ਗੱਲ ਕਰਦਾ ਹੈ ਬਿਲਕੁਲ ਕਲੀਅਰ ਕਰਦਾ ਹੈ। ਸੋ ਅੱਜ ਮਨ ਨੂੰ ਖੁਸ਼ੀ ਹੈ ਵੀ ਜਦੋਂ ਇੱਕ ਲਹਿਰ ਗੁਰੂ ਰਾਮਦਾਸ ਪਾਤਸ਼ਾਹ ਨੇ ਬਣਾਈ ਹੈ ਉਹਦੇ ਵਿੱਚ ਜਗਦੀਪ ਰੰਧਾਵੇ ਵਰਗੇ ਪ੍ਰਭਜੋਤ ਜੋਤੀ ਵਰਗੇ ਵੀਰ ਨਾਲ ਖੜ੍ਹੇ ਹੈ ਅਤੇ ਸਿੱਖ ਵੈਲਫੇਅਰ ਕੌਂਸਲ ਦੀ ਉਹ ਟੀਮ ਜਿਹਦੇ ਬਲ ਬੂਤੇ 'ਤੇ ਅੱਜ ਇਹ ਦਿਨ ਦੇਖਣ ਨੂੰ ਮਿਲਿਆ। ਸਾਰੀ ਟੀਮ ਭਾਵੇਂ ਵਰਿੰਦਰਜੀਤ ਪ੍ਰਿੰਸ ਆ ਭਾਵੇਂ ਤਰਨਜੋਤ ਹੈ ਹੋਰ ਵੀ ਵੀਰ ਜਿਨ੍ਹਾਂ ਦੇ ਮੈਂ ਨਾਂ ਨਹੀਂ ਲੈਂਦਾ ਸਾਰਿਆਂ ਦੇ ਬਲ ਬੂਤੇ 'ਤੇ ਅੱਜ ਇਹ ਦਿਨ ਆਇਆ। ਮੈਂ ਇੱਕ ਗੱਲ ਕਹਿੰਦਾ ਗੁਰੂ ਨਾਨਕ ਮੋਦੀ ਖਾਨਾ ਇਹ ਸਵਾਲ ਦੁਕਾਨ ਦਾ ਨਹੀਂ ਇੱਥੇ ਮਸਲਾ ਸੋਚ ਦਾ ਹੈ। ਸੋਚ ਗੁਰੂ ਨਾਨਕ ਸਾਹਿਬ ਦੀ ਹੈ ਤੇਰਾ ਤੇਰਾ ਤੋਲਣ ਦੀ ਸੋਚ ਜ਼ੁਲਮ ਅਤੇ ਝੂਠ ਨਾਲ ਲੜਨ ਦੀ ਹੈ। ਅਸੀਂ ਚਾਹੁੰਦੇ ਕੀ ਹਾਂ ਸਾਡੀ ਮੰਗ ਕੀ ਹੈ ਵੀ ਜਿਹੜਾ ਹੁਣ ਇਹ ਦਵਾਈਆਂ ਦੀ ਗੱਲ ਚੱਲੀ ਹੈ ਵੀ ਦਵਾਈਆਂ 'ਚ ਲੁੱਟ ਖਸੁੱਟ ਹੈ ਯਾਰ ਇਹ ਬੰਦ ਕਰ ਦਿਓ। ਹੁਣ ਜਦੋਂ ਅਸੀਂ ਤਿੰਨ ਜਾਂ ਚਾਰ ਚੀਜ਼ਾਂ ਉਦਾਹਰਣ ਦੇ ਤੌਰ 'ਤੇ ਵੀਡੀਓ 'ਚ ਦਿਖਾਈਆਂ ਤੁਸੀਂ ਸਾਰਿਆਂ ਉਹਨੂੰ ਪਿਆਰ ਕੀਤਾ ਧੰਨਵਾਦ ਹੈ ਸਾਰਿਆਂ ਦਾ। ਹੁਣ ਉਹ ਚੀਜ਼ਾਂ ਪ੍ਰੋਡਕਟ ਤਾਂ ਮੇਰੇ ਕੋਲ 640 ਨੇ ਹੁਣ ਇਹ ਚਾਹੁੰਦੇ ਆ ਵੀ ਸਾਰੇ ਪ੍ਰੋਡਕਟ ਦਿਖਾਉਂਦਾ ਮੈਂ ਸਾਰੇ ਹੀ ਵਿਖਾ ਦਿੰਦਾ ਚਿੰਤਾ ਨਾ ਕਰਨ ਸਾਰੇ ਪ੍ਰੋਡਕਟ ਇਕੱਲਾ ਇਕੱਲਾ ਸੋਸ਼ਲ ਮੀਡੀਏ 'ਤੇ ਉਹਦਾ ਪ੍ਰਿੰਟ ਰੇਟ ਉਹਦਾ ਪਰਚੇਜ਼ ਰੇਟ ਵਾਇਰਲ ਕਰਾਂਗਾ ਅਤੇ ਤੁਹਾਨੂੰ ਬੇਨਤੀ ਆ ਤੁਸੀਂ ਵੀ ਵਾਇਰਲ ਕਰਿਆ ਜੀ ਇਹਨਾਂ ਦੇ ਮਨ ਦੇ ਚਾਅ ਇਹ ਵੀ ਪੂਰੇ ਕਰ ਦਿਆਂਗੇ। ਦੂਸਰੀ ਗੱਲ ਇਹ ਵੇ ਵੀ ਵਾਰ ਵਾਰ ਕਹਿੰਦੇ ਆ ਵੀ ਅਸੀਂ ਇਹ ਕੰਮ ਕਰਨ ਨਹੀਂ ਦੇਣਾ ਸੋ ਉਹਨਾਂ ਨੇ ਅੱਜ ਇੱਕ ਚਾਲ ਚੱਲੀ ਹੈ ਵੀ ਸਾਡੀ ਦਵਾਈ ਜਿਹੜੀ ਕਿ ਲੁਧਿਆਣਾ ਹੋਲਸੇਲ ਮਾਰਕੀਟ ਤੋਂ ਆਉਂਦੀ ਸੀ ਟੋਟਲੀ ਬੰਦ ਕਰਤੀ। ਸਾਡਾ ਨੌਜਵਾਨ ਦਵਾਈ ਲੈਣ ਗਿਆ ਗੁਰਸਿੱਖ ਬੰਦਾ ਉਹਦੇ ਨਾਲ ਧੱਕਾ ਕਰਕੇ ਉਹਨਾਂ ਨੇ ਉੱਥੋਂ ਮੋੜਤਾ ਹੈ ਅਤੇ ਜਿਹੜਾ ਉਹਨੂੰ ਮੈਂ ਪੁੱਛਿਆ ਵੀ ਤੇਰੇ ਨਾਲ ਹਾਥਾਪਾਈ ਤਾਂ ਨਹੀਂ ਕੀਤੀ ਉਹ ਕਹਿੰਦਾ ਨਹੀਂ ਪਰ ਮੈਨੂੰ ਅਬਿਊਜ਼ ਕੀਤਾ ਹੈ ਅਤੇ ਉਹ ਕਹਿੰਦਾ ਵੀ ਤੁਹਾਨੂੰ ਦੁਕਾਨ ਜਿਹੜੀ ਚੱਲ ਰਹੀ ਹੈ ਇਹ ਵੀ ਬੰਦ ਕਰਾਉਣੀ। ਸੋ ਚਲੋ ਇਹ ਚੀਜ਼ਾਂ ਸਾਡੇ ਨਾਲ ਹੋਣੀਆਂ ਸੀ। ਗੱਲ ਇਹ ਵੀ ਜਦੋਂ ਬੰਦਾ ਸੱਚ ਦੀ ਗੱਲ ਕਰੇਗਾ ਨਾ ਤਾਂ ਉਹਦੇ ਨਾਲ ਇਹ ਮੁਸ਼ਕਲਾਂ ਆਉਣੀਆਂ ਹੀ ਹੁੰਦੀਆਂ ਨੇ। ਹੁਣ ਇੱਥੇ ਗੱਲ ਪਤਾ ਕੀ ਹੈ ਲਹਿਰ ਬਣ ਗਈ ਲੜਾਈ ਸ਼ੁਰੂ ਹੋ ਗਈ ਪਰ ਸਵਾਲ ਇੱਥੇ ਨਵਾਂ ਇਹ ਆ ਗਿਆ ਵੀ ਕਿੰਨਾ ਚਿਰ। ਹਾਂ ਬਾਈ ਇਹ ਤਾਂ ਨਾ ਪਹਿਲੀ ਗੱਲ ਇਹੀ ਮੈਂ ਦੁਬਾਰੇ ਫਿਰ ਬੋਲਣਾ ਚਾਹੁੰਦਾ ਬਾਈ ਲੱਖਾ ਸਨਾਣਾ ਸਾਡੇ ਨਾਲ ਅਸੀਂ ਉੱਧਰ ਜਾ ਕੇ ਨਾ ਜਿੰਦਾ ਲਾਤਾ ਸਾਹਨੇ ਵਾਲੇ ਸਕੂਲ 'ਚ ਉੱਥੇ ਮੈਡਮ ਧੱਕਾ ਕਰ ਰਹੀ ਸੀ ਜਵਾਕਾਂ ਨਾਲ ਉੱਥੇ ਜਦੋਂ ਅਸੀਂ ਜਾ ਕੇ ਜਿੰਦਾ ਲਾਤਾ ਸਾਡੇ ਨਾਲ 5-7 ਦਿਨ ਲੋਕ ਤਾਂ ਪੂਰੇ ਚੱਲੇ ਨਾਲ ਵੀ ਸਾਡੇ ਬੱਚਿਆਂ ਦਾ ਭਵਿੱਖ ਆਏ ਆ ਜਾ ਮੈਡਮ ਨੂੰ ਆਪਾਂ ਇੱਥੇ ਡੱਕਰਨਾ ਇਹ ਤਾਂ ਭ੍ਰਿਸ਼ਟ ਆ। ਇਸ ਤੋਂ ਬਾਅਦ 20-25 ਦਿਨਾਂ ਬਾਅਦ ਸਾਡੇ 'ਤੇ ਕਰਤਾ ਪਰਚਾ ਆਪ ਉਹ ਲੋਕ ਉੱਡ ਗਏ। ਅਸੀਂ ਹਜੇ ਵੀ ਸਰਦੂਲਗੜ੍ਹ ਤਰੀਕਾਂ ਭੁਗਤੀ ਜਾਂਦੇ 1.5 ਸਾਲ ਹੋ ਗਏ ਲੋਕ ਘਰੇ ਆਪਦੇ ਭੱਜ ਕੇ ਕਹਿੰਦੇ ਸਾਡੇ ਤਾਂ ਬੱਚਿਆਂ ਦਾ ਤਾਂ ਲੱਖੇ ਵਰਗੇ ਸਾਲ ਖਰਾਬ ਕਰਨ ਆਏ ਸੀ ਐਵੇਂ ਆ ਕੇ 100 ਕਿਲੋਮੀਟਰ ਵੱਧ ਚੱਲ ਕੇ ਅੱਜ ਫਿਰ ਉਹਨਾਂ ਦੇ ਬੱਚੇ ਉੱਥੇ ਪੜ੍ਹੀ ਜਾਂਦੇ ਆ। ਇਹੀ ਗੱਲ ਬਾਈ ਤੁਹਾਨੂੰ ਕਹਿਣਾ ਵੀ ਇਹ ਲੋਕ ਇਹੋ ਜਿਹੇ ਆ ਵੀ ਪਹਿਲੀ ਗੱਲ ਤਾਂ ਇਹਨਾਂ ਨੂੰ ਪਰਮਾਤਮਾ ਇਹਨਾਂ ਦੀ ਮੱਤ ਸਹੀ ਰੱਖੇ ਵੀ ਇਹਨਾਂ ਦਾ ਇਹ ਨਹੀਂ ਪਤਾ ਵੀ ਬਾਈ ਇਕੱਲਾ ਜਿੰਦੂ ਰਹਿ ਜੇ ਬਾਕੀ ਸਾਰੇ ਭੱਜਣ ਇਕੱਲੀਆਂ ਬਸ ਹੁਣੀ ਚੀਕਾਂ ਵਾਲੇ ਹੋਣ। ਮੈਂ ਤਾਂ ਇਹ ਲੋਕਾਂ ਨੂੰ ਕਹਿਣਾ ਵੀ ਜੇ ਹੁਣ ਬਾਈ ਨੇ ਐਡੀ ਲਹਿਰ ਚਲਾਈ ਤਾਂ ਬਾਈ ਦੇ ਨਾਲ ਖੜੋ ਯਾਰ। ਇਹ ਜੇ ਲਹਿਰ ਹੁਣ ਬੰਦ ਹੋ ਗਈ ਇਸ ਤੋਂ ਬਾਅਦ ਮੈਡੀਕਲ ਦੇ ਵਿਰੁੱਧ ਕੋਈ ਨਹੀਂ ਬੋਲਣ ਵਾਲਾ ਰਹਿਣਾ ਕਿਉਂਕਿ ਲੋਕ ਹੰਭ ਜਾਂਦੇ ਯਾਰ ਅਗਲਾ ਕਹਿੰਦਾ ਜਦੋਂ ਉਦੋਂ ਨਹੀਂ ਕੁਛ ਬਣਿਆ ਹੁਣ ਕੀ ਬਣਨਾ ਫਿਰ ਲੋਕ ਹੰਭ ਕੇ ਬਹਿ ਜਾਂਦੇ ਘਰੇ। ਇੱਕ ਨਾ ਹਰ ਚੀਜ਼ ਦੇ ਵਿੱਚੋਂ ਜਦੋਂ ਇੱਕ ਪੋਜ਼ਿਟਿਵਿਟੀ ਨਿਕਲਦੀ ਆ ਨਾਲ ਨੈਗੇਟਿਵਿਟੀ ਨਿਕਲਦੀ ਆ। ਹੁਣ ਅੱਜ ਮੀਡੀਆ ਆਪਣੀ ਗੱਲ ਨੂੰ ਮੈਂ ਨਹੀਂ ਕਹਿੰਦਾ ਮੇਰੀ ਗੱਲ ਨੂੰ ਸਾਡੇ ਸਾਰਿਆਂ ਦਾ ਸਾਂਝਾ ਮੁੱਦਾ ਹੈ। ਹੁਣ ਇਹ ਵੀਰ ਅਕਾਲੀ ਦਲ ਤੋਂ ਹੈ ਹੁਣ ਕਈ ਕਹਿਣਗੇ ਯਾਰ ਇਹ ਅਕਾਲੀ ਦਲ ਦੀ ਪ੍ਰਮੋਸ਼ਨ ਹੈ। ਮੈਂ ਇਹ ਨਹੀਂ ਪੁੱਛਦਾ ਤੁਸੀਂ ਇੱਥੇ ਅਕਾਲੀ ਦਲ ਕਰਕੇ ਆਏ ਜੇ ਵੀਰ। ਦੇਖੋ ਜੀ ਮੈਂ ਤਾਂ ਤੁਹਾਡੇ ਕੰਮ ਕਰਕੇ ਆਇਆ ਜੀ ਲੋਕਾਂ ਦੀ ਭਲਾਈ ਹੋ ਰਹੀ ਉਹਦੇ ਕਰਕੇ ਆਇਆ। ਸੋ ਮੈਂ ਇੱਥੇ ਗੱਲ ਕਿਹੜੀ ਕਹਿਣੀ ਚਾਹੁੰਦਾ ਵੀ ਇਹ ਸਾਡਾ ਯਾਰ ਭਾਈਚਾਰਾ ਕੋਈ ਕਿਸੇ ਪਾਰਟੀ ਨਾਲ ਜੁੜਿਆ ਪਰ ਇਹ ਤਾਂ ਨਹੀਂ ਵੀ ਅਸੀਂ ਪੋਲੀਟੀਕਲ ਬੰਦਾ ਸੋਸ਼ਲ ਕੰਮ ਕਰ ਨਹੀਂ ਸਕਦਾ ਪਹਿਲਾਂ ਤਾਂ ਇਹੀ ਸਵਾਲ ਪੁੱਛਿਆ ਪੋਲੀਟੀਕਲ ਕਰ ਸਕਦਾ ਸੋਸ਼ਲ ਕੰਮ ਨਹੀਂ ਕਰ ਸਕਦਾ ਜੀ। ਹੁਣ ਜੇ ਅਸੀਂ ਪੋਲੀਟੀਕਲ ਮੰਨ ਲਓ ਵੀਰ ਸਾਡਾ ਇੱਕ ਅਹੁਦੇਦਾਰ ਆ ਸਾਨੂੰ ਖੁਸ਼ੀ ਆ ਯਾਰ ਸਾਡਾ ਭਰਾ ਚੰਗੇ ਅਹੁਦੇ 'ਤੇ ਰਹਿ ਕੇ ਲੋਕਾਂ ਦੀ ਸੇਵਾ ਕਰ ਰਿਹਾ
ਸੋ ਨੈਗੇਟਿਵ ਨੈਗੇਟਿਵਿਟੀ ਤੇ ਪੋਜ਼ਿਟਿਵਿਟੀ ਦੀ ਗੱਲ ਮੈਂ ਕਰਦਾ। ਹੁਣ ਗੱਲ ਕੀ ਹੈ ਵੀ ਜਦੋਂ ਇੱਕ ਪੋਜ਼ਿਟਿਵਿਟੀ ਨਿਕਲੀ ਲੋਕਾਂ 'ਚ ਅਵੇਅਰਨੈਸ ਆ ਗਈ, ਜਦੋਂ ਦਵਾਈਆਂ ਲੈਣ ਜਾਓ ਬਿੱਲ ਮੰਗੋ, ਅਗਲੇ ਨੂੰ ਕੋਈ ਕੱਚੀ ਪਰਚੀ ਦੇ ਦੇ ਜੇ ਪੱਕੀ ਨਹੀਂ ਦੇਣੀ, ਲਿਖ ਕੇ ਦੇ ਕਿਹੜੀ ਜੈਨਰਿਕ ਹੈ ਕਿਹੜੀ ਐਥੀਕਲ ਹੈ ਕਿਹਦੇ 'ਤੇ ਕਿੰਨੀ ਕਿੰਨੀ ਲੈਸ ਦੇ ਰਹੇ ਹੈ, ਫਿਰ ਉਹਨੂੰ ਘਰ ਆ ਕੇ ਅਸੀਂ ਉਹ ਵਾਇਰਲ ਕਰਾਂਗੇ ਜੈਨਰਿਕ ਪ੍ਰੋਡਕਟ ਦੀ ਲਿਸਟ, ਉਹਨੂੰ ਵਾਇਰਲ ਕਰੋ ਤਾਂ ਕਿ ਲੋਕਾਂ 'ਚ ਅਵੇਅਰਨੈਸ ਆਵੇ। ਫਿਰ ਸਰਕਾਰ ਤੋਂ ਮੰਗ ਕਰਾਂਗੇ ਵੀ ਜਿਹੜਾ ਇਹ DPC ਹੈ, ਡਰੱਗ ਪ੍ਰਾਈਸ ਕੰਟਰੋਲ ਐਕਟ ਹੈ, ਇਹਨੂੰ ਚੇਂਜ ਕਰੋ। ਇਹਦੇ ਵਿੱਚ ਜਿਹੜੇ BJP ਵਾਲੇ ਲੀਡਰ ਨੇ, ਹੁਣ ਸਰਕਾਰ ਤਾਂ ਹੈਗੀ BJP ਦੀ ਅਤੇ ਪੰਜਾਬ ਦੇ ਵਿੱਚ BJP ਸੁਪਨਾ ਵੇਖਦੀ ਹੈ ਮੈਂ CM ਬਣਾਉਣਾ ਆਪਣਾ, ਉਹਨੂੰ ਇੱਕ ਗੱਲ ਪੁੱਛੇ ਵੀ ਪਹਿਲਾਂ ਐਂ ਕਰ ਤੁਸੀਂ ਆਪਣੀ ਸਰਕਾਰ ਤੋਂ ਆਹੀ ਕੰਮ ਕਰਾ ਕੇ ਦਿਖਾ ਦਿਓ। BJP ਵਾਲੇ ਲੀਡਰਾਂ ਨੂੰ ਇਹ ਕਹੋ ਵੀ ਤੁਹਾਡਾ ਹੈਗਾ ਪ੍ਰਧਾਨ ਮੰਤਰੀ, ਤੁਹਾਡਾ ਹੈਗਾ ਸਿਹਤ ਮੰਤਰੀ, ਤੁਹਾਨੂੰ ਕਿਸੇ ਦੀ ਲੋੜ ਤੇ ਨਹੀਂ। ਜਾਓ, ਇਹ ਮੁੱਦਾ ਕਿਹੜਾ ਪੰਜਾਬ ਦਾ ਹੈ, ਇਹ ਮੁੱਦਾ ਪੂਰੇ ਦੇਸ਼ ਦਾ, ਭਾਰਤ ਦਾ, ਪੂਰੇ ਹਿੰਦੁਸਤਾਨ ਦਾ ਮੁੱਦਾ ਹੈ, ਭਾਰਤ ਦਾ ਮੁੱਦਾ ਹੈ। ਇਹਨੂੰ ਚੱਕ ਕੇ ਲਿਜਾਓ ਪ੍ਰਧਾਨ ਮੰਤਰੀ ਕੋਲੇ, ਉਹਨੂੰ ਜਾ ਕੇ ਕਹੋ ਵੀ ਭਾਈ ਤੂੰ ਤੇ ਇੱਕ ਆਰਡਰ ਹੀ ਜਾਰੀ ਕਰਨੇ ਨੇ, ਪ੍ਰਧਾਨ ਮੰਤਰੀ ਨੇ ਸਿਰਫ ਇੱਕ ਸਿਗਨੇਚਰ ਕਰਨੇ ਨੇ, ਅੱਜ ਤੋਂ ਬਾਅਦ ਜਿਹੜੀ ਦਵਾਈ ਹੈ ਉਹਦੇ ਤੇ 10% ਮੁਨਾਫੇ ਤੋਂ ਵੱਧ ਰੇਟ ਨਹੀਂ ਲੱਗ ਸਕਦਾ। ਜਦੋਂ ਨੋਟਬੰਦੀ 1 ਮਿੰਟ 'ਚ ਕਰਤੀ, ਸਾਰੇ ਚੱਕੇ ਜਾਮ ਕਰਾਤੇ, ਤਾਂ ਬਹੁਤ ਛੋਟਾ ਸੱਤਰ ਸਾਲ ਹੋ ਗਏ ਆਪਣੇ ਦੇਸ਼ ਦੀਆਂ ਸਰਕਾਰਾਂ ਤੋਂ, ਆਪਾਂ ਨੂੰ ਐਜੂਕੇਸ਼ਨ ਤੇ ਮੈਡੀਕਲ ਹੀ ਨਹੀਂ ਫ੍ਰੀ ਕੀਤਾ ਗਿਆ, ਹੋਰ ਕੀ ਕਰਨਗੇ? ਬਸ ਇਕੱਲੇ ਆਪਾਂ ਤਾਂ ਦੂਜੇ ਤੀਜੇ ਦਿਨ ਥਾਈ ਦਿਆਂ ਜੱਟਾਂ ਲਾਉਣ ਦੇ ਚਾਰ ਆ ਜਾਂ ਨਾਲੀਆਂ ਨਹੀਂ, ਉਹ ਸਾਡਾ ਮੁੱਦਾ ਹੈਗਾ? ਸਾਡਾ ਤਾਂ ਮੁੱਦਾ ਪੜ੍ਹਨਾ ਅੱਜ ਮੈਡੀਕਲ ਉੱਧਰ ਤਾਂ ਜਾ। ਹਾਂ, ਇੱਕ ਬਾਈ ਸਾਨੂੰ ਹੋਰ ਬੇਨਤੀ ਆ, ਗੱਲਾਂ ਚੱਲਦੀਆਂ ਰਹਿਣਗੀਆਂ, ਇੱਕ ਬੇਨਤੀ ਕਰਦਾ ਬਾਈ ਤੁਹਾਡਾ ਆਪਦਾ ਪੇਜ ਬਾਰੇ ਸਾਰਾ ਦੱਸ ਦਿਓ। ਇੱਕ ਮੈਂ ਜੀ ਮੇਰੇ ਇੱਕ ਮੇਰੀ ਬੇਨਤੀ ਆ ਸਾਰਿਆਂ ਨੂੰ ਵੀ ਗੁਰੂ ਨਾਨਕ ਮੋਦੀ ਖਾਨੇ ਦੇ ਨਾਮ ਉੱਤੇ ਕਈ ਵੀਰ ਡਰੱਗ ਸਟੋਰ ਖੋਲ੍ਹਣਾ ਚਾਹੁੰਦੇ। ਸੋ ਪਹਿਲੀ ਗੱਲ ਇਹ ਵੀ ਅੱਜ ਜੇ ਸਾਡੀ ਕੋਈ ਪਹਿਚਾਣ ਹੈ ਤਾਂ ਉਹ ਗੁਰੂ ਨਾਨਕ ਮੋਦੀ ਖਾਨੇ ਕਰਕੇ ਹੈ, ਮੇਰੇ ਨਾਮ ਕਰਕੇ ਜਾਂ ਕਿਸੇ ਹੋਰ ਕੰਮ ਕਰਕੇ ਨਹੀਂ। ਅੱਜ ਜੇ ਜੋਤੀ ਵੀਰ ਰੰਧਾਵਾ ਵੀਰ ਮੇਰੇ ਕੋਲ ਖੜ੍ਹੇ ਹੈ, ਇਹ ਗੁਰੂ ਨਾਨਕ ਦੇ ਆਸ਼ਕ ਹੈ, ਮੇਰਾ ਭਾਈਚਾਰਾ ਹੋਊਗਾ ਪਰ ਇਹ ਆਸ਼ਕ ਗੁਰੂ ਨਾਨਕ ਦੇ ਆ ਤਾਂ ਇੱਥੇ ਪਹੁੰਚੇ ਆ। ਸੋ ਇੱਕ ਤਾਂ ਮੈਂ ਤੁਹਾਨੂੰ ਬੇਨਤੀ ਕਰਾਂ, ਤੁਸੀਂ ਸਾਨੂੰ ਮੋਰਲ ਸਪੋਰਟ ਕਰ ਦਿਓ ਫੇਸਬੁੱਕ ਰਾਹੀਂ, ਅੱਜ ਮੈਨੂੰ ਲੋੜ ਹੈ ਤੁਹਾਡੀ ਫਿਜ਼ੀਕਲ ਸਪੋਰਟ, ਮੋਰਲ ਸਪੋਰਟ ਕਰ ਦਿਓ ਨਾ, ਤੁਹਾਡੀ ਫਿਜ਼ੀਕਲ ਸਪੋਰਟ ਦੀ ਲੋੜ ਆ ਯਾਰ, ਇੱਥੇ ਆਓ ਆਣ ਕੇ ਸੇਵਾ ਕਰੋ। ਹੁਣ ਤਾਂ ਇਹਨਾਂ ਸੇਵਾ ਬੰਦ ਕਰਾ ਤੀ, ਕੋਈ ਪਤਾ ਨਹੀਂ ਇਦੂ ਬਾਅਦ ਗਾਂਹ ਮੈਂ ਐਕਸ਼ਨ ਕਰਾਂਗੇ, ਵਿਚਾਰ ਅਸੀਂ ਕੀ ਲੈਣਾ, ਕਿਹੜੇ ਤਰੀਕੇ ਨਾਲ ਦਵਾਈ ਕਢਾਉਣੀ ਆ ਇਹਨਾਂ ਤੋਂ। ਅਤੇ ਲੋਕ ਕੀ ਕਰ ਰਹੇ ਆ, ਗੁਰੂ ਨਾਨਕ ਮੋਦੀ ਖਾਨੇ ਦੇ ਨਾਂ 'ਤੇ ਪੇਜ ਬਣਾ ਰਹੇ ਆ, ਆਈਡੀਆਂ ਬਣਾ ਰਹੇ ਆ, ਯਾਰ ਬਣਾਓ ਪਰ ਨੈਗੇਟਿਵ ਕੰਮ ਨਾ ਹੋਵੇ, ਕਿਉਂਕਿ ਹੁਣ ਸੋਸ਼ਲ ਮੀਡੀਆ 'ਤੇ ਬਣੀ ਲਹਿਰ ਨੂੰ ਖਤਮ ਕਰਨ ਲਈ ਨਕਲੀ ਅਤੇ ਫੇਕ ਆਈਡੀਆਂ ਬਣਦੀਆਂ। ਜਿਹੜੇ ਗੁਰੂ ਨਾਨਕ ਮੋਦੀ ਖਾਨੇ ਦੇ ਥੱਲੇ ਸਿੱਖ ਵੈਲਫੇਅਰ ਕੌਂਸਲ ਲਿਖਿਆ ਉਹਦੀ ਜ਼ਿੰਮੇਵਾਰੀ ਹੈਗੀ ਸਾਡੀ, ਤੇ ਜੇ ਕੋਈ ਆਪਣੇ ਆਪ ਲਿਖੂਗਾ ਤੇ ਉਹਦੀਆਂ 10 ਜਮਾਤਾਂ ਕਰਾਵਾਂਗੇ ਪੂਰੀਆਂ, ਠੀਕ ਹੈ ਜੀ। ਸਿੱਖ ਵੈਲਫੇਅਰ ਕੌਂਸਲ ਦੀ ਜ਼ਿੰਮੇਵਾਰੀ ਸਾਡੀ ਸਾਰਿਆਂ ਦੀ ਹੈ, ਕੋਈ ਆਪਣਾ ਨਾਮ ਰੱਖ ਕੇ ਗੁਰੂ ਨਾਨਕ ਮੋਦੀ ਖਾਨਾ ਚਲਾਵੇ ਤੇ ਉਹਦਾ ਸਟਿੰਗ ਕਰਨ ਦੀ ਜ਼ਿੰਮੇਵਾਰੀ ਸੰਗਤ ਦੀ ਹੈ, ਤੁਸੀਂ ਸਟਿੰਗ ਕਰਨਾ ਵੀ ਉਹ ਕਰ ਕੀ ਰਿਹਾ। ਤੇ ਜਿਹੜੇ ਵੀਰ ਸਾਡੇ ਨਾਮ ਤੇ, ਮੰਨ ਲਓ ਮੇਰੇ ਨਾਮ ਤੇ ਜਾਂ ਗੁਰੂ ਨਾਨਕ ਮੋਦੀ ਖਾਨੇ ਦੇ ਨਾਮ ਤੇ, ਬਲਜਿੰਦਰ ਸਿੰਘ ਜਿੰਦੂ ਦੇ ਨਾਂ ਤੇ ਪਰਸੋਂ ਇੱਕ ਪੇਜ ਬਣਿਆ, ਹਜੇ ਤੱਕ ਤੇ ਉਹ ਸਿਰਫ ਇਹ ਹੈ ਕਿ ਮੇਰੀਆਂ ਲਾਸਟ ਵੀਡੀਓ ਸ਼ੇਅਰ ਕਰ ਰਿਹਾ, ਉਹਨੇ ਇੱਕ ਪੇਜ ਦੇ ਉੱਤੇ 20,000 ਲਾਈਕ ਵੀ ਕਰ ਲਿਆ, ਮੈਨੂੰ ਪਤਾ ਨਹੀਂ ਉਹ ਕੌਣ ਹੈ। ਤੇ ਜੇ ਉਹ ਬੰਦਾ ਸੱਚਾ ਹੁੰਦਾ ਤੇ ਪਹਿਲਾਂ ਸਾਡੇ ਨਾਲ ਕੰਟੈਕਟ ਕਰਦਾ, ਸਾਨੂੰ ਦੱਸਦਾ, ਸਾਡੀ ਟੀਮ ਦਾ ਮੈਂਬਰ ਬਣਦਾ, ਚਲਾਉਂਦਾ। ਪਰ ਜੇ ਬੰਦਾ ਕਵੇ ਵੀ ਮੈਨੂੰ ਤੇ ਅੱਜ ਕਿਸੇ ਪੱਤਰਕਾਰ ਨੇ ਦੱਸਿਆ ਪੇਜ ਬਣਾ ਕੇ ਲਾਈਕ ਲੈ ਕੇ ਤੇ ਯਾਰ ਪੈਸੇ ਕਮਾਏ ਜਾਂਦੇ ਨੇ, ਸਾਡਾ ਇਹ ਮਿਸ਼ਨ ਨਹੀਂ ਭਾਊ। ਬਾਈ ਤੁਸੀਂ ਪੇਜ ਬਣਾ ਲੈਣਾ ਬਲਜਿੰਦਰ ਸਿੰਘ ਬਣਾ ਲੈ, ਚੱਲਦਾ ਚੱਲਦਾ। ਹਾਂ ਬਾਈ, ਪੇਜ ਬਣਾ ਲੈ, ਲਿੰਕ ਵੀ ਬਾਈ ਦਾ ਸ਼ੇਅਰ ਕਰ ਦਾਂਗੇ। ਹੁਣ ਤੁਸੀਂ ਜਿਹੜੀਆਂ ਬਾਈ ਦੀ 5,000 ਲਿਮਿਟ ID ਦੀ ਪੂਰੀ ਹੋ ਗਈ, ਬਾਈ ਦਾ ਜਿਹੜਾ ਰੇਨ ਨਾਲ ਪੇਜ ਆ ਮੈਂ ਵੀ ਸ਼ੇਅਰ ਕਰ ਦੂੰ, ਬਾਈ ਬਣੇ ਇਹਨੂੰ ਲਾਈਕ ਕਰੋ, ਫੇਕ ਤੋਂ ਬਚੋ। ਤੇ ਇੱਕ ਗੱਲ ਬਾਈ ਤੁਹਾਨੂੰ ਹੋਰ ਕਹਿਣਾ ਗਾ, ਮੇਰੇ ਵਰਗੇ ਦਾ ਜਿਹੜਾ ਮੈਡੀਕਲ ਹੁੰਦਾ ਉਹ ਫੇਲ ਹੋਇਆ ਹੁੰਦਾ, ਅਗਲਾ ਕਹਿੰਦਾ ਮੋਦੀ ਖਾਨੇ ਹੀ ਲਿਖਣੀ ਗਈ, ਐਂ ਨਹੀਂ ਪਤਾ ਉਹ ਚਿੱਟੀ ਦੀਆਂ ਗੋਲੀਆਂ ਵੇਚੀ ਜਾਂਦਾ ਹੋਵੇ। ਇਸ ਲਈ ਬਾਈ ਬਚ ਕੇ ਬਾਈ ਨਾਲ ਗੱਲ ਕਰੋ, ਫੇਰ ਮੋਦੀ ਖਾਨਾ ਖੋਲੋ। ਬਾਕੀ ਬਾਈ ਥੋੜ੍ਹੇ ਦਿਨਾਂ 'ਚ ਜਾਂ ਅੱਜ ਸਵੇਰ 'ਚ ਇੰਟਰਵਿਊ ਕਰਕੇ ਦੱਸੂਗਾ ਵੀ ਸਾਡੇ ਕੀ ਸੁਝਾਅ ਆ, ਕਿਵੇਂ ਖੋਲ੍ਹਿਆ ਜਾਊਗਾ। ਅਤੇ ਬਾਕੀ ਬਾਈ ਜਦੋਂ ਹੁਣ ਬਾਈ 'ਤੇ ਆਫਤ ਆਊਗੀ ਕੋਈ, ਉਦੋਂ ਪੰਜਾਬ ਸਾਰਾ ਬਾਈ ਦੇ ਨਾਲ ਖੜੋ, ਇਕੱਲੀਆਂ ਹੁਣ ਥੱਲੇ ਕਮੈਂਟਾਂ 'ਚ ਨਾ ਲਿਖਿਓ ਗੁੱਡ ਬਾਈ ਚੱਕਦੇ ਤੇਰੇ ਨਾਲ ਆ, ਪਰਚਾ ਹੋਏ ਤੋਂ ਭੱਜ ਨਾ ਜਾਇਓ, ਖੜਨਾ ਆਊਗਾ ਨਾ। ਇੱਥੇ ਮਸਲਾ ਪਰਚੇ ਦਾ ਵੀ ਨਹੀਂ, ਇੱਥੇ ਮੈਨੂੰ ਪ੍ਰਸ਼ਾਸਨ ਦਾ ਇੱਕ ਅਫਸਰ ਫੋਨ ਕਰਕੇ ਪਤਾ ਕੀ ਕਹਿੰਦਾ, ਆਂਦਾ ਯਾਰ ਆਪਣਾ ਧਿਆਨ ਰੱਖੀ। ਹੁਣ ਇਹਦਾ ਕੀ ਮਤਲਬ ਸਮਝੀ, ਇਹਦਾ ਕੀ ਮਤਲਬ ਸਮਝੀ? ਉਹ ਹਾਲਾਂਕਿ ਮੇਰਾ ਮਿੱਤਰ ਹੈ, ਉਹ ਮੈਨੂੰ ਫੋਨ ਕਰਕੇ ਇਹ ਗੱਲ ਕਹਿੰਦਾ, ਆਂਦਾ ਯਾਰ ਆਪਣਾ ਧਿਆਨ ਰੱਖੀ। ਅਸਲ ਦੇ ਵਿੱਚ ਇਹ ਕਹਾਂ ਕਿ ਪੁਲਿਸ ਪ੍ਰਸ਼ਾਸਨ ਮਾਫੀਏ ਤੋਂ ਡਰਦਾ, ਇਹ ਸੱਚ ਹੈ।
ਸੱਚ ਹੈ ਕਿ ਝੂਠ ਹੈ? ਪੁਲਿਸ ਪ੍ਰਸ਼ਾਸਨ ਮਾਫੀਏ ਦਾ ਭਾਈਵਾਲ ਵੀ ਹੈ ਤੇ ਉਹਨਾਂ ਤੋਂ ਡਰਦਾ ਵੀ ਹੈ ਤੇ ਸਾਨੂੰ ਇਹ ਕਹਿੰਦਾ ਆਪਣਾ ਧਿਆਨ ਰੱਖੀ। ਸੋ ਮੈਂ ਇਹ ਕਹਿੰਦਾ ਵੀ ਇਹ ਬੰਦੇ ਕਿਸੇ ਵੀ ਹੱਦ ਤੱਕ ਗਿਰ ਸਕਦੇ ਆ। ਇਹ ਆਪਣਾ ਮਾਫੀਆ ਰਾਜ ਚਲਾਉਣ ਲਈ ਇਹ ਦੂਸ਼ਣਬਾਜ਼ੀ ਕਰਨਗੇ, ਬਲੇਮ ਲਾਉਣਗੇ, ਸਾਜ਼ਿਸ਼ਾਂ ਰਚਣਗੇ, ਹਮਲੇ ਕਰਾਉਣਗੇ। ਜਿਹੜੇ ਕਹਿੰਦੇ ਵੀ ਸੰਘੀ ਨੱਪਣੀ ਆ, ਇਹ ਸੰਘੀ ਵੀ ਨੱਪ ਸਕਦੇ ਆ। ਪਰ ਬਾਈ ਇਸ ਲਹਿਰ ਨੂੰ ਆਪਾਂ ਚਲਾਉਣਾ ਸਹਿਜ ਦੇ ਨਾਲ ਔਰ ਬੜੀ ਸਹਿਨਸ਼ੀਲਤਾ ਔਰ ਬੜੇ ਸਹਿਜ ਨਾਲ ਚਲਾਉਣਾ, ਕਿਉਂਕਿ ਹਰ ਬੰਦਾ ਜਿਹੜਾ ਨਾ ਕਈ ਵਾਰ ਗੱਲ ਕਰਕੇ ਨਾ ਐਡੀ ਐਨਰਜੀ ਭਰਦਾ ਹੈ ਵੀ ਚੱਕ ਦੇ ਕੰਮ ਨੂੰ। ਕਈ ਵਾਰ ਸਾਡੇ ਵਰਗਾ ਵੀ ਗੁੱਸੇ 'ਚ ਆ ਕੇ ਗੱਲ ਕਰਦਾ ਤੇ ਮੈਂ ਨਾਲ ਦੇ ਨੂੰ ਕਹਿੰਦਾ ਹੁੰਦਾ ਜਦੋਂ ਮੈਂ ਗੁੱਸਾ ਕਰਾਂ ਮੇਰੀ ਬਾਹ ਫੜ ਲਿਆ ਕਰ। ਕਈ ਵਾਰ ਜੋਸ਼ ਆ ਜਾਂਦਾ ਵੀ ਇਹ ਦੇਖੋ ਆਪਣੇ 'ਤੇ ਨਾ ਬੜੇ ਦੋਸ਼ ਲੱਗਦੇ ਆ ਵੀ ਜਿਹੜੇ ਪੰਜਾਬ। ਇੱਕ ਗੱਲ ਹੋਰ ਹੈ, ਪੰਜਾਬੀ ਉਹ ਵਧਾਈ ਦੇ ਪਾਤਰ ਹੋ ਜਦੋਂ ਕਦੇ ਕ੍ਰਾਂਤੀ ਆਈ ਆ, ਸ਼ੁਰੂਆਤ ਪੰਜਾਬੀਆਂ ਨੇ ਕੀਤੀ ਆ। ਇਹ ਤੁਹਾਡੇ ਸਿਰ ਸਿਹਰਾ ਬੰਨਿਆ ਜਾਣਾ ਹੈ। ਪੰਜਾਬ ਦੀ ਨੌਜਵਾਨੀ ਨੂੰ ਮੈਂ ਬੇਨਤੀ ਕਰਦਾ, ਤੁਹਾਡੇ ਸਿਰ ਸਿਹਰਾ ਬੰਨਿਆ ਜਾਣਾ। ਤੁਸੀਂ ਮਾਣ ਨਾਲ ਕਹੋਗੇ ਬਾਬੇ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਲਾਂਗਾ। ਇਹ ਸਿਹਰਾ ਬਣਾਉਣਾ ਆਪਣੇ ਸਿਰ, ਪਰ ਉਹਦੇ ਲਈ ਬੜੇ ਦਿਮਾਗ ਨਾਲ, ਸਹਿਜ ਨਾਲ, ਇਮਾਨਦਾਰੀ ਨਾਲ ਕੰਮ ਕਰਨਾ ਪੈਣਾ। ਸੋ ਇੱਕ ਮੇਰੀ ਬੇਨਤੀ ਸੀ, ਪੇਜ ਅੱਜ ਮੇਰਾ ਲਾਈਵ ਚੱਲ ਰਿਹਾ ਤੇ ਉਹ ਪੇਜ ਨੂੰ ਤੁਸੀਂ ਲਾਈਕ ਕਰੋ ਤਾਂ ਕਿ ਕੱਲ੍ਹ ਨੂੰ ਮੰਨ ਲਓ ਮੀਡੀਆ ਜਿਹੜਾ ਨਾ ਹੈ ਸਾਡੇ ਭਰਾ ਨੇ, ਪਰ ਉਹਨਾਂ ਦੀ ਮਜਬੂਰੀ ਹੈ, ਉਹ ਇੱਕ ਚੀਜ਼ ਨੂੰ ਉਦੋਂ ਤੱਕ ਕਵਰ ਕਰਦਾ ਹੈ ਜਦੋਂ ਤੱਕ ਦੂਜੀ ਚੀਜ਼ ਨਹੀਂ ਆ ਜਾਂਦੀ। ਜਦੋਂ ਕੋਈ ਨਵੀਂ ਖਬਰ ਆ ਜਾਂਦੀ ਨਾ, ਪੁਰਾਣੀ ਖਬਰ ਧੁੰਦਲੀ ਹੋ ਜਾਂਦੀ ਹੈ। ਸੋ ਆਪਾਂ ਇਹਨੂੰ ਲੰਬੀ ਲੜਾਈ ਬਣਾ ਕੇ ਜਾਣਾ, ਹਰ ਮੀਡੀਆ ਦੇ ਵਿੱਚ ਗੱਲ ਕਰਨੀ ਹੈ, ਹਰ ਜਗ੍ਹਾ ਗੱਲ ਨੂੰ ਫੇਸ ਕਰਨਾ ਸਹਿਜ ਦੇ ਨਾਲ। ਜਿਹੜੇ ਵੀਰ ਦਵਾਈਆਂ ਦਾ ਕੰਮ ਕਰਦੇ ਆ ਉਹਨਾਂ 'ਤੇ ਮੇਰਾ ਇੱਕ ਸੁਨੇਹਾ, ਤੁਹਾਡੀ ਨੌਲੇਜ ਮੇਰੇ ਤੋਂ ਜ਼ਿਆਦਾ ਹੈ, ਤੁਹਾਨੂੰ ਇੱਕ ਬੇਨਤੀ ਕਰਾਂ, ਮੇਰਾ ਸਾਥ ਦਿਓ ਯਾਰ, ਆਪਣੇ ਪੰਜਾਬ ਲਈ, ਆਪਣੀ ਨੌਜਵਾਨੀ ਲਈ ਖੜੋ। ਹੁਣ ਕਈ ਜਗ੍ਹਾ 'ਤੇ ਮੇਰੇ ਕੋਲੋਂ ਸਾਲਟ ਪੁੱਛਿਆ ਜਾਂਦਾ, ਮੈਂ ਤਾਂ ਆਪ ਕਹਿੰਦਾ ਮੈਂ ਇਸ ਪ੍ਰੋਫੈਸ਼ਨ 'ਚੋਂ ਨਹੀਂ। ਅਤੇ ਯਾਰ ਜੇ ਮੈਨੂੰ ਸਾਲਟ ਨਹੀਂ ਪਤਾ, ਜਦੋਂ ਕੋਈ ਮੇਰਾ ਭਰਾ ਆ ਕੇ ਪੰਜਾਬ ਦਾ ਨਾਲ ਬੈਠੇਗਾ ਨਾ, ਉਹ ਮਾਰ ਕੇ ਪੱਟਾਂ 'ਤੇ ਥਾਪੀ ਕਵੇ ਵੀ ਆ ਜਾ ਮੈਂ ਸਾਲਟ ਦੱਸਦਾ, ਅਤੇ ਦੂਜੇ ਬੰਦੇ ਦੀਆਂ ਲੱਤਾਂ ਥੱਲੋਂ ਜ਼ਮੀਨ ਨਿਕਲ। ਬਾਈ ਇਹੀ ਤਾਂ ਵੀਡੀਓ ਵਿਰੋਧ 'ਚ ਪੈ ਰਹੀਆਂ ਵੀ ਬਾਈ ਨੂੰ ਕੀ ਨੌਲੇਜ ਆ। ਚਲੋ ਸਾਨੂੰ ਨਹੀਂ ਨੌਲੇਜ ਆ, ਪਰ ਜਿਹੜੀ 200 ਦੀ ਚੀਜ਼ 2500 ਦੀ ਵਿਕੀ ਜਾਂਦੀ ਉਹਦਾ ਨੌਲੇਜ ਆ ਯਾਰ, ਉੱਥੇ ਤਾਂ ਨਹੀਂ ਅਸੀਂ ਇੰਨੇ ਹੈਗੇ। ਇੱਕ ਮੈਂ ਗੱਲ ਜਿਹਨੂੰ ਵੀਰੇ ਦੱਸਣਾ ਚਾਹੂੰਗਾ ਵੀ ਜਿਹੜਾ ਇਹਨਾਂ ਨੇ ਕੰਮ ਕੀਤਾ, ਸਾਰੇ ਕੋਈ ਵਿਰੋਧ ਕਰੀ ਜਾਵੇ, ਕੋਈ ਮੈਡੀਕਲ ਸਟੋਰ ਵਾਲੇ ਵਿਰੋਧ ਕਰੀ ਜਾਣ, ਪਰ ਇੱਕ ਗੱਲ ਇਹਨਾਂ ਨੇ ਲਿਆਤੀ ਹੈ, ਪੰਜਾਬ ਦੇ ਵਿੱਚ ਨਹੀਂ ਹਿੰਦੁਸਤਾਨ ਦੇ ਵਿੱਚ ਕੋਈ ਵੀ ਬੰਦਾ ਹੁਣ ਜੇ ਦਵਾਈ ਲੈਣ ਜਾਊਗਾ ਉਹ ਪੁੱਛੂਗਾ ਵੀ ਜੈਨਰਿਕ ਕੀ ਹੈ, ਕਿਸੇ ਨੂੰ ਪਤਾ ਨਹੀਂ ਸੀ ਇਸ ਗੱਲ ਦਾ, ਇਹ ਅੱਜ ਪਤਾ ਲੱਗ ਗਈ। ਦੂਜੀ ਗੱਲ, ਕੋਈ ਵੀ ਕੰਮ ਕਰਦੇ ਆ ਪੰਜੇ ਉਂਗਲੇ ਇੱਕੋ ਬਰਾਬਰ ਨਹੀਂ ਹੁੰਦੀਆਂ, ਚੰਗੇ ਮੈਡੀਕਲ ਸਟੋਰ ਵਾਲੇ ਵੀ ਆ, ਮਾੜੇ ਵੀ ਆ। ਜਿਹੜੇ ਚੰਗੇ ਆ, ਜਿਹਨਾਂ ਥੋੜੀ ਦਵਾਈਆਂ ਦੁਕਾਨ ਦਵਾਈਆਂ ਦਾ ਪੈਕੇਜ ਬੰਦ ਕੀਤਾ, ਉਹਨਾਂ 'ਚ ਕੁਛ ਚੰਗੇ ਵੀ ਹੋਣੇ, ਉਹਨਾਂ ਨੂੰ ਸਾਡੇ ਵੱਲੋਂ ਅਪੀਲ ਆ ਜੀ, ਸਾਡੇ ਭਰਾਵਾਂ ਵੱਲੋਂ, ਪੰਜਾਬੀਆਂ ਵੱਲੋਂ ਅਪੀਲ ਆ, ਜਿਹੜਿਆਂ ਨੂੰ ਪਤਾ ਵੀ ਦਰਦ ਕੀ ਆ ਲੋਕਾਂ ਦਾ, ਉਹ ਬਾਈ ਦਾ ਸਾਥ ਦੇਣ ਅਤੇ ਇਹਨਾਂ ਨੂੰ ਦਵਾਈ ਅਵੇਲੇਬਲ ਕਰਾਉਣ। ਜੇ ਕੋਈ ਗੱਲਬਾਤ ਇਹਨਾਂ ਦੀ ਤੁਹਾਨੂੰ ਮਾੜੀ ਲੱਗੀ ਆ, ਵੀ ਇਹਨਾਂ ਨੇ ਸਾਰਿਆਂ ਨੂੰ ਕਹਿਤਾ, ਉਹਨਾਂ ਦੀਆਂ ਚੈਨਲਾਂ 'ਤੇ ਵੀ ਬੈਠ ਕੇ ਕਹਿ ਚੁੱਕੇ ਆ ਵੀ ਜੇ ਕਿਸੇ ਦਿਲ ਨੂੰ ਕੋਈ ਦੁੱਖ ਲੱਗਿਆ ਤਾਂ ਮੈਂ ਮਾਫੀ ਮੰਗਦਾ, ਪਰ ਲੋਕ ਨਾ ਔਖੇ ਹੋਣ, ਜਿਹੜੇ ਲੋਕ ਇੱਥੇ 250 ਕਿਲੋਮੀਟਰ 'ਤੇ ਆ ਕੇ ਦਵਾਈਆਂ ਲੈਣ ਵਾਸਤੇ ਲੈਣ 'ਚ ਖੜੇ ਆ, ਜਿਹੜੇ ਚੰਗੇ ਬੰਦੇ ਮੈਡੀਕਲ ਸਟੋਰ ਲਾਈਨ ਵਾਲੇ ਆ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਅਸੀਂ ਬਹੁਤ ਚੰਗੇ ਆ ਕਰੋਨਾ 'ਚ, ਕਈਆਂ ਨੇ ਚੰਗੀ ਸੇਵਾ ਕੀਤੀ ਆ, ਉਹਨਾਂ ਨੂੰ ਬੇਨਤੀ ਹੈ ਵੀ ਆ ਕੇ ਗੁਰੂ ਨਾਨਕ ਮੋਦੀ ਖਾਨੇ ਦਾ ਸਾਥ ਦੇਣ, ਜਿੰਦੂ ਵੀਰ ਦਾ ਸਾਥ ਦੇਣ, ਤਾਂ ਕਿ ਜਿਹੜੇ ਲੋਕ ਇੱਥੇ ਆ ਰਹੇ ਆ ਉਹ ਕਿਤੇ ਖਾਲੀ ਹੱਥ ਨਾ ਮੁੜਨ, ਜੋ ਬਾਬੇ ਨਾਨਕ ਦਰ 'ਤੇ ਆਉਂਦਾ ਕਦੇ ਖਾਲੀ ਜਾਂਦਾ ਨਹੀਂਗਾ। ਅਤੇ ਇਸ ਕਰਕੇ ਤੁਹਾਡੇ ਸਹਿਯੋਗ ਦੀ ਲੋੜ ਆ, ਸਾਰਿਆਂ ਦੇ ਸਹਿਯੋਗ ਦੀ ਲੋੜ ਆ, ਇੱਕ ਮੁਹਿੰਮ ਨੂੰ ਲੰਬੀ ਚੱਲਣਾ, ਜਦੋਂ ਕਿਤੇ ਬਾਈ ਵੱਲੋਂ ਕੋਈ ਕਾਲ ਆਵੇ, ਕੋਈ ਗੱਲਬਾਤ ਆਵੇ, ਮੈਂ ਅੱਜ ਆਇਆ ਐਜ਼ ਏ ਦੋਸਤ ਆ, ਪਰ ਅਕਾਲੀ ਦਲ ਵੱਲੋਂ ਵੀ ਸਾਰੇ ਲੀਡਰਾਂ ਨੇ ਵੀ ਆ ਕੇ ਇਹਨਾਂ ਨੂੰ ਕਿਹਾ, ਕਿਤੇ ਇਹਨਾਂ ਨੂੰ ਲੋੜ ਆ, ਅਸੀਂ ਇਹਨਾਂ ਵਾਸਤੇ 24 ਘੰਟੇ ਹਾਜ਼ਰ ਹਾਂ, ਜੋ ਸੇਵਾ ਇਹ ਲਾਉਣਗੇ ਕਿਤੇ ਇਹਨੂੰ ਲੱਗੂਗਾ, ਜਿਹਨਾਂ ਦੇ ਕੋਈ ਪਰਚੇ ਦੀ ਗੱਲ ਹੁੰਦੀ ਹੈ, ਕੁਛ ਵੀ ਆਉਂਦੀ, ਕੋਈ ਸੰਘਰਸ਼ ਵਿੱਢਣਾ ਪਊਗਾ, ਸਾਰੇ ਚੀਜ਼ਾਂ ਤੋਂ ਉੱਪਰ ਉੱਠ ਕੇ ਅਸੀਂ ਇਹਨਾਂ ਨਾਲ ਖੜੇ ਹਾਂ। ਹਾਂ ਬਾਈ, ਇਹੀ ਗੱਲ ਕਹਿਣਾ ਚਾਹੁੰਦੇ ਹਾਂ ਵੀ ਬਾਈ ਦੇ ਅਸੀਂ ਨਾਲ ਖੜੇ ਹਾਂ ਅਤੇ ਅਸੀਂ ਯਾਰ ਧੱਕਾ ਨਹੀਂ ਜਰਾਂਗੇ, ਅੱਜ ਮਸਾਂ ਸਾਡੇ 'ਚ ਜਾਗਰੂਕਤਾ ਆਈ ਆ, ਲੋਕ ਨਾ ਟੁੱਟ ਜਾਣ, ਬਾਕੀ ਬਾਈ ਤੁਸੀਂ ਆਪਣੀਆਂ ਗੱਲਾਂ ਬਾਤਾਂ ਹੁਣ ਜਿਹੜੀਆਂ ਕਰਨੀਆਂ ਕਰਨੀਆਂ। ਸੋ ਮੈਂ ਇਹ ਕਹਿੰਦਾ ਵੀ ਨੈਗੇਟਿਵਿਟੀ ਤੋਂ ਬਚਿਆ ਜੀ, ਜਿਹੜੇ ਬੰਦੇ ਸੋਸ਼ਲ ਮੀਡੀਆ 'ਤੇ ਝੂਠ ਬੋਲਦੇ ਆ ਡੱਟ ਕੇ ਵਿਰੋਧ ਕਰੋ ਉਹਨਾਂ ਦਾ। ਜਿਹੜਾ ਬੰਦਾ ਕੋਈ ਗੁਰੂ ਨਾਨਕ ਮੋਦੀ ਖਾਨੇ ਦੇ ਬਾਰੇ ਗਲਤ ਬੋਲਦਾ, ਤੁਸੀਂ ਛਾਤੀ ਠੋਕ ਕੇ ਕਹੋ ਵੀ ਇਮਾਨਦਾਰੀ, ਅਸੀਂ ਇਸ ਗੱਲ ਦੀ ਗਵਾਹੀ ਭਰ ਜਾਂ ਵੀ ਉੱਥੇ ਇਮਾਨਦਾਰੀ ਹੈ। ਇੱਥੇ ਜਿਹੜੇ ਭਾਅ ਦਵਾਈ ਆਉਂਦੀ ਆ ਉਸੇ ਭਾਅ ਦਿੱਤੀ ਜਾਂਦੀ ਹੈ, ਜੇ ਫ੍ਰੀ ਆਉਂਦੀ ਹੈ ਤਾਂ ਫ੍ਰੀ ਦਿੱਤੀ ਜਾਂਦੀ ਹੈ। ਫਿਰ ਵੀ ਜੇ ਕੋਈ, ਮੈਂ ਤਾਂ ਆਪਣੇ ਮੁੰਡਿਆਂ ਨੂੰ ਆਪ ਕਹਿੰਦਾ ਹੁੰਦਾ, ਜਿੰਨੇ ਇੱਥੇ ਇੰਪਲਾਈ ਆ, ਜਿੰਨੇ ਟੀਮ ਮੈਂਬਰ ਆ, ਵੀ ਤਕੜੇ ਰਿਹਾ ਜੇ, ਤੁਹਾਡਾ ਸਟਿੰਗ ਕਿਸੇ ਦਿਨ ਮੈਂ ਕਰਨਾ। ਇਹ ਗੱਲ ਠੋਕ ਕੇ ਕਹਿੰਦਾ, ਅੱਜ ਵੀ ਕਹਿੰਦਾ ਆਪਣੇ ਸਟਾਫ ਨੂੰ ਵੀ, ਟੀਮ ਵਾਲਿਆਂ ਨੂੰ ਵੀ, ਜਿੱਦਣ ਡੋਲ ਗਏ ਉੱਧਰ ਮੇਰੇ ਕੋਲੋਂ ਮਾਫੀ ਦਾ ਕੋਈ ਰਾਹ ਨਹੀਂ। ਇਹ ਗੁਰੂ ਨਾਨਕ ਦਾ ਦਾਰਾ, ਇੱਥੇ 13-13 ਤੋਰਨਾ, 13.25 ਦੇ ਪੌਣੇ 13 ਨਹੀਂ ਹੋਣਾ। ਜਿੱਦਣ ਮੈਂ ਡੋਲ ਗਿਆ ਚੌਂਕ 'ਚ ਖਿਲਾਰ ਕੇ ਮੇਰੇ ਜੁੱਤੀਆਂ ਮਾਰਿਆ, ਜੇ ਮੈਂ ਇਹ ਵੀ ਕਹਿੰਦਾ ਹੁੰਦਾ। ਸੋ ਮੈਂ ਵਾਰ ਵਾਰ ਕਹਿੰਦਾ, ਜਿਹੜਾ ਕੋਈ ਸੋਸ਼ਲ
ਤੇ ਜਿਹੜੇ ਫੇਕ ਆਈਡੀਆ ਵਾਲੇ ਆ ਉਹਨਾਂ ਨੂੰ ਸਵਾਲ ਕਰਿਆ ਕਰੋ ਵੀ ਤੂੰ ਕਿਹੜੇ ਹੱਕ ਨਾਲ ਆਈਡੀ ਬਣਾਈ ਤੇ ਇਸ ਗੱਲ ਲਈ ਲਾਮਬੰਦ ਰਿਹਾ ਜੇ ਆਪਾਂ ਇਹ ਲੜਾਈ ਨੂੰ ਬਹੁਤ ਤਰੀਕੇ ਨਾਲ ਅੱਗੇ ਤੱਕ ਲੈ ਕੇ ਜਾਣਾ ਸਾਡੀ ਲੜਾਈ ਕਿਸੇ ਵਿਸ਼ੇਸ਼ ਵਿਅਕਤੀ ਨਾਲ ਨਹੀਂ ਸਾਡੀ ਲੜਾਈ ਕਿਸੇ ਡਰੱਗ ਕੈਮਿਸਟ ਵਾਲਿਆਂ ਨਾਲ ਨਹੀਂ ਉਹਨਾਂ ਨਾਲ ਹੈ ਜਿਹੜੇ ਕਰਪਸ਼ਨ ਕਰਦੇ ਆ ਜਿਹੜੀ ਕਰਪਸ਼ਨ ਹੋ ਰਹੀ ਹੈ ਜਿਹੜੇ ਲੋਕ ਕਰਾ ਰਹੇ ਆ ਇਹ ਤਿੰਨ ਗੱਲਾਂ ਨੇ ਕਰਪਸ਼ਨ ਕਰਾਉਣ ਵਾਲੇ ਕਰਪਸ਼ਨ ਕਰਨ ਵਾਲੇ ਤੇ ਕਰਪਸ਼ਨ ਹੋ ਰਹੀ ਇਹ ਕਰਪਸ਼ਨ ਰੋਕਣੀ ਚਾਹੁੰਦੇ ਆ ਅਸੀਂ ਕਿਸੇ ਬੰਦੇ ਦੇ ਖਿਲਾਫ਼ ਨਹੀਂ ਮੈਨੂੰ ਇੱਕ ਕਹਿੰਦੇ ਡਰੱਗ ਸਟੋਰ ਵਾਲੇ ਵੀ ਅਸੀਂ ਤਾਂ ਕਰਦੇ ਨਹੀਂ ਤੂੰ ਸਾਡੇ ਲਈ ਮਾੜਾ ਬੋਲਿਆ ਮੈਂ ਕਿਹਾ ਮੈਂ ਮਾਫ਼ੀ ਮੰਗ ਲੈਂਦਾ ਤੁਹਾਡੇ ਕੋਲੋਂ ਕਹਿੰਦੇ ਸਾਡਾ ਕੰਮ ਸਫ਼ਰ ਕਰਦਾ ਮੈਂ ਕਿਹਾ ਤੂੰ ਇਉਂ ਕਰ ਤੂੰ ਕੜ ਚੜ੍ਹ ਮੰਦਰ ਅਤੇ ਚੜ੍ਹ ਗੁਰਦੁਆਰੇ ਕਹਿ ਦੇ ਕਿ ਜਿਵੇਂ ਦੁਕਾਨ 'ਤੇ ਲਿਖ ਕੇ ਲਾਇਆ ਕਿ ਮੈਂ ਅੱਜ ਤੋਂ ਬਾਅਦ ਨਸ਼ਾ ਨਹੀਂ ਵੇਚਾਂਗਾ ਤੂੰ ਇੰਨੀ ਗੱਲ ਹੀ ਲਿਖ ਕੇ ਲਾ ਦੇ ਵੀ ਮੈਂ ਜੈਨਰਿਕ ਜੈਨਰਿਕ ਦੇ ਭਾਅ ਵੇਚਾਂਗਾ ਐਥੀਕਲ ਐਥੀਕਲ ਦੇ ਭਾਅ ਵੇਚਾਂਗਾ ਮੈਂ ਦੁਕਾਨਦਾਰੀ ਕਰਾਂਗਾ 10% ਮੁਨਾਫਾ ਲਵਾਂਗਾ 10% ਮੈਂ ਚੋਰ ਬਜ਼ਾਰੀ ਨਹੀਂ ਕਰਾਂਗਾ ਅਸੀਂ ਤੇਰੀ ਦੁਕਾਨ ਦੀ ਪ੍ਰਮੋਸ਼ਨ ਕਰਾਂਗੇ ਤੇਰੀ ਦੁਕਾਨ 'ਤੇ ਗਾਹਕ ਇੱਥੋਂ ਸੰਗਤ ਨੂੰ ਗੱਡੀ 'ਚ ਬਹਾ ਕੇ ਤੇਰੀ ਦੁਕਾਨ 'ਤੇ ਛੱਡ ਕੇ ਆਵਾਂਗੇ ਵੀ ਇਸ ਡਰੱਗ ਸਟੋਰ ਤੋਂ ਦਵਾਈ ਲਓ ਸਾਡੀ ਲੜਾਈ ਕਿਸੇ ਵਿਅਕਤੀ ਨਾਲ ਨਹੀਂ ਸਾਡੀ ਲੜਾਈ ਤੇ ਕਰਪਸ਼ਨ ਨਾਲ ਹੈ ਜਿਹੜੀ ਠੱਗੀ ਇੰਨੇ ਸਾਲਾਂ ਤੋਂ ਚੱਲਦੀ ਆ ਰਹੀ ਹੈ ਵੀ 10 ਰੁਪਏ ਵਾਲੀ ਚੀਜ਼ ਯਾਰ 140 ਹਨੇਰ ਕਰਦੀ ਯਾਰ ਤੇ ਗਰੀਬ ਆਦਮੀ ਮੈਨੂੰ ਦੱਸੋ ਤੁਹਾਨੂੰ ਜੈਨਰਿਕ ਤੇ ਐਥੀਕਲ ਦਾ ਕਦੋਂ ਪਤਾ ਲੱਗਾ ਮੈਨੂੰ ਪਤਾ ਹੀ ਨਹੀਂ ਸੀਗਾ ਪੌਣੇ ਜਿਹੜਾ 250 ਦਿਹਾੜੀ ਲੈਂਦਾਗਾ ਉਹ ਕਿੱਥੋਂ ਲੈ ਲੂ ਇੰਨੀ ਮਹਿੰਗੀ ਨਹੀਂ ਤੁਸੀਂ ਦੱਸੋ ਅੱਜ ਤੱਕ ਆਪਾਂ ਕਿੰਨੇ ਬੰਦੇ ਦੁਕਾਨਾਂ ਤੇ ਗਏ ਦਵਾਈ ਲੈਣ ਕਦੇ ਕਿਸੇ ਨੇ ਪੁੱਛਿਆ ਆਪਾਂ ਨੂੰ ਛੱਡੋ ਵੀ ਮੈਡੀਕਲ ਸਟੋਰ ਨੇ ਕਿਸੇ ਪੁੱਛਿਆ ਵੀ ਜੈਨਰਿਕ ਚਾਹੀਦੀ ਐਥੀਕਲ ਚਾਹੀਦੀ ਇਹ ਤਾਂ ਗੱਲ ਬਣਾ ਲਈ ਹੋਣੀ ਇਹਨਾਂ ਨੇ ਤੁਸੀਂ ਕਦੇ ਦਵਾਈ ਲੈਣ ਗਏ ਹੋਵੋ 140 ਵਾਲੀ ਚੀਜ਼ ਤੁਹਾਨੂੰ ਕਿਸੇ ਨੇ 40 ਚ ਦਿੱਤੀ ਕਦੇ ਤੁਸੀਂ ਦੇਖੀ ਇੰਨੀ ਉਮਰ ਹੋ ਗਈ ਤੁਹਾਨੂੰ ਕਦੇ ਕਿਸੇ ਨੇ ਰਾਤ ਮੈਂ ਆਪਣੇ ਬ੍ਰਦਰ ਨਾਲ ਬੈਠਾ ਸੀ ਹੁਣ ਮੇਰੇ ਵੀ ਘਰੋਂ ਆਉਂਦੇ ਉਹਨੇ ਛੱਡ ਯਾਰ ਕਾਹਦੇ ਵਾਸਤੇ ਆਪਾਂ ਸੇਵਾ ਕਰਨੀ ਹੈ ਤੂੰ ਮਾਫ਼ੀ ਮੰਗ ਕੇ ਨਾ ਮੇਰੇ ਘਰ ਦੇ ਆਉਂਦੇ ਮੈਂ ਲਾਈਵ 'ਤੇ ਦੱਸਣ ਡਿਆ ਕਹਿੰਦੇ ਯਾਰ ਆਪਾਂ ਸੇਵਾ ਕਰਨੀ ਆਪਾਂ ਕਿਸੇ ਤੋਂ ਕੀ ਲੈਣਾ ਤੂੰ ਛੱਡ ਕੇ ਨਾ ਮੈਂ ਕਿਹਾ ਮੈਨੂੰ ਇੱਕ ਗੱਲ ਦੱਸੋ ਮੈਂ ਕਿਹਾ ਤੁਹਾਡੀਆਂ ਉਮਰਾਂ ਮੇਰੇ ਤੋਂ ਜ਼ਿਆਦਾ ਨੇ ਮੈਂ ਘਰਦਿਆਂ ਨੂੰ ਗਾ ਮੈਂ ਕਿਹਾ ਜਿੰਨੀ ਮੇਰਾ ਦਵਾਈ ਲੈਣ ਗਏ ਜੇ 140 ਵਾਲੀ ਚੀਜ਼ ਕਹਿੰਦੇ 40 'ਚ ਖਰੀਦੀ ਕਹਿੰਦੇ ਚੋਰ ਨੇ ਮੈਨੂੰ ਕਹਿ ਦੇ ਤੇ ਮੈਂ ਕਿਹਾ ਮੈਨੂੰ ਕਿਉਂ ਰੋਕਣ ਦੇ ਜੇ ਮਤਲਬ ਜਿਹੜਾ ਬੰਦਾ ਸੱਚਾ ਹੈ ਉਹਦੇ 'ਤੇ ਅਸੀਂ ਪੈਰ ਫੜਨ ਨੂੰ ਤਿਆਰ ਹਾਂ ਮੈਂ ਲਾਈਵ 'ਤੇ ਪੈਰ ਫੜਾ ਲਓ ਯਾਰ ਮਾਫ਼ੀਆ ਮੰਗ ਲੈਣ ਯਾਰ ਜਿਹੜੇ ਗਲਤ ਨੇ ਤੁਸੀਂ ਕਦੇ ਉਹਨਾਂ ਨੂੰ ਗਲਤ ਕਿਹਾ ਯਾਰ ਜੇ ਮੈਂ ਕਹਿਤਾ ਤਾਂ ਮੇਰੇ 'ਤੇ ਪਰਚੇ ਕਰਾਉਂਦੇ ਨੇ ਯਾਰ ਸੋ ਇਹ ਗੱਲ ਹੈ ਵੀ ਆਪਾਂ ਇਸ ਲੜਾਈ ਨੂੰ ਇਸ ਅੰਜਾਮ ਤੱਕ ਲੈ ਕੇ ਜਾਣਾ ਇਹ ਨਾ ਹੋਵੇ ਵੀ ਕੋਈ ਮੂਵਮੈਂਟ ਉੱਠਦੀ ਹੈ 4 ਦਿਨ ਲਾਲਾ ਲਾਲਾ ਕਰਾਉਂਦੀ ਹੈ ਤੇ ਖਤਮ ਹੁਣ ਇਹਨਾਂ ਨੇ ਬਲੇਮ ਪਤਾ ਕੀ ਲਾਉਂਦੇ ਆ ਇਹ ਪੋਲੀਟੀਸ਼ੀਅਨ ਹੈ ਇਹ ਪੈਸੇ ਇਕੱਠੇ ਕਰਦਾ ਇਹਨੂੰ ਨਾ ਮੈਡੀਸਨ ਦਾ ਪਤਾ ਕੋਈ ਨਹੀਂ ਇਹ ਝੂਠ ਇਹਨਾਂ ਨੂੰ ਕਹਿੰਦਾ ਸਾਰੀਆਂ ਗੱਲਾਂ ਮੰਨ ਲਈਆਂ ਤੁਸੀਂ ਦੱਸੋ ਅੱਜ ਤੱਕ ਇਸ ਮੁੱਦੇ ਲਈ ਕੀ ਕੀਤਾ ਤੁਹਾਡੇ ਵੱਲੋਂ ਕਿਹੜੇ ਐਫਰਟ ਕਿਹੜੀ ਅਵੇਅਰਨੈਸ ਡਰਾਈਵ ਚਲਾਈ ਅੱਜ ਦੀ ਡੇਟ 'ਚ ਵੀਰ ਜੀ ਇਹ ਗੁਰੂ ਨਾਨਕ ਮੋਦੀ ਖਾਨਾ ਲੁਧਿਆਣੇ ਵਾਲਾ ਬੰਦ ਕਰਾ ਲੈਣ ਮੈਨੂੰ ਜੇਲ੍ਹ 'ਚ ਭੇਜ ਦੇਣ ਮੈਂ ਕਹਿੰਦਾ ਹਵਾਲਾਤ ਖੋਲ੍ਹਾਂ ਮੈਂ ਹੁਣੇ ਆਇਆ ਇਦੋਂ ਬਾਅਦ ਕੀ ਕਹਿ ਦਿਆਂ ਲੁਧਿਆਣਾ ਪੁਲਿਸ ਕਮਿਸ਼ਨਰ ਨੂੰ ਹੱਥ ਜੋੜ ਕੇ ਬੇਨਤੀ ਹੈ ਦੱਸੋ ਕਿਹੜੇ ਥਾਣੇ ਦਾ ਹਵਾਲਾਤ ਖੋਲ੍ਹੋ ਮੈਂ ਆਵਾਂ ਵੀ ਮੈਂ ਅੱਗੇ ਯਾਰ ਆਪਣੇ ਆਪ ਨੂੰ ਹਵਾਲਾਤ 'ਚ ਬੰਦ ਕਰਦਾ ਪਰ ਅੱਜ ਪੰਜਾਬ ਦੇ ਬੱਚੇ ਬੱਚੇ ਦੇ ਦਿਲ 'ਚ ਗੁਰੂ ਨਾਨਕ ਮੋਦੀ ਖਾਨਾ ਖੁੱਲ੍ਹ ਗਿਆ ਗੁਰੂ ਨਾਨਕ ਦਾ ਕਨਸੈਪਟ ਚੱਲ ਗਿਆ ਅੱਜ ਬੱਚਾ ਬੱਚਾ ਦੁਕਾਨ ਤੇ ਜਾ ਕੇ ਗੱਲ ਕਰੇਗਾ ਓਏ ਮੈਨੂੰ ਦੂਜੀ ਦਵਾਈ ਦੇ ਜਿਹੜੀ ਸਸਤੀ ਆ ਉਹਨੂੰ ਕੀ ਪਤਾ ਜਾਂਦੇ ਜਿਹੜਾ ਉਹ ਆਂਦਾ ਮਹਿੰਗੀ ਨਹੀਂ ਲੈਣੀ ਸਸਤੀ ਦੇ ਸਾਡੇ ਪਿੰਡਾਂ ਵਾਲੇ ਲੋਕ ਜਿਹੜੇ ਇੰਨੀ ਭਾਵਨਾ ਸੇਵਾ ਵਾਲੇ ਉਹਨਾਂ ਵਿਚਾਰਿਆਂ ਨੂੰ ਕੀ ਪਤਾ ਯਾਰ ਜਿਹੜੇ ਖੇਤਰ ਸਾਰੀ ਦਿਹਾੜੀ ਤੱਪਦੇ ਨੇ ਜਿਹੜੇ ਖੇਤਾਂ 'ਚ ਫਸਲਾਂ ਦੇ ਕੀ ਹਾਲ ਨੇ ਕਿੰਨੇ ਸਰਕਾਰੀ ਰੇਟ ਟੁੱਟ ਰਿਹਾ ਹੈਗਾ ਬੁਰੀ ਹਾਲਤ ਹੋ ਰਹੀ ਹੈ ਮੀਟਰ ਲਾ ਰਹੇ ਮੋਟਰਾਂ ਦੇ ਜਦੋਂ ਹੁਣ ਮੰਡੀ ਪ੍ਰਾਈਵੇਟ ਹੋ ਗਈ ਮੇਰੀ ਕਣਕਾਂ 'ਚ 1600 ਨੂੰ ਵਿਕਦੀ ਆ ਇਹ ਤੋਂ ਬਾਅਦ ਆਇਆ ਕਰੂ ਪ੍ਰਾਈਵੇਟ ਬਵਾਰੀ ਇਹਦਾ ਕਾਲਾ ਦੇਣਾ ਜੀ ਮਤਲਬ 200 ਨੂੰ ਮਿਲੂਗਾ ਸਾਰੇ ਪਾਸੇ ਹੀ ਮਾਰੇ ਗਏ ਆਪਾਂ ਜੇ ਸਾਡੇ ਜੇ ਸਾਡੀ ਕਿਸਾਨੀ ਸੌਖੀ ਹੁੰਦੀ ਤੇ ਕੋਈ ਆਤਮਦਾਹ ਕਰਦਾ ਉਹ ਤੇ ਆਤਮਦਾਹ ਕਰਦੇ ਕੋਈ ਤੁਸੀਂ ਲੁੱਟਦੇ ਜੇ ਪਿੰਡਾਂ ਵਾਲਿਆਂ ਨੂੰ ਕੀ ਪਤਾ ਜੈਨਰਿਕ ਕੀ ਹੈ ਤੇ ਐਥੀਕਲ ਕੀ ਹੈ 1800 ਵਾਲੀ ਮੱਕੀ 600 ਰੁਪਏ ਨੂੰ ਲਈ ਇਹਨਾਂ ਨੇ MSP ਉਹਦੀ ਦੇਖ ਲਓ 1850 ਰੁਪਈਆ ਤੇ ਪਰ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣਾ ਚਾਹੁੰਦਾ ਵੀ ਲੋਕ ਸਾਰੇ ਲਿਖੀ ਜਾਂਦੇ ਵੀ ਸਾਡੇ ਨਾਲ ਐ ਹੋ ਰਿਹਾ ਤਾਂ ਕਹਿ ਰਹੇ ਵੋਟਾਂ ਵੇਲੇ ਕੀ ਕਰਦੇ ਉਦੋਂ ਕਿੱਧਰ ਪਾ ਜਾਂਦੇ ਵੋਟ ਨਹੀਂ ਤੂੰ ਸਮਝੋ ਬਾਹਰ ਆ ਗੱਲ ਹੁਣ ਇਹ ਲਹਿਰ ਚੱਲ ਗਈ ਨਾ ਹਾਂ ਆ ਮੇਰਾ ਵੀਰ ਅਕਾਲੀ ਦਲ ਤੋਂ ਖੜਾ ਮੈਂ ਇਹਨੂੰ ਪ੍ਰਭਜੋਤ ਸਿੰਘ ਦੇ ਨਾਮ ਤੋਂ ਜਾਣਦਾ ਅਕਾਲੀ ਦਲ ਤੋਂ ਨਹੀਂ ਜਾਣਦਾ ਇਹ ਭਰਾ ਇਹਨੂੰ ਮੈਂ ਰੰਧਾਵੇ ਕਰਕੇ ਜਾਣਦਾ ਹੁਣ ਮੈਂ ਇੱਕ ਗੱਲ ਦੱਸਾਂ ਅਸੀਂ ਸਾਰੇ ਪੰਜਾਬ ਦੇ ਪੁੱਤ ਆ ਸਾਡੇ ਲਈ ਪੰਜਾਬ ਪ੍ਰਾਇਓਰਿਟੀ ਆ ਪੋਲੀਟੀਕਲ ਪਾਰਟੀ ਨਹੀਂ ਹੈਗੀ ਅਸੀਂ ਇੱਕ ਗੱਲ ਕਹਿੰਦੇ ਹਾਂ ਅਸੀਂ ਕੰਮ ਕਰਨਾ ਇਸ ਲਹਿਰ ਨੂੰ 1.5 ਸਾਲ ਤੱਕ ਚਲਾਓ ਕੁਛ ਨਾ ਕਰੋ ਠੰਡੇ ਠੰਡੇ ਮਗਣ ਦਿਓ ਇਸ ਚੀਜ਼ ਨੂੰ 1.5 ਸਾਲ ਤੱਕ ਮਗਾਓ ਆਪੇ ਪੰਜਾਬ ਦੇ ਲੋਕ ਜਾਗਣਗੇ ਆਪੇ ਪੰਜਾਬ ਦੇ ਲੋਕ ਆਪਣਾ ਭਵਿੱਖ ਤੈਅ ਅਸੀਂ ਨਹੀਂ ਕਹਿਣਾ ਵੀ ਇਹਨੂੰ ਵੋਟ ਪਾਓ ਅਤੇ ਇਹਨੂੰ ਨਾ ਪਾਓ ਕਿਉਂਕਿ ਸਾਡਾ ਕੋਈ ਮੁੱਦਾ ਨਹੀਂ ਵੋਟ ਵਾਲਾ ਪਰ ਇਸ ਚੀਜ਼ ਨੂੰ ਮਗਦੇ ਰੱਖੋ
ਭਾਈ ਸੋਸ਼ਲ ਮੀਡੀਆ ਤੇ ਲਹਿਰ ਚੱਲਦੀ ਹੈ ਪਿੱਛੇ ਜੇ ਬਾਈ ਮਿੰਟੂ ਗੁਰਸਰਵੀ ਵਰਗਿਆਂ ਨੇ ਚਲਾਈ ਸੀ ਲਹਿਰ ਉਹ ਕਿਹੜਾ ਕਾਲਾ ਹਫ਼ਤਾ ਮਨਾਇਆ ਸੀ ਉਹ ਕਿੰਨਾ ਚਿਰ ਚੱਲੀ ਹਫ਼ਤੇ ਹੀ ਚੱਲੀ ਇਹ ਲੋਕ ਭੱਜਣ ਦੇ ਬਹਿ ਖੜ ਜਾਂਦੇ ਖੜਦੇ ਨਹੀਂ ਹੈ ਜੇ ਖੜੇ ਰਹਿਣ ਜਿਵੇਂ ਉਹ ਕਹਿੰਦੇ ਹੁੰਦੇ ਵੀ ਕੋਲਿਆਂ ਦੀ ਧੂਈ ਮਗੀ ਜਾਵੇ ਆਖਰ ਨੂੰ ਤਾਂ ਅੱਗ ਬਣੂਗੀ ਖੜਦੇ ਨਹੀਂ ਆ ਹੁਣ ਤੁਸੀਂ ਦੇਖੋ ਅੱਛਾ ਮੰਨ ਲਓ ਤੁਹਾਡੀ ਲਹਿਰ ਚੱਲੀ ਜਾਂਦੀ ਹੈ ਜੇ ਮੰਨ ਲਓ ਹੋਰ ਕੋਈ ਮੁੱਦਾ ਆ ਗਿਆ ਫਿਰ ਉੱਧਰ ਨੂੰ ਭੱਜ ਲੈਣਗੇ ਇਹਨੂੰ ਸੜ ਜਾਣਾ ਐਂ ਗੱਲ ਅਤੇ ਇਸੇ ਕਰਕੇ ਯਾਰ ਸ਼ੋਰਟ ਮੈਂ ਕਹਿੰਦਾ ਨਾ ਵੀ ਬਹੁਤ ਸ਼ੋਰਟ ਟਾਈਮ ਦੇ ਲਈ ਤੁਸੀਂ ਆਪਣੀ ਯਾਦਦਾਸ਼ਤ ਰੱਖ ਦਿਓ ਇੱਦਾਂ ਨਹੀਂ ਯਾਰ ਇਹਨੂੰ ਯਾਦਦਾਸ਼ਤ ਨੂੰ ਤਕੜਿਆ ਕਰੋ ਕੋਈ ਵੀ ਸੰਘਰਸ਼ ਹੈ ਨਾ ਥੋੜ੍ਹੇ ਚਿਰ ਦਾ ਨਹੀਂ ਹੁੰਦਾ ਦੂਜੀ ਗੱਲ ਇਹ ਮੈਨੂੰ ਵੀ ਪਤਾ ਕੁਛ ਪਾਉਣ ਦੇ ਲਈ ਕੁਛ ਗਵਾਉਣਾ ਵੀ ਪੈਂਦਾ ਜੇ ਕੁਛ ਪਾਉਣਾ ਚਾਹੁੰਦੇ ਹਾਂ ਤਾਂ ਕੁਛ ਗਵਾਉਣਾ ਪੈਣਾ ਅਤੇ ਆਪਾਂ ਤਾਂ ਪਹਿਲਾਂ ਹੀ ਤਿਆਰ ਆ ਵੀ ਹਵਾ ਲਾ ਖੋਲੋ ਯਾਰ ਜਿਹੜੀ ਖੋਲਣੀ ਜੇ ਅੱਜ ਹੀ ਜਾ ਕੇ ਬੰਦ ਹੁੰਦੇ ਆ ਕੱਲ੍ਹ ਕਿਹਦੇ ਵੇਖਿਆ ਪਰ ਘੱਟੋ ਘੱਟ ਜੇ ਮੈਨੂੰ ਹਵਾ ਲਾਤ ਬੰਦ ਕਰਕੇ ਤੁਸੀਂ ਜੈਨਰਿਕ ਦਵਾਈ ਜੈਨਰਿਕ ਭਾਅ ਤੇ ਵੇਚਣ ਲਈ ਤਿਆਰ ਹੋ ਮੈਂ ਜੇਲ੍ਹ ਕੱਟਣ ਲਈ ਤਿਆਰ ਹਾਂ ਕਿਉਂ ਜੀ ਬਹੁਤ ਵਧੀਆ ਜੇਲ੍ਹ ਕੱਟ ਲੈਂਦੇ ਦੇਖ ਲਓ ਬਾਈ ਦੀ ਸੋਚ ਦੇਖ ਲਓ ਬਾਈ ਕਹਿੰਦਾ ਮੈਨੂੰ ਜੇਲ੍ਹ ਭੇਜੋ ਪੰਜਾਬ ਦੇ ਲੋਕ ਸੌਖੇ ਕਰ ਦਿਓ ਅੱਜ ਬਾਈ ਪੰਜਾਬ ਲਈ ਖੜਾ ਗਾ ਅੱਜ ਆਪਾਂ ਨੂੰ ਵੀ ਬਾਈ ਦੇ ਨਾਲ ਖੜਨਾ ਚਾਹੀਦਾ ਠੀਕ ਹੈ ਜੀ ਤਾਂ ਫੇਸਬੁੱਕ ਤੋਂ ਅਸੀਂ ਆਈਡੈਂਟੀ ਕਿੰਨੇ ਲੈਗਾ ਬਾਈ ਹੁਣ ਬਲੂ ਟਿਕ ਹਜੇ ਤਾਂ ਕੱਲ ਰਾਤ ਬਲਜਿੰਦਰ ਸਿੰਘ ਜਿੰਦੂ ਦਾ ਜਿਹੜੀ ਆਈਡੀ ਹੈ ਨਾ ਉਹ ਤੋਂ ਆਪਾਂ ਸ਼ੇਅਰ ਕਰ ਦਿੰਦੇ ਆ ਪੇਜ ਬਿਲਕੁਲ ਬਿਲਕੁਲ ਬਲਜਿੰਦਰ ਸਿੰਘ ਜਿੰਦੂ ਜੀ ਦੀ ਆਈਡੀ ਤੋਂ ਬਲਜਿੰਦਰ ਸਿੰਘ ਜਿੰਦੂ ਪੇਜ ਸ਼ੇਅਰ ਕਰ ਦਿੰਦੇ ਆ ਕਿ ਇਹੀ ਸਾਡਾ ਆਫੀਸ਼ੀਅਲ ਪੇਜ ਹੈ ਤੇ ਫੇਸਬੁੱਕ ਨਾਲ ਗੱਲ ਕਰਕੇ ਅਸੀਂ ਬਾਈ ਜੀ ਦੀ ਆਈਡੈਂਟੀ ਦੇ ਕੇ ਬਲੂ ਟਿਕ ਜਲਦੀ ਹੀ ਪੇਜ ਦੇ ਉੱਤੇ ਲਗਵਾ ਲਾਂਗੇ ਜਿਹਦੇ ਤੇ ਬਲੂ ਟਿਕ ਆ ਜਾਊਗਾ ਉਹ ਰੀਅਲ ਪੇਜ ਆ ਬਾਕੀ ਕੋਈ ਬਣਾਈ ਜਾਵੇ ਫੇਕ ਸਾਨੂੰ ਸਾਡੀ ਕੋਈ ਗਰੰਟੀ ਨਹੀਂ ਉਹਦੇ ਨਹੀਂ ਮੈਂ ਨਾ ਜਿਹੜੇ ਵੀਰ ਅੱਜ ਪ੍ਰਚਾਰ ਕਰ ਰਹੇ ਆ ਮੈਂ ਫਿਰ ਕਹਿੰਦਾ ਮੇਰਾ ਕਿਸੇ ਨਾਲ ਕੋਈ ਲਾਜਦਾਰ ਨਹੀਂ ਪਰ ਵੀਰ ਇਹ ਨਾ ਹੋਵੇ ਕਿ ਤੁਸੀਂ ਨਾ ਵਰਤ ਕੇ ਗਲਤ ਕੰਮ ਕਰੋ ਯਾਰ ਦੇਖੋ ਸਾਨੂੰ ਛੱਡੋ ਸਾਨੂੰ ਕੋਈ ਮਾੜਾ ਕਹਿ ਦੇ ਮੈਨੂੰ ਲੱਖ ਕਹਿੰਦੇ ਪਰਵਾਹ ਨਹੀਂ ਯਾਰ ਜੇ ਲਹਿਰ ਮਰ ਗਈ ਨਾ ਪੰਜਾਬ ਫਿਰ ਮਰ ਜੂਗੀ ਯਾਰ ਇੱਕ ਸਾਡੀਆਂ ਪੋਸਟਾਂ ਪਾਉਣਾ ਨਾ ਸਾਰੇ ਜਣੇ ਆਪ ਪੋਸਟ ਪਾਓ ਇੱਕ ਮੁਹਿੰਮ ਚਲਾਈਏ ਆਪਾਂ ਪੂਰੇ ਪੰਜਾਬ ਦੇ ਵਿੱਚ ਵੀਰ ਜੀ ਅਸੀਂ ਨਵਾਂ ਸ਼ਹਿਰ ਤੋਂ ਆਏ ਤੁਹਾਨੂੰ ਸਪੈਸ਼ਲ ਮਿਲਣ ਜੀ ਇਸੇ ਕੰਮ ਨੂੰ ਆਏ ਜੀ ਤੇ ਇੱਕ ਬਾਈ ਜੀ ਹੋਰ ਬੇਨਤੀ ਆ ਵੀ ਉਹੀ ਨਾ ਹੁਣ ਕਹੀ ਉਹ ਵੀ ਬਾਈ ਦੀਆਂ ਉਹਦੇ ਨਾਲ ਫੋਟਵਾਂ ਉਹ ਪਾਰਟੀ ਨਾਲ ਇਹ ਕੰਮ ਛੱਡ ਦਿਓ ਜੇ ਕੋਈ ਚੰਗਾ ਕੰਮ ਕਰਦਾ ਉਹਦੇ ਨਾਲ ਖੜ ਜਾ ਕਰੋ ਐਵੇਂ ਹੀ ਲੱਤਾਂ ਨਾ ਖਿੱਚੀ ਜਾਇਆ ਕਰੋ ਇਹਦਾ ਜਵਾਬ ਨਾ ਇਹਦਾ ਜਵਾਬ ਬਹੁਤ ਵਧੀਆ ਮੰਨੇ ਵੀਰ ਨੇ ਨਾ ਬਹੁਤ ਵਧੀਆ ਜਵਾਬ ਦਿੱਤਾ ਉਹਨੂੰ ਸਵਾਲ ਕੀਤਾ ਜੀ ਇਹਦੀ ਸੁਖਬੀਰ ਸਿੰਘ ਬਾਦਲ ਨਾਲ ਫੋਟੋ ਕਹਿੰਦਾ ਫਿਰ ਕੀ ਹੋਗਾ ਸੁਖਬੀਰ ਸਿੰਘ ਬਾਦਲ ਨਾਲ ਫੋਟੋ ਕੋਈ ਡਾਕੂ ਮੰਗਲ ਸਿੰਘ ਹੀ ਆ ਯਾਰ ਪੰਜਾਬ ਦਾ ਉਪ ਮੁੱਖ ਮੰਤਰੀ ਸਾਡਾ ਫਰਜ਼ ਬਣਦਾ ਵੀ ਤਾਂ ਦੋਨਾਂ ਨੂੰ ਜੇ ਸਾਨੂੰ ਤੁਹਾਨੂੰ ਐਥਨਿਕ ਤੇ ਜਿਹੜਾ ਉਲਝਾਇਆ ਜਾ ਰਿਹਾ ਨਾ ਅਸੀਂ ਉਹ ਮੁੱਦਾ ਚੱਕਣਾ ਕਿਉਂਕਿ ਜਨੈਰਿਕ ਤੇ ਐਥੀਕਲ ਪਹਿਲੀ ਗੱਲ ਕੋਈ ਮੁੱਦਾ ਨਹੀਂ ਹੈ ਜੀ ਜਿਹੜੀ ਐਥੀਕਲ ਦਵਾਈ ਹੁੰਦੀ ਹੈ ਜਿਵੇਂ 10 ਸਾਲ ਬਾਅਦ ਉੱਥੇ ਆ ਜਾਂਦੀ ਹੈ ਮੈਂ ਲੁਧਿਆਣਾ ਪੋਸਟ ਮੇਰਾ ਚੈਨਲ ਹੈਗਾ ਭਾਜੀ ਉਹ ਗੱਲਾਂ ਮੈਂ ਕਰਾਂਗਾ ਤੁਹਾਨੂੰ ਸਵਾਲ ਪੁੱਛ ਕੇ ਹੀ ਦੁਨੀਆਂ ਦੇ ਸਾਰਾ ਕੁਝ ਕਲੀਅਰ ਹੋ ਜਾਏਗਾ ਮੈਂ ਤੁਹਾਡਾ 10 ਮਿੰਟ ਦਾ ਸੋ ਮੈਂ ਧੰਨਵਾਦੀ ਆ ਵੀਰ ਰੰਧਾਵੇ ਦਾ ਵੀਰ ਸਾਹਿਬ ਤੇ ਧਾਲੀਵਾਲ ਦਾ ਧੰਨਵਾਦ ਜੀ ਮੇਰਾ ਨਹੀਂ ਔਰ ਮੈਂ ਸ਼ੁਕਰ ਮਨਾਉਣਾ ਗੁਰੂ ਰਾਮਦਾਸ ਪਾਤਸ਼ਾਹ ਦਾ ਜੀ ਨੇ ਇਹ ਦਿਨ ਦਿਖਾਇਆ ਕਿ ਅਸੀਂ ਸਾਰੇ ਭਰਾ ਇਕੱਠੇ ਆ ਤਕੜੇ ਹੋ ਜਾਓ ਪੰਜਾਬੀਓ ਗੁਰੂ ਰਾਮਦਾਸ ਕਿਰਪਾ ਕਰੇ ਇਸ ਲੜਾਈ ਨੂੰ ਅੰਜਾਮ ਤੱਕ ਲੈ ਕੇ ਪਹੁੰਚਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੱਲ ਚੱਲ ਪਿਆ ਬਾਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਅੱਜ ਪਹੁੰਚੇ ਹਾਂ ਬਾਈ ਬਲਜਿੰਦਰ ਸਿੰਘ ਜਿੰਦੂ ਕੋਲ ਲੁਧਿਆਣੇ ਅਤੇ ਤੁਹਾਨੂੰ ਪਤਾ ਹੀ ਆ ਪਿਛਲੇ ਦਿਨਾਂ ਤੋਂ ਜਿਹੜਾ ਰੌਲਾ ਪੈ ਰਿਹਾ ਹੈਗਾ ਇਹ ਮੈਡੀਕਲ ਮਾਫੀਆ ਜਿਹੜਾ ਹਾਵੀ ਹੋ ਗਿਆ ਪੰਜਾਬ 'ਤੇ ਤੁਹਾਨੂੰ ਸਾਰਿਆਂ ਨੂੰ ਪਤਾ ਇਹਨਾਂ ਨੇ ਬਹੁਤ ਭੈੜੀ ਲੁੱਟ ਕਸੁੱਟ ਮਚਾਈ ਵੀ ਹੈ ਜੇ ਬਾਈ ਨਾ ਬੋਲਦਾ ਇਹਨੇ ਐਂ ਕੰਮ ਚੱਲੀ ਜਾਣਾ ਸੀ ਪਰ ਹੁਣ ਸਾਰੇ ਪੰਜਾਬ ਨੂੰ ਅਪੀਲ ਇਹ ਕਰਦੇ ਹਾਂ ਕਿ ਬਾਈ ਨਾਲ ਇਕੱਲਾ ਇਕੱਲਾ ਜਿਹੜਾ ਫੇਸ ਬਣਦਾ ਬਾਈ ਨਾਲ ਉਹ ਵੀ ਖੜੋ ਅਤੇ ਪੰਜਾਬ ਵੀ ਸਾਰਾ ਖੜੇ ਜੇ ਕਹੋ ਨਾ ਬਾਈ ਇਕੱਲਾ ਬਾਈ ਜਿੰਦੂ ਤੁਹਾਨੂੰ ਸਾਰਾ ਕੁਛ ਐਂ ਪਰੋਸ ਕੇ ਦੇ ਦੂ ਰੋਟੀ ਇਹ ਗੱਲ ਨਹੀਂ ਚੱਲਣੀ ਜੇ ਬਾਈ 'ਤੇ ਕੋਈ ਆਫਤ ਆਉਂਦੀ ਆ ਜਿਵੇਂ ਬਾਈ ਕਹਿੰਦਾ ਹੁਣ ਮੋਦੀਖਾਨਾ ਬੰਦ ਕਰਨ ਨੂੰ ਫਿਰਦੇ ਆ ਜਾਂ ਪਰਚਾ ਪਾਉਣ ਨੂੰ ਫਿਰਦੇ ਆ ਅਤੇ ਉਦੋਂ ਬਾਈ ਨੇ ਫਿਰ ਕੁਛ ਨਹੀਂ ਕਰ ਸਕਦਾ ਸਾਰਾ ਪੰਜਾਬ ਬਾਈ ਦੇ ਨਾਲ ਖੜੋ ਅਤੇ ਇਹ ਤੁਹਾਨੂੰ ਬੇਨਤੀਆਂ ਕਰਦਾ ਵੀ ਤਾਂ ਮੈਂ ਪਹੁੰਚਿਆ ਬਾਈ ਦੀ ਸਪੋਰਟ ਕਰਨ ਦਿਲੋਂ ਪਹੁੰਚਾਂਗਾ
भरावो अज कल लोगों का सिस्टम यह होया पाया जिम्मे हूँ मैं कह दिया बी जो मोदी खाना बंद करूंगा मैं तो दबड़ी खाना दिखा दूँ जो जिंदू बाई में हथ लाऊ मैं तो ऐ कर दूँ जा कर दूँ पर मौके पर ऐ नहीं पता मैं भी भाजा ठीक है अज कल लोगों की मानक सदा बई जे हूँ बई ने यह काम करता हूँ बिच मैं थोड़ा एक होर गल दस दाँगा ये लोग ना शुरू तो बंदे दियां लत्तां खिंचदे ज्यादातर फेसबुक के विद्वान इन्ने उठ खड़े उन्होंने बहुत ज्यादा गंद पा रहा बाई दियां फोटोआं वायरल करी जांदे आ भी लीडरां दा फोटोआं यार खिचाई जाणदे कि ना मर्जी फोटोआं हुण पहलां दियां फोटोआं पर अज देखो बाई की कर रहा है फोटोआं पिछे चली जांदे आ ओ भरावो किसे नूं तां कम चंगा कर लैण दे पहलां तुसीं अगले दा नैगेटिव पॉइंट फड़ लैंदे हो मैं आ जे मैं चंगा कम करदा पहलां मेरा घर ला पिछला समान ओह कढणगे आए नहीं देखदे बंदा अज की कर रहा पहलां ठीक है जो कुछ बाई दियां फोटोआं यार ओह गल्लां नूं तुसीं छड्डो अज बाई की कर रहा है बाई दी अज की सोच आ जे बाई अज मेडिकल माफिया नूं ना हथ पाउंदा ना तुहानूं पता ही सी वी तुहाडी सारी उमर ऐ लुट हो हुई जानी सी वह जिम्मे राजे वाली कहानी सुनाउंदे हुंदे आ वी आपां नूं तां इन्हां ने गधे बना लिया लीडरां ने बहुत ज़्यादा धक्का कर रहे अपने नाल एक तो एजुकेशन लुट एक मेडिकल लुट इन्होंने तो जमी मारते अज आ कोर्ट का फैसला आ गया कहिंदे वी लॉकडाउन च स्कूल बंद सी फुल फीसां दिओ क्यों यार कमाल आ जे हुण मैं साल्ट 200 दी लऊंगा तो फिर ही 200 दऊंगा सोनू यार बंद पए स्कूलों तो असीं फीसां दे दईए इन्ना यार धक्का फिर कहिंदा यार मुंडे कनेडा अमरीका इंग्लैंड भजदे आ आ मैं लीडरां नूं सवाल करना चाहुंदा वी भरावो जे तुसीं ऐं लुट मार ऐ धक्का करिए कोई प्रशासन नां दी चीज़ ना रही लोग इत्थों भज रहे तुसीं लैक्चर कीते दोगे नशे नाल मुंडे मार रहे आ तुसीं फिर तां जा के ऐ करो वी बोर्डां थल्ले खड़ के उत्थे कंधां नाल लैक्चर दईओ पिंडां 'च तां कोई मुंडा रहिणी नहीं इन्नी बुरी हालत करती बाकी बाई जिंदू दी मैं पूरी दिलों सपोर्ट करदा बाई दे नाल खड़ा अद्धी रात फोन मारे आऊँगा तो बाई दा मोदी खाना आपां बंद नहीं होण देणा तो एक कुछ गल्लां बई होर कहना गा अज कल ना हुण अज मैं देखा फेसबुक ते हरेक ही लिखी जांदा बई मैं भी मोदी खाना ना रखता मैं भी रखता वह गल ना हो भी मेरे वर्गा मेडिकल ते नशा बेची ना उत्ते मोदी खाना लिख दे ये बाई नूं मैं कहना चाहुंदा भी बई इंटरव्यू चा दा दस भी तुसीं किहड़े हिसाब नाल पंजाब च मोदी खाना खलाओगे किवें तुहाडा सिस्टम चलू ओह बाई सारियां इदूं बाद गल्लां बातां करो ਧੰਨਵਾਦ ਕਰਦਾ ਜੀ ਮੈਂ ਜਿਹਨੇ ਬਈ ਕੋ ਗੱਲ ਨਾਮ ਪੂਰਾ ਕੀਤਾ ਜਗਦੀਪ ਰੰਧਾਵਾ ਬਾਈ ਇਹ ਮੇਰਾ ਵੀਰ ਜਗਦੀਪ ਰੰਧਾਵਾ ਜਦੋਂ ਕਦੇ ਘਰੇ ਬੈਠ ਕੇ ਇਹਨੂੰ ਸੁਣਦੇ ਹੁੰਦੇ ਸੀ ਮੈਂ ਵੀ ਬਹੁਤ ਸੁਣਿਆ ਤੇ ਮੇਰੇ ਮਨ 'ਚ ਆਉਂਦਾ ਹੁੰਦਾ ਸੀ ਯਾਰ ਇਕੱਲਾ ਹੀ ਲੱਗਿਆ ਹੋਇਆ ਸੱਚੀ ਗੱਲ ਕਰਦਾ ਹੈ ਬਿਲਕੁਲ ਕਲੀਅਰ ਕਰਦਾ ਸੋ ਅੱਜ ਮਨ ਨੂੰ ਖੁਸ਼ੀ ਹੈ ਵੀ ਜਦੋਂ ਇੱਕ ਲਹਿਰ ਗੁਰੂ ਰਾਮਦਾਸ ਪਾਤਸ਼ਾਹ ਨੇ ਬਣਾਈ ਹੈ ਉਹਦੇ ਵਿੱਚ ਜਗਦੀਪ ਰੰਧਾਵੇ ਵਰਗੇ ਪ੍ਰਭਜੋਤ ਜੋਤੀ ਵਰਗੇ ਵੀਰ ਨਾਲ ਖੜੇ ਹੈ ਤੇ ਸਿੱਖ ਵੈਲਫੇਅਰ ਕੌਂਸਲ ਦੀ ਉਹ ਟੀਮ ਜਿਹਦੇ ਬਲ ਬੂਤੇ ਤੇ ਅੱਜ ਇਹ ਦਿਨ ਦੇਖਣ ਨੂੰ ਮਿਲਿਆ ਸਾਰੀ ਟੀਮ ਭਾਵੇਂ ਗੁਰਿੰਦਰਜੀਤ ਪ੍ਰਿੰਸ ਆ ਭਾਵੇਂ ਤਰਨਜੋਤ ਹੈ ਹੋਰ ਵੀ ਵੀਰ ਜਿਨ੍ਹਾਂ ਦੇ ਮੈਂ ਨਾਂ ਨਹੀਂ ਲੈਂਦਾ ਸਾਰਿਆਂ ਦੇ ਬਲ ਬੂਤੇ ਦੇ ਅੱਜ ਇਹ ਦਿਨ ਆਇਆ ਮੈਂ ਇੱਕ ਗੱਲ ਕਹਿਣਾ ਗੁਰੂ ਨਾਨਕ ਮੋਦੀ ਖਾਨਾ ਇਹ ਸਵਾਲ ਦੁਕਾਨ ਦਾ ਨਹੀਂ ਇੱਥੇ ਮਸਲਾ ਸੋਚ ਦਾ ਹੈ ਸੋਚ ਗੁਰੂ ਨਾਨਕ ਸਾਹਿਬ ਦੀ ਹੈ ਤੇਰਾ ਤੇਰਾ ਤੋਲਣ ਦੀ ਸੋਚ ਜ਼ੁਲਮ ਅਤੇ ਝੂਠ ਨਾਲ ਲੜਨ ਦੀ ਹੈ ਅਸੀਂ ਚਾਹੁੰਦੇ ਕੀ ਹਾਂ ਸਾਡੀ ਮੰਗ ਕੀ ਹੈ ਵੀ ਜਿਹੜਾ ਹੁਣ ਇਹ ਦਵਾਈਆਂ ਦੀ ਗੱਲ ਚੱਲੀ ਹੈ ਵੀ ਦਵਾਈਆਂ 'ਚ ਲੁੱਟ ਖਸੁੱਟ ਆ ਯਾਰ ਇਹ ਬੰਦ ਕਰ ਦਿਓ ਹੁਣ ਜਦੋਂ ਅਸੀਂ ਤਿੰਨ ਜਾਂ ਚਾਰ ਚੀਜ਼ਾਂ ਉਦਾਹਰਣ ਦੇ ਤੌਰ 'ਤੇ ਵੀਡੀਓ 'ਚ ਦਿਖਾਈਆਂ ਤੁਸੀਂ ਸਾਰਿਆਂ ਉਹਨੂੰ ਪਿਆਰ ਕੀਤਾ ਧੰਨਵਾਦ ਹੈ ਸਾਰਿਆਂ ਦਾ ਹੁਣ ਉਹ ਚੀਜ਼ਾਂ ਪ੍ਰੋਡਕਟ ਤਾਂ ਮੇਰੇ ਕੋਲ 640 ਨੇ ਹੁਣ ਇਹ ਚਾਹੁੰਦੇ ਆ ਵੀ ਸਾਰੇ ਪ੍ਰੋਡਕਟ ਦਿਖਾਉਂਦਾ ਮੈਂ ਸਾਰੇ ਵਿਖਾ ਦਿੰਦਾ ਚਿੰਤਾ ਨਾ ਕਰਨ ਸਾਰੇ ਪ੍ਰੋਡਕਟ ਇਕੱਲਾ ਇਕੱਲਾ ਸੋਸ਼ਲ ਮੀਡੀਏ 'ਤੇ ਉਹਦਾ ਪ੍ਰਿੰਟ ਰੇਟ ਉਹਦਾ ਪਰਚੇਜ਼ ਰੇਟ ਵਾਇਰਲ ਕਰਾਂਗਾ ਅਤੇ ਤੁਹਾਨੂੰ ਬੇਨਤੀ ਹੈ ਤੁਸੀਂ ਵੀ ਵਾਇਰਲ ਕਰਿਆ ਜੀ ਇਹਨਾਂ ਦੇ ਮਨ ਦੇ ਚਾਅ ਇਹ ਵੀ ਪੂਰੇ ਕਰ ਦਿਆਂਗੇ ਦੂਸਰੀ ਗੱਲ ਇਹ ਵੇ ਵੀ ਵਾਰ ਵਾਰ ਕਹਿੰਦੇ ਆ ਵੀ ਅਸੀਂ ਇਹ ਕੰਮ ਕਰਨ ਨਹੀਂ ਦੇਣਾ ਸੋ ਉਹਨਾਂ ਨੇ ਅੱਜ ਇੱਕ ਚਾਲ ਚੱਲੀ ਹੈ ਵੀ ਸਾਡੀ ਦਵਾਈ ਜਿਹੜੀ ਕਿ ਲੁਧਿਆਣਾ ਹੋਲਸੇਲ ਮਾਰਕੀਟ ਤੋਂ ਆਉਂਦੀ ਸੀ ਟੋਟਲੀ ਬੰਦ ਕਰਤੀ ਸਾਡਾ ਨੌਜਵਾਨ ਦਵਾਈ ਲੈਣ ਗਿਆ ਗੁਰਸਿੱਖ ਬੰਦਾ ਉਹਦੇ ਨਾਲ ਧੱਕਾ ਕਰਕੇ ਉਹਨਾਂ ਨੇ ਉੱਥੋਂ ਮੋੜਤਾ ਹੈ ਅਤੇ ਜਿਹੜਾ ਉਹਨੂੰ ਮੈਂ ਪੁੱਛਿਆ ਵੀ ਤੇਰੇ ਨਾਲ ਹਾਥਾਪਾਈ ਤਾਂ ਨਹੀਂ ਕੀਤੀ ਉਹ ਕਹਿੰਦਾ ਨਹੀਂ ਪਰ ਮੈਨੂੰ ਅਬਿਊਜ਼ ਕੀਤਾ ਹੈ ਅਤੇ ਉਹ ਕਹਿੰਦਾ ਵੀ ਤੁਹਾਨੂੰ ਦੁਕਾਨ ਜਿਹੜੀ ਚੱਲ ਰਹੀ ਹੈ ਇਹ ਵੀ ਬੰਦ ਕਰਾਉਣੀ ਸੋ ਚਲੋ ਇਹ ਚੀਜ਼ਾਂ ਸਾਡੇ ਨਾਲ ਹੋਣੀਆਂ ਸੀ ਗੱਲ ਇਹ ਵੀ ਜਦੋਂ ਬੰਦਾ ਸੱਚ ਦੀ ਗੱਲ ਕਰੇਗਾ ਨਾ ਤਾਂ ਉਹਦੇ ਨਾਲ ਇਹ ਮੁਸ਼ਕਲਾਂ ਆਉਣੀਆਂ ਹੀ ਹੁੰਦੀਆਂ ਨੇ ਹੁਣ ਇੱਥੇ ਗੱਲ ਪਤਾ ਕੀ ਹੈ ਲਹਿਰ ਬਣ ਗਈ ਲੜਾਈ ਸ਼ੁਰੂ ਹੋ ਗਈ ਪਰ ਸਵਾਲ ਇੱਥੇ ਨਵਾਂ ਇਹ ਆ ਗਿਆ ਵੀ ਕਿੰਨਾ ਚਿਰ ਹਾਂ ਬਾਈ ਇਹ ਤਾਂ ਨਾ ਪਹਿਲੀ ਗੱਲ ਇਹੀ ਮੈਂ ਦੁਬਾਰੇ ਫਿਰ ਬੋਲਣਾ ਚਾਹੁੰਦਾ ਬਾਈ ਲੱਖਾ ਸਦਾਨਾ ਸਾਡੇ ਨਾਲ ਅਸੀਂ ਉੱਧਰ ਜਾ ਕੇ ਨਾ ਜਿੰਦਾ ਲਾਤਾ ਸਾਹਨੇ ਵਾਲੇ ਸਕੂਲ 'ਚ ਉੱਥੇ ਮੈਡਮ ਧੱਕਾ ਕਰ ਰਹੀ ਸੀ ਜਵਾਕਾਂ ਨਾਲ ਉੱਥੇ ਜਦੋਂ ਅਸੀਂ ਜਾ ਕੇ ਜਿੰਦਾ ਲਾਤਾ ਸਾਡੇ ਨਾਲ 5-7 ਦਿਨ ਲੋਕ ਦਾ ਪੂਰੇ ਚੱਲੇ ਨਾਲ ਵੀ ਸਾਡੇ ਬੱਚਿਆਂ ਦਾ ਭਵਿੱਖ ਆਏ ਆ ਜਾ ਮੈਡਮ ਨੂੰ ਆਪਾਂ ਇੱਥੇ ਡੱਕਰਨਾ ਇਹ ਤਾਂ ਭ੍ਰਿਸ਼ਟ ਆ
ਇਸ ਤੋਂ ਬਾਅਦ 20-25 ਦਿਨਾਂ ਬਾਅਦ ਸਾਡੇ ਤੇ ਕਰਤਾ ਪਰਚਾ ਆਪ ਉਹ ਲੋਕ ਉੱਡ ਗਏ ਅਸੀਂ ਹਜੇ ਵੀ ਸਰਦੂਲਗੜ੍ਹ ਤਰੀਕਾਂ ਭੁਗਤੀ ਜਾਂਦੇ 1.5 ਸਾਲ ਹੋ ਗਏ ਲੋਕ ਘਰੇ ਆਪਦੇ ਭੱਜ ਕੇ ਕਹਿੰਦੇ ਸਾਡੇ ਤਾਂ ਬੱਚਿਆਂ ਦਾ ਤਾਂ ਲੱਖੇ ਵਰਗੇ ਸਾਲ ਖਰਾਬ ਕਰਨ ਆਏ ਸੀ ਐਵੇਂ ਆ ਕੇ 100 ਕਿਲੋਮੀਟਰ ਵੱਧ ਤੋਂ ਚੱਲ ਕੇ ਅੱਜ ਫਿਰ ਉਹਨਾਂ ਦੇ ਬੱਚੇ ਉੱਥੇ ਪੜ੍ਹੀ ਜਾਂਦੇ ਆ ਇਹੀ ਗੱਲ ਬਈ ਤੁਹਾਨੂੰ ਕਹਿਣਾ ਵੀ ਇਹ ਲੋਕ ਇਹੋ ਜਿਹੇ ਆ ਵੀ ਪਹਿਲੀ ਗੱਲ ਤਾਂ ਇਹਨਾਂ ਨੂੰ ਪਰਮਾਤਮਾ ਇਹਨਾਂ ਦੀ ਮੱਤ ਸਹੀ ਰੱਖੇ ਵੀ ਇਹਨਾਂ ਦਾ ਇਹ ਨਹੀਂ ਪਤਾ ਵੀ ਬਾਈ ਇਕੱਲਾ ਜਿੰਦੂ ਰਹਿ ਜਾਵੇ ਬਾਕੀ ਸਾਰੇ ਭੱਜ ਜਾਣ ਇਕੱਲੀਆਂ ਬਸ ਹੁਣੀ ਚੀਕਾਂ ਵਾਲੇ ਹੋਣ ਮੈਂ ਤਾਂ ਇਹ ਲੋਕਾਂ ਨੂੰ ਕਹਿਣਾ ਵੀ ਜੇ ਹੁਣ ਬਾਈ ਨੇ ਐਡੀ ਲਹਿਰ ਚਲਾਈ ਤੇ ਬਾਈ ਦੇ ਨਾਲ ਖੜੋ ਯਾਰ ਇਹ ਜੇ ਲਹਿਰ ਹੁਣ ਬੰਦ ਹੋ ਗਈ ਇਸ ਤੋਂ ਬਾਅਦ ਮੈਡੀਕਲ ਦੇ ਵਿਰੁੱਧ ਕੋਈ ਨਹੀਂ ਬੋਲਣ ਵਾਲਾ ਰਹਿਣਾ ਕਿਉਂਕਿ ਲੋਕ ਹੰਭ ਜਾਂਦੇ ਯਾਰ ਅਗਲਾ ਕਹਿੰਦਾ ਜਦੋਂ ਉਦੋਂ ਨਹੀਂ ਕੁਛ ਬਣਿਆ ਹੁਣ ਕੀ ਬਣਨਾ ਫਿਰ ਲੋਕ ਹੰਭ ਕੇ ਬਹਿ ਜਾਂਦੇ ਘਰੇ ਇੱਕ ਨਾ ਹਰ ਚੀਜ਼ ਦੇ ਵਿੱਚੋਂ ਜਦੋਂ ਇੱਕ ਪੋਜ਼ਿਟਿਵਿਟੀ ਨਿਕਲਦੀ ਆ ਨਾਲ ਨੈਗੇਟਿਵਿਟੀ ਨਿਕਲਦੀ ਆ ਹੁਣ ਅੱਜ ਮੀਡੀਆ ਆਪਣੀ ਗੱਲ ਨੂੰ ਮੈਂ ਨਹੀਂ ਕਹਿੰਦਾ ਮੇਰੀ ਗੱਲ ਨੂੰ ਸਾਡੇ ਸਾਰਿਆਂ ਦਾ ਸਾਂਝਾ ਮੁੱਦਾ ਹੈ ਹੁਣ ਇਹ ਵੀਰ ਅਕਾਲੀ ਦਲ ਤੋਂ ਹੈ ਹੁਣ ਕਈ ਕਹਿਣਗੇ ਯਾਰ ਇਹ ਅਕਾਲੀ ਦਲ ਦੀ ਪ੍ਰਮੋਸ਼ਨ ਹੈ ਮੈਂ ਨਹੀਂ ਪੁੱਛਦਾ ਤੁਸੀਂ ਇੱਥੇ ਅਕਾਲੀ ਦਲ ਕਰਕੇ ਆਏ ਜੇ ਵੀਰ ਦੇਖੋ ਜੀ ਮੈਂ ਤਾਂ ਤੁਹਾਡੇ ਕੰਮ ਕਰਕੇ ਆਇਆ ਲੋਕਾਂ ਦੀ ਭਲਾਈ ਹੋ ਰਹੀ ਉਹਦੇ ਕਰਕੇ ਆਇਆ ਸੋ ਮੈਂ ਇੱਥੇ ਗੱਲ ਕਿਹੜੀ ਕਹਿਣੀ ਚਾਹੁੰਦਾ ਵੀ ਇਹ ਸਾਡਾ ਯਾਰ ਭਾਈਚਾਰਾ ਕੋਈ ਕਿਸੇ ਪਾਰਟੀ ਨਾਲ ਜੁੜਿਆ ਪਰ ਇਹ ਤਾਂ ਨੇ ਵੀ ਅਸੀਂ ਪੋਲੀਟੀਕਲ ਬੰਦਾ ਸੋਸ਼ਲ ਕੰਮ ਕਰ ਨਹੀਂ ਸਕਦਾ ਪਹਿਲਾਂ ਤਾਂ ਇਹੀ ਸਵਾਲ ਪੁੱਛਿਆ ਪੋਲੀਟੀਕਲ ਕਰ ਸਕਦਾ ਸੋਸ਼ਲ ਕੰਮ ਨਹੀਂ ਕਰ ਸਕਦਾ ਹੁਣ ਜੇ ਅਸੀਂ ਪੋਲੀਟੀਕਲ ਮੰਨ ਲਓ ਵੀਰ ਸਾਡਾ ਇੱਕ ਅਹੁਦੇਦਾਰ ਆ ਸਾਨੂੰ ਖੁਸ਼ੀ ਆ ਯਾਰ ਸਾਡਾ ਭਰਾ ਚੰਗੇ ਅਹੁਦੇ ਤੇ ਰਹਿ ਕੇ ਲੋਕਾਂ ਦੀ ਸੇਵਾ ਕਰ ਰਿਹਾ ਸੋ ਨੈਗੇਟਿਵਿਟੀ ਤੇ ਪੋਜ਼ਿਟਿਵਿਟੀ ਦੀ ਗੱਲ ਮੈਂ ਕਰਦਾ ਹੁਣ ਗੱਲ ਕੀ ਹੈ ਵੀ ਜਦੋਂ ਇੱਕ ਪੋਜ਼ਿਟਿਵਿਟੀ ਨਿਕਲੀ ਲੋਕਾਂ 'ਚ ਅਵੇਅਰਨੈਸ ਆ ਗਈ ਜਦੋਂ ਦਵਾਈਆਂ ਲੈਣ ਜਾਓ ਬਿੱਲ ਮੰਗੋ ਅਗਲੇ ਨੂੰ ਕੋਈ ਕੱਚੀ ਪਰਚੀ ਦੇ ਦੇ ਜੇ ਪੱਕੀ ਨਹੀਂ ਦੇਣੀ ਲਿਖ ਕੇ ਦੇ ਕਿਹੜੀ ਜੈਨਰਿਕ ਹੈ ਕਿਹੜੀ ਐਥੀਕਲ ਹੈ ਕਿਹਦੇ 'ਤੇ ਕਿੰਨੀ ਕਿੰਨੀ ਲੈਸ ਦੇ ਰਹੇ ਹੈ ਫਿਰ ਉਹਨੂੰ ਘਰ ਆ ਕੇ ਅਸੀਂ ਉਹ ਵਾਇਰਲ ਕਰਾਂਗੇ ਜੈਨਰਿਕ ਪ੍ਰੋਡਕਟ ਦੀ ਲਿਸਟ ਉਹਨੂੰ ਵਾਇਰਲ ਕਰੋ ਤਾਂ ਕਿ ਲੋਕਾਂ 'ਚ ਅਵੇਅਰਨੈਸ ਆਵੇ ਫਿਰ ਸਰਕਾਰ ਤੋਂ ਮੰਗ ਕਰਾਂਗੇ ਵੀ ਜਿਹੜਾ ਇਹ DPC ਹੈ ਡਰੱਗ ਪ੍ਰਾਈਸ ਕੰਟਰੋਲ ਐਕਟ ਹੈ ਇਹਨੂੰ ਚੇਂਜ ਕਰੋ ਇਹਦੇ ਵਿੱਚ ਜਿਹੜੇ BJP ਵਾਲੇ ਲੀਡਰ ਨੇ ਹੁਣ ਸਰਕਾਰ ਤਾਂ ਹੈਗੀ BJP ਦੀ ਅਤੇ ਪੰਜਾਬ ਦੇ ਵਿੱਚ BJP ਸੁਪਨਾ ਵੇਖਦੀ ਹੈ ਮੈਂ CM ਬਣਾਉਣਾ ਆਪਣਾ ਉਹਨੂੰ ਇੱਕ ਗੱਲ ਪੁੱਛੇ ਵੀ ਪਹਿਲਾਂ ਐਂ ਕਰ ਤੁਸੀਂ ਆਪਣੀ ਸਰਕਾਰ ਤੋਂ ਆਹੀ ਕੰਮ ਕਰਾ ਕੇ ਦਿਖਾ ਦਿਓ BJP ਵਾਲੇ ਲੀਡਰਾਂ ਨੂੰ ਇਹ ਕਹੋ ਵੀ ਤੁਹਾਡਾ ਹੈਗਾ ਪ੍ਰਧਾਨ ਮੰਤਰੀ ਤੁਹਾਡਾ ਹੈਗਾ ਸਿਹਤ ਮੰਤਰੀ ਤੁਹਾਨੂੰ ਕਿਸੇ ਦੀ ਲੋੜ ਤੇ ਨਹੀਂ ਜਾਓ ਇਹ ਮੁੱਦਾ ਕਿਹੜਾ ਪੰਜਾਬ ਦਾ ਹੈ ਇਹ ਮੁੱਦਾ ਪੂਰੇ ਦੇਸ਼ ਦਾ ਭਾਰਤ ਦਾ ਨਹੀਂ ਪੂਰੇ ਹਿੰਦੁਸਤਾਨ ਦਾ ਮੁੱਦਾ ਹੈ ਭਾਰਤ ਦਾ ਮੁੱਦਾ ਹੈ ਇਹਨੂੰ ਚੱਕ ਕੇ ਲਿਜਾਓ ਪ੍ਰਧਾਨ ਮੰਤਰੀ ਕੋਲੇ ਉਹਨੂੰ ਜਾ ਕੇ ਕਹੋ ਵੀ ਭਾਈ ਤੂੰ ਤੇ ਇੱਕ ਆਰਡਰ ਹੀ ਜਾਰੀ ਕਰਨੇ ਨੇ ਪ੍ਰਧਾਨ ਮੰਤਰੀ ਨੇ ਸਿਰਫ ਇੱਕ ਸਿਗਨੇਚਰ ਕਰਨੇ ਨੇ ਅੱਜ ਤੋਂ ਬਾਅਦ ਜਿਹੜੀ ਦਵਾਈ ਹੈ ਉਹਦੇ ਤੇ 10% ਮੁਨਾਫੇ ਤੋਂ ਵੱਧ ਰੇਟ ਨਹੀਂ ਲੱਗ ਸਕਦਾ ਜਦੋਂ ਨੋਟਬੰਦੀ 1 ਮਿੰਟ 'ਚ ਕਰਤੀ ਸਾਰੇ ਚੱਕੇ ਜਾਮ ਕਰਾਤੇ ਤਾਂ ਬਹੁਤ ਛੋਟਾ ਬਾਈ 70 ਸਾਲ ਹੋ ਗਏ ਆਪਣੇ ਦੇਸ਼ ਦੀਆਂ ਸਰਕਾਰਾਂ ਤੋਂ ਆਪਾਂ ਨੂੰ ਐਜੂਕੇਸ਼ਨ ਤੇ ਮੈਡੀਕਲ ਹੀ ਨਹੀਂ ਫ੍ਰੀ ਕੀਤਾ ਗਿਆ ਹੋਰ ਕੀ ਕਰਨਗੇ ਬਸ ਇਕੱਲੇ ਆਪਾਂ ਤਾਂ ਦੂਜੇ ਤੀਜੇ ਦਿਨ ਥਾਈ ਦਿਆਂ ਜੱਟਾਂ ਲਾਉਣ ਦੇ ਚਾਰ ਆ ਜਾਂ ਨਾਲੀਆਂ ਨਹੀਂ ਉਹ ਸਾਡਾ ਮੁੱਦਾ ਹੈਗਾ ਸਾਡਾ ਤਾਂ ਮੁੱਦਾ ਪੜ੍ਹਨਾ ਅੱਜ ਮੈਡੀਕਲ ਉੱਧਰ ਤਾਂ ਹਾਂ ਇੱਕ ਬਾਈ ਸਾਨੂੰ ਹੋਰ ਬੇਨਤੀ ਆ ਗੱਲਾਂ ਚੱਲਦੀਆਂ ਰਹਿਣਗੀਆਂ ਇੱਕ ਬੇਨਤੀ ਕਰਦਾ ਬਾਈ ਤੁਹਾਡਾ ਆਪਦਾ ਪੇਜ ਬਾਰੇ ਸਾਰਾ ਦੱਸ ਦਿਓ ਇੱਕ ਨਾ ਜੀ ਮੇਰੇ ਇੱਕ ਮੇਰੀ ਬੇਨਤੀ ਆ ਸਾਰਿਆਂ ਨੂੰ ਵੀ ਗੁਰੂ ਨਾਨਕ ਮੋਦੀ ਖਾਨੇ ਦੇ ਨਾਮ ਉੱਤੇ ਕਈ ਵੀਰ ਡਰੱਗ ਸਟੋਰ ਖੋਲ੍ਹਣਾ ਚਾਹੁੰਦੇ ਸੋ ਪਹਿਲੀ ਗੱਲ ਇਹ ਵੀ ਅੱਜ ਜੇ ਸਾਡੀ ਕੋਈ ਪਹਿਚਾਣ ਹੈ ਤਾਂ ਉਹ ਗੁਰੂ ਨਾਨਕ ਮੋਦੀ ਖਾਨੇ ਕਰਕੇ ਹੈ ਮੇਰੇ ਨਾਮ ਕਰਕੇ ਜਾਂ ਕਿਸੇ ਹੋਰ ਕੰਮ ਕਰਕੇ ਨਹੀਂ ਅੱਜ ਜੇ ਜੋਤੀ ਵੀਰ ਰੰਧਾਵਾ ਵੀਰ ਮੇਰੇ ਕੋਲ ਖੜ੍ਹੇ ਹੈ ਇਹ ਗੁਰੂ ਨਾਨਕ ਦੇ ਆਸ਼ਕ ਹੈ ਮੇਰਾ ਭਾਈਚਾਰਾ ਹੋਊਗਾ ਪਰ ਇਹ ਆਸ਼ਕ ਗੁਰੂ ਨਾਨਕ ਦੇ ਆ ਤਾਂ ਇੱਥੇ ਪਹੁੰਚੇ ਆ ਸੋ ਇੱਕ ਤਾਂ ਮੈਂ ਤੁਹਾਨੂੰ ਬੇਨਤੀ ਕਰਾਂ ਤੁਸੀਂ ਸਾਨੂੰ ਮੋਰਲ ਸਪੋਰਟ ਕਰ ਦਿਓ ਫੇਸਬੁੱਕ ਰਾਹੀਂ ਅੱਜ ਮੈਨੂੰ ਲੋੜ ਹੈ ਤੁਹਾਡੀ ਫਿਜ਼ੀਕਲ ਸਪੋਰਟ ਮੋਰਲ ਸਪੋਰਟ ਕਰਦੇ ਹੋ ਨਾ ਤੁਹਾਡੀ ਫਿਜ਼ੀਕਲ ਸਪੋਰਟ ਦੀ ਲੋੜ ਆ ਯਾਰ ਇੱਥੇ ਆਓ ਆਣ ਕੇ ਸੇਵਾ ਕਰੋ ਹੁਣ ਤਾਂ ਇਹਨਾਂ ਸੇਵਾ ਬੰਦ ਕਰਾਤੀ ਕੋਈ ਪਤਾ ਨਹੀਂ ਇਦੋਂ ਬਾਅਦ ਗਾਂ ਮੈਂ ਐਕਸ਼ਨ ਕਰਾਂਗੇ ਵਿਚਾਰ ਅਸੀਂ ਕੀ ਲੈਣਾ ਕਿਹੜੇ ਤਰੀਕੇ ਨਾਲ ਦਵਾਈ ਕਢਾਉਣੀ ਹੈ ਇਹਨਾਂ ਤੋਂ ਅਤੇ ਲੋਕ ਕੀ ਕਰ ਰਹੇ ਆ ਗੁਰੂ ਨਾਨਕ ਮੋਦੀ ਖਾਨੇ ਦੇ ਨਾਂ 'ਤੇ ਪੇਜ ਬਣਾ ਰਹੇ ਆ ਆਈਡੀਆਂ ਬਣਾ ਰਹੇ ਆ ਯਾਰ ਬਣਾਓ ਪਰ ਨੈਗੇਟਿਵ ਕੰਮ ਨਾ ਹੋਵੇ ਕਿਉਂਕਿ ਹੁਣ ਸੋਸ਼ਲ ਮੀਡੀਆ 'ਤੇ ਬਣੀ ਲਹਿਰ ਨੂੰ ਖਤਮ ਕਰਨ ਲਈ ਨਕਲੀ ਅਤੇ ਫੇਕ ਆਈਡੀਆਂ ਬਣਦੀਆਂ ਜਿਹੜੇ ਗੁਰੂ ਨਾਨਕ ਮੋਦੀ ਖਾਨੇ ਦੇ ਥੱਲੇ ਸਿੱਖ ਵੈਲਫੇਅਰ ਕੌਂਸਲ ਲਿਖਿਆ ਉਹਦੀ ਜ਼ਿੰਮੇਵਾਰੀ ਹੈਗੀ ਸਾਡੀ ਤੇ ਜੇ ਕੋਈ ਆਪਣੇ ਆਪ ਲਿਖੂਗਾ ਤੇ ਉਹਦੀਆਂ 10 ਜਮਾਤਾਂ ਕਰਾਵਾਂਗੇ ਪੂਰੀਆਂ ਠੀਕ ਹੈ ਜੀ ਸਿੱਖ ਵੈਲਫੇਅਰ ਕੌਂਸਲ ਦੀ ਜ਼ਿੰਮੇਵਾਰੀ ਸਾਡੀ ਸਾਰਿਆਂ ਦੀ ਹੈ ਕੋਈ ਆਪਣਾ ਨਾਮ ਰੱਖ ਕੇ ਗੁਰੂ ਨਾਨਕ ਮੋਦੀ ਖਾਨਾ ਚਲਾਵੇ ਤੇ ਉਹਦਾ ਸਟਿੰਗ ਕਰਨ ਦੀ ਜ਼ਿੰਮੇਵਾਰੀ ਸੰਗਤ ਦੀ ਹੈ ਤੁਸੀਂ ਸਟਿੰਗ ਕਰਨਾ ਵੀ ਉਹ ਕਰ ਕੀ ਰਿਹਾ ਤੇ ਜਿਹੜੇ ਵੀਰ ਸਾਡੇ ਨਾਮ ਤੇ ਮੰਨ ਲਓ ਮੇਰੇ ਨਾਮ ਤੇ ਜਾਂ ਗੁਰੂ ਨਾਨਕ ਮੋਦੀ ਖਾਨੇ ਦੇ ਨਾਮ ਤੇ ਬਲਜਿੰਦਰ ਸਿੰਘ ਜਿੰਦੂ ਦੇ ਨਾਂ ਤੇ ਪਰਸੋਂ ਇੱਕ ਪੇਜ ਬਣਿਆ ਹਜੇ ਤੱਕ ਤੇ ਉਹ ਸਿਰਫ ਇਹ ਹੈ ਕਿ ਮੇਰੀਆਂ ਲਾਸਟ ਵੀਡੀਓਜ਼ ਸ਼ੇਅਰ ਕਰ ਰਿਹਾ ਉਹਨੇ ਇੱਕ ਪੇਜ ਦੇ ਉੱਤੇ 20,000 ਲਾਈਕ ਵੀ ਕਰ ਲਿਆ ਮੈਨੂੰ ਪਤਾ ਨਹੀਂ ਉਹ ਕੌਣ ਹੈ ਤੇ ਜੇ ਉਹ ਬੰਦਾ ਸੱਚਾ ਹੁੰਦਾ ਤੇ ਪਹਿਲਾਂ ਸਾਡੇ ਨਾਲ ਕੰਟੈਕਟ ਕਰਦਾ ਸਾਨੂੰ ਦੱਸਦਾ
ਸਾਡੀ ਟੀਮ ਦਾ ਮੈਂਬਰ ਬਣਦਾ ਚਲਾਉਂਦਾ ਪਰ ਜੇ ਬੰਦਾ ਕਵੇ ਵੀ ਮੈਨੂੰ ਤੇ ਅੱਜ ਕਿਸੇ ਪੱਤਰਕਾਰ ਨੇ ਦੱਸਿਆ ਪੇਜ ਬਣਾ ਕੇ ਲਾਈਕ ਲੈ ਕੇ ਤੇ ਯਾਰ ਪੈਸੇ ਕਮਾਏ ਜਾਂਦੇ ਨੇ ਸਾਡਾ ਇਹ ਮਿਸ਼ਨ ਨਹੀਂ ਭਾਊ ਭਾਈ ਤੁਸੀਂ ਪੇਜ ਬਣਾ ਲੈਣਾ ਬਲਜਿੰਦਰ ਸਿੰਘ ਬਣਾ ਲੈ ਚੱਲਦਾ ਲਾਈਕ ਚੱਲਦਾ ਆ ਭਾਈ ਪੇਜ ਬਣਾ ਲੈ ਲਿੰਕ ਵੀ ਬਾਈ ਦਾ ਸ਼ੇਅਰ ਕਰ ਦਾਂਗੇ ਹੁਣ ਤੁਸੀਂ ਜਿਹੜੀਆਂ ਬਾਈ ਦੀ 5000 ਲਿਮਟ ਆਈਡੀ ਦੀ ਪੂਰੀ ਹੋ ਗਈ ਬਾਈ ਦਾ ਜਿਹੜਾ ਰੇਨ ਨਾਲ ਪੇਜ ਆ ਮੈਂ ਵੀ ਸ਼ੇਅਰ ਕਰ ਦੂੰ ਬਾਈ ਬਣੇ ਇਹਨੂੰ ਲਾਈਕ ਕਰੋ ਫੇਕ ਤੋਂ ਬਚੋ ਤੇ ਇੱਕ ਗੱਲ ਭਾਈ ਤੁਹਾਨੂੰ ਹੋਰ ਕਹਿਣਾਗਾ ਮੇਰੇ ਵਰਗੇ ਦਾ ਜਿਹੜਾ ਮੈਡੀਕਲ ਹੁੰਦਾ ਉਹ ਫੇਲ ਹੋਇਆ ਹੁੰਦਾ ਅਗਲਾ ਕਹਿੰਦਾ ਮੋਦੀ ਖਾਨੀ ਲਿਖ ਲਈਏ ਐਂ ਨਹੀਂ ਪਤਾ ਉਹ ਚਿੱਟੀ ਦੀਆਂ ਗੋਲੀਆਂ ਵੇਚੀ ਜਾਂਦਾ ਹੋਵੇ ਇਸ ਲਈ ਬਈ ਬਚ ਕੇ ਬਾਈ ਨਾਲ ਗੱਲ ਕਰੋ ਫੇਰ ਮੋਦੀ ਖਾਨਾ ਖੋਲੋ ਬਾਕੀ ਬਾਈ ਥੋੜ੍ਹੇ ਦਿਨਾਂ 'ਚ ਜਾਂ ਅੱਜ ਸਵੇਰ 'ਚ ਇੰਟਰਵਿਊ ਕਰਕੇ ਦੱਸੂਗਾ ਵੀ ਸਾਡੇ ਕੀ ਸੁਝਾਅ ਆ ਕਿਵੇਂ ਇਹ ਖੋਲਿਆ ਜਾਊਗਾ ਅਤੇ ਬਾਕੀ ਬਾਈ ਜਦੋਂ ਹੁਣ ਬਾਈ 'ਤੇ ਆਫਤ ਆਊਗੀ ਕੋਈ ਉਦੋਂ ਪੰਜਾਬ ਸਾਰਾ ਬਾਈ ਦੇ ਨਾਲ ਖੜੋ ਇਕੱਲੀਆਂ ਹੁਣ ਥੱਲੇ ਕਮੈਂਟਾਂ 'ਚ ਨਾ ਲਿਖਿਓ ਗੁੱਡ ਬਾਈ ਚੱਕਦੇ ਤੇਰੇ ਨਾਲ ਆ ਪਰਚਾ ਹੋਏ ਤੋਂ ਭੱਜ ਨਾ ਜਾਇਓ ਖੜਨਾ ਆਊਗਾ ਨਾ ਇੱਥੇ ਮਸਲਾ ਪਰਚੇ ਦਾ ਵੀ ਨਹੀਂ ਇੱਥੇ ਮੈਨੂੰ ਪ੍ਰਸ਼ਾਸਨ ਦਾ ਇੱਕ ਅਫਸਰ ਫੋਨ ਕਰਕੇ ਪਤਾ ਕੀ ਕਹਿੰਦਾ ਆਉਂਦਾ ਯਾਰ ਆਪਣਾ ਧਿਆਨ ਰੱਖੀ ਹੁਣ ਇਹਦਾ ਕੀ ਮਤਲਬ ਸਮਝੀਏ ਇਹਦਾ ਕੀ ਮਤਲਬ ਸਮਝੀਏ ਉਹ ਹਾਲਾਂਕਿ ਮੇਰਾ ਮਿੱਤਰ ਹੈ ਉਹ ਮੈਨੂੰ ਫੋਨ ਕਰਕੇ ਇਹ ਗੱਲ ਕਹਿੰਦਾ ਆਉਂਦਾ ਯਾਰ ਆਪਣਾ ਧਿਆਨ ਰੱਖੀ ਅਸਲ ਦੇ ਵਿੱਚ ਇਹ ਕਹਾਂ ਕਿ ਪੁਲਿਸ ਪ੍ਰਸ਼ਾਸਨ ਮਾਫੀਏ ਤੋਂ ਡਰਦਾ ਹੈ ਇਹ ਸੱਚ ਹੈ ਸੱਚ ਹੈ ਕਿ ਝੂਠ ਹੈ ਪੁਲਿਸ ਪ੍ਰਸ਼ਾਸਨ ਮਾਫੀਏ ਦਾ ਭਾਈਵਾਲ ਵੀ ਹੈ ਅਤੇ ਉਹਨਾਂ ਤੋਂ ਡਰਦਾ ਵੀ ਹੈ ਅਤੇ ਸਾਨੂੰ ਇਹ ਕਹਿੰਦਾ ਆਪਣਾ ਧਿਆਨ ਰੱਖੀ ਸੋ ਮੈਂ ਇਹ ਕਹਿੰਦਾ ਵੀ ਇਹ ਬੰਦੇ ਕਿਸੇ ਵੀ ਹੱਦ ਤੱਕ ਗਿਰ ਸਕਦੇ ਆ ਇਹ ਆਪਣਾ ਮਾਫੀਆ ਰਾਜ ਚਲਾਉਣ ਲਈ ਇਹ ਦੂਸ਼ਣਬਾਜ਼ੀ ਕਰਨਗੇ ਬਲੇਮ ਲਾਉਣਗੇ ਸਾਜ਼ਿਸ਼ਾਂ ਰਚਣਗੇ ਹਮਲੇ ਕਰਾਉਣਗੇ ਜਿਹੜੇ ਕਹਿੰਦੇ ਵੀ ਸੰਘੀ ਨੱਪਣੀਆਂ ਇਹ ਸੰਘੀ ਵੀ ਨੱਪ ਸਕਦੇ ਆ ਪਰ ਬਾਈ ਇਸ ਲਹਿਰ ਨੂੰ ਆਪਾਂ ਚਲਾਉਣਾ ਸਹਿਜ ਦੇ ਨਾਲ ਔਰ ਬੜੀ ਸਹਿਨਸ਼ੀਲਤਾ ਔਰ ਬੜੇ ਸਹਿਜ ਨਾਲ ਚਲਾਉਣਾ ਕਿਉਂਕਿ ਹਰ ਬੰਦਾ ਜਿਹੜਾ ਨਾ ਕਈ ਵਾਰ ਗੱਲ ਕਰਕੇ ਨਾ ਐਡੀ ਐਨਰਜੀ ਭਰਦਾ ਹੈ ਵੀ ਚੱਕ ਦੇ ਕੰਮ ਨੂੰ ਕਈ ਵਾਰ ਸਾਡੇ ਵਰਗਾ ਵੀ ਗੁੱਸੇ 'ਚ ਆ ਕੇ ਗੱਲ ਕਰਦਾ ਤੇ ਮੈਂ ਨਾਲ ਦੇ ਨੂੰ ਕਹਿੰਦਾ ਹੁੰਦਾ ਜਦੋਂ ਮੈਂ ਗੁੱਸਾ ਕਰਾਂ ਮੇਰੀ ਬਾਹ ਫੜ ਲਿਆ ਕਰ ਕਈ ਵਾਰ ਜੋਸ਼ ਆ ਜਾਂਦਾ ਵੀ ਇਹ ਦੇਖੋ ਆਪਣੇ 'ਤੇ ਨਾ ਬੜੇ ਦੋਸ਼ ਲੱਗਦੇ ਆ ਵੀ ਜਿਹੜੇ ਪੰਜਾਬ ਇੱਕ ਗੱਲ ਹੋਰ ਹੈ ਪੰਜਾਬੀ ਉਹ ਵਧਾਈ ਦੇ ਪਾਤਰ ਹੋ ਜਦੋਂ ਕਿਤੇ ਕ੍ਰਾਂਤੀ ਆਈ ਆ ਸ਼ੁਰੂਆਤ ਪੰਜਾਬੀਆਂ ਨੇ ਇਹ ਤੁਹਾਡੇ ਸਿਰ ਸਿਹਰਾ ਬੰਨਿਆ ਜਾਣਾ ਹੈ ਪੰਜਾਬ ਦੀ ਨੌਜਵਾਨੀ ਨੂੰ ਮੈਂ ਬੇਨਤੀ ਕਰਦਾ ਤੁਹਾਡੇ ਸਿਰ ਸਿਹਰਾ ਬੰਨਿਆ ਜਾਣਾ ਤੁਸੀਂ ਮਾਣ ਨਾਲ ਕਹੋਗੇ ਬਾਬੇ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਲਾਂਗਾ ਇਹ ਸਿਹਰਾ ਬਣਾਉਣਾ ਆਪਣੇ ਸਿਰ ਪਰ ਉਹਦੇ ਲਈ ਬੜੇ ਦਿਮਾਗ ਨਾਲ ਸਹਿਜ ਨਾਲ ਇਮਾਨਦਾਰੀ ਨਾਲ ਕੰਮ ਕਰਨਾ ਪੈਣਾ ਸੋ ਇੱਕ ਮੇਰੀ ਬੇਨਤੀ ਸੀ ਪੇਜ ਅੱਜ ਮੇਰਾ ਲਾਈਵ ਚੱਲ ਰਿਹਾ ਅਤੇ ਉਹ ਪੇਜ ਨੂੰ ਤੁਸੀਂ ਲਾਈਕ ਕਰੋ ਤਾਂ ਕਿ ਕੱਲ੍ਹ ਨੂੰ ਮੰਨ ਲਓ ਮੀਡੀਆ ਜਿਹੜਾ ਨਾ ਹੈ ਸਾਡੇ ਭਰਾ ਨੇ ਪਰ ਉਹਨਾਂ ਦੀ ਮਜਬੂਰੀ ਹੈ ਉਹ ਇੱਕ ਚੀਜ਼ ਨੂੰ ਉਦੋਂ ਤੱਕ ਕਵਰ ਕਰਦਾ ਹੈ ਜਦੋਂ ਤੱਕ ਦੂਜੀ ਚੀਜ਼ ਨਹੀਂ ਆ ਜਾਂਦੀ ਜਦੋਂ ਕੋਈ ਨਵੀਂ ਖਬਰ ਆ ਜਾਂਦੀ ਨਾ ਪੁਰਾਣੀ ਖਬਰ ਧੁੰਦਲੀ ਹੋ ਜਾਂਦੀ ਹੈ ਸੋ ਆਪਾਂ ਇਹਨੂੰ ਲੰਬੀ ਲੜਾਈ ਬਣਾ ਕੇ ਜਾਣਾ ਹੈ ਹਰ ਮੀਡੀਆ ਦੇ ਵਿੱਚ ਗੱਲ ਕਰਨੀ ਹੈ ਹਰ ਜਗ੍ਹਾ ਗੱਲ ਨੂੰ ਫੇਸ ਕਰਨਾ ਸਹਿਜ ਦੇ ਨਾਲ ਜਿਹੜੇ ਵੀਰ ਦਵਾਈਆਂ ਦਾ ਕੰਮ ਕਰਦੇ ਆ ਉਹਨਾਂ 'ਤੇ ਮੇਰਾ ਇੱਕ ਸੁਨੇਹਾ ਹੈ ਤੁਹਾਡੀ ਨੌਲੇਜ ਮੇਰੇ ਤੋਂ ਜ਼ਿਆਦਾ ਹੈ ਤੁਹਾਨੂੰ ਇੱਕ ਬੇਨਤੀ ਕਰਾਂ ਮੇਰਾ ਸਾਥ ਦਿਓ ਯਾਰ ਆਪਣੇ ਪੰਜਾਬ ਲਈ ਆਪਣੀ ਨੌਜਵਾਨੀ ਲਈ ਖੜੋ ਹੁਣ ਕਈ ਜਗ੍ਹਾ 'ਤੇ ਮੇਰੇ ਕੋਲੋਂ ਸਾਲਟ ਪੁੱਛਿਆ ਜਾਂਦਾ ਮੈਂ ਤਾਂ ਆਪ ਕਹਿੰਦਾ ਮੈਂ ਇਸ ਪ੍ਰੋਫੈਸ਼ਨ 'ਚੋਂ ਨਹੀਂ ਅਤੇ ਯਾਰ ਜੇ ਮੈਨੂੰ ਸਾਲਟ ਨਹੀਂ ਪਤਾ ਜਦੋਂ ਕੋਈ ਮੇਰਾ ਭਰਾ ਆ ਕੇ ਪੰਜਾਬ ਦਾ ਨਾਲ ਬੈਠੇਗਾ ਨਾ ਉਹ ਮਾਰ ਕੇ ਪੱਟਾਂ 'ਤੇ ਥਾਪੀ ਕਵੇ ਵੀ ਆ ਜਾ ਮੈਂ ਸਾਲਟ ਦੱਸਦਾ ਅਤੇ ਦੂਜੇ ਬੰਦੇ ਦੀਆਂ ਲੱਤਾਂ ਥੱਲੋਂ ਜ਼ਮੀਨ ਨਿਕਲ ਬਾਈ ਇਹੀ ਤਾਂ ਵੀਡੀਓ ਵਿਰੋਧ 'ਚ ਪੈ ਰਹੀਆਂ ਵੀ ਬਾਈ ਨੂੰ ਕੀ ਨੌਲੇਜ ਆ ਚਲੋ ਸਾਨੂੰ ਨਹੀਂ ਨੌਲੇਜ ਆ ਪਰ ਜਿਹੜੀ 200 ਦੀ ਚੀਜ਼ 2500 ਦੀ ਵਿਕੀ ਜਾਂਦੀ ਉਹ ਤਾਂ ਨੌਲੇਜ ਆ ਯਾਰ ਉੱਥੇ ਤਾਂ ਨਹੀਂ ਅਸੀਂ ਇੰਨੇ ਹੈਗੇ ਇੱਕ ਮੈਂ ਗੱਲ ਜਿਹਨੂੰ ਵੀਰੇ ਦੱਸਣਾ ਚਾਹੂੰਗਾ ਵੀ ਜਿਹੜਾ ਇਹਨਾਂ ਨੇ ਕੰਮ ਕੀਤਾ ਸਾਰੇ ਕੋਈ ਵਿਰੋਧ ਕਰੀ ਜਾਵੇ ਕੋਈ ਮੈਡੀਕਲ ਸਟੋਰ ਵਾਲੇ ਵਿਰੋਧ ਕਰੀ ਜਾਣ ਪਰ ਇੱਕ ਗੱਲ ਇਹਨਾਂ ਨੇ ਲਿਆਤੀ ਹੈ ਪੰਜਾਬ ਦੇ ਵਿੱਚ ਨਹੀਂ ਹਿੰਦੁਸਤਾਨ ਦੇ ਵਿੱਚ ਕੋਈ ਵੀ ਬੰਦਾ ਹੁਣ ਜੇ ਦਵਾਈ ਲੈਣ ਜਾਊਗਾ ਉਹ ਪੁੱਛੂਗਾ ਵੀ ਜੈਨਰਿਕ ਕੀ ਹੈ ਕਿਸੇ ਨੂੰ ਪਤਾ ਨਹੀਂ ਸੀ ਇਸ ਗੱਲ ਦਾ ਇਹ ਅੱਜ ਪਤਾ ਲੱਗ ਗਈ ਦੂਜੀ ਗੱਲ ਕੋਈ ਵੀ ਕੰਮ ਕਰਦੇ ਆ ਪੰਜੇ ਉਂਗਲੀਆਂ ਇੱਕੋ ਬਰਾਬਰ ਨਹੀਂ ਹੁੰਦੀਆਂ ਚੰਗੇ ਮੈਡੀਕਲ ਸਟੋਰ ਵਾਲੇ ਵੀ ਆ ਮਾੜੇ ਵੀ ਆ ਜਿਹੜੇ ਚੰਗੇ ਆ ਜਿਨ੍ਹਾਂ ਥੋੜੀ ਦਵਾਈਆਂ ਦੁਕਾਨ ਦਵਾਈਆਂ ਦਾ ਪੈਕੇਜ ਬੰਦ ਕੀਤਾ ਉਹਨਾਂ 'ਚ ਕੁਛ ਚੰਗੇ ਵੀ ਹੋਣੇ ਉਹਨਾਂ ਨੂੰ ਸਾਡੇ ਵੱਲੋਂ ਅਪੀਲ ਆ ਜੀ ਸਾਡੇ ਭਰਾਵਾਂ ਵੱਲੋਂ ਪੰਜਾਬੀਆਂ ਵੱਲੋਂ ਅਪੀਲ ਆ ਜਿਹੜਿਆਂ ਨੂੰ ਪਤਾ ਵੀ ਦਰਦ ਕੀ ਆ ਲੋਕਾਂ ਦਾ ਉਹ ਬਾਈ ਦਾ ਸਾਥ ਦੇਣ ਅਤੇ ਇਹਨਾਂ ਨੂੰ ਦਵਾਈ ਅਵੇਲੇਬਲ ਕਰਾਉਣ ਜੇ ਕੋਈ ਗੱਲਬਾਤ ਇਹਨਾਂ ਦੀ ਤੁਹਾਨੂੰ ਮਾੜੀ ਲੱਗੀ ਆ ਵੀ ਇਹਨਾਂ ਨੇ ਸਾਰਿਆਂ ਨੂੰ ਕਹਿਤਾ ਉਹਨਾਂ ਦੀਆਂ ਚੈਨਲਾਂ 'ਤੇ ਵੀ ਬੈਠ ਕੇ ਕਹਿ ਚੁੱਕੇ ਆ ਵੀ ਜੇ ਕਿਸੇ ਦਿਲ ਨੂੰ ਕੋਈ ਦੁੱਖ ਲੱਗਿਆ ਤਾਂ ਮੈਂ ਮਾਫੀ ਮੰਗਦਾ ਪਰ ਲੋਕ ਨਾ ਔਖੇ ਹੋਣ ਜਿਹੜੇ ਲੋਕ ਇੱਥੇ 250 ਕਿਲੋਮੀਟਰ 'ਤੇ ਆ ਕੇ ਦਵਾਈਆਂ ਲੈਣ ਵਾਸਤੇ ਲੈਣ 'ਚ ਖੜੇ ਆ ਜਿਹੜੇ ਚੰਗੇ ਬੰਦੇ ਮੈਡੀਕਲ ਸਟੋਰ ਲਾਈਨ ਵਾਲੇ ਆ ਉਹਨਾਂ ਨੂੰ ਬੇਨਤੀ ਕਰਦੇ ਅਸੀਂ ਬਹੁਤ ਚੰਗੇ ਆ ਕਰੋਨਾ 'ਚ ਕਈਆਂ ਨੇ ਚੰਗੀ ਸੇਵਾ ਕੀਤੀ ਆ ਉਹਨਾਂ ਨੂੰ ਬੇਨਤੀ ਹੈ ਵੀ ਆ ਕੇ ਗੁਰੂ ਨਾਨਕ ਮੋਦੀ ਖਾਨੇ ਦਾ ਸਾਥ ਦੇਣ ਜਿੰਦੂ ਵੀਰ ਦਾ ਸਾਥ ਦੇਣ ਤਾਂ ਕਿ ਜਿਹੜੇ ਲੋਕ ਇੱਥੇ ਆ ਰਹੇ ਆ ਉਹ ਕਿਤੇ ਖਾਲੀ ਹੱਥ ਨਾ ਮੁੜਨ ਜੋ ਬਾਬੇ ਨਾਨਕ ਦਰ 'ਤੇ ਆਉਂਦਾ ਕਦੇ ਖਾਲੀ ਜਾਂਦਾ ਨਹੀਂਗਾ ਅਤੇ ਇਸ ਕਰਕੇ ਤੁਹਾਡੇ ਸਹਿਯੋਗ ਦੀ ਲੋੜ ਆ ਸਾਰਿਆਂ ਦੇ ਸਹਿਯੋਗ ਦੀ ਲੋੜ ਆ ਇੱਕ ਮੁਹਿੰਮ ਨੂੰ ਲੰਬੀ ਚੱਲਣਾ ਜਦੋਂ ਕਿਤੇ ਬਾਈ ਵੱਲੋਂ ਕੋਈ ਕਾਲ ਆਵੇ ਕੋਈ ਗੱਲਬਾਤ ਆਵੇ ਮੈਂ ਅੱਜ
ਅਸੀਂ ਇਹਨਾਂ ਵਾਸਤੇ 24 ਘੰਟੇ ਹਾਜ਼ਰ ਹਾਂ। ਜੋ ਸੇਵਾ ਇਹ ਲਾਉਣਗੇ ਕਿਤੇ ਉਹ ਲੱਗੂਗਾ, ਜਿਹਨਾਂ ਦੇ ਕੋਈ ਪਰਚੇ ਦੀ ਗੱਲ ਹੁੰਦੀ ਹੈ, ਕੁਛ ਵੀ ਆਉਂਦੀ, ਕੋਈ ਸੰਘਰਸ਼ ਵਿੱਢਣਾ ਪਊਗਾ, ਸਾਰੇ ਚੀਜ਼ਾਂ ਤੋਂ ਉੱਪਰ ਉੱਠ ਕੇ ਅਸੀਂ ਇਹਨਾਂ ਨਾਲ ਖੜੇ ਹਾਂ। ਹਾਂ ਬਈ, ਇਹੀ ਗੱਲ ਕਹਿਣਾ ਚਾਹੁੰਦੇ ਹਾਂ ਵੀ ਬਾਈ ਦੇ ਅਸੀਂ ਨਾਲ ਖੜੇ ਹਾਂ ਅਤੇ ਅਸੀਂ ਯਾਰ ਧੱਕਾ ਨਹੀਂ ਜਰਾਂਗੇ। ਅੱਜ ਮਸਾਂ ਸਾਡੇ 'ਚ ਜਾਗਰੂਕਤਾ ਆਈ ਆ, ਲੋਕ ਨਾ ਟੁੱਟ ਜਾਣ। ਬਾਕੀ ਬਾਈ ਤੁਸੀਂ ਆਪਣੀਆਂ ਗੱਲਾਂ ਬਾਤਾਂ ਹੁਣ ਜਿਹੜੀਆਂ ਕਰਨੀਆਂ ਕਰਨੀਆਂ। ਸੋ ਮੈਂ ਇਹ ਕਹਿੰਦਾ ਵੀ ਨੈਗੇਟਿਵਿਟੀ ਤੋਂ ਬਚਿਆ ਜੀ। ਜਿਹੜੇ ਬੰਦੇ ਸੋਸ਼ਲ ਮੀਡੀਆ 'ਤੇ ਝੂਠ ਬੋਲਦੇ ਆ, ਡੱਟ ਕੇ ਵਿਰੋਧ ਕਰੋ ਉਹਨਾਂ ਦਾ। ਜਿਹੜਾ ਬੰਦਾ ਕੋਈ ਗੁਰੂ ਨਾਨਕ ਮੋਦੀ ਖਾਨੇ ਦੇ ਬਾਰੇ ਗਲਤ ਬੋਲਦਾ, ਤੁਸੀਂ ਛਾਤੀ ਠੋਕ ਕੇ ਕਹੋ ਵੀ ਇਮਾਨਦਾਰੀ ਦੇ, ਅਸੀਂ ਇਸ ਗੱਲ ਦੀ ਗਵਾਹੀ ਭਰ ਜਾਂ ਵੀ ਉੱਥੇ ਇਮਾਨਦਾਰੀ ਹੈ। ਇੱਥੇ ਜਿਹੜੇ ਭਾਅ ਦਵਾਈ ਆਉਂਦੀ ਆ ਉਸੇ ਭਾਅ ਦਿੱਤੀ ਜਾਂਦੀ ਹੈ, ਜੇ ਫ੍ਰੀ ਆਉਂਦੀ ਹੈ ਤਾਂ ਫ੍ਰੀ ਦਿੱਤੀ ਜਾਂਦੀ ਹੈ। ਫਿਰ ਵੀ ਜੇ ਕੋਈ, ਮੈਂ ਤਾਂ ਆਪਣੇ ਮੁੰਡਿਆਂ ਨੂੰ ਆਪ ਕਹਿੰਦਾ ਹੁੰਦਾ, ਜਿੰਨੇ ਇੱਥੇ ਇੰਪਲਾਈ ਆ, ਜਿੰਨੇ ਟੀਮ ਮੈਂਬਰ ਆ, ਵੀ ਤਕੜੇ ਰਿਹਾ ਜੇ, ਤੁਹਾਡਾ ਸਟਿੰਗ ਕਿਸੇ ਦਿਨ ਮੈਂ ਕਰਨਾ। ਇਹ ਗੱਲ ਠੋਕ ਕੇ ਕਹਿੰਦਾ, ਅੱਜ ਵੀ ਕਹਿੰਦਾ ਆਪਣੇ ਸਟਾਫ ਨੂੰ ਵੀ, ਟੀਮ ਵਾਲਿਆਂ ਨੂੰ ਵੀ, ਜਿੱਦਣ ਡੋਲ ਗਏ ਉੱਧਰ ਮੇਰੇ ਕੋਲੋਂ ਮਾਫ਼ੀ ਦਾ ਕੋਈ ਰਾਹ ਨਹੀਂ। ਇਹ ਗੁਰੂ ਨਾਨਕ ਦਾ ਦਾਰਾ, ਇੱਥੇ ਤੇਰਾ ਤੇਰਾ ਤੋਰਨਾ, ਸਵਾ ਤੇਰਾ ਦੇ ਪੌਣੇ ਤੇਰਾ ਨਹੀਂ ਹੋਣਾ। ਜਿੱਦਣ ਮੈਂ ਡੋਲ ਗਿਆ ਚੌਂਕ 'ਚ ਖਿਲਾਰ ਕੇ ਮੇਰੇ ਜੁੱਤੀਆਂ ਮਾਰਿਆ, ਜੇ ਮੈਂ ਇਹ ਵੀ ਕਹਿੰਦਾ ਹੁੰਦਾ। ਸੋ ਮੈਂ ਵਾਰ ਵਾਰ ਕਹਿੰਦਾ, ਜਿਹੜਾ ਕੋਈ ਸੋਸ਼ਲ ਮੀਡੀਆ 'ਤੇ ਗੁਰੂ ਨਾਨਕ ਮੋਦੀ ਖਾਨੇ ਬਾਰੇ ਬੋਲੇ, ਉਹਦਾ ਡੱਟ ਕੇ ਵਿਰੋਧ ਕਰੋ, ਧੋ ਕੇ ਜਵਾਬ ਦਿਓ। ਅਤੇ ਜਿਹੜੇ ਫੇਕ ਆਈਡੀਆਂ ਵਾਲੇ ਆ, ਉਹਨਾਂ ਨੂੰ ਸਵਾਲ ਕਰਿਆ ਕਰੋ ਵੀ ਤੂੰ ਕਿਹੜੇ ਹੱਕ ਨਾਲ ਆਈਡੀ ਬਣਾਈ। ਅਤੇ ਇਸ ਗੱਲ ਲਈ ਲਾਮਬੰਦ ਰਿਹਾ ਜੇ, ਆਪਾਂ ਇਹ ਲੜਾਈ ਨੂੰ ਬਹੁਤ ਤਰੀਕੇ ਨਾਲ ਅੱਗੇ ਤੱਕ ਲੈ ਕੇ ਜਾਣਾ। ਸਾਡੀ ਲੜਾਈ ਕਿਸੇ ਵਿਸ਼ੇਸ਼ ਵਿਅਕਤੀ ਨਾਲ ਨਹੀਂ, ਸਾਡੀ ਲੜਾਈ ਕਿਸੇ ਡਰੱਗ ਕੈਮਿਸਟ ਵਾਲਿਆਂ ਨਾਲ ਨਹੀਂ, ਉਹਨਾਂ ਨਾਲ ਹੈ ਜਿਹੜੇ ਕਰਪਸ਼ਨ ਕਰਦੇ ਆ, ਜਿਹੜੀ ਕਰਪਸ਼ਨ ਹੋ ਰਹੀ ਹੈ, ਜਿਹੜੇ ਲੋਕ ਕਰਾ ਰਹੇ ਆ। ਇਹ ਤਿੰਨ ਗੱਲਾਂ ਨੇ, ਕਰਪਸ਼ਨ ਕਰਾਉਣ ਵਾਲੇ, ਕਰਪਸ਼ਨ ਕਰਨ ਵਾਲੇ ਅਤੇ ਕਰਪਸ਼ਨ ਹੋ ਰਹੀ। ਇਹ ਕਰਪਸ਼ਨ ਰੋਕਣੀ ਚਾਹੁੰਦੇ ਹਾਂ, ਅਸੀਂ ਕਿਸੇ ਬੰਦੇ ਦੇ ਖਿਲਾਫ਼ ਨਹੀਂ। ਮੈਨੂੰ ਇੱਕ ਕਹਿੰਦੇ ਡਰੱਗ ਸਟੋਰ ਵਾਲੇ ਵੀ, ਅਸੀਂ ਤਾਂ ਕਰਦੇ ਨਹੀਂ, ਤੂੰ ਸਾਡੇ ਲਈ ਮਾੜਾ ਬੋਲਿਆ। ਮੈਂ ਕਿਹਾ ਮੈਂ ਮਾਫ਼ੀ ਮੰਗ ਲੈਂਦਾ ਤੁਹਾਡੇ ਕੋਲੋਂ। ਕਹਿੰਦੇ ਸਾਡਾ ਕੰਮ ਸਫ਼ਰ ਕਰਦਾ। ਮੈਂ ਕਿਹਾ ਤੂੰ ਇਉਂ ਕਰ, ਤੂੰ ਕੜ ਚੜ ਮੰਦਰ ਅਤੇ ਚੜ ਗੁਰਦੁਆਰੇ, ਕਹਿ ਦੇ ਕਿ ਜਿਵੇਂ ਦੁਕਾਨ 'ਤੇ ਲਿਖ ਕੇ ਲਾਇਆ ਕਿ ਮੈਂ ਅੱਜ ਤੋਂ ਬਾਅਦ ਨਸ਼ਾ ਨਹੀਂ ਵੇਚਾਂਗਾ, ਤੂੰ ਇੰਨੀ ਗਾਲੀ ਲਿਖ ਕੇ ਲਾ ਦੇ ਵੀ ਮੈਂ ਜੈਨਰਿਕ ਜੈਨਰਿਕ ਦੇ ਭਾਅ ਵੇਚਾਂਗਾ, ਐਥੀਕਲ ਐਥੀਕਲ ਦੇ ਭਾਅ ਵੇਚਾਂਗਾ, ਮੈਂ ਦੁਕਾਨਦਾਰੀ ਕਰਾਂਗਾ, 10% ਮੁਨਾਫਾ ਲਵਾਂਗਾ, 10% ਮੈਂ ਚੋਰ ਬਜ਼ਾਰੀ ਨਹੀਂ ਕਰਾਂਗਾ, ਅਸੀਂ ਤੇਰੀ ਦੁਕਾਨ ਦੀ ਪ੍ਰਮੋਸ਼ਨ ਕਰਾਂਗੇ, ਤੇਰੀ ਦੁਕਾਨ 'ਤੇ ਗਾਹਕ ਇੱਥੋਂ ਸੰਗਤ ਨੂੰ ਗੱਡੀ 'ਚ ਬਹਾ ਕੇ ਤੇਰੀ ਦੁਕਾਨ 'ਤੇ ਛੱਡ ਕੇ ਆਵਾਂਗੇ ਵੀ ਇਸ ਡਰੱਗ ਸਟੋਰ ਤੋਂ ਦਵਾਈ ਲਓ। ਸਾਡੀ ਲੜਾਈ ਕਿਸੇ ਵਿਅਕਤੀ ਨਾਲ ਨਹੀਂ, ਸਾਡੀ ਲੜਾਈ ਤਾਂ ਕਰਪਸ਼ਨ ਨਾਲ ਹੈ, ਜਿਹੜੀ ਠੱਗੀ ਇੰਨੇ ਸਾਲਾਂ ਤੋਂ ਚੱਲਦੀ ਆ ਰਹੀ ਹੈ ਵੀ 10 ਰੁਪਏ ਵਾਲੀ ਚੀਜ਼ ਯਾਰ 140 ਹਨੇਰ ਕਰਦੀ ਯਾਰ, ਅਤੇ ਗਰੀਬ ਆਦਮੀ ਮੈਨੂੰ ਦੱਸੋ ਤੁਹਾਨੂੰ ਜੈਨਰਿਕ ਅਤੇ ਐਥੀਕਲ ਦਾ ਕਦੋਂ ਪਤਾ ਲੱਗਦਾ? ਮੈਨੂੰ ਪਤਾ ਹੀ ਨਹੀਂ ਸੀਗਾ ਜਿਹੜਾ 250 ਦਿਹਾੜੀ ਲੈਂਦਾ ਗਾ, ਉਹ ਕਿੱਥੋਂ ਲੈ ਲਓ ਇੰਨੀ ਮਹਿੰਗੀ? ਨਹੀਂ ਤੁਸੀਂ ਦੱਸੋ, ਅੱਜ ਤੱਕ ਆਪਾਂ ਕਿੰਨੇ ਬੰਦੇ ਦੁਕਾਨਾਂ 'ਤੇ ਗਏ ਦਵਾਈ ਲੈਣ? ਕਦੇ ਕਿਸੇ ਨੇ ਪੁੱਛਿਆ? ਆਪਾਂ ਨੂੰ ਛੱਡੋ ਵੀ ਮੈਡੀਕਲ ਸਟੋਰ ਨੇ ਕਿਸੇ ਪੁੱਛਿਆ ਵੀ ਜੈਨਰਿਕ ਚਾਹੀਦੇ ਐਥੀਕਲ ਚਾਹੀਦੇ, ਤਾਂ ਗੱਲ ਬਣਾ ਲਈ ਹੋਣੀ ਇਹਨਾਂ ਨੇ। ਤੁਸੀਂ ਕਦੇ ਦਵਾਈ ਲੈਣ ਗਏ ਹੋਵੋ 140 ਵਾਲੀ ਚੀਜ਼ ਤੁਹਾਨੂੰ ਕਿਸੇ ਨੇ 40 'ਚ ਦਿੱਤੀ? ਕਦੇ ਤੁਸੀਂ ਦੇਖੀ? ਇੰਨੀ ਉਮਰ ਹੋ ਗਈ ਤੁਹਾਨੂੰ, ਕਦੇ ਕਿਸੇ ਨੇ? ਰਾਤ ਮੈਂ ਆਪਣੇ ਬ੍ਰਦਰ ਨਾਲ ਬੈਠਾ ਸੀ, ਹੁਣ ਮੇਰੇ ਵੀ ਘਰੋਂ ਆਉਂਦੇ, ਉਹਨੇ ਛੱਡ ਯਾਰ, ਕਾਹਦੇ ਵਾਸਤੇ ਆਪਾਂ ਸੇਵਾ ਕਰਨੀ ਹੈ, ਤੂੰ ਮਾਫ਼ੀ ਮੰਗ ਕੇ ਨਾ ਮੇਰੇ ਘਰ ਦੇ ਆਉਂਦੇ। ਮੈਂ ਲਾਈਵ 'ਤੇ ਦੱਸਣ ਡਿਆ, ਕਹਿੰਦਾ ਯਾਰ ਆਪਾਂ ਸੇਵਾ ਕਰਨੀ, ਆਪਾਂ ਕਿਸੇ ਤੋਂ ਕੀ ਲੈਣਾ, ਤੂੰ ਛੱਡ ਕੇ। ਮੈਂ ਕਿਹਾ ਮੈਨੂੰ ਇੱਕ ਗੱਲ ਦੱਸੋ, ਮੈਂ ਕਿਹਾ ਤੁਹਾਡੀਆਂ ਉਮਰਾਂ ਮੇਰੇ ਤੋਂ ਜ਼ਿਆਦਾ ਨੇ, ਮੈਂ ਘਰਦਿਆਂ ਨੂੰ ਕਿਹਾ, ਮੈਂ ਕਿਹਾ ਜਿੰਨੀ ਮੇਰਾ ਦਵਾਈ ਲੈਣ ਗਏ ਜੇ 140 ਵਾਲੀ ਚੀਕ 'ਤੇ 40 'ਚ ਖਰੀਦੀ? ਕਹਿੰਦੇ ਚੋਰ ਨੇ ਮੈਨੂੰ ਕਹਿ ਦੇ, ਅਤੇ ਮੈਂ ਕਿਹਾ ਮੈਨੂੰ ਘਰੋਂ ਕੱਢੇ ਜੇ। ਮਤਲਬ ਜਿਹੜਾ ਬੰਦਾ ਸੱਚਾ ਹੈ ਉਹਦੇ 'ਤੇ ਅਸੀਂ ਪੈਰ ਫੜਨ ਨੂੰ ਤਿਆਰ ਹਾਂ। ਮੈਂ ਲਾਈਵ 'ਤੇ ਪੈਰ ਫੜਾ ਲਓ ਯਾਰ, ਮਾਫ਼ੀਆ ਮੰਗ ਲੈਣ ਯਾਰ। ਜਿਹੜੇ ਗਲਤ ਨੇ ਤੁਸੀਂ ਕਦੇ ਉਹਨਾਂ ਨੂੰ ਗਲਤ ਕਿਹਾ ਯਾਰ? ਜੇ ਮੈਂ ਕਹਿਤਾ ਤਾਂ ਮੇਰੇ 'ਤੇ ਪਰਚੇ ਕਰਾਉਂਦੇ ਨੇ ਯਾਰ। ਸੋ ਇਹ ਗੱਲ ਹੈ ਵੀ ਆਪਾਂ ਇਸ ਲੜਾਈ ਨੂੰ ਇਸ ਅੰਜਾਮ ਤੱਕ ਲੈ ਕੇ ਜਾਣਾ। ਇਹ ਨਾ ਹੋਵੇ ਵੀ ਕੋਈ ਮੂਵਮੈਂਟ ਉੱਠਦੀ ਹੈ, 4 ਦਿਨ ਲਾਲਾ ਲਾਲਾ ਕਰਾਉਂਦੀ ਹੈ ਅਤੇ ਖਤਮ ਖਿਲਾ ਰਿਹਾ। ਹੁਣ ਇਹਨਾਂ ਨੇ ਬਲੇਮ ਪਤਾ ਕੀ ਲਾਉਂਦੇ ਆ? ਇਹ ਪੋਲੀਟੀਸ਼ੀਅਨ ਹੈ, ਇਹ ਪੈਸੇ ਇਕੱਠੇ ਕਰਦਾ, ਇਹਨੂੰ ਮੈਡੀਸਨ ਦਾ ਪਤਾ ਕੋਈ ਨਹੀਂ, ਇਹ ਝੂਠ, ਇਹਨਾਂ ਨੂੰ ਕਹਿ ਸਾਰੀਆਂ ਗੱਲਾਂ ਮੰਨ ਲਈਆਂ। ਤੁਸੀਂ ਦੱਸੋ ਅੱਜ ਤੱਕ ਇਸ ਮੁੱਦੇ ਲਈ ਕੀ ਕੀਤਾ? ਤੁਹਾਡੇ ਵੱਲੋਂ ਕਿਹੜੇ ਐਫਰਟ, ਕਿਹੜੀ ਅਵੇਅਰਨੈਸ ਡਰਾਈਵ ਚਲਾਈ? ਅੱਜ ਦੀ ਡੇਟ 'ਚ ਵੀਰ ਜੀ, ਇਹ ਗੁਰੂ ਨਾਨਕ ਮੋਦੀ ਖਾਨਾ ਲੁਧਿਆਣੇ ਵਾਲਾ ਬੰਦ ਕਰਾ ਲੈਣ, ਮੈਨੂੰ ਜੇਲ੍ਹ 'ਚ ਭੇਜ ਦੇਣ, ਮੈਂ ਕਹਿੰਦਾ ਹਵਾਲਾਤ ਖੋਲ੍ਹਾਂ, ਮੈਂ ਹੁਣੇ ਆਇਆ। ਇਹਦੂ ਬਾਅਦ ਕੀ ਕਹਿ ਦਿਆਂ? ਲੁਧਿਆਣਾ ਪੁਲਿਸ ਕਮਿਸ਼ਨਰ ਨੂੰ ਹੱਥ ਜੋੜ ਕੇ ਬੇਨਤੀ ਹੈ, ਦੱਸੋ ਕਿਹੜੇ ਥਾਣੇ ਦਾ ਹਵਾਲਾਤ ਖੋਲ੍ਹੋ, ਮੈਂ ਆਵਾਂ। ਵੀ ਮੈਂ ਅੱਗੇ ਯਾਰ ਆਪਣੇ ਆਪ ਨੂੰ ਹਵਾਲਾਤ 'ਚ ਬੰਦ ਕਰਦਾ, ਪਰ ਅੱਜ ਪੰਜਾਬ ਦੇ ਬੱਚੇ ਬੱਚੇ ਦੇ ਦਿਲ 'ਚ ਗੁਰੂ ਨਾਨਕ ਮੋਦੀ ਖਾਨਾ ਖੁੱਲ੍ਹ ਗਿਆ, ਗੁਰੂ ਨਾਨਕ ਦਾ ਕੰਸੈਪਟ ਚੱਲ ਗਿਆ। ਅੱਜ ਬੱਚਾ ਬੱਚਾ ਦੁਕਾਨ 'ਤੇ ਜਾ ਕੇ ਗੱਲ ਕਰੇਗਾ, ਓਏ ਮੈਨੂੰ ਦੂਜੀ ਦਵਾਈ ਦੇ ਜਿਹੜੀ ਸਸਤੀ ਆ। ਗੱਲ ਸਹੀ ਆ, ਉਹਨੂੰ ਕੀ ਪਤਾ ਜਾਂਦੀ ਜਿਹੜਾ ਉਹ ਆਉਂਦਾ ਮਹਿੰਗੀ ਨਹੀਂ ਲੈਣੀ ਸਸਤੀ ਦੇ। ਸਾਡੇ ਪਿੰਡਾਂ ਵਾਲੇ ਲੋਕ ਜਿਹੜੇ ਇੰਨੀ ਭਾਵਨਾ ਸੇਵਾ ਵਾਲੇ, ਉਹਨਾਂ ਵਿਚਾਰਿਆਂ ਨੂੰ ਕੀ ਪਤਾ ਯਾਰ, ਜਿਹੜੇ ਖੇਤਰ ਸਾਰੀ ਦਿਹਾੜੀ ਤਪ
ਜਿਹੜੇ ਖੇਤਾਂ 'ਚ ਫਸਲਾਂ ਦੇ ਕੀ ਹਾਲ ਨੇ, ਕਿੰਨੇ ਸਰਕਾਰੀ ਰੇਟ ਟੁੱਟ ਰਿਹਾ ਹੈਗਾ, ਬੁਰੀ ਹਾਲਤ ਹੋ ਰਹੀ ਹੈ, ਮੀਟਰ ਲਾ ਰਿਹਾ ਮੋਟਰਾਂ ਦੇ, ਜਦੋਂ ਹੁਣ ਮੰਡੀ ਪ੍ਰਾਈਵੇਟ ਹੋ ਗਈ, ਮੇਰੀ ਕਣਕਾਂ 'ਚ 1600 ਨੂੰ ਵਿਕਦੀ ਆ, ਇਹ ਤੋਂ ਬਾਅਦ ਆਇਆ ਕਰੂ ਪ੍ਰਾਈਵੇਟ ਬਿਮਾਰੀ, ਇਹਦਾ ਕਾਲਾ ਦਾਣਾ ਜਿਵੇਂ ਦਾ ਦੋਸਤਾਂ ਨੂੰ ਲਊਗਾ, ਸਾਰੇ ਪਾਸੇ ਹੀ ਮਾਰੇ ਗਏ ਆਪਾਂ। ਜੇ ਸਾਡੇ ਪਾਸੇ ਸਹੀ ਨਹੀਂ, ਜੇ ਸਾਡੀ ਕਿਸਾਨੀ ਸੌਖੀ ਹੁੰਦੀ ਤੇ ਕੋਈ ਆਤਮਦਾਹ ਕਰਦਾ, ਉਹ ਤੇ ਆਤਮਦਾਹ ਕਰਦੇ ਕੋਈ, ਯਾਰ ਤੁਸੀਂ ਲੁੱਟਦੇ ਜੇ ਪਿੰਡਾਂ ਵਾਲਿਆਂ ਨੂੰ ਕੀ ਪਤਾ ਜਾਨਰੀ ਕੀ ਹੈ ਤੇ ਐਥੀਕਲ ਕੀ ਹੈ। 1800 ਵਾਲੀ ਮੱਕੀ 600 ਰੁਪਏ ਨੂੰ ਲਈ ਜਾਂਦੇ ਨੇ ਐਮਐਸਪੀ ਉਹਦੀ, ਦੇਖ ਲਓ 1850 ਰੁਪਈਆ ਤੇ। ਪਰ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣਾ ਚਾਹੁੰਦਾ ਵੀ ਲੋਕ ਸਾਰੇ ਲਿਖੀ ਜਾਂਦੇ ਵੀ ਸਾਡੇ ਨਾਲ ਐ ਹੋ ਰਿਹਾ, ਤਾਂ ਕਹਿ ਰਹੇ ਵੋਟਾਂ ਵੇਲੇ ਕੀ ਕਰਦੇ, ਉਦੋਂ ਕਿੱਧਰ ਪਾ ਜਾਂਦੇ ਵੋਟ, ਨਹੀਂ ਸਮਝੋ ਬਾਹਰ ਆ ਗੱਲ। ਹੁਣ ਇਹ ਲਹਿਰ ਚੱਲ ਗਈ ਨਾ, ਹਾਂ ਆ ਮੇਰਾ ਵੀਰ ਅਕਾਲੀ ਦਲ ਤੋਂ ਖੜਾ, ਮੈਂ ਇਹਨੂੰ ਪ੍ਰਭਜੋਤ ਸਿੰਘ ਦੇ ਨਾਮ ਤੋਂ ਜਾਣਦਾ, ਅਕਾਲੀ ਦਲ ਤੋਂ ਨਹੀਂ ਜਾਣਦਾ ਇਹ ਭਰਾ, ਇਹਨੂੰ ਮੈਂ ਰੰਧਾਵੇ ਕਰਕੇ ਜਾਣਦਾ। ਹੁਣ ਮੈਂ ਇੱਕ ਗੱਲ ਦੱਸਾਂ, ਅਸੀਂ ਸਾਰੇ ਪੰਜਾਬ ਦੇ ਪੁੱਤ ਆ, ਸਾਡੇ ਲਈ ਪੰਜਾਬ ਪ੍ਰਾਇਓਰਿਟੀ ਆ, ਪੋਲੀਟੀਕਲ ਪਾਰਟੀ ਨਹੀਂ ਹੈਗੀ। ਅਸੀਂ ਇੱਕ ਗੱਲ ਕਹਿੰਦੇ ਹਾਂ, ਅਸੀਂ ਕੰਮ ਕਰਨਾ ਇਸ ਲਹਿਰ ਨੂੰ 1.5 ਸਾਲ ਤੱਕ ਚਲਾਓ, ਕੁਛ ਨਾ ਕਰੋ, ਠੰਡੇ ਠੰਡੇ ਮਗਨ ਦਿਓ ਇਸ ਚੀਜ਼ ਨੂੰ, 1.5 ਸਾਲ ਤੱਕ ਮਗਾਓ, ਆਪੇ ਪੰਜਾਬ ਦੇ ਲੋਕ ਜਾਗਣਗੇ, ਆਪੇ ਪੰਜਾਬ ਦੇ ਲੋਕ ਆਪਣਾ ਭਵਿੱਖ ਤਾਂ। ਅਸੀਂ ਨਹੀਂ ਕਹਿਣਾ ਵੀ ਇਹਨੂੰ ਵੋਟ ਪਾਓ ਅਤੇ ਇਹਨੂੰ ਨਾ ਪਾਓ, ਕਿਉਂਕਿ ਸਾਡਾ ਕੋਈ ਮੁੱਦਾ ਨਹੀਂ ਵੋਟ ਵਾਲਾ, ਪਰ ਇਸ ਚੀਜ਼ ਨੂੰ ਮਗਦੇ ਰੱਖੋ ਬਈ। ਸੋਸ਼ਲ ਮੀਡੀਆ 'ਤੇ ਲਹਿਰ ਚੱਲਦੀ ਹੈ, ਪਿੱਛੇ ਜੇ ਬਾਈ ਮਿੰਟੂ ਗੁਰਸਰਵੀ ਵਰਗਿਆਂ ਨੇ ਚਲਾਈ ਸੀ ਲਹਿਰ, ਉਹ ਕਿਹੜਾ ਕਾਲਾ ਹਫ਼ਤਾ ਮਨਾਇਆ ਸੀ, ਉਹ ਕਿੰਨਾ ਕਿਤੇ ਚੱਲੀ, ਹਫ਼ਤੇ ਚੱਲੀ, ਇਹ ਲੋਕ ਭੱਜਣ ਦੇ ਬਹਿ ਕੇ ਹਟ ਜਾਂਦੇ, ਖੜ੍ਹਦੇ ਨਹੀਂ ਹੈ, ਜੇ ਖੜ੍ਹੇ ਰਹਿਣ ਜਿਵੇਂ ਉਹ ਕਹਿੰਦੇ ਹੁੰਦੇ ਵੀ ਕੋਲਿਆਂ ਦੀ ਧੂਈ ਮਗੀ ਜਾਵੇ ਆਖਰ ਨੂੰ ਤਾਂ ਅੱਗ ਬਣੂਗੀ, ਖੜ੍ਹਦੇ ਨਹੀਂ ਗਿਆ। ਹੁਣ ਤੁਸੀਂ ਦੇਖੋ, ਅੱਛਾ ਮੰਨ ਲਓ ਤੁਹਾਡੀ ਲਹਿਰ ਚੱਲੀ ਜਾਂਦੀ ਹੈ, ਜੇ ਮੰਨ ਲਓ ਹੋਰ ਕੋਈ ਮੁੱਦਾ ਆ ਗਿਆ ਫਿਰ ਉੱਧਰ ਨੂੰ ਭੱਜ ਲੈਣਗੇ, ਇਹਨੂੰ ਸੱਟ ਲੈਣਗੇ, ਐਂ ਗੱਲ। ਅਤੇ ਇਸੇ ਕਰਕੇ ਯਾਰ ਸ਼ੋਰਟ, ਮੈਂ ਕਹਿੰਦਾ ਨਾ ਵੀ ਬਹੁਤ ਸ਼ੋਰਟ ਟਾਈਮ ਦੇ ਲਈ ਤੁਸੀਂ ਆਪਣੀ ਯਾਦਾਂ ਰੱਖ ਦਿਓ, ਇੱਦਾਂ ਨਹੀਂ ਯਾਰ, ਇਹਨੂੰ ਯਾਦਦਾਸ਼ਤ ਨੂੰ ਤਕੜਿਆ ਕਰੋ। ਕੋਈ ਵੀ ਸੰਘਰਸ਼ ਹੈ ਨਾ ਥੋੜ੍ਹੇ ਚਿਰ ਦਾ ਨਹੀਂ ਹੁੰਦਾ। ਦੂਜੀ ਗੱਲ ਇਹ ਮੈਨੂੰ ਵੀ ਪਤਾ, ਕੁਛ ਪਾਉਣ ਦੇ ਲਈ ਕੁਛ ਗਵਾਉਣਾ ਵੀ ਪੈਂਦਾ, ਜੇ ਕੁਛ ਪਾਉਣਾ ਚਾਹੁੰਦੇ ਤਾਂ ਕੁਛ ਗਵਾਉਣਾ ਪੈਣਾ, ਅਤੇ ਆਪਾਂ ਤਾਂ ਪਹਿਲਾਂ ਹੀ ਤਿਆਰ ਆ ਵੀ ਹਵਾ ਲਾ ਖੋਲੋ ਯਾਰ, ਜਿਹੜੀ ਖੋਲਣੀ ਜੇ ਅੱਜ ਹੀ ਜਾ ਕੇ ਬੰਦ ਹੋ ਲਿਆ, ਕੱਲ੍ਹ ਕਿਹਦੇ ਵੇਖਿਆ, ਪਰ ਘੱਟੋ ਘੱਟ ਜੇ ਮੈਨੂੰ ਹਵਾ ਲਾਤ ਬੰਦ ਕਰਕੇ ਤੁਸੀਂ ਜੈਨਰਿਕ ਦਵਾਈ ਜੈਨਰਿਕ ਭਾਅ ਦੇ ਵੇਚਣ ਲਈ ਤਿਆਰ ਹੋ, ਮੈਂ ਜੇਲ੍ਹ ਕੱਟਣ ਲਈ ਤਿਆਰ ਹਾਂ, ਕਿਉਂ ਜੀ? ਹਾਂ ਬਈ, ਸਵਾਗਤ ਹੋ ਜੀ, ਬਹੁਤ ਵਧੀਆ, ਬਹੁਤ ਵਧੀਆ, ਅਸੀਂ ਜੇਲ੍ਹ ਕੱਟ ਲੈਂਦੇ ਹਾਂ ਯਾਰ। ਦੇਖ ਲਓ ਬਾਈ ਦੀ ਸੋਚ, ਦੇਖ ਲਓ ਬਾਈ ਕਹਿੰਦਾ ਮੈਨੂੰ ਜੇਲ੍ਹ ਭੇਜੋ, ਪੰਜਾਬ ਦੇ ਲੋਕ ਸੌਖੇ ਕਰ ਦਿਓ। ਅੱਜ ਬਾਈ ਪੰਜਾਬ ਲਈ ਖੜਾ ਕਰ ਜਾ, ਆਪਾਂ ਨੂੰ ਵੀ ਬਾਈ ਦੇ ਨਾਲ ਖੜਨਾ ਚਾਹੀਦਾ, ਠੀਕ ਹੈ ਜੀ? ਤਾਂ ਕਰਨੀ ਗੱਲਬਾਤ ਸਰ, ਅਸੀਂ ਇੱਕ ਸੈਕਿੰਡ ਕਰਨੀ ਗੱਲਬਾਤ। ਸੋ ਮੈਂ ਧੰਨਵਾਦ ਕਰਦਾ ਜੀ, ਪੇਜ ਦੀ ਆਈਡੀ ਜਿਹੜੀ ਆ ਉਹ ਕੀ ਆ ਦੱਸ ਦੇ। ਇਹ ਬਲਜਿੰਦਰ ਸਿੰਘ ਜਿੰਦੂ ਦਾ ਜਿਹੜਾ ਰੀਅਲ ਪੇਜ ਬਣ ਚੁੱਕਾ, ਤੁਸੀਂ ਦੱਸ ਦਿਓ ਵੀ ਇਹਦੇ ਕਿਹੜੀ ਲਾਈ ਆ ਪ੍ਰੋਫਾਈਲ। ਪ੍ਰੋਫਾਈਲ ਫੋਟੋ ਤੁਹਾਡੀ ਜਿਹੜੀ ਆ ਸਕਿਨ ਪੱਗ ਵਾਲੀ ਜਿਹੜੀ ਤੁਹਾਡੀ ਆਈਡੀ ਤੇ ਲੱਗੀ ਹੋਈ ਆ, ਸੇਮ ਉਹੀ ਜਿਹੜੀ ਆ ਪੇਜ ਤੇ, ਕੋਈ ਆਈਡੈਂਟੀਫਿਕੇਸ਼ਨ ਵੱਖਰੀ ਨਹੀਂ ਕਰ ਸਕਦਾ ਇਹਦੀ। ਤੁਸੀਂ ਫੇਸਬੁੱਕ ਤੋਂ ਅਸੀਂ ਆਈਡੈਂਟੀ ਕਿੰਨੇ ਲਾਇਆ ਬਈ, ਹੁਣ ਪੇਜ ਨੂੰ ਬਲੂ ਟਿਕ ਹਜੇ ਤਾਂ ਕੱਲ ਰਾਤ ਬਲਜਿੰਦਰ ਸਿੰਘ ਜਿੰਦੂ ਦਾ ਜਿਹੜੀ ਆਈਡੀ ਆ ਨਾ ਉਹ ਤੋਂ ਆਪਾਂ ਸ਼ੇਅਰ ਕਰ ਦਿੰਦੇ ਆ ਪੇਜ। ਬਿਲਕੁਲ ਬਿਲਕੁਲ, ਉਹਦਾ ਤੋਂ ਸਾਰੇ ਬਲਜਿੰਦਰ ਸਿੰਘ ਜਿੰਦੂ ਜੀ ਦੀ ਆਈਡੀ ਤੋਂ ਬਲਜਿੰਦਰ ਸਿੰਘ ਜਿੰਦੂ ਪੇਜ ਸ਼ੇਅਰ ਕਰ ਦਿੰਦੇ ਆ ਕਿ ਇਹੀ ਸਾਡਾ ਆਫੀਸ਼ੀਅਲ ਪੇਜ ਹੈ, ਤੇ ਫੇਸਬੁੱਕ ਨਾਲ ਗੱਲ ਕਰਕੇ ਅਸੀਂ ਬਾਈ ਜੀ ਦੀ ਆਈਡੈਂਟੀ ਦੇ ਕੇ ਬਲੂ ਟਿਕ ਜਲਦੀ ਹੀ ਪੇਜ ਦੇ ਉੱਤੇ ਲਗਵਾ ਲਾਂਗੇ, ਜਿਹਦੇ ਤੇ ਬਲੂ ਟਿਕ ਆ ਜਾਊਗਾ ਉਹ ਰੀਅਲ ਪੇਜ ਆ, ਬਾਕੀ ਕੋਈ ਬਣਾਈ ਜਾਵੇ ਫੇਕ ਸਾਨੂੰ ਸਾਡੀ ਕੋਈ ਗਰੰਟੀ ਨਹੀਂ ਉਹਦੇ ਤੇ। ਨਹੀਂ ਮੈਂ ਨਾ ਜਿਹੜੇ ਵੀਰ ਅੱਜ ਪ੍ਰਚਾਰ ਕਰ ਰਹੇ ਆ, ਮੈਂ ਫਿਰ ਕਹਿੰਦਾ ਮੇਰਾ ਕਿਸੇ ਨਾਲ ਕੋਈ ਲਾਗਦਾਰ ਨਹੀਂ, ਪਰ ਵੀਰ ਇਹ ਨਾ ਹੋਵੇ ਕਿ ਤੁਸੀਂ ਨਾ ਵਰਤ ਕੇ ਗਲਤ ਕੰਮ ਕਰੋ ਯਾਰ। ਵੇਖੋ ਸਾਨੂੰ ਛੱਡੋ, ਸਾਨੂੰ ਕੋਈ ਮਾੜਾ ਕਹਿ ਦੇ ਮੈਨੂੰ ਲੱਖ ਕਹਿੰਦੇ ਪਰਵਾਹ ਨਹੀਂ ਯਾਰ, ਜੇ ਲਹਿਰ ਮਰ ਗਈ ਨਾ ਪੰਜਾਬ ਫਿਰ ਮਰ ਜੂਗੀ। ਇੱਕ ਸਾਡੀਆਂ ਪੋਸਟਾਂ ਪਾਉਣਾ ਨਾ, ਸਾਰੇ ਜਣੇ ਆਪ ਪੋਸਟ ਪਾਓ, ਇੱਕ ਮੁਹਿੰਮ ਚਲਾਈਏ ਆਪਾਂ ਪੂਰੇ ਪੰਜਾਬ ਦੇ ਵਿੱਚ। ਵੀਰ ਜੀ ਅਸੀਂ ਨਵਾਂ ਸ਼ਹਿਰ ਤੋਂ ਆਏ, ਤੁਹਾਨੂੰ ਸਪੈਸ਼ਲ ਮਿਲਣ ਜੀ, ਇਸੇ ਕੰਮ ਨੂੰ ਆਏ ਜੀ। ਤੇ ਇੱਕ ਬਾਈ ਜੀ ਹੋਰ ਬੇਨਤੀ ਆ ਵੀ ਉਹੀ ਨਾ ਹੁਣ ਕਹੀ ਜਾਓ ਵੀ ਬਾਈ ਦੀਆਂ ਉਹਦੇ ਨਾਲ ਫੁੱਟ ਮਾ, ਉਹ ਪਾਰਟੀ ਨਾਲ ਇਹ ਕੰਮ ਛੱਡ ਦਿਓ, ਜੇ ਕੋਈ ਚੰਗਾ ਕੰਮ ਕਰਦਾ ਉਹਦੇ ਨਾਲ ਖੜ ਜਾ ਕਰੋ, ਐਵੇਂ ਲੱਤਾਂ ਨਾ ਖਿੱਚੀ ਜਾਇਆ ਕਰੋ। ਇਹਦਾ ਜਵਾਬ ਨਾ, ਇਹਦਾ ਜਵਾਬ ਬਹੁਤ ਵਧੀਆ ਮੰਨੇ ਵੀਰ ਨੇ ਨਾ, ਬਹੁਤ ਵਧੀਆ ਜਵਾਬ ਦਿੱਤਾ। ਉਹਨੂੰ ਸਵਾਲ ਕੀਤਾ ਜੀ ਇਹਦੀ ਸੁਖਬੀਰ ਸਿੰਘ ਬਾਦਲ ਨਾਲ ਫੋਟੋ, ਕਹਿੰਦਾ ਫਿਰ ਕੀ ਹੋਗਾ ਸੁਖਬੀਰ ਸਿੰਘ ਬਾਦਲ ਨਾਲ ਫੋਟੋ, ਕੋਈ ਡਾਕੂ ਮੰਗਲ ਸਿੰਘ ਹੀ ਆ ਯਾਰ, ਪੰਜਾਬ ਦਾ ਉਪ ਮੁੱਖ ਮੰਤਰੀ ਸਾਡਾ ਫਰਜ਼ ਬਣਦਾ ਵੀ ਤਾਂ ਦੋਨਾਂ ਨੂੰ, ਜੇ ਸਾਨੂੰ ਐਥਨਿਕ ਤੇ ਜਿਹੜਾ ਉਲਝਾਇਆ ਜਾ ਰਿਹਾ ਨਾ, ਅਸੀਂ ਉਹ ਮੁੱਦਾ ਚੱਕਣਾ, ਕਿਉਂਕਿ ਜਨੈਰਿਕ ਤੇ ਐਥੀਕਲ ਪਹਿਲੀ ਗੱਲ ਕੋਈ ਮੁੱਦਾ ਨਹੀਂ ਹੈਗਾ ਜੀ। ਜਿਹੜੀ ਐਥੀਕਲ ਦਵਾਈ ਹੁੰਦੀ ਹੈ ਜਿਵੇਂ 10 ਸਾਲ ਬਾਅਦ ਉੱਥੇ ਆ ਜਾਂਦੀ ਹੈ, ਮੈਂ ਲੁਧਿਆਣਾ ਪੋਸਟ ਵੇਲਾ ਚਾਹੁੰਦਾ ਹੈਗਾ ਭਾਜੀ, ਤੇ ਉਹ ਗੱਲਾਂ ਮੈਂ ਕਰਾਂਗਾ, ਤੁਹਾਨੂੰ ਸਵਾਲ ਪੁੱਛ ਕੇ ਹੀ ਦੁਨੀਆਂ ਦੇ ਸਾਰਾ ਕੁਝ ਕਲੀਅਰ ਹੋ ਜਾਏਗਾ। ਮੈਂ ਤੁਹਾਡਾ 10 ਮਿੰਟ ਦਾ, ਸੋ ਮੈਂ ਧੰਨਵਾਦੀ ਹਾਂ ਵੀਰ ਰੰਧਾਵੇ ਦਾ, ਵੀਰ ਪ੍ਰਭਜੋਤ ਢਾਲੀਵਾਲ ਦਾ ਧੰਨਵਾਦ ਜੀ, ਮੇਰਾ ਨਹੀਂ। ਔਰ ਮੈਂ ਸ਼ੁਕਰ ਮਨਾਉਣਾ ਗੁਰੂ ਰਾਮਦਾਸ ਪਾਤਸ਼ਾਹ ਦਾ, ਜੀ ਨੇ ਇਹ ਦਿਨ ਦਿਖਾਇਆ ਕਿ